ਰੂਪ ਸੁਹਾਵਾ ਤੇਰਾ ਥਾਨ ਸੁਹਾਵਾ ਰੂਪ ਸੁਹਾਵਾ। विच दुनिया सेव कमाए तांतर कै बैसन बैसन पाए तांतर कै बैसन दुनिया सेव कमाए बिच दुनिया सेव कमाए तांतर कै बैस पोथी पुराण कमाए पौवटी इर्त तन पाए पोथी पुराण कमाए पौवटी इर्त तन पाए सच बूझण आण जलाए सच बूझण आण ਇਹ ਤੇਲ ਦੀਵਾ ਇਉਂ ਜਲੇ ਇਹ ਤੇਲ ਦੀਵਾ ਇਉਂ ਜਲੇ ਇਤਕਾਨ ਬਾਣੀਆਂ ਸੁਖ ਹੋਵੇ ਸੇਵ ਕਮਾਣੀਆਂ। फतेह पाई फतेह पाई फतेह पाई मन जीत फतेह पाई मन जीत फतेह पाई मन जीत फतेह पाई फतेह पाई फतेह पाई मन जीत फतेह पाई मन जीत फतेह पाई मन जीत।
ਫਤਿਹ ਪਈ ਮਨ ਜੀਤ, ਫਤਿਹ ਪਈ ਮਨ ਜੀਤ, ਫਤਿਹ ਪਈ ਮਨ ਜੀਤ, ਫਤਿਹ ਪਈ, ਫਤਿਹ ਪਈ, ਫਤਿਹ ਪਈ ਮਨ ਜੀਤ, ਫਤਿਹ ਪਈ ਮਨ ਜੀਤ, ਫਤਿਹ ਪਈ ਮਨ ਜੀਤ। ਪਾਘੇ ਕਾਟੇ ਮਿਟ ਗਵਨ, ਫਾਹੇ ਕਾਟੇ ਮਿਟ ਗਵਨ, ਫਤਿਹ ਪਈ ਮਨ ਜੀਤ, ਫਤਿਹ ਪਈ ਮਨ ਜੀਤ, ਫਤਿਹ ਪਈ ਮਨ ਜੀਤ, ਫਤਿਹ ਪਈ ਮਨ ਜੀਤ, ਫਤਿਹ ਪਈ, ਫਤਿਹ ਪਈ, ਫਤਿਹ ਪਈ ਮਨ ਜੀਤ, ਫਤਿਹ ਪਈ ਮਨ ਜੀਤ, ਫਤਿਹ ਪਈ ਮਨ ਜੀਤ। ਨਾਨਕ ਗੁਰ ਤੇ ਚਿਤ ਪਾਈ, ਨਾਨਕ ਗੁਰ ਤੇ ਚਿਤ ਪਾਈ, ਫਿਰ ਨਾ ਮਿਟੇ ਨਿਤ ਨੀਤ, ਫਿਰ ਨਾ ਮਿਟੇ ਨਿਤ ਨੀਤ, ਫਿਰ ਨਾ ਮਿਟੇ ਨਿਤ ਨੀਤ, ਫਿਰ ਨਾ ਮਿਟੇ ਨਿਤ ਨੀਤ। ਫਤਿਹ ਪਈ, ਫਤਿਹ ਪਈ, ਫਤਿਹ ਪਈ ਮਨ ਜੀਤ, ਫਤਿਹ ਪਈ ਮਨ ਜੀਤ, ਫਤਿਹ ਪਈ ਮਨ ਜੀਤ, ਫਤਿਹ ਪਈ, ਫਤਿਹ ਪਈ, ਫਤਿਹ ਪਈ ਮਨ ਜੀਤ, ਫਤਿਹ ਪਈ ਮਨ ਜੀਤ, ਫਤਿਹ ਪਈ ਮਨ ਜੀਤ। ਜੋ ਤੋ ਪ੍ਰੇਮ ਖਿਲਣ ਕਾ ਚਾਓ, ਸਿਰ ਤਰ ਤਲੀ ਗਲੀ ਮੇਰੀ ਆਓ, ਜੋ ਤੋ ਪ੍ਰੇਮ ਖਿਲਣ ਕਾ ਚਾਓ, ਸਿਰ ਤਰ ਤਲੀ ਗਲੀ ਮੇਰੀ ਆਓ, ਇਤਮਾਰਿਗ ਪੈਰ ਧਰੀ ਜੈ, ਸਿਰ ਦੀਜੈ ਕਾਣ ਨ ਕੀਜੈ, ਇਤਮਾਰਿਗ ਪੈਰ ਧਰੀ ਜੈ, ਸਿਰ ਦੀਜੈ ਕਾਣ ਨ ਕੀਜੈ, ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣ ਕਾ, ਉਹ ਸਭਨਾ ਕੀ ਰੇਣ ਕਾ, ਤੋ ਆਓ ਹਮਾਰੇ ਪਾਸ, ਤੋ ਆਓ ਹਮਾਰੇ ਪਾਸ, ਤੋ ਆਓ ਹਮਾਰੇ ਪਾਸ, ਤੋ ਆਓ ਹਮਾਰੇ ਪਾਸ। ਫਤਿਹ ਪਈ, ਫਤਿਹ ਪਈ, ਫਤਿਹ ਪਈ ਮਨ ਜੀਤ, ਫਤਿਹ ਪਈ ਮਨ ਜੀਤ, ਫਤਿਹ ਪਈ ਮਨ ਜੀਤ। हे रब हे ससुगे करना नित मेरी अबे बिनती सुन ली जय, मेरी अबे ਬਿਨਤੀ ਸੁਣ ਲੀਜੈ, और न
मांगत हूँ तुम ते कछ चाहत हूँ चित में सोई कीजय चाहत हूँ चित में सोई कीजै ससवंशों अति रणवीर जूझ मरो तो सातपति जय जूझ मरो तो सातपति जय संत सोहाय सदा जग माहे संत सहाय सदा जग माहे संत सुहाय सदा जग माहे संत सहाय सदा जग माहे कृपा कर श्याम ए वर दीजै कृपा कर श्याम ए वर दीजै कृपा कर श्याम यह वर दीजै कृपा कर श्याम यह वर दीजै फतेह भई फतेह भई फतेह भई मन जीत फतेह भई मन जीत फतेह भई मन जीत नानक गुर ते चित पाई नानक गुर ते स्थित पाई नानक गुर ते चित पाई नानक गुर ते चित पाई बिना मिटे नित नीत फिर ना मिटे नित नीत फिर ना मिटे नित नीत फिर ना मिटे नित नीत फतेह भई फतेह भई फतेह भई मन जीत फतेह भई मन जीत फतेह भई मन जीत लूण साहिब दा खाए कै रण अंदर लड़ मरे सुजापे रण अंदर लड़ मरे सुजापै सिर वड्डी हथियार कर वरियामा वरियाम सुजापे वरियामा वरियाम सियापै इस पिछे दो स्त्री थाप जई देवने सरापे थाप थई दे वर सरापै पोते पुत वडीरियन परवार साधार परापे परवार परवार साधार परापै वक्ते ऊपर लड़ मरे वक्ते ऊपर लाड़ी मरे वक्ते ऊपर लड़ मरे वक्ते ऊपर लाड़ी मरे अमृत वेले शब्द आलापे अमृत वेले शब्द आलापे अमृत वेले शब्द आलापै अमृत वेले शब्द आलापै फतेह भई फतेह भई फतेह भई मन जीत फतेह भई मन मन जीत फतेह भई मन जीत पाहे काटे मिटे गवन पाहे काटे मिटे गवन फतेह भई मन जीत फतेह भई मन जीत फतेह भई मन जीत फतेह भई मन जीत फतेह भई फतेह भई फतेह भई मन जीत फतेह भई मन जीत फतेह भई मन जीत फतेह भई मन जीत डिठी सब थाव डिठी सब थाव नहीं तुद
ਸਭ ਥਾਵ। ਬਦਹੁ ਪੁਰਖ ਵਿਧਾਤੈ ਬਦਹੁ ਪੁਰਖ ਵਿਧਾਤੈ ਤੂੰ ਸੋਹਿਆ ਤੂੰ ਸੋਹਿਆ ਨਹੀਂ ਤੁਧ ਜਿਹਾ ਨਹੀਂ ਤੁਧ ਜਿਹਾ ਡਿਠੀ ਸਭ ਭਾਵ ਡਿਠੀ ਸਭ ਥਾਵ। ਵਸਤੀ ਸਗਨ ਅਪਾਰ ਅਨੂਪ ਰਾਮਦਾਸਪੁਰ ਅਨੂਪ ਰਾਮਦਾਸਪੁਰ। ਹਰਿ ਹਾ ਨਾਨਕ ਕਸ ਮਲ ਜਾਹੇ ਨਾਇ ਰਾਮਦਾਸ ਸਰ ਨਾਇ ਰਾਮਦਾਸ ਸਰ। ਨਹੀਂ ਤੁਧ ਜਿਹਾ ਨਹੀਂ ਤੁਧ ਜਿਹਾ ਡਿਠੀ ਸਭ ਥਾਵ ਡਿਠੇ ਸਭ ਥਾਵ। ਨਹੀਂ ਤੁਧ ਜਿਹਾ ਨਹੀਂ ਤੁਧ ਜਿਹਾ ਡਿਠੀ ਸਭ ਥਾਵ ਡਿਠੀ ਸਭ ਥਾਵ ਡਿਠੇ ਸਭ ਥਾਵ ਡਿਠੀ ਸਭ ਥਾਵ। ਨਾ ਮੈਲਾ ਨਾ ਧੁੰਦਲਾ ਨਾ ਭਗਵਾਨ ਕਛ। ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸੱਚ। ਤੁਮ ਜੇ ਕਹਿ ਕੈ ਮਸਵਾਵੇ ਜੀ ਜਸ ਖਸਮ ਕੇ ਗੌਣ ਕੀ ਦਬਾਵੇ ਕਹਿਤੇ ਸੁਨਣ ਸੇ ਭਗ ਸੁਹਾਵੇ ਅਗਮ ਗੁਚ ਸਾਹਿਬ ਦੂਸਲ ਬਨ ਲਾਵੇ ਸੱਚ ਪੂਰੇ ਗੁਰ ਉਪਦੇਸਿਆ। ਨਾਨਕ ਸੁਣਾਵੇ ਸੱਚ ਪੂਰੇ ਗੁਰ ਉਪਦੇਸਿਆ। ਨਾਨਕ ਸੁਣਾਵੇ ਕਿੱਥੋਂ ਪਜੇ ਕਹਿ ਰਹਿ ਕਹਿ ਮੈਂ ਸਮਾਵੇ। ਜੀ ਜਨ ਸਭ ਖਸਮ ਕੇ ਕੌਣ ਕੀਮਤ ਪਾਵੇ। ਕਹਿਣ ਤੇ ਆਣ ਸੁਣ ਨਿਤ ਸੇ ਭਗਤ ਸੁਹਾਵੇ। ਅਗਮ ਗੁਚਰ ਸਾਹਿਬ ਦੂਸਰ ਬਨਾ ਲਾਵੇ। ਸੱਚ ਪੂਰੇ ਗੁਰ ਉਪਦੇਸਿਆ। ਨਾਨਕ ਸੁਣਾਵੇ ਸੱਚ ਪੂਰੇ ਗੁਰ ਉਪਦੇਸਿਆ। ਨਾਨਕ ਸੁਣਾਵੇ। ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੁਇ ਦਾਈ ਦਾਇਆ। ਖੇਲੇ ਸੰਗਲ ਜਗਤ ਜਗਿਆਈਆਂ ਬੁਰਾਈਆਂ ਵਾਚਿਤਰ ਮਹਰੂ ਕਰਮੀ ਆਪੋ ਆਪਣੀ ਕੇ ਨੇੜੇ ਕੇਰੂ। ਜਿਨੀ ਨਾਮ ਤੇ ਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਟੇ ਨਾਲ। ਜਿਨੀ ਨਾਮ ਤੇ ਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਟੇ ਨਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀਓ, ਆਓ
ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਆਪ ਸੰਗਤਾਂ ਨੂੰ ਪਤਾ ਹੀ ਹੈ ਕਿ ਆਪਾਂ ਇੱਥੇ ਕਈ ਦਿਨਾਂ ਤੋਂ ਪੱਕੇ ਮੋਰਚੇ ਦੇ ਉੱਤੇ ਬੈਠੇ ਆ, ਜਿਹਦੀਆਂ 4 ਮੰਗਾਂ ਨੇ। ਮੈਂ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਬੁਲਾਰਿਆਂ ਦੇ ਚਰਨਾਂ 'ਚ, ਸੰਗਤਾਂ ਦੇ ਚਰਨਾਂ 'ਚ ਬੇਨਤੀ ਰੂਪ 'ਚ ਦੱਸਦੇ ਆ ਕਿ ਕਿਹੜੀਆਂ 4 ਮੰਗਾਂ ਨੇ ਸਾਡੀਆਂ। ਉਹਨਾਂ ਦੇ ਲਈ ਅਸੀਂ ਇੱਥੇ ਪੱਕੇ ਤੌਰ ਤੇ ਬੈਠੇ ਆ ਕਿ ਜਿਹੜੀਆਂ ਹੱਕੀ ਮੰਗਾਂ ਨੇ ਸਰਕਾਰ ਨੇ ਸਾਡੀਆਂ ਪੂਰੀਆਂ ਨਹੀਂ ਕੀਤੀਆਂ। ਬਾਰ-ਬਾਰ ਅਸੀਂ ਧਰਨੇ ਲਾ ਚੁੱਕੇ ਆ, ਮੰਗ ਪੱਤਰ ਦੇ ਚੁੱਕੇ ਆ, ਗੱਲਬਾਤ ਵੀ ਕਰ ਚੁੱਕੇ ਆ, ਪਰ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦਾ ਰਿਸਪੌਂਸ ਹੈ, ਜਵਾਬ ਹੈ, ਉਹ ਨਹੀਂ ਦਿੱਤਾ ਗਿਆ। ਸੋ ਇਸ ਕਾਰਨ ਸਾਨੂੰ ਪੱਕੇ ਤੌਰ ਤੇ ਇੱਥੇ ਬੈਠਣਾ ਪਿਆ, ਜਿਹਦੀਆਂ 4 ਮੰਗਾਂ ਨੇ। ਪਹਿਲੀ ਮੰਗ ਹੈ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਜਿਹੜੀ ਬੇਅਦਬੀ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਸਖਤ ਸਜ਼ਾਵਾਂ ਦੇਣੀਆਂ। ਦੂਜੀ ਮੰਗ ਹੈ ਬਾਈਬਲ ਕਲਾ ਜਿਹੜਾ ਗੋਲੀकांड ਵਾਪਰਿਆ ਸੀ, ਜਿੱਥੇ ਸਿੱਖ ਸੰਗਤਾਂ ਦੇ ਉੱਤੇ ਗੋਲੀਆਂ ਦਾ ਮੀਂਹ ਵਰਾਇਆ ਗਿਆ, ਉਹਨਾਂ ਦੋਸ਼ੀ ਪੁਲਿਸ ਅਫਸਰਾਂ ਤੇ ਸਰਕਾਰ ਦੇ ਉਹ ਆਗੂਆਂ ਦੇ ਖਿਲਾਫ ਕੇਸ ਦਰਜ ਕਰਕੇ ਜੇਲ੍ਹ 'ਚ ਸੱਟਿਆ ਜਾਵੇ, ਜਿਨ੍ਹਾਂ ਨੇ ਗੋਲੀ ਚਲਾਉਣ ਦਾ ਹੁਕਮ ਦਿੱਤਾ ਸੀ। ਤੀਜੀ ਮੰਗ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪ ਸੀਗੇ ਜਿਹੜੇ ਲਾਪਤਾ ਕੀਤੇ ਗਏ ਨੇ, ਲਾਪਤਾ ਕਰਨ ਵਾਲਿਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਚੌਥੀ ਮੰਗ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਜਾਂ ਹੋਰ ਮਸਲਿਆਂ ਤੋਂ ਬਾਅਦ ਸਾਡੇ ਕੋਲੇ ਇੱਕ ਵੱਡਾ ਵਿਸ਼ਾ ਸੀ, ਮੁੱਦਾ ਸੀ, ਜਿਹਨੂੰ ਪੂਰੀ ਸਿੱਖ ਕੌਮ ਕਾਫੀ ਚਿਰਾਂ ਤੋਂ ਉਸ ਦੀ ਮੰਗ ਕਰ ਰਹੀ ਸੀ। ਉਹ ਸੀ ਬੰਦੀ ਸਿੰਘਾਂ ਦੀ ਰਿਹਾਈ ਦਾ। ਜਿਵੇਂ ਕਿ ਆਪ ਜੀ ਨੂੰ ਪਤਾ ਕਿ ਸਾਡੇ ਸਿੱਖ ਨੌਜਵਾਨਾਂ ਨੂੰ ਸਰਕਾਰ ਵੱਲੋਂ 25 ਸਾਲ ਹੋਣ ਦੇ ਬਾਵਜੂਦ, ਕਿਸੇ ਨੂੰ 28 ਸਾਲ ਹੋਣ ਦੇ ਬਾਵਜੂਦ, ਕਿਸੇ ਸਿੰਘ ਨੂੰ 33 ਸਾਲ ਹੋ ਗਏ ਨੇ, ਪਰ ਸਰਕਾਰ ਵੱਲੋਂ ਰਿਹਾ ਨਹੀਂ ਕੀਤਾ ਜਾ ਰਿਹਾ, ਛੱਡਿਆ ਨਹੀਂ ਉਹਨਾਂ ਨੂੰ ਜਾ ਰਿਹਾ। ਜੇ ਉਹਨਾਂ ਦੇ ਕੰਪੈਰੀਜ਼ਨ ਕਰੀਏ ਦੂਜੀ ਕੌਮਾਂ ਦੇ ਜਿਹੜੇ ਲੋਕ ਨੇ, ਉਹਨਾਂ ਨੂੰ 4 ਸਾਲਾਂ 'ਚ ਛੱਡਿਆ ਜਾਂਦਾ, 5 ਸਾਲਾਂ 'ਚ ਛੱਡਿਆ ਜਾਂਦਾ, ਬਹੁਤੀ ਵਾਰੀ ਤੇ ਕੇਸ ਹੀ ਨਹੀਂ ਚਲਾਏ ਜਾਂਦੇ। ਬੜੇ ਪੁਲਿਸ ਅਫਸਰ ਨੇ, ਉਹਨਾਂ ਨੂੰ ਵੀ ਉਮਰ ਕੈਦਾਂ ਹੋਈਆਂ ਸੀ, ਉਹਨਾਂ ਦੀ 4 ਸਾਲਾਂ 'ਚ ਮਾਫ ਕਰ ਦਿੱਤੀ ਜਾਂਦੀ ਹੈ, ਕਿਸੇ ਦੀ 7 ਸਾਲਾਂ 'ਚ ਮਾਫ ਕਰ ਦਿੱਤੀ ਜਾਂਦੀ ਹੈ। ਪਰ ਸਾਡੇ ਬੰਦੀ ਸਿੰਘ ਨੇ ਜਿਹੜੇ, ਉਹਨਾਂ ਨੇ 30 ਸਾਲ ਤੋਂ ਉੱਤੇ ਸਜ਼ਾ ਕੱਟ ਲਈ ਹੈ, ਫਿਰ ਵੀ ਰਿਹਾਈ ਨਹੀਂ ਕੀਤੀ ਜਾਂਦੀ। ਸੋ ਇਸ ਕਰਕੇ ਅਸੀਂ ਇੱਥੇ ਅੱਜ 4 ਮੰਗਾਂ ਦੇ ਉੱਤੇ ਪੱਕੇ ਤੌਰ ਤੇ ਇੱਥੇ ਮੋਰਚਾ ਲਾਇਆ ਕਿ ਜਦੋਂ ਤੱਕ ਸਾਡੀਆਂ 4 ਮੰਗਾਂ ਸਰਕਾਰ ਵੱਲੋਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ, ਉਦੋਂ ਤੱਕ ਅਸੀਂ ਪੱਕੇ ਤੌਰ ਤੇ ਇੱਥੇ ਬੈਠਾਂਗੇ। ਜਿਹੜਾ ਮੋਰਚਾ ਜਿੱਤ ਕੇ ਹੀ ਅਗਲੀ ਗੱਲ ਹੋਵੇਗੀ। ਸੋ ਬੁਲਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਹਨਾਂ ਮੁੱਦਿਆਂ ਦੇ ਉੱਤੇ ਰਹਿ ਕੇ, ਇਹਨਾਂ ਗੱਲਾਂ ਦੇ ਉੱਤੇ ਕੇਂਦਰਿਤ ਰਹਿ ਕੇ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਈ ਜਾਵੇ, ਕਿਉਂਕਿ ਜੇ ਅਸੀਂ ਵਿਸ਼ਿਆਂ ਦੇ ਉੱਤੇ ਗੱਲ ਨਹੀਂ ਕਰਦੇ, ਜੇ ਅਸੀਂ
ਮੋਰਚੇ ਦੇ ਉੱਤੇ ਬੈਠੇ ਮੁੱਦਿਆਂ ਤੇ ਗੱਲ ਨਹੀਂ ਕਰਦੇ ਤੇ ਸਾਡੀ ਜਿਹੜੀ ਦੁਨੀਆ ਦੇ ਵਿੱਚ ਗੱਲ ਹੈ, ਮੀਡੀਆ ਦੇ ਵਿੱਚ ਗੱਲ ਹੈ, ਸਰਕਾਰ ਕੋਲੇ ਗੱਲ ਹੈ, ਉਹ ਇਹ ਜਾਣੀਏ ਕਿ ਅਸੀਂ ਸ਼ਾਇਦ ਮੁੱਦਿਆਂ ਦੇ ਉੱਤੇ ਜਿਹੜਾ ਮੋਰਚਾ ਲਾਇਆ ਸੰਜੀਦਾ ਨਹੀਂ, ਉਹਨੂੰ ਹੱਲ ਕਰਾਉਣਾ ਸ਼ਾਇਦ ਨਹੀਂ ਚਾਹੁੰਦੇ। ਇੱਕ ਹੋਰ ਮੇਰੀ ਬੇਨਤੀ ਹੈ ਸੰਗਤਾਂ ਦੇ ਚਰਨਾਂ ਦੇ ਵਿੱਚ, ਕੱਲ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਜਗਤਾਰ ਸਿੰਘ ਹਵਾਰਾ ਸਾਹਿਬ ਦੀ ਚਿੱਠੀ ਵੀ ਆਈ ਹੈ, ਉਹ ਆਪ ਸੰਗਤਾਂ ਨੇ ਪੜ੍ਹ ਲਈ ਹੋਵੇਗੀ ਸਾਰਿਆਂ ਨੇ ਤਕਰੀਬਨ, ਮੈਨੂੰ ਲੱਗਦਾ। ਮੈਂ ਉਸ 'ਚੋਂ ਬੇਨਤੀ ਕਰਦੇ ਹਾਂ ਦੁਬਾਰਾ, ਉਹਨਾਂ ਦਾ ਵੀ ਸਾਨੂੰ ਸਟੇਜ ਨੂੰ ਪ੍ਰਬੰਧਕਾਂ ਨੂੰ ਹੁਕਮ ਹੋਇਆ ਕਿ ਬੁਲਾਰਿਆਂ ਦੇ ਚਰਨਾਂ ਦੇ ਵਿੱਚ ਬਾਰ-ਬਾਰ ਬੇਨਤੀ ਕੀਤੀ ਜਾਵੇ ਕਿ ਉਹ ਸਿਰਫ ਵਿਸ਼ੇ ਦੇ ਉੱਤੇ ਕੇਂਦਰਿਤ ਰਹਿ ਕੇ ਗੱਲ ਕਰਨ, ਜਿਹੜੀਆਂ ਸਾਡੀਆਂ 4 ਮੰਗਾਂ ਨੇ। ਇਹਦੇ ਨਾਲ ਮੈਂ ਇੱਕ ਹੋਰ ਵੀ ਗੱਲ ਕਲੀਅਰ ਕਰ ਦਿਆਂ, ਕਈ ਮੀਡੀਆ ਚੈਨਲ ਵੱਲੋਂ ਇਹ 4 ਮੁੱਦਿਆਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਉਹਦਾ ਇੱਕ ਨੈਗੇਟਿਵ ਪੱਖ ਵੀ ਹੈ, ਨੈਗੇਟਿਵ ਪੱਖ ਨੂੰ ਕੱਢ ਕੇ ਉਹ ਪ੍ਰਚਾਰਿਆ ਜਾ ਰਿਹਾ। ਉਹ ਕੀ ਹੈ? ਜਿਵੇਂ ਕਿ ਮੈਂ ਵੀ ਹੁਣ ਬੇਨਤੀ ਕੀਤੀ ਹੈ ਕਿ ਸਿਰਫ 4 ਮੁੱਦਿਆਂ ਤੇ ਗੱਲ ਹੋਵੇ ਤਾਂ ਹੀ ਮਸਲੇ ਹੱਲ ਹੋਣਗੇ। ਸੋ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਜੂਨ 84 ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਉਹਦੇ ਨਾਲ ਅਸੀਂ ਸਹਿਮਤ ਨਹੀਂ ਆ, ਉਹ ਇਸ਼ੂ ਦੇ ਉੱਤੇ ਸਿੱਖ ਕੌਮ ਗੱਲ ਕਰਨਾ ਬੰਦ ਕਰ ਦੇਵੇ। 1984 ਚ ਸਿੱਖਾਂ ਦਾ ਕਤਲੇਆਮ ਹੋਇਆ, ਇਸ ਵਿਸ਼ੇ ਤੇ ਗੱਲ ਸਿੱਖ ਕੌਮ 'ਚ ਹੁੰਦੀ ਹੈ ਤੇ ਹੁੰਦੀ ਰਹਿਣੀ ਹੈ ਕਿਉਂਕਿ ਸਾਡਾ ਕਤਲੇਆਮ ਹੋਇਆ। ਸੋ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਉਹਦੇ ਨਾਲ ਸਹਿਮਤ ਨਹੀਂ। ਸਾਡੀ ਬੇਨਤੀਆਂ ਨੂੰ ਸਮਝਿਓ, ਜਿੰਨੇ ਵੀ ਸਿੱਖ ਮੁੱਦੇ ਨੇ, ਸਿੱਖ ਵਿਸ਼ੇ ਨੇ, ਸਾਰਿਆਂ ਦੇ ਨਾਲ ਅਸੀਂ ਸਹਿਮਤ ਹਾਂ ਤੇ ਸਾਰਿਆਂ ਨੂੰ ਹੱਲ ਕਰਾਉਣਾ ਚਾਹੁੰਦੇ ਹਾਂ। ਪਰ ਗੱਲ ਇਹ ਹੈ ਕਿ ਆਪਾਂ ਇੱਥੇ 4 ਵਿਸ਼ਿਆਂ ਦੇ ਉੱਤੇ ਬੈਠੇ ਹਾਂ, ਪਹਿਲਾਂ ਇਹਨਾਂ 4ਾਂ ਨੂੰ ਹੱਲ ਕਰਾ ਲਈਏ, ਬਾਕੀ ਸਟੇਜਾਂ ਤੇ ਜਿੱਥੇ ਦੂਜੀ ਗੱਲਾਂ ਹੁੰਦੀਆਂ ਨੇ ਉੱਥੇ ਕਰਨੀ ਚਾਹੀਦੀਆਂ ਨੇ। ਸੋ ਇਹ ਇੰਨੀ ਕੁ ਜਿਹੜੀ ਬੇਨਤੀ ਹੈ ਉਹ ਪ੍ਰਵਾਨ ਕਰਨਾ। ਸੋ ਮੇਰੀ ਹੁਣ ਬੇਨਤੀ ਹੈ, ਕਥਾਵਾਚਕ ਭਾਈ ਕੁਲਦੀਪ ਸਿੰਘ ਜੀ ਪਿੰਡ ਫੱਗੂ ਸਿਰਸਾ ਹਰਿਆਣਾ ਤੋਂ ਪਹੁੰਚੇ ਨੇ। ਉਹਨਾਂ ਤੋਂ ਬਾਅਦ ਭਾਈ ਅਮਰਤਪਾਲ ਸਿੰਘ ਪਿੰਡ ਔਡਾ ਸਿਰਸਾ ਤੋਂ ਆਏ ਨੇ। ਉਹ ਵੀ ਕੇਵਲ 2 ਮਿੰਟਾਂ ਲਈ ਆਪਣੀ ਹਾਜ਼ਰੀ ਲਵਾਉਣਗੇ। ਇੱਕ ਹੋਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਚੰਗੀ ਖਬਰ ਆ ਰਹੀ ਹੈ ਅਮਰੀਕਾ ਤੋਂ ਕਿ ਅਮਰੀਕਾ ਦੀ ਯੂਟਾ ਸਟੇਟ ਹੈਗੀ ਹੈ, ਇੱਕ ਯੂਟਾ ਸਟੇਟ ਹੈ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾਗਤ ਜੋਤ ਸਦੀਵੀ ਗੁਰੂ ਵਜੋਂ ਸਤਿਕਾਰਤ ਦਿੰਦਿਆਂ ਦੋਹਾਂ ਸਦਨਾਂ ਦੇ ਵਿੱਚ ਸਾਂਝਾ ਮਤਾ ਪਾਸ ਕੀਤਾ। ਸੋ ਅਸੀਂ ਜਕਾਰਾ ਲਾਉਣਾ, ਬੋਲੇ ਸੋ ਨਿਹਾਲ। ਸੋ ਉਹਨਾਂ ਨੇ ਇੱਕ ਗੱਲ ਕਹੀ ਹੈ ਅਮਰੀਕਾ ਵਾਲਿਆਂ ਨੇ ਕਿ ਕਰੋਨਾ ਦੇ ਦੌਰਾਨ ਜੋ ਕੰਮ UNO ਵੀ ਨਹੀਂ ਕਰ ਸਕਿਆ ਉਹ ਕੰਮ ਸਿੱਖ ਕੌਮ ਨੇ ਕੀਤੇ ਨੇ। ਸਿੱਖ ਕੌਮ ਨੇ ਕਿੱਥੋਂ ਕੀਤੇ ਨੇ ਲੈ ਕੇ, ਤੇ ਸਿੱਖਾਂ ਨੇ ਉਹਨਾਂ ਨੂੰ ਜਵਾਬ ਦਿੱਤਾ ਕਿ ਅਸੀਂ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਤੋਂ ਸੇਧ ਲੈ ਕੇ ਕੀਤੇ ਨੇ। ਸੋ ਉਹਨਾਂ ਨੇ ਫੈਸਲਾ ਕੀਤਾ ਕਿ ਜੇ ਇਹ ਇਹੋ ਜਿਹੀਆਂ ਮਨੁੱਖਤਾ ਦੇ ਭਲਾ ਕਰਨ ਵਾਲੀ ਗੱਲਾਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਸੰਦੇਸ਼ ਮਿਲ ਰਿਹਾ ਮਾਨਵਤਾ ਨੂੰ, ਮਨੁੱਖਤਾ ਨੂੰ, ਕਿਉਂ ਨਾ ਸਾਨੂੰ ਉਹਦੇ ਹੱਕ ਦੇ ਵਿੱਚ ਮਤਾ ਪਾਸ ਕਰਨਾ ਚਾਹੀਦਾ। ਸੋ ਅਮਰੀਕਾ ਦੀ ਯੂਟਾ ਸਟੇਟ ਵੱਲੋਂ ਮਤਾ ਪਾਸ ਕੀਤਾ ਗਿਆ, ਪਰ ਸਾਡੀ ਇੱਥੇ ਸਰਕਾਰਾਂ ਲਈ ਸ਼ਰਮ ਦੀ ਗੱਲ ਹੈ ਕਿ ਇੱਥੋਂ ਦੀ ਸਰਕਾਰ ਬੇਅਦਬੀਆਂ ਦਾ ਇਨਸਾਫ ਹੀ ਨਹੀਂ ਦੇ ਸਕੀ, ਦੋਸ਼ੀਆਂ ਨੂੰ ਗ੍ਰਿਫਤਾਰ ਹੀ ਨਹੀਂ ਕਰ ਸਕੀ, ਜਿਹੜੀ ਸਜ਼ਾ ਹੈ ਉਹਦੇ ਵਿੱਚ ਉਹਨਾਂ ਦਾ ਵਾਧਾ ਤੱਕ ਨਹੀਂ ਕਰ ਸਕੀ। ਇਹ ਇਹਨਾਂ ਸਰਕਾਰਾਂ ਲਈ, ਭਾਵੇਂ ਸਟੇਟ ਗਵਰਨਮੈਂਟ ਹੈ ਭਾਵੇਂ ਸੈਂਟਰ ਹੈ,
ਇਹ ਸਾਰਿਆਂ ਲਈ ਬੜੀ ਸ਼ਰਮ ਵਾਲੀ ਗੱਲ ਹੈ ਕਿ ਅਮਰੀਕਾ ਦੀ ਸਟੇਟ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾਗਤ ਜੋਤ ਦਾ ਮਤਾ ਪਾਸ ਕਰਦੀ ਹੈ ਹੱਕ ਦੇ ਵਿੱਚ, ਤੇ ਇੱਥੋਂ ਦੀ ਸਰਕਾਰਾਂ ਅੱਜ ਤੱਕ ਇਨਸਾਫ ਨਹੀਂ ਦੇ ਸਕੀਆਂ। ਸੋ ਅਸੀਂ ਧੰਨਵਾਦੀ ਹਾਂ ਉੱਥੋਂ ਦੀ ਜਥੇਬੰਦੀਆਂ ਦੇ, ਵਰਲਡ ਸਿੱਖ ਪਾਰਲੀਮੈਂਟ ਤੇ ਹੋਰ ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਉੱਥੋਂ ਦੀ ਸਮੂਹ ਸਿੱਖ ਜਥੇਬੰਦੀਆਂ ਨੇ, ਜਿਨ੍ਹਾਂ ਨੇ ਇਹ ਕਾਰਜ ਕਰਨ ਦੇ ਵਿੱਚ ਅਹਿਮ ਰੋਲ ਅਦਾ ਕੀਤਾ। ਸੋ ਹੁਣ ਮੇਰੀ ਬੇਨਤੀ ਹੈ, ਭਾਈ ਮੋਹਨ ਸਿੰਘ ਕਰਤਾਰਪੁਰ ਜਿਹੜੇ ਇੱਥੇ ਬਹੁਤ ਵੱਡਾ ਜੱਥਾ ਲੈ ਕੇ ਵੀ ਪਹੁੰਚੇ ਨੇ, ਅਸੀਂ ਉਹਨਾਂ ਦਾ ਆਉਣ ਤੇ ਧੰਨਵਾਦ ਕਰਦੇ ਹਾਂ ਤੇ ਬੁਲਾਰਿਆਂ ਦੇ ਜਥੇਬੰਦੀਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਜੇ ਕੋਈ ਸਿੰਘ ਹਾਜ਼ਰੀ ਸਟੇਜ ਤੇ ਲਵਾਉਣਾ ਚਾਹੁੰਦਾ ਉਹ ਸਟੇਜ ਤੇ ਆ ਕੇ ਨਾਂ ਲਿਖਵਾ ਸਕਦੇ ਨੇ। ਬੇਨਤੀ ਹੈ ਦੁਬਾਰਾ ਸਮੇਂ ਦੇ ਵਿੱਚ ਰਹਿ ਕੇ ਆਪਾਂ ਹਾਜ਼ਰੀ ਲਵਾਉਣੀ ਹੈ, ਕੇਵਲ ਮੁੱਦਿਆਂ ਦੇ ਉੱਤੇ ਰਹਿ ਕੇ ਗੱਲ ਕਰਨੀ ਹੈ। ਸੋ ਹੁਣ ਭਾਈ ਮੋਹਨ ਸਿੰਘ ਜੀ ਕਰਤਾਰਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। परम सत्कारयोग गुरु ग्रंथ साहिब की हजूरी में सजी हुई गुरु रूप साध संगत जी, वाहिगुरू जी का खालसा, वाहिगुरू जी की फतेह। साध संगत जी, तुसी बड़े भागां वाले जो जिहड़ा ये पक्का मोर्चा है ये गुरु ग्रंथ साहिब की अगवाई में लगा है, तो ये शामिल होकर तुसी गुरु घर दीयां खुशियां लै रहे जो इस करके तुसी वड्डे भागां वाले जो जिहड़े तुसी इस सेवा 'ਚ हिस्सा पा रहे जे। साध संगत जी, मोर्चे बहुत लगे ने, सन 47 तो बाद ही मोर्चे शुरू हो गए ने। जे आपां उहनूं पहिलां भी गल करिए, इन्हां दे मगर जो भी ये धार्मिक भावना नूं भड़काया जांदा जां उहनां दे खिलाफ जो भी कार्रवाइयां हुंदियां सरकारां दी बैक हुंदी आ। 1920 दे विच ननकाना साहब दा साका होया, 200 के करीब सिंह शहीद होए, जिहड़ा कब्जा सी ननकाना साहब का महंतां कोल सी। साध संगत जी, एक गुरुद्वारा नहीं सी हैगा, तुसीं पढ़े लिखे सारे 300 गुरुद्वारा जिहड़ा सी जिन्हां विच अंग्रेज़ां ने महंतां नूं बहाल के ते मानवा धोरी सीगी, जिन्हां विच उस तो बाद जैतो का मोर्चा लगा, गंगसर का लगा, गुरु के बाग का लगा, तरनतार का मोर्चा लगा। 300 गुरुद्वारा जिहड़ा कुछ असीं पाकिस्तान ही छड्ड आए आ, जिहड़े इधर है ये खाली कराए, महंतां तो कराए। महंत कौन सी? उन्हां दी बैग ते अंग्रेज़ सरकार खड़ी सी। अज भी जिहड़ियां साडियां बेअदबियां हो रही हैं, तुसीं सारे समझदार है, मैं की दसना चाहुंदा, इन्हां दे मगर भी सरकारां दा हत्थ है। सरसे वाला कौन आ? उहदे मगर सरकार नहीं गी, दिल्ली सरकार बैठी आ, पंजाब सरकार बैठी आ, हरियाणा सरकार बैठी आ। की ताकत सी उहदी? गुरु साहब दे अंग गलियां 'च रोल जाने ते इश्तिहार लाउणे, मैं तुहाडे गुरु चुक लिआंदा। साध संगत जी, समझण दी लोड़ आ, जे साढ़े 328 स्वरूप जिहड़े ने लापता ने, वो की पता कित्थे किहनूं दित्ते, बेअदबी करन नूं किहनूं दित्ते आ। वो कोई एवें ही आ, उहदे मगर कोई बैक नहीं हैगी। जिहड़े वो लापता किद्दां हो गए? जिथे हुण जिहड़ी प्रैस 'ਚ छपदे ने गुरु ग्रंथ साहिब दे स्वरूप आ, उन्हें तो गिणती होगी। होर जिहड़ा साडा धार्मिक ग्रंथ छपदे ने, 5 ग्रंथी, 10 ग्रंथी, 22 वारां, ये बारे बार ही वेची जा रहे हैं। साध संगत जी, बारे बार ही, उन्होंने नहीं बेअदबी समझते असीं। ये तो बहुत कुछ हो रहा है। इत्थे पनिहारा प्यारा सी, उन्हें 13.5 बीड़ गुरु साहब दे अगन भेंट करते 2000 विच, सन 2000 च। एक सरसे विच बर्फ 'ਚ ला के रखिया पिया 5-7 साल को मरे नूं, वो आंदे हैगा आ। इहदे मगर सरकार नहीं हैगी। किहदे मगर सरकार नहीं हैगी? अज भी ये जो कुछ हो रहा है, सरकारां मगर खड़ियां। साध संगत जी, तुहानूं सोचना पऊगा, जिस तरह अंग्रेज़ां दे टाइम ते 300 गुरुद्वारा आज़ाद सिखां ने कराया सी, अज भी सानूं गुरुद्वारे आज़ाद कराउण दी लोड़ आ। ये बेअदबियां तां ही रोकियां जा सकदियां हैं जे तुसीं हर घर चों, हर पिंड चों 100 20 50 बंदे आके आ चंडीगढ़ दीयां गलियां जाम कर दो, सारा जिन्ना मोहाली इहनूं जाम कर दो, आण के बह जाओ। ये कोई आसान नहीं करना। असीं साहिं दे गुरु दे सिख हां, असीं गुरु दी शान वास्ते आउणा। असीं आके असीं बाज़ारां 'ਚ बह जाओ, पिंडां 'चों लियाओ, जाके दस के लोकां नूं
ਜਿਹੜਾ ਗੁਰੂ ਗ੍ਰੰਥ ਸਾਹਿਬ ਅਸੀਂ ਰੋਜ਼ ਤੜਕੇ ਜਾ ਕੇ ਆਪਣੇ ਗੁਰਦੁਆਰੇ 'ਚ ਮੱਥਾ ਟੇਕਦੇ ਹਾਂ, ਉਹੀ ਗੁਰੂ ਗ੍ਰੰਥ ਸਾਹਿਬ ਸੀ ਜਿਹਨੂੰ ਇਹਨਾਂ ਨੇ ਗਲੀਆਂ 'ਚ ਸੁੱਟਿਆ। ਜੇਕਰ ਲੋਕਾਂ ਨੇ ਰੋਸ ਕਰਿਆ, ਉਹਨਾਂ ਨੇ ਗੋਲੀਆਂ ਚਲਾਤੀਆਂ। ਉਹ ਕੌਣ ਸੀ ਉਸ ਟਾਈਮ 'ਤੇ ਜਿਨ੍ਹਾਂ ਗੋਲੀਆਂ ਚਲਾਈਆਂ ਸੀ? ਕੌਣ ਸੀ ਉਸ ਟਾਈਮ 'ਤੇ? ਕੋਈ ਸਰਕਾਰ ਸੀ, ਮਗਰ ਸਰਕਾਰ ਦੇ ਬੰਦਿਆਂ ਨੇ ਗੋਲੀਆਂ ਚਲਾਈਆਂ ਸੀ। ਉਸ ਤੋਂ ਬਾਅਦ ਵੀ ਸਰਕਾਰਾਂ ਆਈਆਂ, ਸਰਕਾਰਾਂ ਸਾਰੀਆਂ ਇੱਕੋ ਜਿਹੀਆਂ, ਨਾ ਕਿਸੇ ਪਹਿਲੀ ਨੇ ਨਿਆਂ ਦਿੱਤਾ, ਹੁਣ ਦਿੱਤਾ। ਜੇ ਨਿਆਂ ਲੈਣਾ ਤੁਸਾਂ, ਹੁਣ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ ਮੋਰਚਾ ਚੱਲ ਰਿਹਾ ਹੈ। ਇਸ ਨਿਆਂ ਲੈਣ ਵਾਸਤੇ ਤੁਹਾਨੂੰ ਥੋੜ੍ਹਾ ਜਿਹਾ ਹੰਬਲਾ ਮਾਰਨਾ ਪਊਗਾ। ਤੁਸੀਂ ਆਪਣੇ ਕੰਮਾਂ ਕਾਰਾਂ ਵਿੱਚੋਂ ਥੋੜ੍ਹਾ ਜਿਹਾ ਵੇਲ ਕੱਢੋ। ਇਹ ਵੀ ਤੁਹਾਡੀ ਭਗਤੀ ਦੀ ਕਮਾਈ ਆ। ਇਹ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗੇ ਬੈਸਨ ਪਾਈਏ। ਇਹ ਵੱਡੀ ਸੇਵਾ ਜੇ ਕਮਾ ਲਓ, ਤੁਹਾਡਾ ਜੀਣਾ ਜਿਹੜਾ ਸਫਲ ਆ। ਸੋ ਇੱਥੇ ਮੈਂ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ। ਆਈਆਂ ਸੰਗਤਾਂ ਨੂੰ ਮੈਂ ਦੁਬਾਰਾ ਫਿਰ ਜੀ ਆਇਆਂ ਨਾ। ਤੁਸੀਂ ਵੱਡੇ ਭਾਗਾਂ ਵਾਲੇ ਜੋ ਇਹ ਸੇਵਾ 'ਚ ਹਿੱਸਾ ਪਾ ਰਹੇ, ਮੈਂ ਸੈਕਟਰੀ ਸਾਹਿਬ ਦਾ ਵੀ ਧੰਨਵਾਦ ਕਰਦਾ। ਉਹ ਖਲੋਤੇ, ਉਹਨਾਂ ਦੀ ਜ਼ਿੰਮੇਵਾਰੀ ਆ। ਸੋ ਹੀ ਇੱਥੇ ਆਈਆਂ ਸੰਗਤਾਂ ਨੂੰ ਜੀ ਆਇਆਂ ਉਹਨਾਂ, ਫਤਿਹ ਬੁਲਾਉਣਾ ਹੈ। ਇਹ ਸਾਰਾ ਇੱਕ ਸਾਨੂੰ ਚੰਡੀਗੜ੍ਹ ਜਾਮ ਕਰਨਾ ਪੈਣਾ ਹੈ, ਇਹ ਤਾਂ ਨਿਆਂ ਮਿਲਣਾ। ਮਗਰ ਸਰਕਾਰਾਂ ਦਾ ਹੱਥ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀਆਂ ਭਾਈ ਮੋਹਨ ਸਿੰਘ ਜੀ ਕਰਤਾਰਪੁਰ, ਦੂਜੇ ਪਾਸੇ। ਸਤਿ ਸ੍ਰੀ ਅਕਾਲ। ਜਿਵੇਂ ਕਿ ਆਪ ਜੀ ਨੂੰ ਪਤਾ ਹੋਵੇਗਾ ਕਿ ਭਾਈ ਮਨਮੋਹਨ ਸਿੰਘ ਜੀ ਕਰਤਾਰਪੁਰ ਬਹੁਤ ਸੰਘਰਸ਼ੀ ਸਿੰਘ ਨੇ। ਕਈ ਸਾਲਾਂ ਤੋਂ ਪੰਜਾਬੀ ਸੂਬੇ ਤੋਂ ਲੈ ਕੇ ਅੱਜ ਤੱਕ ਲਗਾਤਾਰ ਜਿੰਨੇ ਵੀ ਸੰਘਰਸ਼ ਹੋਏ ਨੇ, ਉਹਨਾਂ ਦੇ ਵਿੱਚ ਲਗਾਤਾਰ ਹਿੱਸਾ ਲੈਂਦੇ ਰਹੇ ਨੇ। ਅਸੀਂ ਧੰਨਵਾਦੀ ਹਾਂ। ਇਹਨਾਂ ਵੱਲੋਂ ਕੌਮੀ ਇਨਸਾਫ ਮੋਰਚੇ ਨੂੰ ਹਰ ਤਰ੍ਹਾਂ ਦਾ ਸਮਰਥਨ ਉਹ ਦਿੱਤਾ ਜਾ ਰਿਹਾ। ਸੋ ਅਸੀਂ ਧੰਨਵਾਦੀ ਹਾਂ ਭਾਈ ਰਣਜੀਤ ਸਿੰਘ ਖਾਲਸਾ, ਪਿੰਡ ਦੁਲਮਸਰ ਮੋੜ, ਜ਼ਿਲ੍ਹਾ ਬਰਨਾਲਾ ਤੋਂ ਇੱਥੇ ਵੱਡੀ ਸੰਗਤ ਲੈ ਕੇ ਪਹੁੰਚੇ ਨੇ। ਲੰਗਰਾਂ ਦੇ ਲਈ ਰਸਦਾਂ ਲੈ ਕੇ ਪਹੁੰਚੇ ਨੇ। ਇਹਨਾਂ ਦਾ ਇੱਥੇ ਪਹੁੰਚਣ ਦੇ ਉੱਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਪੰਡਾਲ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੇ ਮੁੱਖ ਆਗੂ ਭਾਈ ਰਕੇਸ਼ ਟਕੈਤ, ਕਿਸਾਨ ਆਗੂ ਰਕੇਸ਼ ਟਕੈਤ, ਭਾਈ ਹਰਿੰਦਰ ਸਿੰਘ ਲੱਖੋਵਾਲ ਜਨਰਲ ਸਕੱਤਰ ਨੇ, ਉਹ ਵੀ ਸਾਡੇ ਕੋਲੇ ਸਮਰਥਨ ਦੇਣ ਲਈ ਪਹੁੰਚ ਗਏ ਨੇ। ਆਓ ਉਹਨਾਂ ਦਾ ਪਹੁੰਚਣ ਦੇ ਉੱਤੇ ਅਸੀਂ ਜਕਾਰਾ ਲਾ ਕੇ ਸਵਾਗਤ ਕਰੀਏ। ਬੋਲੇ ਸੋ ਨਿਹਾਲ। ਸੋ ਮੇਰੀ ਬੁਲਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪਾਂ ਸਮੇਂ ਨੂੰ ਮੁੱਖ ਰੱਖਦੇ ਹਾਂ, ਵਿਸ਼ਿਆਂ ਨੂੰ ਮੁੱਖ ਰੱਖਦੇ ਹਾਂ, ਸ਼ਬਦਾਂ ਨੂੰ ਮੁੱਖ ਰੱਖਦੇ ਹਾਂ, ਵਿਚਾਰਾਂ ਦੀ ਸਾਂਝ ਪਾਉਣੀ ਹੈ। ਕਿਉਂਕਿ ਸਾਡੀ ਦੁਨੀਆ ਦੇ ਵਿੱਚ ਜਿਹੜੀ ਸ਼ਖਸੀਅਤ ਹੈ ਉਹ ਬੋਲਣ ਕਰਕੇ ਤੇ ਸ਼ਬਦਾਂ ਕਰਕੇ ਜਾਣੀ ਹੈ। ਸੋ ਅਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਕਿ ਆਪਾਂ ਚਾਰ ਜਿਹੜੇ ਮੁੱਦੇ ਨੇ ਉਹਨਾਂ ਦੇ ਕੇਂਦਰਿਤ ਰਹਿ ਕੇ ਗੱਲ ਕਰਨੀ ਹੈ, ਤਾਂ ਹੀ ਜਿਹੜੀ ਸਾਡੀ ਗੱਲ ਹੈ ਉਹ ਸਰਕਾਰ ਦੇ ਕੋਲ ਪਹੁੰਚ ਸਕੇਗੀ। ਸੋ ਹੁਣ ਸਾਡੇ ਕੋਲੇ ਬੀਬੀ ਮਹੰਤ ਜਸਲੀਨ ਕੌਰ ਪਟਿਆਲਾ, ਜਿਹੜੇ ਪ੍ਰਧਾਨ ਨੇ ਮਹੰਤ ਸਮਾਜ ਦੇ, ਉਹ ਵੀ ਇੱਥੇ ਚਾਰੋਂ ਮੁੱਦਿਆਂ ਨੂੰ ਲੈ ਕੇ ਪਹੁੰਚੇ ਨੇ। ਉਹ ਹੁਣ ਆਪ ਜੀ ਦੇ ਨਾਲ ਕੇਵਲ 3-4 ਮਿੰਟਾਂ ਦੇ ਲਈ ਵਿਚਾਰਾਂ ਦੀ ਸਾਂਝ ਪਾਉਣਗੇ। ਬੀਬੀ ਜਸਲੀਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਨਹੀਂ ਆਈ, ਸਾਡੇ ਸਿੰਘਾਂ 'ਚ ਬੜਾ ਜੋਸ਼ ਹੈ, ਬੜੀਆਂ ਬੀਬੀਆਂ 'ਚ, ਭੈਣਾਂ 'ਚ, ਮੇਰੀਆਂ 'ਚ, ਭਰਾਵਾਂ 'ਚ, ਸਾਰਿਆਂ 'ਚ ਜੋਸ਼ ਹੈ। ਪਹਿਲਾਂ ਗੜ ਕੇ ਸਾਰੇ ਇੱਕ ਉੱਚੀ ਆਵਾਜ਼ 'ਚ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ। ਹੁਣ ਪਤਾ ਲੱਗਦਾ ਨਾ ਵੀ ਅਸੀਂ ਕੌਮੀ ਇਨਸਾਫ ਮੋਰਚੇ 'ਚ ਆਏ ਹੋਏ ਹਾਂ। ਅੱਜ ਦਿਲ ਬਲੁੰਦਿਆ ਗਿਆ ਹੈ ਨਾ, ਜਦੋਂ ਇਸ ਮੋਰਚੇ 'ਚ ਪਹੁੰਚੀ। ਸੋਚਿਆ ਤਾਂ ਇਹ ਸੀ ਕਿ ਕਈ ਦਿਨ ਪਹਿਲਾਂ ਹੀ ਇਸ ਮੋਰਚੇ 'ਚ ਆ ਜਾ, ਕਿਉਂਕਿ ਤਕਰੀਬਨ 1 ਮਹੀਨਾ ਹੋ ਚੁੱਕਿਆ ਇਸ ਮੋਰਚੇ ਨੂੰ ਲੱਗੇ ਹੋਏ। ਤਕਰੀਬਨ 1 ਮਹੀਨਾ ਹੋ ਚੁੱਕਿਆ ਇਸ ਮੋਰਚੇ ਨੂੰ ਲੱਗੇ ਹੋਏ।
ਜਦੋਂ ਗੱਲ ਕਰਦੀਆਂ ਨਾ ਸੋਚਦੀ ਸੀ ਕਿ ਮੋਰਚੇ 'ਚ ਜਾਵਾਂ। ਥੋੜੇ ਦਿਨ ਪਹਿਲਾਂ ਹੀ ਇੱਕ 2 ਨੌਜਵਾਨਾਂ ਵੱਲੋਂ ਨਾ ਪਟਿਆਲੇ ਦੇ ਵਿੱਚ ਇੱਕ ਕਾਂਡ ਹੋ ਗਿਆ। ਤੁਸੀਂ ਸੁਣਿਆ ਹੋਣਾ ਕਿ 2 ਜਿਹੜੇ ਸਰਦਾਰ ਨੌਜਵਾਨਾਂ ਨੇ ਇੱਕ ਕੁੜੀ ਨਾਲ ਬਲਾਤਕਾਰ ਕਰਤਾ, ਹਨਾ। ਬੜਾ ਦਿਲ ਬਲੂੰਦਿਆ ਗਿਆ, ਦਿਲ ਨੂੰ ਬੜੀਆਂ ਠੇਸਾਂ ਪਹੁੰਚੀਆਂ ਵੀ ਜਿਹੜੀ ਸਾਡੀ ਸਿੱਖ ਕੌਮ ਦੇ ਉੱਤੇ ਲੋਕ ਇੰਨਾ ਯਕੀਨ ਕਰਦੇ ਨੇ, ਸਾਡੇ ਪੱਗਾਂ ਵਾਲੇ ਸਰਦਾਰ ਬੰਦਿਆਂ ਨੂੰ ਦੇਖ ਕੇ, ਨੌਜਵਾਨਾਂ ਨੂੰ ਦੇਖ ਕੇ, ਸਾਡੇ ਸਿੰਘਾਂ ਨੂੰ ਦੇਖ ਕੇ ਲੋਕ ਦੂਰੋਂ ਕੋਈ ਦੇਖ ਕੇ ਖੰਘਦਾ ਨਹੀਂ ਹੈਗਾ, ਤਾਂ ਉਹਨਾਂ ਨੇ ਹਰਕਤ ਕੀਤੀ, ਦਿਲ ਬਲੂੰਦਿਆ ਗਿਆ। ਤੇ ਦੂਜੀ ਗੱਲ ਹੈ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਇੰਨਾ ਕੁਝ ਹੋਇਆ, ਸਾਡੇ ਸਿੰਘਾਂ ਨੂੰ ਇੰਨੀਆਂ ਜੇਲ੍ਹਾਂ ਵਿੱਚ ਤਸ਼ੱਦਦ ਸਹਿਣੇ ਪਏ, ਜੇਲ੍ਹਾਂ 'ਚ ਉਹਨਾਂ ਦੀਆਂ ਸਜ਼ਾ ਕੱਟਣ, ਸਜ਼ਾ ਪੂਰੀਆਂ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਬੰਦ ਕੀਤਾ, ਉਹਨਾਂ ਦੇ ਕੇਸ ਨਾ ਫਾਈਲ ਕੀਤੇ। ਸੁਪਰੀਮ ਕੋਰਟ ਵੱਲੋਂ ਇੰਨੇ ਕਾਨੂੰਨ ਬਣਾਏ, ਪਰ ਕਾਨੂੰਨ ਸਾਡੇ ਕਿਸੇ ਕੰਮ ਨਾ ਆਏ। ਇਹ ਕਾਨੂੰਨ ਸਾਡੇ ਕੋਈ ਕੰਮ ਨਾ ਆਏ, ਕਿਉਂਕਿ ਇਹ ਸਰਕਾਰਾਂ ਨੇ ਸਾਡੇ ਨਾਲ ਸਾਨੂੰ ਕਦੇ ਇਨਸਾਫ ਦਿੱਤਾ ਹੀ ਨਹੀਂ। ਦਿੱਲੀ ਵਾਲੇ ਮੋਰਚੇ 'ਚ ਸਾਡੇ ਕਿੰਨੇ ਨੌਜਵਾਨਾਂ ਨੇ ਸ਼ਹੀਦੀਆਂ ਪ੍ਰਾਪਤ ਕਰੀਆਂ, ਕਿੰਨੇ ਨੌਜਵਾਨਾਂ ਨੇ ਉੱਥੇ ਸ਼ਹੀਦੀਆਂ ਪ੍ਰਾਪਤ ਕਰ ਲੀਆਂ, ਕਿੰਨੇ ਸਾਡੇ ਬੱਚਿਆਂ ਤੇ, ਸਿੱਖ ਬੱਚਿਆਂ ਤੇ ਝੂਠੇ ਸੱਚੇ ਪਰਚੇ ਦੇ ਕੇ ਉਹਨਾਂ ਨੂੰ ਅੰਦਰ ਕਰਤਾ। ਕੌਣ ਸਾਡੇ ਹੱਕ ਲਈ ਖੜਿਆ ਆ ਕੇ? ਜੇਕਰ ਅਸੀਂ ਆਪਣੇ ਹੱਕ ਸੱਚ ਲਈ ਲੜਦੇ ਹਾਂ, ਸਾਡੇ ਤੇ ਝੂਠਾ ਪਰਚਾ ਦੇ ਕੇ ਸਾਨੂੰ ਅੰਦਰ ਕਰ ਦਿੰਦੇ ਨੇ। ਹੁਣ ਅਸੀਂ ਇਸ ਮੋਰਚੇ 'ਚ ਆਏ ਹਾਂ, ਸਾਨੂੰ ਧਮਕੀਆਂ ਦੇ ਦਿੰਦੇ ਨੇ ਫੋਨਾਂ ਤੇ। ਜਿਹੜਾ ਅਸੀਂ ਕੋਈ ਮੂਹਰੇ ਅਸੀਂ ਆਗੂ ਬਣਾਈਏ, ਉਸ ਆਗੂ ਦੇ ਬੱਚਿਆਂ ਨੂੰ ਧਮਕੀਆਂ ਦੇ ਦਿੰਦੇ ਨੇ, ਉਹਦੇ ਪਰਿਵਾਰਾਂ ਨੂੰ ਧਮਕੀਆਂ ਦੇ ਦਿੰਦੇ ਨੇ ਕਿ ਸਾਡੇ ਨਾਲ ਏਕੜੇ ਹੋਣਾ ਚਾਹੀਦਾ ਹੈ, ਸਾਡੇ ਨਾਲ ਹਮੇਸ਼ਾ ਹੀ ਏਕੜੇ ਹੁੰਦਾ ਹੈ। ਪਰ ਮੈਂ ਇੱਕ ਗੱਲ ਦੱਸਣਾ ਚਾਹੁੰਦੀ ਹਾਂ ਸਰਕਾਰ ਨੂੰ, ਅਸੀਂ ਉਹ ਕੌਮ ਆ ਜਿਹਨੇ ਅੱਜ ਤੱਕ ਈਨ ਨਹੀਂ ਮੰਨੀ ਹੈਗੀ, ਨਾ ਅਸੀਂ ਮੰਨਣੀਆਂ। ਸਿੱਖ ਕੌਮ ਨੇ ਅੱਜ ਤੱਕ ਈਨ ਨਹੀਂ ਮੰਨੀ। ਸਿੱਖ ਕੌਮ ਦਾ ਇਤਿਹਾਸ ਤੁਸੀਂ ਭਾਵੇਂ ਕਿਤੇ ਨਾ ਕਿਤਾਬਾਂ 'ਚੋਂ ਖਤਮ ਕਰ ਦਿਓ, ਕੋਈ ਗੱਲ ਨਹੀਂ। ਇਤਿਹਾਸ ਖਤਮ, ਜਿਹੜਾ ਸਿੱਖ ਕੌਮ ਦਾ ਇਤਿਹਾਸ ਖਤਮ ਕਰਨ ਨਾਲ ਸਿੱਖ ਕੌਮ ਕਦੇ ਖਤਮ ਨਹੀਂ ਹੋ ਸਕਦੀ। ਇਹ ਯਾਦ ਰੱਖਿਓ ਗੱਲ ਨੂੰ ਕਿ ਜੇਕਰ ਤੁਸੀਂ ਕਿਤਾਬਾਂ 'ਚੋਂ ਸਿੱਖ ਕੌਮ ਦਾ ਇਤਿਹਾਸ ਮਿਟਾ ਦੋਗੇ ਨਾ, ਸਿੱਖ ਕੌਮ ਨਹੀਂ ਖਤਮ ਹੋ ਸਕਦੀ, ਕਿਉਂਕਿ ਸਾਡੇ ਗੁਰੂਆਂ ਨੇ ਤਾਂ ਸਾਨੂੰ ਮਰਨਾ ਸਿਖਾਇਆ, ਉਸ ਜ਼ੁਲਮ ਦੇ ਖਿਲਾਫ ਲੜਨਾ ਸਿਖਾਇਆ। ਅਸੀਂ ਤਾਂ ਲੜਦੇ ਹੀ ਆਏ ਹਾਂ, ਸਾਡੇ ਦਾ ਖੂਨ, ਸਾਡੇ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਖੂਨ ਦੌੜਦਾ ਏ, ਅਸੀਂ ਵਾਰਿਸ ਆ ਉਹਨਾਂ ਦੇ। ਅਸੀਂ ਹੁਣ ਤੱਕ ਚਾਹੇ ਸਾਡੇ ਸਿੰਘਾਂ ਨੂੰ ਕੋਈ ਗੱਲ ਨਹੀਂ ਅਤਿਆਚਾਰ ਹੁੰਦੇ ਰਹਿਣ, ਇਹ ਧਰਨਾ ਇਹ ਨਾ ਸਮਝਿਓ ਕਿ ਇਹ ਛੋਟਾ ਮੋਟਾ ਮੋਰਚਾ ਏ, ਇਹ ਮੋਰਚਾ ਬਹੁਤ ਵੱਡੇ ਪੱਧਰ ਤੇ ਲੱਗਿਆ ਹੋਇਆ ਏ। ਤੇ ਰਹੀ ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਮੈਂ ਦੱਸਣਾ ਚਾਹੁੰਦੀ ਹਾਂ ਕਿ ਭਾਈ ਸਾਹਿਬ ਨੇ ਮੈਨੂੰ ਯਾਦ ਕਰਾਤੀ ਗੱਲ ਕਿ ਇੰਗਲੈਂਡ ਦੀ ਇੱਕ ਯੂਨੀਵਰਸਿਟੀ ਆ, ਉਹ ਯੂਨੀਵਰਸਿਟੀ ਦੇ ਵਿੱਚ ਇੱਕ ਬਹੁਤ ਵੱਡੀ ਲਾਇਬ੍ਰੇਰੀ ਆ। ਸ਼ਾਇਦ ਤੁਸੀਂ ਮੇਰੇ ਤੋਂ ਬਹੁਤੇ ਲੋਕ ਜਾਣਦੇ ਵੀ ਹੋਵੋਗੇ, ਸੰਗਤ ਨੂੰ ਪਤਾ ਵੀ ਹੋਊਗਾ ਕਿ ਉਸ ਯੂਨੀਵਰਸਿਟੀ ਤੋਂ ਜੇ ਤੁਸੀਂ A ਪਾਰਟ ਤੋਂ B ਪਾਰਟ 'ਚ ਜਾਣਾ, B ਤੋਂ C 'ਚ ਜਾਣਾ, ਤਾਂ ਤੁਹਾਨੂੰ ਅੰਦਰ ਇੱਕ ਕਾਰ ਦੇ ਵਿੱਚ ਬੈਠ ਕੇ ਜਾਣਾ ਹੋਊਗਾ। ਉਹਦੀਆਂ 4 ਜਾਂ 5 ਹੀ ਮੰਜ਼ਿਲਾਂ ਨੇ, ਤੇ ਸਭ ਤੋਂ ਜਿਹੜੀ ਆਖਰਲੀ ਮੰਜ਼ਿਲ ਆ ਨਾ, ਉੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਵਿੱਤਰ ਸਰੂਪ ਦਾ ਪ੍ਰਕਾਸ਼ ਕੀਤਾ ਹੋਇਆ। ਉੱਥੇ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ। ਤੇ ਕਿਸੇ ਨੇ ਸਵਾਲ ਕੀਤਾ ਉਹਨਾਂ ਗੋਰਿਆਂ ਨੂੰ ਵੀ ਤੁਸੀਂ ਦੱਸੋ ਜੀ ਵੀ ਤੁਸੀਂ ਸਭ ਤੋਂ ਉੱਪਰ ਸਿੱਖ ਕੌਮ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕਿਉਂ ਰੱਖਿਆ ਏ? ਉਹ ਕਹਿੰਦੇ ਜੀ ਜਿਹੜੇ ਗ੍ਰੰਥ ਦੇ ਵਿੱਚ ਸਾਰੀਆਂ ਗੱਲਾਂ ਸੱਚੀਆਂ ਨੇ, ਅਸੀਂ ਉਹਨੂੰ ਸਭ ਤੋਂ ਟੌਪ ਤੇ ਰੱਖਿਆ ਹੋਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਲਿਖਿਆ ਹੋਇਆ ਉਹ ਬਿਲਕੁਲ ਸੱਚ ਹੈ, ਇਸ ਕਰਕੇ ਅਸੀਂ ਉਹਨੂੰ ਟੌਪ ਤੇ ਰੱਖਿਆ ਹੋਇਆ। ਸੋ ਮੈਂ ਆਪਣਾ ਜਿਹੜਾ ਸਮਾਂ ਹੈ ਉਹਨੂੰ ਇਜਾਜ਼ਤ ਨਹੀਂ ਦੇ ਰਿਹਾ, ਪਰ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਇਹ ਸਰਕਾਰਾਂ ਸਾਡੇ ਤੇ ਜਿੰਨੇ ਮਰਜ਼ੀ ਝੂਠੇ ਸੱਚੇ ਪਾਚੇ ਕਰ ਲੈਣ, ਕੋਈ ਗੱਲ ਨਹੀਂ, ਅਸੀਂ ਨਹੀਂ ਡਰਦੇ, ਨਾ ਅਸੀਂ ਡਰਨਾ ਹੈ। ਅਸੀਂ ਆਪਣੇ ਸਿੰਘਾਂ ਨੂੰ ਆਜ਼ਾਦ ਕਰਾ ਲੈਣਾ, ਜੇਲ੍ਹਾਂ 'ਚੋਂ ਬਾਹਰ ਕੱਢ ਲੈਣਾ, ਮੈਨੂੰ ਪਤਾ ਏ। ਤੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਕੀਤੀਆਂ ਸੀ ਨਾ, ਉਹਨਾਂ ਪਾਪੀਆਂ ਨੂੰ ਤਾਂ ਜ਼ਰੂਰ ਸਜ਼ਾ ਮਿਲੂਗੀ, ਇਹ ਯਾਦ ਰੱਖਣਾ ਗੱਲ, ਇੱਕ ਨਾ ਇੱਕ ਦਿਨ ਸਜ਼ਾ ਮਿਲਣੀ ਆ ਉਹਨਾਂ ਨੂੰ। ਸੋ ਮੈਂ ਆਪਣੀ ਜਿਹੜੀ ਬਹੁਤ ਸਭਾ ਨੂੰ ਧੰਨਵਾਦ ਕਰਦੀ ਹਾਂ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਹੈਗਾ, ਤੇ ਜਿੰਨੇ ਮਹਿਮਾਨ ਆਏ ਸਭ ਦਾ ਧੰਨਵਾਦ ਕਰਦੀ ਹਾਂ। ਪਰ ਇੱਕ ਗੱਲ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਥੋੜੀ ਜੀ ਉਹਦਾ ਖਾਸ ਖਿਆਲ ਰੱਖੋ, ਮਹਾਰਾਜ ਜੀ ਦੇ ਸਰੂਪ ਦਾ, ਕਿ ਮਹਾਰਾਜ ਜੀ ਦਾ ਸਰੂਪ ਆ, ਕੋਈ ਉਲੰਘਣਾ ਨਾ ਕੀਤੀ ਜਾਵੇ ਮਹਾਰਾਜ ਜੀ ਦੇ ਸਰੂਪ ਦੀ। ਇਸ ਕਰਕੇ ਧਿਆਨ ਰੱਖਣਾ ਸਾਰਿਆਂ ਨੇ। ਤੇ ਮੋਰਚੇ ਦੇ ਵਿੱਚ ਸਿਰਫ ਜਿਹੜੇ ਮੋਰਚੇ ਦੇ ਗਿਣਵੇਂ ਚੁਣਵੇਂ ਪੁਆਇੰਟਸ ਨੇ ਉਹਨਾਂ ਤੇ ਹੀ ਬੋਲਣਾ ਹੈ ਸਾਰਿਆਂ ਨੇ। ਸੋ ਬਹੁਤ ਬਹੁਤ ਧੰਨਵਾਦ ਜੀ, ਮੈਂ ਸਾਰੇ ਸਮਾਜ ਵੱਲੋਂ ਇੱਥੇ ਪਹੁੰਚੀ ਹਾਂ। ਸੋ ਬਹੁਤ ਬਹੁਤ ਧੰਨਵਾਦ, ਆਪਣਾ ਜਕਾਰਾ ਛੱਡਦੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਮਹੰਤ ਜਸਲੀਨ ਜੀ ਦੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦੇ ਬਾਬਤ ਗੱਲ ਕੀਤੀ ਹੈ ਕਿ ਸਾਨੂੰ ਇੰਨੇ ਚਿਰਾਂ ਤੋਂ ਇਨਸਾਫ ਨਹੀਂ ਮਿਲ ਰਿਹਾ। ਅਸੀਂ ਬਾਰ-ਬਾਰ ਧਰਨੇ ਮੁਜ਼ਾਹਰੇ ਕਰ ਰਹੇ ਹਾਂ, ਪਰ ਸਰਕਾਰਾਂ ਸਿੱਖ ਕੌਮ ਦੀ ਗੱਲ ਨਹੀਂ ਮੰਨ ਰਹੀ। ਸੋ ਹੁਣ ਸਾਡੇ ਕੋਲੇ ਨੌਜਵਾਨ ਵੀਰ ਹੈ, ਉਹਨੇ ਕੇਵਲ 2 ਮਿੰਟਾਂ ਦੇ ਲਈ ਇੱਕ ਧਾਰਮਿਕ ਕਵਿਤਾ ਉਹ ਬੋਲਣੀ ਹੈ। ਭਾਈ ਸੰਦੀਪ ਸਿੰਘ ਪੰਡੋਰੀ ਉਹ ਆਪ ਜੀ ਦੇ ਨਾਲ ਸਾਂਝ ਪਾਉਣਗੇ। ਉਸ ਤੋਂ ਪਹਿਲਾਂ ਮੈਂ ਸੰਗਤਾਂ ਵੱਲੋਂ ਬੇਅੰਤ ਮਾਇਆ ਆਈ ਹੈ, ਅਸੀਂ ਧੰਨਵਾਦੀਆਂ। ਗੁਪਤ ਸੇਵਾ 100 ਰੁਪਏ, ਗੁਪਤ ਸੇਵਾ 100 ਰੁਪਏ। ਭਾਈ ਹਰਚੰਦ ਸਿੰਘ ਜੀ ਗਿੱਗੇ ਮਾਜਰਾ 500 ਰੁਪਏ। ਬਲਕਾਰ ਸਿੰਘ ਕਲਾਨੌਰ ਗੁਰਦਾਸਪੁਰ 1100 ਰੁਪਏ। ਭਾਈ ਪਾਲਵਿੰਦਰ ਸਿੰਘ ਫਾਜ਼ਿਲਕਾ 5100 ਰੁਪਏ। ਭਾਈ ਜਸਪਾਲ ਸਿੰਘ ਕਪੂਰਥਲਾ 500 ਰੁਪਏ। ਭਾਈ ਹਰਭਜਨ ਸਿੰਘ ਮੋਹਾਲੀ 100 ਰੁਪਏ। ਭਾਈ ਨਿਰਮਲ ਸਿੰਘ ਮੁੰਡੀ 1000 ਰੁਪਏ। ਗੁਪਤ ਸੇਵਾ 500 ਰੁਪਏ। ਭਾਈ ਅਵਨੀਤ ਸਿੰਘ ਲੁਧਿਆਣਾ 2000 ਰੁਪਏ। ਭਾਈ ਹਰਦੀਪ ਸਿੰਘ ਰਾਜਪੁਰਾ 200 ਰੁਪਏ। ਭਾਈ ਰਾਜਵੀਰ ਸਿੰਘ ਫਤਿਹਗੜ੍ਹ ਸਾਹਿਬ 500 ਰੁਪਏ। ਭਾਈ ਕੁਲਤਾਰ ਸਿੰਘ ਸੰਗਰੂਰ 200 ਰੁਪਏ। ਭਾਈ ਦਲਵੀਰ ਸਿੰਘ 100 ਰੁਪਏ। ਭਾਈ ਮਹਿੰਦਰ ਸਿੰਘ ਮਲੋਆ 50 ਰੁਪਏ। ਭਾਈ ਮਨਜੀਤ ਸਿੰਘ 100 ਰੁਪਏ। SK ਦਸਤਾਰ ਅਕੈਡਮੀ 100 ਰੁਪਏ। ਸਿੱਖ ਨਜ਼ਰੀਆ USA 10,000 ਰੁਪਏ। ਭਾਈ ਪਰਸ਼ੋਤਮ ਸਿੰਘ 1000 ਰੁਪਏ। ਭਾਈ ਗੁਰਮੇਜ ਸਿੰਘ 1000 ਰੁਪਏ। ਭਾਈ ਬਲਦੇਵ ਸਿੰਘ 100 ਰੁਪਏ। ਭਾਈ ਜਤਿੰਦਰ ਸਿੰਘ 500 ਰੁਪਏ। ਪਿੰਡ ਖੰਜਰਵਾਲ ਦੀ ਸੰਗਤ 4300 ਰੁਪਏ। ਗੁਪਤ ਸੇਵਾ 1000 ਰੁਪਏ। ਭਾਈ ਕਰਨਜੀਤ ਸਿੰਘ 500 ਰੁਪਏ। ਭਾਈ ਸਤਨਾਮ ਸਿੰਘ 200 ਰੁਪਏ। ਗੁਪਤ ਸੇਵਾ 200 ਰੁਪਏ। ਭਾਈ ਸੁਖਵਿੰਦਰਪਾਲ 200 ਰੁਪਏ। ਭਾਈ ਸਹਿਜਵੀਰ 200 ਰੁਪਏ। ਭਾਈ ਸ਼ਿੰਗਾਰਾ ਸਿੰਘ 100 ਰੁਪਏ। ਭਾਈ ਪਰਮਜੀਤ ਸਿੰਘ ਸਾਹਨੇਵਾਲ ਤੋਂ 10,000 ਰੁਪਏ ਦੀ ਸੇਵਾ ਕੌਮੀ ਇਨਸਾਫ ਮੋਰਚੇ ਦੇ ਵਿੱਚ ਹਿੱਸਾ ਪਾ ਕੇ ਗਏ ਨੇ। ਅਸੀਂ ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਭਾਈ ਪਰਮਜੀਤ ਸਿੰਘ ਸਾਹਨੇਵਾਲ 21,000 ਰੁਪਏ ਦੀ ਸੇਵਾ ਦੇ ਕੇ ਗਏ ਨੇ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਮੇਰੀ ਪ੍ਰਬੰਧਕਾਂ ਤੇ ਲੰਗਰ ਵਾਲੇ ਆਗੂਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਬਾਹਰ ਪੰਡਾਲ ਦੇ ਸੱਜੇ ਪਾਸੇ ਸਕੋਰਪੀਓ ਗੱਡੀ ਖੜੀ ਹੈ, ਇੱਕ ਇਨੋਵਾ, ਕਿਰਪਾ ਕਰਕੇ ਉਹ ਜਲਦ ਤੋਂ ਜਲਦ ਪਾਸੇ ਕਰਾਈ ਜਾਵੇ, ਕਿਉਂਕਿ ਪੰਡਾਲ ਦੇ ਅੰਦਰ ਸੰਗਤ ਦੀ ਗਿਣਤੀ ਬਹੁਤ ਵੱਧ ਗਈ ਹੈ। ਅੰਦਰ ਬੈਠਣਾ ਇੰਨੀ ਸੰਗਤ ਲਈ ਮੁਸ਼ਕਲ ਹੋ ਰਿਹਾ। ਸੋ ਹੋਰ ਜਿਹੜੇ ਸਾਧਨ ਖੜੇ ਨੇ, ਟੈਂਕਰ ਖੜੇ ਆ, ਉਹਨਾਂ ਨੂੰ ਜਲਦ ਤੋਂ ਜਲਦ ਕਿਰਪਾ ਕਰਕੇ ਪਾਸੇ ਕਰਵਾਇਆ ਜਾਵੇ। ਅਸੀਂ ਧੰਨਵਾਦੀ ਹਾਂ। ਸੋ ਹੁਣ ਭਾਈ ਸੰਦੀਪ ਸਿੰਘ ਪੰਡੋਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਥੇ ਮੌਜੂਦ ਸਾਰੀ ਸੰਗਤ ਨੂੰ ਪਹਿਲਾਂ ਤਾਂ ਦਾਸ ਵੱਲੋਂ ਫਤਿਹ ਪ੍ਰਵਾਨ ਕਰਨੀ ਜੀ। ਸੋ ਗੱਜ ਕੇ ਫਤਿਹ ਬੁਲਾਉਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਜੋ ਗੀਤ ਦੀਆਂ ਜੋ ਸਤਰਾਂ ਲਿਖੀਆਂ ਨੇ, ਜੋ ਸਾਡੀ ਪੰਜਾਬ ਦੀ ਜੋ ਧਰਤੀ ਹੈ, ਜੋ ਕਿ ਅਣਖਾਂ ਨਾਲ ਜੋ ਯੋਧੇ ਪਹਿਲਾਂ ਵੀ ਪੈਦਾ ਹੁੰਦੇ ਰਹੇ ਨੇ ਤੇ ਪੈਦਾ ਹੁੰਦੇ ਰਹਿਣੇ ਨੇ, ਸੋ ਮੈਂ ਉਹ ਸਤਰਾਂ ਤੁਹਾਡੇ ਅੱਗੇ ਪੇਸ਼ ਕਰਨ ਜਾ ਰਿਹਾ। ਸਿਰਫ 2 ਮਿੰਟ ਦਾ ਸਮਾਂ ਲਈ। ਕਹਿੰਦਾ ਹੋ ਲੋੜ ਪੈਣੀ ਉੱਤੇ ਮੱਥੇ ਸਰਕਾਰਾਂ ਨਾਲ ਲਾਏ ਨੇ, ਬਾਬਾ ਨਲੂਏ ਜੇ ਯੋਧੇ ਪੜ ਦਿਲ ਚ ਵਸਾਏ ਨੇ। ਹੋ ਅੱਜ ਵੀ ਪੰਜਾਬ ਸਾਡਾ ਅਣਖਾਂ ਨਾਲ ਲੋੜ ਹੈ, ਹੋ ਦਿੱਲੀ ਕੈਪੀਟਲ ਦੇ ਵੀ ਤਖਤ ਹਲਾਏ ਨੇ। ਹੋ ਲੋੜ ਪੈਣੀ ਉੱਤੇ ਮੱਥੇ ਸਰਕਾਰਾਂ ਨਾਲ ਲਾਏ ਨੇ, ਬਾਬਾ ਨਲੂਏ ਜੇ ਯੋਧੇ ਪਰ ਦਿਲ ਚ ਵਸਾਏ ਨੇ। ਹੋ ਅੱਜ ਵੀ ਪੰਜਾਬ ਸਾਡਾ ਅਣਖਾਂ ਨਾਲ ਲੋੜ ਹੈ, ਦਿੱਲੀ ਕੈਪੀਟਲ ਦੇ ਵੀ ਤਖਤ ਹਲਾਏ ਨੇ।
ਹੋ ਬੋਲਦੇ ਆ ਸੱਚ ਚੁੱਬੇ ਵਾਂਗ ਕੱਚ, ਬੋਲਦੇ ਆ ਸੱਚ ਚੁੱਬੇ ਵਾਂਗ ਕੱਚ। ਸਰਕਾਰਾਂ ਦੀ ਆ ਚਾਲ ਫੜ ਜੇਲ੍ਹ ਵਿੱਚੋਂ ਸੁੱਟੇ ਨੇ, ਪਰ ਧਰਤੀ ਪੰਜਾਬ ਦੀ ਚੋਂ ਸੂਰਮੇ ਨਹੀਂ ਮੁੱਕਣੇ, ਧਰਤੀ ਪੰਜਾਬ ਦੀ ਚੋਂ ਸੂਰਮੇ ਨਹੀਂ ਮੁੱਕਣੇ। ਇੱਕ ਹੂ ਸ਼ਹੀਦ ਵੇਖੀ 100 ਹੋਰ ਉੱਠਣੇ, ਧਰਤੀ ਪੰਜਾਬ ਦੀ ਚੋਂ ਸੂਰਮੇ ਨਹੀਂ ਮੁੱਕਣੇ। ਸੋ 10 ਬੋਲੇ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਭਾਈ ਸੰਦੀਪ ਸਿੰਘ ਪੰਡੋਰੀ ਦੇ। ਸੋ ਹੁਣ ਸਾਡੇ ਕੋਲੇ ਪਹੁੰਚੇ ਨੇ ਭਾਈ ਪ੍ਰਗਟ ਸਿੰਘ ਫਿਰੋਜ਼ਪੁਰ, ਤੇ ਉਹ ਸਟੇਜ ਤੇ ਹੁਣ ਕੇਵਲ 2 ਮਿੰਟਾਂ ਦੇ ਲਈ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਉਹਨਾਂ ਤੋਂ ਇਲਾਵਾ ਭਾਈ ਜਸਵੀਰ ਸਿੰਘ ਭਾਟੀ ਸਿਰਸਾ ਹਰਿਆਣਾ ਤੋਂ ਸੰਗਤ ਲੈ ਕੇ ਆਏ ਨੇ, ਉਹ ਵੀ ਸਟੇਜ ਤੇ ਆ ਜਾਣ। ਜਿਹੜੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਨੇ ਉਹ ਵੀ ਸਟੇਜ ਤੇ ਆ ਜਾਣ। ਸੋ ਇੱਕ ਹੋਰ ਬੇਨਤੀ ਹੈ ਮੇਰੀ ਬੁਲਾਰਿਆਂ ਦੇ ਚਰਨਾਂ ਦੇ ਵਿੱਚ, ਜਿਹੜੇ ਵੀ ਬੁਲਾਰੇ ਦਾ ਨਾਂ ਕੇਵਲ ਇੱਕ ਵਾਰੀ ਬੋਲਿਆ ਜਾਵੇਗਾ। ਜੇ ਕੋਈ ਬੁਲਾਰਾ ਦੁਬਾਰਾ ਘੰਟੇ 2 ਘੰਟੇ ਬਾਅਦ ਸਾਡੇ ਕੋਲ ਆਉਂਦਾ, ਸਾਡੇ ਲਈ ਉਹਨਾਂ ਨੂੰ ਸਮਾਂ ਦੇਣਾ ਬੜੀ ਔਖੀ ਗੱਲ ਹੋਵੇਗੀ। ਸੋ ਜਦੋਂ ਨਾਂ ਬੋਲਦੇ ਆ ਕਿਰਪਾ ਕਰਕੇ ਉਸੇ ਸਮੇਂ ਹਾਜ਼ਰੀ ਲਵਾਈ ਜਾਵੇ। ਸੋ ਹੁਣ ਸਾਡੇ ਕੋਲੇ ਭਾਰਤੀ ਕਿਸਾਨ ਯੂਨੀਅਨ ਦੇ ਜਿਹੜੇ ਮੁੱਖ ਆਗੂ ਨੇ ਭਾਈ ਰਕੇਸ਼ ਸਿੰਘ ਟਕੈਤ, ਜਿਹੜੇ ਆਪ ਜੀ ਨੂੰ ਪਤਾ ਆਪਾਂ ਕਿਸਾਨ ਮੋਰਚੇ ਫਤਿਹ ਕੀਤੇ ਨੇ, ਜਿਹੜੇ ਕਿਸਾਨ ਬਿੱਲ ਸੀਗੇ ਰੱਦ ਕਰਾਏ ਆ, ਉਹਦੇ ਵਿੱਚ ਰਕੇਸ਼ ਟਕੈਤ ਜੀ ਦਾ ਬਹੁਤ ਵੱਡਾ ਯੋਗਦਾਨ ਰਿਹਾ। ਸੋ ਉਹਨਾਂ ਵੱਲੋਂ ਇਹੀ ਹੁਣ ਸੋਚਿਆ ਗਿਆ ਕਿ ਜਿਵੇਂ ਅਸੀਂ ਕਾਲੇ ਕਾਨੂੰਨ ਵਾਪਸ ਕਰਾਏ ਨੇ, ਉਸੇ ਤਰੀਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣੀਆਂ ਨੇ, ਬੰਦੀ ਸਿੰਘਾਂ ਨੂੰ ਰਿਹਾ ਕਰਾਉਣਾ। ਸੋ ਰਕੇਸ਼ ਟਕੈਤ ਜੀ ਸੋ ਸੰਗਤ ਦਾ ਹੁਕਮ ਹੋਇਆ ਉਹਨਾਂ ਦੇ ਨਾਲ ਦੇ ਸਾਥੀ ਸਿੰਘਾਂ ਦਾ ਕਿ ਉਹਨਾਂ ਤੋਂ ਪਹਿਲਾਂ ਜਨਰਲ ਸੈਕਟਰੀ ਨੇ ਜਿਹੜੇ ਭਾਰਤੀ ਕਿਸਾਨ ਯੂਨੀਅਨ ਲਾਚੋਵਾਲ ਦੇ ਭਾਈ ਹਰਿੰਦਰ ਸਿੰਘ ਲੱਖੋਵਾਲ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਉਹ ਆਪ ਜੀ ਦੇ ਨਾਲ ਕੁਝ ਮਿੰਟਾਂ ਵਾਸਤੇ ਵਿਚਾਰਾਂ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ 'ਚ ਜੁੜ ਬੈਠੀ ਸਾਧ ਸੰਗਤ ਜੀਓ, ਆਓ ਫਤਿਹ ਦੀ ਸਾਂਝ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚੇ ਤੋਂ ਪਿਛਲੀ 7 ਤਰੀਕ ਤੋਂ ਚੱਲਦਾ ਮੋਰਚਾ ਅੱਜ ਸਿਖਰਾਂ ਦੇ ਉੱਪਰ ਪਹੁੰਚ ਗਿਆ। ਮੈਂ ਪਿਛਲੀ 18 ਤਰੀਕ ਨੂੰ ਵੀ ਇੱਕ ਵੱਡੇ ਜਥੇ ਦੇ ਰੂਪ ਦੇ ਵਿੱਚ, ਇੱਕ ਵੱਡੀ ਸੰਗਤ ਦੇ ਰੂਪ ਦੇ ਵਿੱਚ ਇੱਥੇ ਆਇਆ ਸੀ ਤੇ ਪੂਰਨ ਸਹਿਯੋਗ ਦੇ ਕੇ ਸਾਡੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਤੇ ਗਈ ਸੀ। ਅਸੀਂ ਮੋਰਚਾ ਪ੍ਰਬੰਧਕ ਮਨਪ੍ਰੀਤ ਸਿੰਘ ਅੰਬਰਾਲੇ ਨੂੰ ਲਾਇਆ ਹੋਇਆ, ਉਹ ਆਪਣੇ ਜਥੇ ਦੇ ਨਾਲ ਉਸ ਦਿਨ ਤੋਂ ਹੀ ਟਰਾਲੀਆਂ ਲੈ ਕੇ ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਕਰ ਰਿਹਾ। ਅਸੀਂ ਬਾਰੀ-ਬਾਰੀ ਸਾਰੇ ਜ਼ਿਲ੍ਹਿਆਂ ਦੀਆਂ ਡਿਊਟੀਆਂ ਲਾ ਦਿੱਤੀਆਂ ਨੇ। ਹਰ ਰੋਜ਼ ਕਿਸਾਨ ਇੱਥੇ ਸਾਡੀ ਪਾਰਟੀ ਨਾਲ ਸੰਬੰਧਿਤ ਹੋਣ, ਸਾਰੇ ਕਿਸਾਨ ਪਹੁੰਚ ਰਹੇ ਆ। ਸਾਰੀਆਂ ਹੀ ਜਥੇਬੰਦੀਆਂ, ਭਾਵੇਂ ਅਸੀਂ ਐਸਕੇਐਮ ਦੇ ਵਿੱਚ ਵੀ ਫੈਸਲਾ ਲਿਆ ਹੋਇਆ ਵੀ ਸਾਰੀਆਂ ਜਥੇਬੰਦੀਆਂ ਪੂਰਨ ਇਸ ਮੋਰਚੇ ਨੂੰ ਸਹਿਯੋਗ ਕਰਨਗੀਆਂ, ਉਸੇ ਤਰ੍ਹਾਂ ਸਹਿਯੋਗ ਹੋ ਰਿਹਾ। ਅੱਜ ਮੇਰੇ ਨਾਲ ਸਰੂਪ ਸਿੰਘ ਰਾਮਾ ਜਨਰਲ ਸਕੱਤਰ ਬਠਿੰਡੇ ਤੋਂ ਪਹੁੰਚੇ ਨੇ, ਦਵਿੰਦਰ ਸਿੰਘ ਦੇਗਲਾ ਮਹਾਲੀ ਦੇ ਪ੍ਰਧਾਨ ਪਹੁੰਚੇ ਨੇ, ਦਲਜੀਤ ਸਿੰਘ ਚਲਾਕੀ ਰੋਪੜ ਤੋਂ ਪ੍ਰਧਾਨ ਪਹੁੰਚੇ ਨੇ, ਜਸਪਾਲ ਸਿੰਘ ਨਿਆਮੀਆਂ ਜਨਰਲ ਸਕੱਤਰ ਮਹਾਲੀ ਪਹੁੰਚੇ ਨੇ, ਕਰਮ ਸਿੰਘ ਬਰੌਲੀ ਡੇਰਾਬੱਸੀ ਪਹੁੰਚੇ ਨੇ, ਬਲਜੀਤ ਸਿੰਘ ਬੰਦੇ ਪਹੁੰਚੇ ਨੇ। ਇਹ ਸਾਰੇ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਤੇ ਸਰਕਾਰ ਨੂੰ ਅਸੀਂ ਦਿਖਾਉਣਾ ਚਾਹੁੰਦੇ ਹਾਂ
ਸਾਡਾ ਹੋਰ ਇਮਤਿਹਾਨ ਨਾ ਲਵੇ। ਅਸੀਂ ਬੜੇ ਵੱਡੇ ਮੋਰਚੇ ਫਤਿਹ ਕੀਤੇ ਨੇ। ਅੱਜ ਰਕੇਸ਼ ਟਕੈਤ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਵੱਡਾ ਮੋਰਚਾ ਤੁਹਾਡੇ ਸਾਹਮਣੇ ਫਤਿਹ ਕੀਤਾ, ਅੱਜ ਉਹਨਾਂ ਨੂੰ ਨਾਲ ਲੈ ਕੇ ਆਏ ਆ। ਸਮੁੱਚੀ ਟੀਮ ਇੱਥੇ ਪਹੁੰਚ ਗਈ ਆ। ਉਹਨਾਂ ਚਿਰ ਤੱਕ ਅਸੀਂ ਡਟੇ ਰਹਾਂਗੇ। ਪੂਰੀ ਹਮਾਇਤ ਇਸ ਮੋਰਚੇ ਨੂੰ ਜਾਰੀ ਰਹੂਗੀ ਜਿੰਨਾ ਚਿਰ ਇਹ ਮਤਾ ਫਤਿਹ ਕਰਕੇ ਨਹੀਂ ਜਾਵਾਂਗੇ। ਇਹ ਸਰਕਾਰਾਂ ਚਾਲਾਂ ਚੱਲਦੀਆਂ ਹੁੰਦੀਆਂ ਨੇ, ਸਾਨੂੰ ਚਾਲਾਂ ਤੋਂ ਸੁਚੇਤ ਰਹਿਣਾ ਪਊਗਾ। ਐਵੇਂ ਕਿਸੇ ਦੀ ਵਿਰੋਧਤਾ ਨਹੀਂ ਕਰਨੀ। ਅਸੀਂ ਹਰ ਇੱਕ ਬੰਦੇ ਨੂੰ ਇੱਥੇ ਸੱਦ ਰਹੇ ਹਾਂ। ਹਰ ਇੱਕ ਬੰਦਾ ਮੋਰਚੇ 'ਚ ਆ ਕੇ ਸਾਡਾ ਸਹਿਯੋਗ ਵੀ ਕਰ ਰਿਹਾ। ਪਿਛਲੇ ਦਿਨੀ ਵੀ ਜਦ ਮੋਰਚੇ ਲੱਗੇ ਸੀ, ਜਦ 1984 ਦੇ ਵਿੱਚ ਵੀ ਮੋਰਚੇ ਲੱਗੇ ਸੀ, ਉਦੋਂ ਵੀ ਇਸ ਤਰ੍ਹਾਂ ਬਦਨਾਮ ਕੀਤਾ ਗਿਆ ਸੀ। ਸਾਡੇ ਪ੍ਰਧਾਨ ਤੇ ਅਜਮੇਰ ਸਿੰਘ ਲੱਖੋਵਾਲ ਤੇ ਉਦੋਂ ਟਾਡਾ ਲੱਗੀ ਸੀ। ਟਾਡਾ ਇਸ ਕਰਕੇ ਲੱਗੀ ਸੀ ਵੀ ਇਹ ਹਿੰਦੂਆਂ ਨੂੰ ਮਾਰਦਾ। ਅਸੀਂ ਉਹਨਾਂ ਨੂੰ ਅਦਾਲਤ ਦੇ ਵਿੱਚ ਸਿੱਧ ਕੀਤਾ ਬਈ ਸਾਡਾ ਤਾਂ ਜਿਹੜਾ ਹਿੰਦੂ ਆ, ਰਕੇਸ਼ ਟਕੈਤ ਦੇ ਪਿਤਾ ਜੀ ਸਰਦਾਰ ਮਹਿੰਦਰ ਸਿੰਘ ਟਕੈਤ, ਉਹ ਹਿੰਦੂ ਨੇ, ਉਹ ਸਾਡੇ ਰਾਸ਼ਟਰੀ ਪ੍ਰਧਾਨ ਨੇ। ਕੋਈ ਅਸੀਂ ਹਿੰਦੂਆਂ ਨੂੰ ਨਹੀਂ ਮਾਰਦੇ। ਅਸੀਂ ਸਭ ਦੇ ਸਾਂਝੇ ਆ, ਸਾਂਝੀ ਲੜਾਈ ਲੜਦੇ ਆ। ਪਰ ਖਾਸ ਕਰਕੇ ਸਾਡੇ ਨਾਲ ਸਿੱਖਾਂ ਨਾਲ ਜੋ ਵਿਤਕਰਾ ਹੁੰਦਾ, ਸਾਡੀ ਕੌਮ ਨਾਲ ਵਿਤਕਰਾ ਹੁੰਦਾ, ਉਹ ਅਸੀਂ ਸਹਿਣ ਨਹੀਂ ਕਰਾਂਗੇ। ਭਾਵੇਂ ਕੋਈ ਵੀ ਕੁਰਬਾਨੀਆਂ ਦੇਣੀਆਂ ਪੈਣ, ਅਸੀਂ ਇਹ ਅੰਦੋਲਨ ਪੂਰਾ ਕਰਾਂਗੇ ਤੇ ਆਪਣੇ ਸਾਰੇ ਬੰਗੀ ਸਿੰਘਾਂ ਨੂੰ ਛਡਾ ਕੇ ਹਿੱਸਾ ਲਵਾਂਗੇ। ਮੈਂ ਇੰਨਾ ਕਹਿੰਦਾ ਹੋਇਆ ਸਾਰੀ ਆਈ ਹੋਈ ਸੰਗਤ ਦਾ ਧੰਨਵਾਦ ਕਰਦਾ ਤੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਵੀਰ ਦੇ ਜਿਨ੍ਹਾਂ ਨੇ ਧੰਨਵਾਦੀ ਹਾਂ ਅਸੀਂ ਭਾਈ ਹਰਿੰਦਰ ਸਿੰਘ ਜੀ ਲੱਖੋਵਾਲ ਦੇ ਜਿਹੜੇ ਜਨਰਲ ਸੈਕਟਰੀ ਨੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜਿਨ੍ਹਾਂ ਨੇ ਇਸ ਗੱਲ ਦਾ ਕੌਮੀ ਇਨਸਾਫ ਮੋਰਚੇ ਨੂੰ, ਸੰਗਤਾਂ ਨੂੰ ਇਸ ਗੱਲ ਦਾ ਭਰੋਸਾ ਦਿਵਾਇਆ ਕਿ ਜਿਵੇਂ ਅਸੀਂ ਕਿਸਾਨੀ ਮੋਰਚੇ ਫਤਿਹ ਕੀਤੇ हैं, ਉਸ ਤਰੀਕੇ ਦੇ ਨਾਲ ਕੌਮੀ ਇਨਸਾਫ ਮੋਰਚੇ ਦੀ ਸਾਰੀ ਮੰਗਾਂ ਨੂੰ ਲੈ ਕੇ ਉਹਨਾਂ ਨੂੰ ਵੀ ਫਤਿਹ ਕਰਾਂਗੇ। ਤੇ ਹੁਣ ਭਾਰਤੀ ਕਿਸਾਨ ਯੂਨੀਅਨ ਦੇ ਮੁੱਖ ਆਗੂ ਰਕੇਸ਼ ਟਕੈਤ ਜੀ, ਉਹ ਸਿੱਖ ਸੰਗਤਾਂ ਦੇ ਨਾਲ एक जयकारे के साथ में शुरू करते हैं। वाहेगुरु जी का खालसा, वाहेगुरु जी की फतेह। आप सभी का धन्यवाद। जितनी भी साथ संगत यहां पे आई, सभी पत्रकार बंधु, हमारी माताएं बहनें और हमारे नौजवान साथी, ये देश में पहला इस तरह का एक मोर्चा है, क्योंकि जो लोग जेलों में बंद हो जाते हैं, वे चाहे सही क्राइम में जाएं या झूठे केस में जाएं, उनसे लोग नफरत सी करने लगते हैं। लेकिन देश का ये पहला मोर्चा है कि जिन्होंने उनके हकूक की भी बात की है। ये एक जगह नहीं कि पंजाब में लोग की सजाएं पूरी हो गई और वो पंजाब में ही बंद है और उनको 10-10 साल से 15-15 साल से नहीं छोड़े। ये देश में हर जेल में लोग बंद हैं, जिनकी सजाएं पूरी होगी, उनका कोई अता पता लेने वाला नहीं है, उनको छोड़ते नहीं,
क्योंकि फ्री के वर्कर उनको वहां पे वे मिले हुए हैं। जेलों में जो लोग चले गए, जिसने 10 और 15, 25, 30 साल की सजा पूरी कर ली, वो कोई बदमाश, क्रिमिनल, कोई डकैत या कोई जो सजा होगी उनको वो रहता है वहां पे। जब वो बाहर जाते हैं, बाहर निकलते हैं, तो टिकैत साहब कहते थे मैं उनसे बड़ा संत नहीं फिर कोई होता, उनको पूरा ज्ञान प्राप्त वहां पे हो जाता है। जिन्होंने अपने जीवन के 25 और 30 साल वहां पे काट लिए, वो कोई फिर गलत काम अगर उससे हुआ भी है वो करता ही नहीं। और फिर देश का संविधान, ये देश संविधान से चलता है, ये देश कोर्ट से चलता है। संविधान के दायरे में कोर्ट ने कोई चीज कही, कोई सजा कही, वो पूरी कर ली, तो किस कानून के तहत फिर लोगों को नहीं छोड़ा जा रहा? हम पूर्ण रूप से सब लोग इसका समर्थन करते हैं। वे लोग छूटने चाहिए। यहां की जो कमेटी है उससे सरकारों को बातचीत करनी चाहिए। कोई उनको दिक्कत है, आप कमेटी से बात करो, उनको बताओ कि इसलिए इनको नहीं रिहा कर रहे। कमेटी से सरकारों को बातचीत करनी चाहिए। इसका गलत ना फैलावें कि सिख समाज है ये गलत कर रहा है, क्योंकि देश में कई पॉलिसी पे काम चल रहा। हमने यहां के मुख्यमंत्री भी थे, एक दिन मिल गए थे 3 मुख्यमंत्री इकट्ठे। हमने उनको भी बताया था कि यहां पे पंजाब में एक एलिगेशन लगेगा, क्योंकि पंजाब का जो सिख समाज है, जो पंजाब के लोग हैं, वे आंदोलनकारी हैं। किसान आंदोलन में भी बहुत बड़ा योगदान पंजाब का रहा, हमारे गुरुद्वारों का रहा, हमारे बाबाओं का रहा, जिन्होंने वहां पर लंगर भंडारे चलाए। भारत सरकार नहीं चाहती कि हम सब लोग इकट्ठे रहें। एक एजेंडा तय हुआ है, एजेंडा तय हुआ है कि सिख और हिंदू को लड़वाओ। सत श्री अकाल। दूसरा हुआ है कि छोटी छोटी जत्थेबंदी और बनवाओ किसानों की, जातिगत जत्थेबंदी बनवाओ, क्षेत्रीय स्तर पे और जत्थेबंदी खड़ी करो, फसलों के नए नए किसान मोर्चे बनवाओ, और जो संयुक्त मोर्चा जो दिल्ली में इकट्ठा रहा उसके खिलाफ वहां से बुलवाना शुरू करो। तो एक बड़ी साजिश रची जा रही है। हम यहां की भी कमेटी से कहेंगे कि जो भी आपके इश्यू है हमको भी आप लिख के दो, क्योंकि कुछ अधिकारी हमारे भी संपर्क में आए थे, हम उनसे भी बातचीत करेंगे। अगर वहां के लोग संपर्क में हैं तो यहां से जरूर कोई ना कोई मैसेज गया होगा, उनको पता था। हमने कहा कि हम जाएंगे वहां पे उनके बीच में, और जो लोग हिंदुस्तान के कानून के तहत बात कर रहे हैं, संविधान के तहत बात कर रहे हैं, हमारा पूरा समर्थन उनको है। सजा सुप्रीम कोर्ट ने की है, सजा के बाद में रहने का, रखने का कोई औचित्य नहीं बनता। सजा अगर यह है कि मरते दम तक, आखिरी सांस तक वहां पर रहेंगे, उसको छुटाने की नहीं बात कर रहे। उसका दूसरी व्यवस्था होती है, उसकी पैरोल होती है। सजा यह है कि 20 साल की, 25 साल की, पहले यह होता था कि 25 और 30 साल की सजा हुई तो दिन रात लगी तो 15 साल में लोग बाहर आ गए। लेकिन ये गलत चीजें हैं कि सजाएं पूरी होगी उसके बाद में नहीं छोड़ने जा रहे। अगर कोई बातचीत है तो कमेटी के लोगों से बात करो। यहां पे जो मोर्चा लगा हुआ है इससे बातचीत करो। यहां पे कमेटियां बनी हुई है, सब लोग यहां पे समर्थन दे रहे हैं, आ रहे हैं सब लोग, तो हम आप सबका भी धन्यवाद करते हैं। अपना शांतिपूर्ण तरीके से आप अपनी बातें सरकार के सामने रखते रहो।
LIU इंटेलिजेंस के लोग आते हैं, उनको ज्ञापन देते रहो, अपनी बात उन तक पहुंचाते रहो, क्योंकि जो आप यहां पे करते हो वो सबको पता है, भारत सरकार और स्टेट गवर्नमेंट को सबको जानकारी उसकी है। बातचीत के रास्ते खुले रखो। अपनी जो कमेटी है जो बातचीत करेगी, उस कमेटी को वे बात करना चाहते हैं तो उनसे बात करो। हम पूर्ण रूप से आपके साथ में हैं, पंजाब के साथ में हैं। हम अलग अलग सरकारें करना चाहेगी, हम अलग अलग नहीं होंगे। सत श्री अकाल जी। क्योंकि खाप पंचायत और गुरुओं का बहुत पुराना संबंध रहा है। जो हमारे गुरु थे और जो खाप पंचायत चलती थी, जो खाप पंचायत यहां नहीं है, वे हरियाणा और उत्तर प्रदेश और राजस्थान की बेल्ट में है। उनका आपस में बहुत बड़ा तालमेल था। खाप पंचायत भी सामाजिक बात करती है और जितने भी हमारे गुरु हुए हैं उन्होंने भी सामाजिक उत्थान की बात की। लेकिन ये जो डिफरेंस आया, ये जो दूरियां सी बढ़ी, ये था कि जब अंग्रेजी हुकूमत थी तो 100 साल तक खाप पंचायतों पे बैन रहा। 75 साल देश को आजादी को हो गए तो 175 वर्ष हो गए। तो 175 वर्ष का बहुत बड़ा गैप हुआ हमारे बीच में। लेकिन ये गैप दिल्ली के आंदोलन में हम इकट्ठा हुए, हम आपस में मिले, हमारे मेलजोल पहले एक थे, हमारी भाषाएं एक थी, हमारा रहन सहन एक था, और हम सब लोग फिर इकट्ठे होकर मिले। ये 175 साल के बिछड़े हुआ परिवार इकट्ठा हुआ है, ये दोबारा अलग अलग नहीं होगा। सरकारें कितनी भी ताकत लगा ले, हम एक थे, हम एक हैं और हम एक रहेंगे। सत श्री अकाल जी। जब बाबा गुरु गोविंद सिंह जी यहां से नांदेड़ गए, सोनीपत जहां पे आंदोलन चल रहा था हमारा सिंघू बॉर्डर, उसके पास में एक गांव है नाहरी, वे उस गांव में गए थे। नाहरी गांव में वहां के लोगों को उन्हें बताया था, वे खाप पंचायत के लोग थे। उन्हें कहा कि हम यहां पे किसी को भेजेंगे, उनकी बात सुनना। जब यहां से नांदेड़ चले गए तो बाबा बंदा सिंह बहादुर वहां पे आए, वहां पे रहे और 4 महीने सोनीपत उस गांव में, जींद हरियाणा, रोहतक, यूपी के कुछ गांव थे खाप पंचायत थे, मेरठ, मुजफ्फरनगर, और वहां से 4800 लोग जो खाप पंचायतों के योद्धा थे, जो लड़ाकू थे, वे बाबा बंदा सिंह बहादुर के साथ में सरहंद की तरफ आए और फिर यहां से लोग इकट्ठा हुए तो सरहंद फतेह हुई। तो सरहंद फतेह करने में खाप पंचायतों का बड़ा रोल है। तो खाप पंचायत, गुरुएं, हमारा सिख समाज, ये कोई अलग नहीं है, हम सब एक हैं। आप अपने काम पर लगे रहे। आने वाले टाइम पे भी देश में बड़े आंदोलनों की जरूरत पड़ेगी। हम इकट्ठा रहेंगे तो हमारी जीत होगी। सत श्री अकाल जी। देश में फिर बड़े आंदोलन की जरूरत पड़ेगी, उसके लिए हम तैयार रहें। और देश बगैर आंदोलन के देश बचने वाला है नहीं, क्योंकि कल जिस तरह से बजट आया है, 20 लाख करोड़ रुपए आपको कर्जे की बात करी है। उसमें अगर कर्जा आप लोगे तो फसलों के दाम नहीं मिलेंगे, आप अपना घर का खर्चा कर्जे से चलाओगे तो आपकी जमीन ने नीलाम होगी। अगला टारगेट आपकी जमीन पे है। जब देश 100वां वर्ष आजादी का मना रहा होगा, उस टाइम तक अगर यही पॉलिसी चलती रही तो देश के किसानों की 60 से 70% जमीन बड़े उद्योगपतियों के पास में, सरकारों के पास में चली जाएगी। हमको बहुत आंदोलन सीमित होकर चलाने पड़ेंगे। आपका धन्यवाद। जय हिंद, जय भारत। वाहेगुरु जी का खालसा,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਰਕੇਸ਼ ਟਕੈਤ ਜੀ ਦਾ, ਜਿਨ੍ਹਾਂ ਨੇ ਕੌਮੀ ਇਨਸਾਫ ਮੋਰਚੇ ਦੀ ਚਾਰੋਂ ਮੰਗਾਂ ਨੂੰ ਸਮਰਥਨ ਹੀ ਨਹੀਂ ਦਿੱਤਾ, ਨਾਲ ਦੀ ਨਾਲ ਸਾਡੇ ਨਾਲ ਖੜਨ ਦੀ ਵੀ ਗੱਲ ਕੀਤੀ ਹੈ ਤੇ ਸਰਕਾਰਾਂ ਵੱਲੋਂ ਮੋਰਚਿਆਂ ਦੇ ਖਿਲਾਫ ਰਚੀ ਜਾਂਦੀਆਂ ਸਾਜ਼ਿਸ਼ਾਂ ਨੇ ਉਹਨਾਂ ਦਾ ਵੀ ਜ਼ਿਕਰ ਕੀਤਾ ਕਿ ਕਿਸ ਤਰੀਕੇ ਨਾਲ ਸਰਕਾਰਾਂ ਵੱਖ-ਵੱਖ ਤਰੀਕੇ ਦੀਆਂ ਸਾਜ਼ਿਸ਼ਾਂ ਰਚ ਕੇ ਮੋਰਚਿਆਂ ਨੂੰ ਤਾਰੋ ਪੀੜ ਕਰ ਸਕਦੀਆਂ ਨੇ। ਅਸੀਂ ਧੰਨਵਾਦੀ ਹਾਂ ਕਿਸਾਨ ਯੂਨੀਅਨ ਲੱਖੋਵਾਲ ਦਾ, ਜਿਹੜੇ ਸਾਨੂੰ ਹਰ ਤਰ੍ਹਾਂ ਦਾ ਸਮਰਥਨ ਦੇ ਰਹੇ ਨੇ। ਸੋ ਹੁਣ ਮੇਰੀ ਬੇਨਤੀ ਹੈ ਭਾਈ ਪ੍ਰਗਟ ਸਿੰਘ ਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਨੇ ਫਿਰੋਜ਼ਪੁਰ ਤੋਂ, ਕੇਵਲ ਉਹ 2 ਮਿੰਟਾਂ ਦੇ ਲਈ ਆਪਣੇ ਵਿਚਾਰਾਂ ਦੀ ਸਾਂਝ ਪਾਉਣਗੇ। ਸੋ ਬੁਲਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਸਮੇਂ ਨੂੰ ਧਿਆਨ ਰੱਖਦਿਆਂ, ਵਿਸ਼ਿਆਂ ਨੂੰ ਧਿਆਨ ਰੱਖਦਿਆਂ ਆਪਣੇ ਵਿਚਾਰਾਂ ਦੀ ਸਾਂਝ ਪਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਣੇ ਗੁਰੂ ਜੀ ਦਾ, ਬੰਦੀ ਸਿੰਘਾਂ ਦਾ, ਜੋ ਇਨਸਾਫ ਲੈਣ ਵਾਸਤੇ ਗੁਰੂ ਕੇ ਸਿੱਖ ਦਰਦ ਲੈ ਕੇ ਇਕੱਠੇ ਹੋਏ ਹੋ, ਆਪ ਸਾਰਿਆਂ ਨੂੰ ਬੇਨਤੀ ਹੈ ਕਿ ਗੁਰੂ ਜੀ ਦੀ ਫਤਿਹ ਬਖਸ਼ੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਿੱਖ ਦਾ ਤੇ ਗੁਰੂ ਦਾ ਨਾਤਾ ਕਿਸ ਤਰ੍ਹਾਂ ਦਾ ਹੁੰਦਾ ਹੈ, ਉਹ ਬੜੇ ਬਾਖੂਬੀ ਤਰੀਕੇ ਨਾਲ ਭਗਤ ਨਾਮਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਾਨੂੰ ਦੱਸਿਆ ਹੈ। ਸਾਹਿਬ ਸੰਕਟ ਵੇ ਸੇਵਕ ਭੱਜੇ, ਚਿਰ ਕਾਲ ਨਾ ਜੀਵੇ ਦੋ ਕੁਲ ਲੱਜੇ। ਤੇਰੀ ਭਗਤ ਨਾ ਛੋਡੂ ਭਾਵੇਂ ਲੋਕ ਹੱਸੇ, ਚਰਨ ਕਮਲ ਮੇਰੇ ਹੀਰੇ ਬੱਸੇ। ਜੈਸੇ ਆਪਣੇ ਧਨੇ ਪ੍ਰਾਣੀ ਮਰਨ ਮਾਂਡੇ, ਤੈਸੇ ਸੰਤ ਜਨਾ ਰਾਮ ਨਾਮ ਨਾ ਛੋਡੇ। ਗੁਰੂ ਪਿਆਰਿਓ, ਆਪ ਜੀ ਸਾਰੇ ਜਾਣਦੇ ਹੋ, ਬੜੇ ਵਿਦਵਾਨ, ਬੜੇ ਪੜ੍ਹੇ ਲਿਖੇ, ਬੜੇ ਸੰਤ ਗਿਆਨੀ ਇੱਥੇ ਗੁਰੂ ਦੀ ਕਿਰਪਾ ਨਾਲ ਬੈਠੇ ਸਤਿਗੁਰਾਂ ਦੀ ਗੋਦੀ ਦੇ ਵਿੱਚ। ਸੋ ਸਤਿਗੁਰੂ ਕਹਿੰਦੇ ਆ ਵੀ ਜੇ ਕਿਤੇ ਗੁਰੂ ਤੇ ਸੰਕਟ ਆ ਜੇ ਤੇ ਉਹਦਾ ਸਿੱਖ ਭੱਜ ਜੇ, ਉਹਨੇ ਮਰਨਾ ਤਾਂ 1 ਤਰੀਕ ਨੂੰ ਜ਼ਰੂਰ ਆ, ਪਰ ਆਪਣੀਆਂ 2 ਕੁੱਲਾਂ ਨੂੰ ਲਾਜ ਆਂਦਾ। ਕੋਈ ਆਂਦਾ ਇਹਨਾਂ ਦਾ ਦਾਦਾ ਭੱਜ ਗਿਆ ਸੀ, ਕੋਈ ਆਂਦਾ ਇਹਨਾਂ ਦਾ ਪਿਓ ਭੱਜ ਗਿਆ ਸੀ। ਸਾਹਿਬ ਸੰਕਟ ਵੇ ਸੇਵਕ ਭੱਜੇ, ਚਿਰ ਕਾਲ ਨਾ ਜੀਵੇ ਦੋ ਕੁੱਲ ਲੱਜੇ। ਸੋ ਦੂਸਰੀ ਗੱਲ ਕਰਾਂਗੇ ਪਿਆਰਿਓ, ਜਦੋਂ ਮੁਕਤਸਰ ਸਾਹਿਬ ਦੀ ਧਰਤੀ ਤੇ ਭਾਈ ਮਾਨ ਸਿੰਘ ਨੂੰ ਸਤਿਗੁਰਾਂ ਨੇ ਗੋਦੀ 'ਚ ਲਿਆ ਤੇ ਸਤਿਗੁਰਾਂ ਨੇ ਉਹਨੂੰ ਪੁੱਛਿਆ, ਤੇ ਉਹ ਸਾਰੀਆਂ ਗੱਲਾਂ ਤੋਂ ਬਾਅਦ ਉਹ ਕਹਿੰਦੇ ਆ, ਮਹਾਰਾਜ ਬਦਾਵਾ ਸਾਡਾ ਪਾੜ ਦਿਓ। ਤੇ ਅਸੀਂ ਦੋਸ਼ੀ ਸਾਂ। ਸਤਿਗੁਰੂ ਕਹਿੰਦੇ ਆ, ਮਾਂ ਸਿਆ ਤੂੰ ਕਦੋਂ ਦੋਸ਼ੀ ਸਾਂ? ਮੇਰੇ ਨਾਲ ਬਹਿਸ ਤਾਂ ਭਾਗਸੋਂ ਨੇ ਕੀਤੀ ਸੀ ਤੇ ਭਾਗਸੋਂ ਸ਼ਹੀਦ ਹੋ ਗਿਆ ਹੈ ਤੇ ਉਹਦਾ ਲੇਖਾ ਨਿਬੜ ਗਿਆ ਹੈ। ਸਤਿਗੁਰੂ ਕਹਿੰਦੇ ਆ, ਭਾਈ ਮਾਨ ਸਿੰਘ ਕਹਿੰਦੇ, ਗੁਰੂ ਪਾਤਸ਼ਾਹ ਜੀ ਮੈਂ ਤੁਹਾਡਾ ਸਿੱਖ ਸਾਂ ਤੇ ਜਦੋਂ ਭਾਗਸੋਂ ਤੁਹਾਡੇ ਨਾਲ ਬਹਿਸ ਕਰ ਰਿਹਾ ਸੀ ਤੇ ਮੈਂ ਕੋਲ ਖਲੋਤਾ ਸਾਂ, ਮੇਰਾ ਫਰਜ਼ ਸੀ ਭਾਗ ਸਿੰਘ ਨੂੰ ਡੱਕਣਾ, ਮੈਂ ਡੱਕਿਆ ਨਹੀਂ। ਇਸ ਕਰਕੇ ਗੁਰੂ ਦੇ ਨਾਲ ਬਹਿਸ ਹੁੰਦੀ ਵੇਖ ਕੇ ਮੇਰਾ ਨਾਮ ਬੋਲਣਾ ਮੈਨੂੰ ਦੋਸ਼ੀ ਬਣਾਉਂਦਾ ਹੈ। ਇਹ ਉਹਨਾਂ ਮੇਰੇ ਸਿੱਖ ਵੀਰਾਂ ਵਾਸਤੇ ਇੱਕ ਸਬਕ ਹੈ, ਜਿਹੜੇ ਘਰਾਂ 'ਚ ਬੈਠੇ ਹਨ ਜਾਂ ਵੇਖ ਰਹੇ ਹਨ ਵੀ ਇਹ ਕਿਸ ਨੂੰ ਜਾਂਦਾ ਹੈ। ਵੇਖਣ ਦਾ ਸਿੱਧਾ ਮਤਲਬ ਆ ਜ਼ਾਲਮ ਦਾ ਸਾਥ ਦੇਣਾ। ਇੱਕ ਜ਼ੁਲਮ ਕਰ ਹੋ ਰਿਹਾ ਹੈ ਤੇ ਇੱਕ ਕਰ ਰਿਹਾ ਹੈ। ਕੋਲ ਦੀ ਲੰਘਣ ਵਾਲਾ ਉਹਦਾ ਸਾਥੀ ਆ, ਜ਼ਾਲਮ ਦਾ ਸਾਥੀ ਆ। ਇਹ ਤੁਸਾਂ ਗੱਲ ਸੋਚਣੀ ਆ, ਅਸੀਂ ਗੁਰੂ ਦਾ ਸਾਥ ਦੇਣਾ ਹੈ, ਮਜ਼ਲੂਮ ਦਾ ਸਾਥ ਦੇਣਾ ਹੈ ਕਿ ਜ਼ਾਲਮ ਦਾ ਸਾਥ ਦੇਣਾ ਹੈ। ਚੁੱਪ ਦਾ ਮਤਲਬ ਜ਼ਾਲਮ ਦਾ ਸਾਥ ਹੈ। ਸੋ ਜੇ ਅਸੀਂ ਕਿਤੇ ਇਹ ਗੱਲ ਕਰੀਏ ਵੀ ਜਿਹੜੀ ਗ੍ਰੰਥ ਤੇ ਪੰਥ ਦੀ ਸ਼ਾਨ ਵਾਸਤੇ ਕਿਸੇ ਟਾਈਮ ਸਾਡੇ ਪੁਰਖਿਆਂ ਨੇ ਕਮੇਟੀ ਬਣਾਈ, ਉਹਨਾਂ ਨੇ ਪੰਥ ਵਾਸਤੇ ਜਿਹੜਾ ਵਧੀਆ ਕੰਮ ਕੀਤਾ ਸੀ ਉਹ 1946 'ਚ ਇੱਕ ਮਤਾ ਪਾਸ ਕੀਤਾ ਸੀ ਸਰਦਾਰ ਬਲਵੰਤ ਸਿੰਘ ਕੁੱਕੜ ਦੀ ਪ੍ਰਧਾਨਗੀ ਵਿੱਚ। ਉਸ ਤੋਂ ਬਾਅਦ ਜਿੰਨੇ ਮਤੇ ਪਾਸ ਹੋਏ ਸਿੱਖੀ ਵਾਸਤੇ ਇੱਕ ਨਹੀਂ ਹੋਇਆ ਅੱਜ ਤੱਕ ਰਿਕਾਰਡ। ਗੁਰੂ ਕੇ ਸਿੱਖੋ, ਸਾਡਾ ਆਨੰਦ ਮੈਰਿਜ ਐਕਟ ਨਹੀਂ ਜੇ ਲਾਗੂ ਹੋਇਆ, ਸਾਡੇ ਬੱਚੇ
ਇਹ ਚੰਗਾ ਹੋਵੇ ਬੁਰਾ ਹੋਵੇ, ਬਾਕੀ ਸਾਡੇ ਗੁਰੂ ਨੇ ਬਖਸ਼ਿਆ ਸਾਨੂੰ, ਸਾਡੇ ਗੁਰੂ ਨੇ ਬਖਸ਼ਿਆ ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਏ ਪਾਈ, ਨਹੀਂ ਕੋਈ ਵੈਰੀ ਨਹੀਂ ਬਗਾਨਾ, ਸਗਲ ਸੰਗ ਹਮਕੋ ਬਣ ਆਈ, ਜੋ ਪ੍ਰਭ ਕੀਓ ਸੋਈ ਭਲ ਮਾਨਿਓ, ਇਸ ਮਤ ਸਾਧੂ ਤੇ ਪਾਈ, ਸਭ ਮੈਂ ਰਵ ਰਵਿਆ ਪ੍ਰਭੇ ਕੇ ਪੇਖ ਪੇਖ ਨਾਨਕ ਬਖਸ਼ਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਡੇ ਵਿਚਕਾਰ ਪਹੁੰਚੇ ਨੇ ਭਾਈ ਜਸਵੀਰ ਸਿੰਘ ਭਾਟੀ ਸਿਰਸਾ ਹਰਿਆਣਾ ਤੋਂ, ਜਿਹੜੇ ਹਰਿਆਣਾ ਗੁਰਦੁਆਰਾ ਕਮੇਟੀ ਦੇ ਸਕੱਤਰ ਨੇ। ਹੁਣ ਉਹ ਆਪ ਜੀ ਦੇ ਨਾਲ ਕੇਵਲ 2 ਮਿੰਟਾਂ ਦੇ ਲਈ ਹਾਜ਼ਰੀ ਲਵਾਉਣਗੇ। ਸੋ ਸੰਗਤ ਦੇ ਵਿੱਚ ਸ਼ਹੀਦ ਭਾਈ ਹਰਮਿੰਦਰ ਸਿੰਘ ਡੱਬ ਵਾਲੀ, ਸੋ ਆਪ ਸੰਗਤ ਨੂੰ ਪਤਾ ਹੋਵੇਗਾ ਕਿ ਜਿਹੜਾ ਝੂਠਾ ਸੌਦਾ ਉਹਦੇ ਨਾਲ ਸੰਘਰਸ਼ ਕਰਦੇ ਆ, ਸਾਡਾ ਇੱਕ ਸਿੰਘ ਉਹਨਾਂ ਵੱਲੋਂ ਸ਼ਹੀਦ ਕੀਤਾ ਗਿਆ ਸੀਗਾ, ਭਾਈ ਹਰਮਿੰਦਰ ਸਿੰਘ ਡੱਬ ਵਾਲੀ। ਉਹਨਾਂ ਦੇ ਪਿਤਾ ਜੀ ਭਾਈ ਮਹਿੰਦਰ ਸਿੰਘ ਇੱਥੇ ਪਹੁੰਚੇ ਨੇ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕੁਝ ਮਿੰਟਾਂ 'ਚ ਉਹ ਵੀ ਇੱਥੇ ਹਾਜ਼ਰੀ ਲਵਾਉਣਗੇ। ਸੋ ਹੁਣ ਭਾਈ ਜਸਵੀਰ ਸਿੰਘ ਭਾਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਤੇ ਸਤਿਕਾਰ ਦੇ ਯੋਗ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਹਜ਼ੂਰੀ ਦੇ ਵਿੱਚ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਮਹਾਨ ਯੋਧੇ ਜੋ ਅੱਜ ਵੀ ਜੇਲ੍ਹਾਂ ਦੇ ਵਿੱਚ ਬੈਠੇ ਆ, ਸਾਡੇ ਵਾਸਤੇ ਕੁਰਬਾਨੀ ਕਰਕੇ ਗਏ ਹੋਏ ਆ, ਉਹਨਾਂ ਨੂੰ ਕੋਟੀ ਕੋਟੀ ਪ੍ਰਣਾਮ। ਉਹਨਾਂ ਦੇ ਨਾਲ ਉਹਨਾਂ ਦੇ ਦੁੱਖ ਨੂੰ ਨਾ ਸਹਾਰਦੇ ਹੋਏ ਜਿਹੜੀਆਂ ਸੰਗਤਾਂ ਤੁਸੀਂ ਪਹੁੰਚੀਆਂ, ਸਭ ਨੂੰ ਪ੍ਰਣਾਮ। ਮੇਰੇ ਨਾਲ ਆਏ ਹਰਿਆਣਾ ਤੋਂ, ਪਿਹੋਵਾ ਤੋਂ, ਸਿਰਸਾ ਤੋਂ ਸਾਰੀ ਸੰਗਤ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਅਸੀਂ ਇਸ ਦੁੱਖ ਨੂੰ ਕਿੰਨਾ ਚਿਰ ਹੋਰ ਜਰਾਂਗੇ, ਸੀਨੇ ਦੇ ਵਿੱਚ ਲੁਕੋ ਕੇ ਕਿੰਨਾ ਚਿਰ ਹੋਰ ਰੱਖਾਂਗੇ। ਅਗਰ ਕਿਸੇ ਦਾ ਪੁੱਤ 1 ਘੰਟਾ ਰਾਤ ਨੂੰ ਲੇਟ ਹੋ ਜੇ ਤੇ ਇੰਨੇ ਫੋਨ ਉਹਦੇ ਜਾਂਦੇ ਆ, ਬੱਚਾ ਕਿੱਥੇ ਹੈ, ਬੱਚਾ ਕਿੱਥੇ ਹੈ। ਜੇ ਇੱਕ ਕੰਡਾ ਲੱਗ ਜੇ ਤੇ ਥੋੜੀ ਤਕਲੀਫ ਹੋ ਜੇ, 100 ਡਾਕਟਰਾਂ ਨੂੰ ਦਿਖਾ ਕੇ ਆਉਂਦੇ ਆ, ਬੱਚੇ ਨੂੰ ਤਕਲੀਫ ਹੋ ਗਈ। ਆ 30 ਸਾਲ ਦੇ ਅੰਦਰ ਬੈਠੇ ਆ ਸਾਡੇ ਯੋਧੇ। ਕਿਹਦੇ ਵਾਸਤੇ ਗਏ ਆ? ਸਾਡੇ ਵਾਸਤੇ ਗਏ ਆ ਜਾਂ ਆਪਣੇ ਵਾਸਤੇ ਨਹੀਂ ਗਏ? ਬਿਆੰਤਿਆ, ਤੈਨੂੰ ਮਾਰਨ ਦੀ ਕੋਈ ਲੋੜ ਨਹੀਂ ਸੀ, ਸਾਨੂੰ ਕੋਈ ਦੁਸ਼ਮਣੀ ਨਹੀਂ ਸੀ ਇਹਨਾਂ ਦੀ, ਉਹਦੇ ਨਾਲ ਵੱਟ ਦਾ ਰੌਲਾ ਨਹੀਂ ਸੀ। ਕਿਹਦੇ ਵਾਸਤੇ ਮਾਰਿਆ? ਸਾਡੇ ਬੱਚਿਆਂ ਦੇ ਨਹੁੰ ਪੱਟ ਪੱਟ ਕੇ, ਸਾਡੀਆਂ ਧੀਆਂ ਭੈਣਾਂ ਦੇ ਗੁਪਤੰਗਾਂ 'ਚ ਮਿਰਚਾਂ ਪਾ ਪਾ ਕੇ ਇਹਨਾਂ ਨੇ ਉਹ ਤਕਲੀਫਾਂ ਦਿੱਤੀਆਂ ਸੀ। ਪੰਜਾਬ ਦੇ ਨੌਜਵਾਨੀ ਨੂੰ ਖਤਮ ਕਰਨ ਵਾਸਤੇ ਉਸ ਜ਼ਾਲਮ ਸਰਕਾਰ ਦਾ ਉਸ ਟਾਈਮ ਤੇ ਇਹਨਾਂ ਨੇ ਸਾਥ ਦਿੱਤਾ ਸੀ। ਤੇ ਜੈਡ ਸੁਰਾਖਜਾ ਦੇ ਵਿੱਚ ਇਹਨਾਂ ਸੂਰਮਿਆਂ ਨੇ ਗੱਡੀ ਚੜਾਇਆ, ਇਹਨਾਂ ਸੂਰਮਿਆਂ ਨੇ। ਅਸੀਂ ਇਹਨਾਂ ਵਾਸਤੇ ਕੀ ਕੀਤਾ? 27 ਸਾਲ ਸਾਡੀਆਂ ਅੱਖਾਂ ਨਹੀਂ ਖੁੱਲੀਆਂ। ਇਸ ਤੋਂ ਬਾਅਦ ਬੇਅੰਤ ਸੇ ਸਤਵੰਤ ਸੇ ਦੀ ਇੰਦਰਾ ਨਾਲ ਕਿਆ ਦੁਸ਼ਮਣੀ ਸੀ? ਕਿਹਦੇ ਵਾਸਤੇ ਉਹਨਾਂ ਨੇ ਆਪਣਾ ਆਪ ਤਬਾਹ ਕੀਤਾ? ਹਰਮੰਦਰ ਸਾਹਿਬ ਦਾ ਦਰਦ ਦੁਨੀਆ ਦੇ ਹਰ ਸਿੱਖ ਦੇ ਅੰਦਰ ਸੀ ਤੇ ਉਹਨੇ ਕਿੱਥੇ ਜਾ ਕੇ ਉਸ ਦੀ ਵੀ ਜੈਡ ਸੁਰੱਖਿਆ ਤੋਂ ਵੀ ਵੱਡੀ ਸੁਰੱਖਿਆ ਦੇ ਵਿੱਚ, ਬੁਲਟ ਪ੍ਰੂਫ ਜਾਕਟਾਂ ਦੇ ਵਿੱਚ ਦਿੱਲੀ ਜਾ ਕੇ ਗੱਡੀ ਚੜਾਇਆ। ਸੌਖੇ ਨਹੀਂ ਬੈਠੇ ਜੇਲ੍ਹਾਂ 'ਚ, ਐਵੇਂ ਨਹੀਂ ਗਏ ਜੇਲ੍ਹਾਂ 'ਚ। ਜੇ ਦੁੱਖ ਤੇ ਤਕਲੀਫਾਂ ਸੀ, ਦਰਦ ਨਹੀਂ ਝੱਲਦੇ ਸੀ, ਤੁਸੀਂ ਵੀ ਇਹਨਾਂ ਦਾ ਦਰਦ ਜੇਲ੍ਹਾਂ 'ਚ ਬੈਠਿਆਂ ਦਾ ਨਹੀਂ ਝੱਲਿਆ ਤੇ ਇਹਦੇ ਕਰਕੇ ਇੱਥੇ ਆਇਓ। ਭਰਾਵੋ, ਸਿੱਧੀ ਅਪੀਲ ਕਰ ਦਿਓ ਸਰਕਾਰ ਨੂੰ ਆਖਰੀ, ਜੇ ਜੈਡ ਸੁਰੱਖਿਆ ਦੇ ਵਿੱਚ ਸਰਕਾਰੇ
ਬੇਅੰਤ ਸਿੰਘ ਨੂੰ ਮਾਰ ਸਕਦੇ ਆ, ਇੰਦਰਾ ਨੂੰ ਮਾਰ ਸਕਦੇ ਆ, ਤੇ ਤੇਰੀਆਂ ਜੇਲਾਂ ਕੀ ਕਰਨਗੀਆਂ ਜਿੱਦੇ ਮਰਜ਼ੀ ਤੋੜ ਦੇਣ ਸਾਡੇ ਆ ਜਿਹੜੀ ਨੌਜਵਾਨ ਗਿਣਤੀ ਬੈਠੇ ਆ। ਅਸੀਂ ਪਤਾ ਨਹੀਂ ਕਿਵੇਂ ਇਹਨਾਂ ਦੇ ਪੈਰਾਂ ਦੇ ਹੱਥ ਲਾ ਲਾ ਕੇ ਨੌਜਵਾਨੀ ਨੂੰ ਰੋਕਦੇ ਆ। ਰੁਕ ਜਾਓ, ਅਸੀਂ ਕਾਨੂੰਨ ਦੇ ਅੰਦਰ ਰਹੇ ਆ ਤੇ ਕਾਨੂੰਨ ਦੇ ਅੰਦਰ ਰਹਿਣਾ ਹੈ। ਐਸੇ ਦੇਸ਼ 'ਚ ਰਾਜ ਕਰਨਾ ਹੈ, ਅਸੀਂ ਦੁਨੀਆ ਤੇ ਰਾਜ ਕਰਨਾ ਹੈ। ਸਿੱਖ ਰਾਜ ਕਰਨਗੇ ਦੁਨੀਆ ਤੇ। ਗੁਰੂ ਨਾਨਕ ਜੀ ਦੇ ਕਹਿਣੇ ਨੇ, ਸੰਤ ਭਿੰਡਰਾਂ ਵਾਲਿਆਂ ਦਾ ਹਰ ਥਾਂ ਤੇ ਬੋਲ ਚੱਲਦਾ ਸੀ। ਅਸੀਂ ਉਹਨਾਂ ਬਚਨਾਂ ਨੂੰ ਨਿਭਾਉਣਾ, ਅਸੀਂ ਸ਼ਾਂਤੀ ਵੀ ਬਣਾ ਕੇ ਰੱਖਣੀ ਆ ਤੇ ਸਾਡੇ ਯੋਧਿਆਂ ਨੂੰ ਜੇਲ੍ਹਾਂ ਦੇ ਵਿੱਚ ਛੇਤੀ ਤੋਂ ਛੇਤੀ ਬਾਹਰ ਵੀ ਕਢਾਉਣਾ ਹੈ। ਸਰਕਾਰ ਸੋਚ ਲੈ, ਜੇ ਇੱਕ ਬਲਾਤਕਾਰੀ ਨੂੰ ਇੱਕ ਕੋਰਟ ਸਜ਼ਾ ਦਿੰਦੀ ਹੈ ਤਾਂ ਉਮਰ, ਉਸ ਦੀ ਕੋਈ ਜ਼ਮਾਨਤ ਕੋਈ ਪੈਰੋਲ ਨਹੀਂ, ਉਹ ਜੇਲ੍ਹ 'ਚ ਸੜੂਗਾ। ਪਰ ਹਰਿਆਣਾ ਸਰਕਾਰ ਦਾ ਖੱਟਰ ਸਾਹਿਬ ਕਾਨੂੰਨ ਬਦਲ ਕੇ ਉਹਨੂੰ ਪੈਰੋਲ ਦੀ ਇਜਾਜ਼ਤ ਦਿੰਦਾ ਹੈ। ਤੇ ਭਗਵੰਤ ਸਿੰਘ ਤੇਰੇ ਵਾਰੀ ਕੀ ਹੋਇਆ? ਭਗਵੰਤ ਸਿੰਘ ਤੇਰੇ ਵਾਰੀ ਕੀ ਹੋਇਆ? ਤੂੰ ਕਿਉਂ ਨਹੀਂ ਬਦਲ ਸਕਦਾ? ਤੂੰ ਵੀ ਕਾਨੂੰਨ ਲੈ ਕੇ ਆ ਤੇ ਸਾਡੇ ਯੋਧਿਆਂ ਨੂੰ ਰਿਹਾ ਕਰਾ। ਤੇ ਨਹੀਂ, ਜੇ ਬਿਆਨਤਾ ਜਾ ਸਕਦਾ ਤੇ ਪੈਰ ਕਿਸੇ ਦੇ ਨਹੀਂ ਲੱਗਣੇ ਇੱਥੇ ਅੜਾਈ ਸਿੱਖਾਂ ਨਾਲ, ਸਰਦਾਰਾਂ ਨਾਲ। ਅੱਜ ਤੁਹਾਡੇ ਸਾਹਮਣੇ ਰਕੇਸ਼ ਟਕੈਤ ਜੀ ਬੋਲ ਕੇ ਗਏ ਆ, ਜੇ ਕਿਸਾਨ ਅੰਦੋਲਨ ਜਿੱਤਿਆ, ਸਰਦਾਰਾਂ ਤੇ ਜਾਟਾਂ ਨੇ ਇੱਕ ਹੋ ਕੇ ਜਿੱਤਿਆ। ਆਲ ਇੰਡੀਆ ਨਹੀਂ, ਆਲ ਦੁਨੀਆ, ਆਲ ਵਰਲਡ ਜਾਣਦਾ ਹੈ। ਤੇ ਇਹ ਵੀ ਜਿੱਤਾਂਗੇ। ਆ ਹਰਿਆਣਾ ਤੁਹਾਡੇ ਕੋਲੇ ਥੋੜੇ ਦਿਨਾਂ 'ਚ ਸਾਰਾ ਆ ਕੇ ਬੈਠੂਗਾ, ਤੁਹਾਡੇ ਨਾਲ ਖੜੂ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਅਸਲੀ ਤੁਹਾਡੇ ਨਾਲ ਖੜੂਗੀ। ਔਰ ਜਿੱਥੇ ਵੀ ਲੋੜ ਪਈ ਸਿਰ ਦੇਣ ਦੀ, ਪੈਸੇ ਦੀ, ਹਰ ਕਿਸਮ ਦੀ, ਉਹ ਤੁਹਾਡੀ ਇਸ ਸਹਾਇਤਾ ਦੇ ਵਿੱਚ ਇਹਨਾਂ ਯੋਧਿਆਂ ਸੂਰਮਿਆਂ ਨੂੰ ਛਡਾਉਣ ਵਾਸਤੇ ਹਰ ਮੈਦਾਨ ਦੇ ਵਿੱਚ ਆਊਗੀ। ਇੰਨਾ ਕਹਿੰਦੇ ਹੋਏ ਖਿਮਾ ਦੇ ਜਾਂਚ ਦਾ ਸਮਾਂ ਬਹੁਤ ਘੱਟ ਹੈ। ਉੱਚਾ ਬੋਲਿਆ ਗਿਆ ਹੋਵੇ, ਗਲਤ ਬੋਲਿਆ ਗਿਆ ਹੋਵੇ, ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਦੇ ਨੇੜੇ ਮੇਰੇ ਜਿੰਨੇ ਵੀ ਗੁਰਮੁਖ ਪਿਆਰੇ ਸਿੰਘ ਬੈਠੇ ਨੇ, ਮੇਰੀ ਬੇਨਤੀ ਹੈ ਕਿ ਬਾਕੀ ਜਿਹੜੇ ਸਿੰਘ ਨੇ ਉਹ ਦੂਜੇ ਪਾਸੇ ਬੈਠਣ। ਸੋ ਹੁਣ ਸਾਡੇ ਕੋਲੇ ਸ਼ਹੀਦ ਭਾਈ ਹਰਮਿੰਦਰ ਸਿੰਘ ਡੱਬਵਾਲੀ, ਉਹਨਾਂ ਦੇ ਜਿਹੜੇ ਪਿਤਾ ਜੀ ਨੇ ਭਾਈ ਮਹਿੰਦਰ ਸਿੰਘ ਜੀ, ਉਹ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਣਗੇ। ਆਓ ਉਹਨਾਂ ਦੇ ਬੋਲਣ ਤੋਂ ਪਹਿਲਾਂ ਜਕਾਰਾ ਗਜਾ ਕੇ ਉਹਨਾਂ ਦਾ ਮਾਣ ਕਰੀਏ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਕੱਤਰ ਮਿਲੋ ਮੇਰੇ ਭਾਈ, ਦੁਬਦਾ ਦੂਰ ਕਰੋ ਲਿਬਲਾਏ। ਹਰ ਨਾਮੇ ਕੀ ਹੋਵੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਹਸਤੇ ਜਾਏ ਸੋ ਰੋਵਤ ਆਵੈ, ਰੋਵਤ ਜਾਏ ਸੋ ਹੱਸੈ। ਬਸਤੇ ਹੋਏ ਹੋਏ ਸੋ ਉਜਰ, ਉਜਰ ਹੋਏ ਸੋ ਬਸੈ। ਜਲਤੇ ਥਲ ਕਰ ਥਲਤੇ ਕੂਆ, ਕੂਪ ਤੇ ਮੇਲ ਕਰਾਵੈ। ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਕਰਾਵੈ। ਭਿਖਾਰੀ को राज करावै, राजे को पैखारी। खल मूर्ख ते पंडित करबो, पंडित को मुगधारी। नारी ते जो पुरख करावै, पुरखन ते जो नारी। कहो कबीर साधु के प्रीतम ते समूर्त बलहारी। गुरु प्यारी साध संगत जी, असी 1971 ਦੇ ਵਿੱਚ ਜਿੱਥੇ ਸਾਡਾ ਬਾਬਰ ਸ਼ੇਰ ਭਾਈ ਜਗਤਾਰ ਸਿੰਘ ਹਵਾਰਾ ਉਹ ਜੇਲ੍ਹ 'ਚ ਬੰਦ ਹੈ, ਅਸੀਂ ਵੀ ਉੱਥੇ 1971 'ਚ ਰਹਿ ਕੇ ਆਏ ਹਾਂ। ਆ ਜਿਹੜੇ ਆ ਸੌਦੇ ਸਾਧਨਾ, ਮਾਫ ਕਰਨਾ, ਗੁੰਡੇ ਨਾਲ ਰਲੇ ਫਿਰਦੇ ਆ ਨਾ, ਇਹਨਾਂ ਦਾ ਇਹ ਕੋਈ ਰਿਸ਼ਤੇਦਾਰੀ ਹੈ ਇਹਨਾਂ ਦੀ? ਕੋਈ ਗੱਲ ਨਹੀਂ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕੋਈ ਗੱਲ ਨਹੀਂ। ਖਾਲਸਾ ਕੌਮ ਆ ਜਿਹੜੀ, ਇਹ ਗੁਰੂ ਦਾ ਇਹਦੇ ਉੱਤੇ ਸਿਰ ਤੇ ਹੱਥ ਮਿਹਰ ਭਰਿਆ। ਰਾਮਦਾਸ ਗੁਰੂ ਹਰ ਸਤ ਕੀਓ, ਸਮਰੱਥ ਗੁਰੂ ਸਿਰ ਹੱਥ ਧਰਿਓ।
ਸਮਰੱਥ ਗੁਰੂ ਦਾ ਹੱਥ ਹੈ ਸਿਰ ਤੇ ਕੌਮ ਦੇ। ਇਹ ਮੋਰਚੇ ਫਤਿਹ ਕਰਕੇ ਜਾਣਾ ਇੱਥੋਂ। ਭਾਈ ਜੀਤ ਮੇਰੀ ਕਿਰਪਾ ਕਾਲ ਕੇਰੀ। ਅਸੀਂ 7 ਮਹੀਨੇ ਉੱਥੇ ਰਹਿ ਕੇ ਆਏ ਆ ਇਹ ਭਲੇ ਮਾਨਸਾ ਨਾਲ। ਜਦੋਂ ਸਾਡੇ ਬੱਚੇ ਨੌਜਵਾਨ ਹੋ ਗਏ, ਅਸੀਂ ਬੁਢੇਪੇ 'ਚ ਆ ਗਏ, ਸਾਡੇ ਬੱਚੇ ਮਰਵਾਤੇ ਇਹਨਾਂ ਨੇ ਉਹ ਗੁੰਡੇ ਤੋਂ, ਸਰਸੇ ਵਾਲੇ ਗੁੰਡੇ ਤੋਂ। ਇਹਨਾਂ ਨੇ ਰਲ ਕੇ, ਕਿਉਂ? ਇਹਨਾਂ ਦਾ ਕੋਈ ਰਿਸ਼ਤਾ ਹੀ ਐਸਾ ਹੈ, ਮਾਫ ਕਰਨਾ, ਇਹ ਤਾਂ ਆਪ ਹੀ ਬਾਹਾਂ ਚੌੜੀਆਂ ਕਰਕੇ ਆਦੇ ਹੈ ਸਾਡਾ ਤਾਂ ਰਿਸ਼ਤਾ ਹੀ ਪਤੀ ਪਤਨੀ ਵਾਲਾ ਹੈ। ਮਾਫ ਕਰਨਾ, ਕੋਈ ਗੱਲ ਨਹੀਂ, ਇਹ ਰੱਖੋ ਰਿਸ਼ਤੇ, ਪਰ ਇਹ ਜਿਹੜੀ ਪਰੌਲਾਂ ਦਿੰਦੇ ਹੋ ਇਹਨਾਂ ਨੂੰ ਤੁਸੀਂ ਆਪ ਹੀ ਮਾਰਨਾ ਹੈ। ਇਹ ਗੁੰਡੇ ਨੂੰ ਤੁਸੀਂ ਆਪ ਹੀ ਮਾਰ ਦੇਣਾ ਹੈ ਤੇ ਫਿਰ ਕੌਮ ਦੇ ਉੱਤੇ ਫਿਰ ਇਹਨਾਂ ਨੇ ਕੋਈ ਇਹੋ ਜਿਹੇ ਹਿਸਾਬ ਨਾਲ ਛੱਡਣਾ ਜਿਵੇਂ ਹੁਣਾਂ ਦੇ ਹੈ। ਜੇ ਸਿੰਘ ਜਿਹੜੇ ਸਾਡੇ ਸਿੰਘ ਛੱਡਤੇ ਤਾਂ ਬੜਾ ਕੌਮ ਨੂੰ ਖਤਰਾ ਪੈ ਜਾਊਗਾ। ਇਹ ਤਾਂ ਮਹਾਰਾਜ ਮਾਫ ਕਰਨਾ ਮਹਾਨ ਤਪੱਸਿਆ ਦੇ ਸੇਵਕ ਹੈ। ਮਹਾਨ ਤਪੱਸਿਆ ਇਹਨਾਂ ਦੀ ਪਤਾ ਨਹੀਂ ਕਿੰਨੇ ਕੁ ਜਨਮ ਹੋ ਕੇ ਇਸ ਅਵਸਥਾ 'ਚ ਬੰਦਾ ਜਾਂਦਾ ਹੈ, ਪਤਾ ਨਹੀਂ ਕਿੰਨੇ ਕੁ ਜਨਮ ਟੱਪ ਜਾਂਦੇ। ਖਿਲ ਮੇ ਨੀਚ ਕੀਟ ਕੋ ਰਾਜ। ਮਹਾਰਾਜ ਦੀ ਜਦੋਂ ਕਿਰਪਾ ਥੱਲੇ ਆ ਜਾਂਦਾ ਬੰਦਾ, ਉਦੋਂ ਖਿੰਨ 'ਚ ਹੀ ਸਭ ਕੁਝ ਕਰ ਦਿੰਦਾ। ਖਿੰਨ ਸੈਕਿੰਡ ਤੋਂ ਛੋਟਾ ਹੈ, ਅੱਖ ਦਾ ਫਰਕਣਾ ਇਹ ਖਿੰਨ ਹੈ। ਇਸ ਵਾਸਤੇ ਅਸੀਂ, ਸਾਡੇ ਹੁਣ ਬੱਚੇ ਨੌਜਵਾਨ ਹੋ ਗਏ, ਸੁੱਖ ਨਾਲ ਪੋਤਰੇ, ਉਹ ਰੁਲਦੇ ਫਿਰਦੇ ਆ। ਅਸੀਂ ਮਾਫ ਕਰਨਾ ਗੁਰੂ ਦੇ ਹੁਕਮ ਨਾਲ ਧੱਕੇ ਖਾਂਦੇ ਫਿਰਦੇ ਆ। ਕੋਈ ਗੱਲ ਨਹੀਂ, ਇਹ ਗੁਰੂ ਦਾ ਭਾਣਾ ਹੈ, ਇਹ ਗੁਰੂ ਦਾ ਹੁਕਮ ਹੈ, ਇਹੀ ਭਾਣਾ ਹੈ, ਇਹੀ ਮਹਾਨ ਤਪੱਸਿਆ ਹੈ। ਸਾਡੇ ਬੱਚੇ ਸ਼ਹੀਦ ਹੋ ਗਏ, 5 ਸਿੰਘ ਸ਼ਹੀਦ ਹੋਏ ਆ, ਫਿਰ ਇਹ ਗੁੰਡਾ ਅੰਦਰ ਗਿਆ ਤੇ ਅਜੇ ਇਹਨਾਂ ਨੂੰ ਪਰੌਲਾਂ ਦਿੰਦੇ ਆ। ਅਸੀਂ ਤਾਂ ਖੱਟਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨੂੰ ਘਰ ਜਵਾਈ ਰੱਖ ਲਾ ਯਾਰ, ਕੀ ਫਰਕ ਪੈਂਦਾ? ਦੁਨੀਆ ਮਾਫ ਕਰਨਾ ਪਹਿਲੀ ਸਰਕਾਰ ਸੀ ਜਿਹੜੀ, ਉਹਨਾਂ ਨਾਲ ਰਿਸ਼ਤਾ ਸੀਗਾ ਹੀ ਇਹਨਾਂ ਦਾ। ਹੁਣ ਇਹਨੂੰ ਘਰ ਜਵਾਈ ਰੱਖ ਲਾ, ਕੀ ਫਰਕ ਪੈਂਦਾ? ਤੂੰ ਪਰੌਲਾਂ ਕਿਉਂ ਦਿੰਦਾ? ਕੋਈ ਨਹੀਂ, ਗੁਰੂ ਕਿਰਪਾ ਕਰੂਗਾ। ਮੋਰਚੇ ਫਤਿਹ ਆ ਸਾਡੇ। ਭਾਈ ਜੀਤ ਮੇਰੀ ਕਿਰਪਾ ਕਾਲ ਕੇਰੀ। ਇਹ ਕਿੰਨੇ ਕੁ ਦਿਨ ਅੜਕਣਗੇ ਜੇ ਇੱਥੇ ਸਾਡੇ ਤਾਂ ਮਾਫ ਕਰਨਾ ਜਿਹੜੇ ਲੋਕ ਮਹਾਮੂਰਖ ਲੋਕ ਸਾਡੇ ਜਿਹੜੇ ਕੇਸਰੀ ਨਿਸ਼ਾਨ ਤੇ ਕਿੰਤੂ ਪ੍ਰੰਤੂ ਕਰਦੇ ਆ, ਭਲਿਓ ਲੋਕੋ, ਕੇਸਰੀ ਨਿਸ਼ਾਨ ਤਾਂ ਸਾਡਾ, ਉਹਦੇ ਅਸੀਂ ਛਤਰ ਛਾਇਆ ਥੱਲੇ ਰਹਿਣਾ ਹੈ। ਗੁਰੂ ਨੇ ਅਗਵਾਈ ਕਰਨੀ। ਸਾਡੇ ਸਾਹਿਬ ਦਾ, ਸਾਡਾ ਸੰਵਿਧਾਨ ਗੁਰੂ ਗ੍ਰੰਥ ਸਾਹਿਬ ਹੈ, ਸਿੱਖ ਦਾ ਸੰਵਿਧਾਨ ਗੁਰੂ ਗ੍ਰੰਥ ਸਾਹਿਬ ਹੈ। ਅਸੀਂ ਇਸ ਸੰਵਿਧਾਨ ਨੂੰ ਮੰਨਦੇ ਨਹੀਂ ਜਿਹੜਾ ਸਮਾਜ ਦਾ ਹੈ, ਚਾਹੇ ਇਹ ਬੁੱਧੀਜੀਵੀਆਂ ਨੇ ਬਣਾਇਆ ਹੈ, ਪਰ ਸਾਡੇ ਵਾਸਤੇ ਨਹੀਂ। ਸਾਨੂੰ ਤਾਂ ਇਹ ਵੇਖ ਨਹੀਂ ਜਰਦੇ। ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਇਹ ਸਰਕਾਰਾਂ ਪਹਿਲਾਂ ਗੁਰੂ ਸਾਹਿਬ ਵੇਲੇ ਵੀ ਇਹੀ ਹਾਰ ਰਿਹਾ, ਗੁਰੂ ਨਾਨਕ ਪਾਤਸ਼ਾਹ ਵੇਲੇ ਵੀ ਇਹੀ ਹਾਰ ਰਿਹਾ, ਤੇ ਫਿਰ ਕੀ ਹੋ ਗਿਆ? ਤੇ ਅਸੀਂ ਉਹਦੇ ਬੱਚੇ ਆ ਉਹਨਾਂ ਦੇ, ਅਸੀਂ ਉਹਨਾਂ ਦੇ ਸੰਘਰਸ਼ ਕਰਨਾ ਹੀ ਕਰਨੇ ਆ, ਉਹਨਾਂ ਲੀਹਾਂ ਤੇ ਤੁਰਨਾ ਹੀ ਤੁਰਨਾ ਹੈ। ਅਖੀਰਲੇ ਸਵਾਸ ਤੱਕ, ਪਹਿਲੇ ਸਵਾਸ ਤੋਂ ਗੱਡੀ ਚੱਲੀ ਹੈ, ਅਖੀਰਲੇ ਸਵਾਸ ਤੱਕ ਮੋਰਚੇ ਫਤਿਹ ਕਰਕੇ ਜਾਵਾਂਗੇ ਇੱਥੋਂ। ਇਸ ਵਾਸਤੇ ਜਦ ਮੈਥੋਂ ਕੋਈ ਗਲਤ ਫਲਤ ਬੋਲਿਆ ਗਿਆ ਹੋਵੇ, ਮਾਫ ਕਰਨਾ। ਸਾਧ ਸੰਗ ਗੁਰੂ ਪਿਆਰੀ ਸਾਧ ਸੰਗਤ ਮਾਫ ਦੇਣ ਦੇ ਵਾਜਬ ਹੈ, ਮਾਫ ਕਰ ਦਿੰਦੀ ਆ ਬੱਚੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੜੇ ਬਾਪੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਕੋਲੇ ਸ਼ਹੀਦ ਭਾਈ ਹਰਮਿੰਦਰ ਸਿੰਘ ਜੀ ਡੱਬ ਵਾਲੀ ਦੇ ਪਿਤਾ ਜੀ ਹੁਣੇ ਹਾਜ਼ਰੀ ਲਵਾ ਕੇ ਹਟੇ ਨੇ। ਸੋ ਮੇਰੀ ਬੇਨਤੀ ਹੈ ਬਾਪੂ ਗੁਰਚਰਨ ਸਿੰਘ ਜੀ ਨੂੰ, ਉਹ ਇਹਨਾਂ ਦੇ ਬਾਬਤ 2 ਸ਼ਬਦ ਵੀ ਕਹਿਣਗੇ ਤੇ ਇਹਨਾਂ ਦਾ ਸਨਮਾਨ ਵੀ ਕਰਨਗੇ। ਬਾਪੂ ਗੁਰਚਰਨ ਸਿੰਘ ਜੀ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਅਗਵਾਈ ਵਿੱਚ ਲੱਗੇ ਕੌਮੀ ਇਨਸਾਫ ਮੋਰਚੇ ਵਿੱਚ ਪਹੁੰਚੇ ਗੁਰੂ ਰੂਪ ਖਾਲਸਾ ਜੀ, ਸਭ ਤੋਂ ਪਹਿਲਾਂ ਦਾਸ ਆਪਣੇ ਵੱਲੋਂ ਤੇ ਜਥੇਦਾਰ ਜਗਤਾਰ ਸਿੰਘ ਹਬਾਰਾ ਵੱਲੋਂ
ਬੁਲਾਈ ਫਤਿਹ ਅਰਜ ਕਰ ਜਾਣ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੇ ਦੇਖਿਆ ਵੀ ਸਰਕਾਰਾਂ ਸਾਨੂੰ ਸਿੱਖਾਂ ਨੂੰ 1947 ਤੋਂ ਕੋਈ ਇਨਸਾਫ ਨਹੀਂ ਦੇ ਰਹੀਆਂ। ਜਦੋਂ ਕਿ ਇਸ ਦੇਸ਼ ਦੀ ਆਜ਼ਾਦੀ ਲਈ ਸਿੱਖਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕਰੀਆਂ, ਇਸ ਦੇਸ਼ ਦੀ ਤਰੱਕੀ ਲਈ ਬਹੁਤ ਵੱਡਾ ਯੋਗਦਾਨ ਪਾਇਆ। ਭਾਵੇਂ ਸਾਡੇ ਭਰਾ ਪਾਕਿਸਤਾਨ ਤੋਂ ਇੱਧਰ ਆਏ, ਉਹਨਾਂ ਨੇ ਬਹੁਤ ਮਿਹਨਤਾਂ ਕੀਤੀਆਂ ਅਤੇ ਵਿਦੇਸ਼ਾਂ ਵਿੱਚ ਜਿੱਥੇ ਸਾਡੇ ਸਿੱਖਾਂ ਨੇ ਬਹੁਤ ਵੱਡੇ ਮਾਰਕੇ ਮਾਰੇ, ਉਹ ਸਰਕਾਰਾਂ ਕਦਰ ਕਰਦੀਆਂ ਉਹਨਾਂ ਦੀਆਂ। ਕੱਲ੍ਹ ਦੀ ਗੱਲ ਹੈ, ਅਮਰੀਕਾ ਦੀ ਯੂਕਾ ਸਟੇਟ ਵਿੱਚ ਉਹਨਾਂ ਨੇ ਵਰਲਡ ਸਿੱਖ ਪਾਰਲੀਮੈਂਟ ਵੱਲੋਂ ਨਿਭਾਈਆਂ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ, ਕਿਉਂਕਿ ਸਿੱਖਾਂ ਨੇ ਜਦੋਂ ਇਹ ਕਰੋਨਾ ਕਾਲ ਆਇਆ, ਇਸ 'ਚ ਬਹੁਤ ਵੱਡਾ ਯੋਗਦਾਨ ਪਾਇਆ। ਸਰਕਾਰਾਂ ਜਿਹੜੇ ਕੰਮ ਨਹੀਂ ਨਿਭਾ ਸਕੀਆਂ, ਉਹਨਾਂ ਤੇ ਪਾ ਕੇ ਉਹਨਾਂ ਨੇ ਨਿਭਾਇਆ ਤੇ ਇੱਕ ਬਹੁਤ ਵੱਡੀ ਕੀਰਤੀਮਾਨ ਸਥਾਪਿਤ ਕੀਤਾ। ਸੋ ਇਹ ਸਾਡੀ ਸਰਕਾਰ ਹੈ ਜਿਹੜੀ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ 2015 ਤੋਂ ਸਾਨੂੰ ਇਨਸਾਫ ਨਹੀਂ ਦੇ ਰਹੀ, ਜਿਸ ਦਾ ਇਨਸਾਫ ਲੈਣ ਲਈ ਅਸੀਂ ਇੱਕ ਕੌਮੀ ਇਨਸਾਫ ਮੋਰਚਾ ਲਾਇਆ। ਸੋ ਇਸ ਮੋਰਚੇ ਵਿੱਚ ਜਿੱਥੇ ਵੱਖ-ਵੱਖ ਸ਼ਖਸੀਅਤਾਂ ਸ਼ਾਮਲ ਹੋ ਰਹੀਆਂ, ਇਸ ਮੋਰਚੇ ਪ੍ਰਤੀ ਸਮਰਪਣ ਕਰਨ ਲਈ ਉੱਥੇ ਉਹ ਰੂਹਾਂ ਜਿਨ੍ਹਾਂ ਦਾ ਸਾਡੀ ਸਿੱਖ ਕੌਮ 'ਚ ਬਹੁਤ ਵੱਡਾ ਯੋਗਦਾਨ ਹੈ, ਉਹਨਾਂ ਨੇ ਆਪਣੇ ਪੁੱਤਰਾਂ ਦੇ ਰੂਪ ਵਿੱਚ, ਆਪਣੇ ਭਰਾਵਾਂ ਦੇ ਰੂਪ ਵਿੱਚ, ਆਪਣੇ ਬਜ਼ੁਰਗਾਂ ਦੇ ਰੂਪ ਵਿੱਚ ਕੁਰਬਾਨੀਆਂ ਦੇ ਕੇ ਇੱਕ ਇਤਿਹਾਸ ਕਾਇਮ ਕੀਤਾ। ਭਾਈ ਮਹਿੰਦਰ ਸਿੰਘ ਜੀ ਜੋ ਡੱਬ ਵਾਲੀ ਤੋਂ ਪਹੁੰਚੇ, ਜਦੋਂ ਇਹ ਸੌਦਾ ਸਾਧ ਨੇ ਸਲਾਬਤਪੁਰਾ ਵਿੱਚ ਗੁਰੂ ਸਾਹਿਬ ਦਾ ਸਮਾਗਮ ਰਚ ਕੇ ਇੱਕ ਝੂਠਾ ਉਹ ਕੀਤਾ ਸੀ, ਉਹਦੇ ਵਿਰੋਧ ਵਿੱਚ ਸੰਗਤਾਂ ਨੇ ਰੋਸ ਕੀਤਾ। ਭਾਈ ਹਰਮੰਦਰ ਸਿੰਘ ਡੱਬ ਵਾਲੀ ਨੂੰ ਉਦੋਂ ਉਹਨਾਂ ਦੇ ਸਾਥੀਆਂ ਸਮੇਤ ਉੱਥੇ ਪੁਲਿਸ ਗੋਲੀ ਨਾਲ ਸ਼ਹੀਦ ਕੀਤਾ ਗਿਆ। ਸੋ ਸਾਡਾ ਸਿਰ ਝੁਕਦਾ ਇਹਨਾਂ ਪਰਿਵਾਰਾਂ ਅੱਗੇ, ਸਾਡਾ ਫਰਜ਼ ਬਣਦਾ ਅਸੀਂ ਕੌਮੀ ਇਨਸਾਫ ਮੋਰਚੇ ਵਿੱਚੋਂ ਵੱਲੋਂ ਹਰ ਇੱਕੋ ਸ਼ਖਸੀਅਤ ਜਿਹਦਾ ਇਸ ਸਿੱਖ ਕੌਮ ਵਿੱਚ ਕੋਈ ਯੋਗਦਾਨ ਹੈ, ਅਸੀਂ ਉਹਦਾ ਸਤਿਕਾਰ ਕਰਦੇ ਹਾਂ। ਇਸ ਸਤਿਕਾਰ ਨੂੰ ਮੁੱਖ ਰੱਖਦੇ ਹੋਏ ਅਸੀਂ ਭਾਈ ਮਹਿੰਦਰ ਸਿੰਘ ਜੀ ਜੋ ਡੱਬ ਵਾਲੀ ਵੱਲੋਂ ਤੋਂ ਆਪਣੇ ਸਾਥੀਆਂ ਸਮੇਤ ਇਸ ਕੌਮੀ ਇਨਸਾਫ ਮੋਰਚੇ ਵਿੱਚ ਸ਼ਾਮਲ ਹੋਣ ਲਈ ਪਹੁੰਚੇ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਤੇ ਧੰਨਵਾਦ ਕਰਦੇ ਹਾਂ ਤੇ ਉਹਨਾਂ ਦੇ ਪੁੱਤਰ ਦੀ ਕੁਰਬਾਨੀ ਨਤਮਸਤਕ ਹੁੰਦੇ ਹੋਏ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਇਹਨਾਂ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਅੱਜ ਇੱਥੇ ਭਾਈ ਸ਼ਮਸ਼ੇਰ ਸਿੰਘ ਜਿਨ੍ਹਾਂ ਦੀ ਇਹ ਫੋਟੋ ਹੈ, ਬੰਦੀ ਸਿੰਘ, ਉਹਨਾਂ ਦੇ ਵੀ ਅਸੀਂ ਇੱਥੇ ਆਇਆਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਸੋ ਇੰਨੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਕੀ ਸੰਗਤ ਸਾਡੇ ਸਾਹਮਣੇ ਹੀ ਹੈ, ਸਰਕਾਰ ਵੱਲੋਂ ਸਾਡੇ ਨਾਲ ਬਾਰ-ਬਾਰ ਸਾਡੇ ਨੌਜਵਾਨਾਂ ਤੇ ਜ਼ੁਲਮ ਕੀਤਾ ਜਾਂਦਾ ਤੇ ਜ਼ੁਲਮ ਕਰਨ ਵਾਲੇ ਬੰਦੇ ਹੋਰ ਘਿਨਾਉਣੇ ਅਪਰਾਧ ਕਰਕੇ ਵੀ ਸੜਕਾਂ ਤੇ ਤੁਰੇ ਫਿਰਦੇ ਨੇ। ਤੇ ਸਾਡੇ ਸਾਹਮਣੇ ਸ਼ਹੀਦ ਭਾਈ ਹਰਮਿੰਦਰ ਸਿੰਘ ਡੱਬ ਵਾਲੀ ਦੇ ਪਿਤਾ ਜੀ, ਉਹ ਵੀ ਆਪਣੇ ਵਿਚਾਰ ਰੱਖ ਕੇ ਗਏ ਨੇ। ਸੋ ਆਓ, ਸਾਨੂੰ ਲੋੜ ਹੈ ਆਪਣਾ ਇੱਕ ਮਜ਼ਬੂਤ ਸਾਂਝਾ ਇੱਕ ਇਕੱਠ ਸਾਬਤ ਕਰਨ ਦੀ, ਜਿਹੜਾ ਗੁਰੂ ਦੀ ਕਿਰਪਾ ਦੇ ਨਾਲ ਕੌਮੀ ਇਨਸਾਫ ਮੋਰਚੇ ਦੇ ਵਿੱਚ ਹੋ ਰਿਹਾ।
ਲੋੜ ਹੈ ਉਹਨੂੰ ਹੋਰ ਮਜ਼ਬੂਤ ਕਰਨ ਦੀ, ਤਾਂ ਕਿ ਇਹੋ ਜਿਹੇ ਜਿਹੜੇ ਦੋਸ਼ੀ ਲੋਕ ਨੇ ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰਨ ਤੋਂ ਬਾਅਦ ਵੀ ਉਹ ਸੜਕਾਂ ਤੇ ਤੁਰੇ ਫਿਰਦੇ ਨੇ, ਉਹਨਾਂ ਨੂੰ ਅਸੀਂ ਜੇਲ੍ਹਾਂ ਤੱਕ ਪਹੁੰਚਾ ਸਕੀਏ। ਸੋ ਹੁਣ ਸਾਡੇ ਕੋਲੇ ਹਰਿਆਣਾ ਤੋਂ ਬਹੁਤ ਵੱਡਾ ਜੱਥਾ ਆਇਆ, ਭਾਰਤੀ ਕਿਸਾਨ ਯੂਨੀਅਨ ਉਥਾਨ। ਉਹਨਾਂ ਦੀ ਜਿਹੜੀ ਸਮੁੱਚੀ ਕਿਸਾਨ ਯੂਨੀਅਨ ਹੈ, ਉਹਨਾਂ ਵੱਲੋਂ ਇਸ ਗੱਲ ਦਾ ਐਲਾਨ ਕੀਤਾ ਗਿਆ ਕਿ ਅਸੀਂ ਜਦੋਂ ਤੱਕ ਮੋਰਚਾ ਚੱਲੂਗਾ ਉਦੋਂ ਤੱਕ ਸਮਰਥਨ ਕਰਦੇ ਰਵਾਂਗੇ। ਉਹਨਾਂ ਦੇ ਜਿਹੜੇ ਆਗੂ ਸਹਿਬਾਨ ਨੇ ਉਹ ਵੀ ਇੱਥੇ ਪਹੁੰਚੇ ਨੇ। ਮੈਂ ਬੇਨਤੀ ਕਰਦਾ ਚੌਧਰੀ ਸ਼ਮਸ਼ੇਰ ਸਿੰਘ ਕਾਂਡਾ ਜਿਹੜੇ ਹਰਿਆਣਾ ਦੇ ਸਟੇਟ ਪ੍ਰਧਾਨ ਨੇ ਕਿਸਾਨ ਯੂਨੀਅਨ ਉਥਾਨ ਦੇ, ਸੋ ਉਹ ਆਪ ਜੀ ਦੇ ਨਾਲ 2 ਮਿੰਟਾਂ ਵਾਸਤੇ ਵਿਚਾਰਾਂ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। सबसे पहले तो आप सभी को राम राम, सत श्री अकाल। सबसे पहले मैं नमन करता हूँ इस वीर धरती को जिन्होंने हमारी देश की कुर्बानी के लिए हजारों लाखों कुर्बानियाँ दी हैं और इसे देश को आज़ाद करवाया था। सबसे पहले तो मुगलों ने हमारे ऊपर अत्याचार किए थे, गुलामी की थी, और तब पंजाब के ही वीरों ने ही उनको मुगलों को भगाने का काम किया था। और साथियों, उसके बाद ये गोरे अंग्रेज आ गए थे। उन गोरे अंग्रेजों को भगाने के लिए भी जलियांवाला बाग में 1919 में जो हत्याकांड हुआ था, उसके बाद एक चिंगारी फैली थी पूरे भारत में, तब गोरे अंग्रेजों को यहाँ से भगाने का काम किया था। लेकिन बड़ा दुर्भाग्य की बात है, ये हमारा जो देश है, एक कानून है, एक झंडा है, लेकिन हमारे जो वीर साथी हैं जो हमारे सजा भी पूरी कर चुकी है, उनके साथ अन्याय किया जा रहा है। लेकिन हम ये अन्याय नहीं होने देंगे। पूरा हरियाणा आप लोगों के साथ है। और बुजुर्गों, माता और बहनों, आपको पता है जब किसान आंदोलन की चिंगारी चली थी वो एक पंजाब से ही शुरू हुई थी और हमने शंभू बॉर्डर को तोड़ने का काम किया था। हमने किसान भाइयों का साथ देकर दिल्ली को फतेह करने का काम किया था। और इसी तरह हमारा जो हरियाणा का किसान उत्थान है, किसान कौमी किसान मोर्चा के साथ है और दिन रात हम आपके साथ रहेंगे। और जिस तरह हमने दिल्ली को फतेह किया था, हम इस मोर्चे को भी फतेह करेंगे। और हमारे जो इस किसान उत्थान के राष्ट्रीय अध्यक्ष हैं हमारे सरदार सुखदेव सिंह जी, इनको मैं बुलाना चाहता हूं। पंजाब से हमारे जो बलबीर चिम्मा जी हैं, ये हमारे पंजाब के किसान उत्थान के अध्यक्ष हैं। गुरदीप संधू जी हमारे जिला जींद के प्रधान हैं। जोगिंदर ढांडा जो हमारे पानीपत से हैं, ये जिला प्रधान है। और हमारे शमशेर जी क्रांतिकारी हैं, ये टिगरी बॉर्डर भी रहे थे, ये हमारे जींद के प्रधान हैं। मैं इनको एक बार बुलाना चाहता हूं। और साथियों, वो दिन दूर नहीं है इस सरकार को, आज जो हमारे राकेश भाई जी ने भी बोला था कि ये पहले हिंदू और मुसलमान को लड़ाई लड़के गद्दी करने का काम किया था, और साथियों अब ये हिंदू और सिख को लड़वाने का काम कर रहे हैं। और इसका ताज़ा उदाहरण ऑस्ट्रेलिया में हो चुका है साथियों, जहां हमारे साथियों ने वहां पे इस कौम की के लिए समर्थन किया था। वहां 4 जो वो लड़के पकड़े थे वो गुजरात के थे, वो राष्ट्रीय झंडा लेकर उनके साथ लड़ाई करने का काम किया था। इसलिए हमें सचेत और सजग रहना है। हम आपके साथ हैं और ये मोर्चा हम जीतेंगे। धन्यवाद। सो मेरी बापू जी ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਆਉਣ ਕਿਰਪਾ ਕਰਕੇ, ਕਿਉਂਕਿ ਇਹ ਵੀਰ ਪੰਜਾਬ ਹਰਿਆਣੇ ਦੇ ਕਈ ਜ਼ਿਲ੍ਹਿਆਂ ਚੋਂ ਇਹਨਾਂ ਦੇ ਅਹੁਦੇਦਾਰ ਆਏ ਨੇ। ਇਹ ਸਾਰੇ ਵੀਰ ਲਿਖ ਕੇ ਲੈ ਕੇ ਆਏ ਨੇ, ਮਤਾ ਪਾਸ ਕਰਕੇ ਲੈ ਕੇ ਆਏ ਨੇ। ਜਿਹੜੇ ਬੰਦੀ ਸਿੰਘ ਨੇ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਸਰਕਾਰ ਉਹਨੂੰ ਛੱਡ ਨਹੀਂ ਰਹੀ। ਇਹ ਹਰਿਆਣੇ ਦੇ ਵਿੱਚ ਵੀ ਉੱਥੋਂ ਦੇ ਲੋਕਾਂ ਦੇ ਵਿੱਚ ਬੰਦੀ ਸਿੰਘਾਂ ਲਈ ਬਹੁਤ ਵੱਡੀ ਮੁਹਿੰਮ ਸ਼ੁਰੂ ਕਰਨ ਜਾ ਰਹੇ ਨੇ। ਸੋ ਇਹ ਲਿਖਤੀ ਰੂਪ ਚ ਦੇ ਰਹੇ ਨੇ ਜੀ। ਬੋਲੇ ਸੋ ਨਿਹਾਲ। ਸੋ ਧੰਨਵਾਦੀ ਹਾਂ ਅਸੀਂ। ਸੋ ਹੁਣ ਇਹਨਾਂ ਦੇ ਜਿਹੜੇ ਪੰਜਾਬ ਪ੍ਰਧਾਨ ਨੇ ਬਲਬੀਰ ਸਿੰਘ ਚੀਮਾ, ਉਹ ਵੀ ਆਪ ਸੰਗਤਾਂ ਦੇ ਨਾਲ ਕੇਵਲ 2 ਮਿੰਟਾਂ ਦੇ ਲਈ ਵਿਚਾਰਾਂ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਤੇ ਪਵਿੱਤਰ ਗੋਦ ਵਿੱਚ ਬੈਠ ਕੇ ਕੌਮ ਦੇ
ਹੀਰਿਆਂ ਦੀ ਰਿਹਾਈ ਵਾਸਤੇ ਮੋਰਚਾ ਲਗਾ ਕੇ ਬੈਠੇ ਪ੍ਰਬੰਧਕੋ ਤੇ ਸਾਹਮਣੇ ਬੈਠੇ ਮੇਰੇ ਵੀਰੋ ਭੈਣੋ, ਆਓ ਕਲਗੀਧਰ ਪਾਤਸ਼ਾਹ ਦਾ ਸ਼ਾਹੀ ਫਰਮਾਨ ਬੁਲੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਬੜੇ ਉਦਮ ਕਰਕੇ ਮੋਰਚਾ ਲਾਇਆ ਹੈ, ਜੋ ਕਿ ਬਹੁਤ ਪਹਿਲਾਂ ਲੋੜੀਂਦਾ ਸੀ। ਔਰ ਜਿਹੜੇ ਲੀਡਰ ਸੀ ਸਾਡੇ, ਅਬ ਨਾਮ ਲਿਆ, ਗੱਲ ਲੰਮੀਆਂ ਆਲੋਚਨਾ ਨਹੀਂ ਕਰਨੀ, ਉਹਨਾਂ ਦੇ ਵੱਸ ਤੋਂ ਬਾਹਰ ਗੱਲ ਹੋ ਗਈ। ਇਹਨਾਂ ਵੀਰਾਂ ਨੌਜਵਾਨਾਂ ਨੇ ਉਪਰਾਲਾ ਕੀਤਾ ਹੈ, ਧੰਨਤਾ ਦੇ ਪਾਤਰ ਨੇ। ਵੇਖੋ ਵੀਰੋ, ਗੱਲਾਂ ਮੁਕਤਸਰ ਰਿਹਾਈ ਦੀਆਂ ਨੇ, ਲੰਮੇ ਚੌੜੇ ਭਾਸ਼ਣ ਦਿੱਤੇ ਜੀ, ਉਹ ਕਦੇ ਫਾਇਦਾ ਨਹੀਂ ਗਾ। ਮੈਂ ਇੱਕ ਐਡਵੋਕੇਟ ਹੋਣ ਦੇ ਨਾਤੇ ਤੁਹਾਨੂੰ ਦੱਸਦਾ ਹਾਂ, ਉਮਰ ਕੈਦ ਜਿਹੜੀ ਹੁੰਦੀ ਹੈ ਸਿੰਘਾਂ ਨੂੰ ਜਾਂ ਕਿਸੇ ਨੂੰ ਹੋਵੇ, 6 ਸਾਲ ਤਾਂ ਡਿਊਟੀ 'ਚ ਪੈਰ ਰੱਖਦੇ ਹੀ ਮਾਫ ਹੋ ਜਾਂਦੇ, 14 ਸਾਲ ਰਹਿ ਜਾਂਦੇ ਆ। ਉਸ ਤੋਂ ਬਾਅਦ ਦੀਵਾਲੀ, ਹੋਲੀ, ਐਤਵਾਰ, ਦਿਨ ਰਾਤ ਕੁਛ ਨਹੀਂ ਹੁੰਦਾ। ਇਹਨਾਂ ਦੀ ਛੁੱਟੀਆਂ 52 ਮਿਲਾ ਕੇ ਤੇ ਰਹਿ ਜਾਂਦੀਆਂ ਨੇ, ਕੁੱਲ ਮਿਲਾ ਕੇ 9.5 ਸਾਲ। ਸਰਕਾਰ ਨੇ ਸਿਫਾਰਿਸ਼ ਕਰਨੀ ਹੁੰਦੀ ਹੈ, ਗ੍ਰਹਿ ਮੰਤਰੀ ਸਟੇਟ ਨੇ ਤੇ ਗਵਰਨਰ ਨੇ ਮਨਜ਼ੂਰ ਹੋਣੀ ਹੈ, 9.5 ਸਾਲ ਬਾਅਦ ਰਿਹਾਈ ਹੋ ਜਾਂਦੀ ਹੈ। ਜਿਹੜੇ ਚਾਲ ਚੱਲਣ ਦੀ ਗੱਲ ਹੈ ਪਰੋਲ ਵਾਲੀ, ਮੈਂ ਕਿਉਂਕਿ ਮੁਕਤਸਰ ਛੋਟੀਆਂ ਗੱਲਾਂ ਕਰੂੰਗਾ। ਇੱਕ ਇਨਸਾਨ ਜਿਹਦਾ ਵਾਰ-ਵਾਰ ਝੂਠੇ ਸੌਦੇ ਦਾ ਨਾਂ ਨਹੀਂ ਲੈਣਾ ਚਾਹੁੰਦਾ ਮੈਂ, ਉਹ ਪਰੋਲ ਦੇ ਆਉਂਦਾ ਵੀ ਇੱਕ ਨਿਯਮ ਹੈ ਵੀ ਸਾਲ 'ਚ 2 ਵਾਰੀ ਛੁੱਟੀ ਮਿਲੂਗੀ। ਜਿਹਦੇ 'ਤੇ ਹੋਰ ਕੋਈ ਕੇਸ ਨਾ ਹੋਵੇ, ਉਹਦੇ 'ਤੇ ਕਤਲ ਦੇ ਹੋਰ ਕੇਸ ਜਿਨ੍ਹਾਂ 'ਚ ਜ਼ਮਾਨਤ ਨਹੀਂ ਹੋਈ, ਔਰ ਮੈਂ ਨਹੀਂ ਸਮਝਦਾ ਵੀ ਇਹ ਵਾਜਬ ਹੈ, ਉਹਨੂੰ ਪੈਰੋਲ ਦੇ ਰਹੇ ਨੇ, ਜਦ ਕਿ ਉੱਤੇ ਕਤਲ ਦੇ ਕੇਸ ਚੱਲਦੇ ਨੇ। ਔਰ ਇਹ ਸਿੰਘਾਂ ਨੇ ਜਿਨ੍ਹਾਂ ਦੀਆਂ ਦੁਨੀਆ 'ਚ ਆਉਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ, ਅਜੇ ਉਹਨਾਂ ਦੀ ਰਿਪੋਰਟਾਂ ਮੰਗਦੇ ਨੇ ਇਹਨਾਂ ਦੇ ਕਰੈਕਟਰ ਬਾਰੇ। ਤਾਂ ਮੈਨੂੰ ਦੱਸੋ ਜੀ, ਇਹ ਸ਼ਾਂਤੀ ਤਾਂ ਨਹੀਂ ਭੰਗ ਕਰਨਗੇ? ਜਿਸ ਇਨਸਾਨ ਨੇ ਪੰਚਕੂਲੇ ਦੇ ਵਿੱਚ ਸੈਂਕੜੇ ਕਰੋੜ ਦੀ ਪ੍ਰਾਪਰਟੀ ਸਾੜ ਦਿੱਤੀ, ਕਿੰਨੇ ਲੋਕ ਉੱਥੇ ਮਾਰੇ ਗਏ, ਉਹ ਤੋਂ ਸਰਕਾਰ ਨੂੰ ਕੋਈ ਖਤਰਾ ਨਹੀਂ। ਰਿਪੋਰਟ ਜਾਂਦੀ ਹੈ, ਇਹ ਬੜਾ ਸ਼ਾਂਤੀ ਦਾ ਪੁਜਾਰੀ ਹੈ, ਇਹ ਤੋਂ ਖਤਰਾ ਹੀ ਨਹੀਂ ਕਿਸੇ ਨੂੰ। ਹੁਣ ਤੁਸੀਂ ਆਪੇ ਸੋਚ ਲਓ, ਅੱਜ ਟਕੈਤ ਸਾਹਿਬ ਨੇ ਸੰਵਿਧਾਨ ਦੀ ਗੱਲ ਕੀਤੀ ਸੀ, ਨਹੀਂ, ਸੰਵਿਧਾਨ ਇੱਕ ਨਹੀਂ, ਇਹ ਦਿੱਲੀ ਦੁੱਲੀ ਵਾਲਿਆਂ ਵਾਸਤੇ ਹੋਊਗਾ ਪੁਰਾਣਾ ਸੰਵਿਧਾਨ, ਸਿੱਖਾਂ ਵਾਸਤੇ ਹੋਰ ਸੰਵਿਧਾਨ ਹੈ, ਦੂਜਿਆਂ ਲਈ ਹੋਰ ਸੰਵਿਧਾਨ ਹੈ। ਉਹਦੀ ਜਾਗਦੀ ਮਿਸਾਲ ਹੈ, ਆਪਾਂ ਦੇਖ ਹੀ ਰਹੇ ਹਾਂ। ਔਰ ਕਿਹੜਾ ਕਾਨੂੰਨ ਹੈ, 24 ਘੰਟੇ ਤੋਂ ਬਾਅਦ ਤਾਂ ਅੰਦਰ ਤੁਸੀਂ ਇਹਨੂੰ ਥਾਣੇ 'ਚ ਰੱਖੋ ਤਾਂ ਪਰਚਾ ਦਰਜ ਹੁੰਦਾ ਹੈ। ਮਹੀਨੇ ਬੱਧੀ ਬਿਨਾਂ ਰਿਮਾਂਡ ਤੋਂ ਇਹਨੂੰ ਰੱਖਿਆ, ਹੁਣ ਸਜ਼ਾ ਪੂਰੀ ਹੋ ਗਈ ਹੈ। ਮੈਂ ਨਹੀਂ ਕਹਿੰਦਾ ਕੀਤਾ ਨਹੀਂ ਕੀਤਾ, ਇਹ ਗੱਲ ਛੱਡੋ, ਝੂਠਾ ਵੀ ਕੇਸ ਪਾਇਆ ਫਿਰ ਵੀ ਸਜ਼ਾ ਹੋ ਗਈ ਹੈ, ਨਹੀਂ ਛੱਡ ਰਹੇ ਤੇ ਵਿਧਾਨ ਆਪਾਂ ਕਿਵੇਂ ਮੰਨਾਂਗੇ? ਮੋਰਚੇ ਵਾਲਿਆਂ ਨੂੰ ਮੈਂ ਇੱਕ ਬੇਨਤੀ ਕਰੂੰਗਾ, ਬੜੇ ਮੋਰਚੇ ਲੱਗੇ, ਕਹਿੰਦੇ ਨੇ ਫਤਿਹ ਦਿਵਸ ਦੀ ਦਿੱਲੀ ਮੋਰਚਾ, ਕੋਈ ਫਤਿਹ ਨਹੀਂ ਹੋਈ, ਇੱਕ ਵੀ ਮੰਗ ਨਹੀਂ ਮੰਨੀ ਗਈ। ਉਹਦੇ ਕਾਨੂੰਨ ਵਾਪਸ ਹੋਣਾ, ਐਵੇਂ ਆਖਾਂ ਵਿੱਚ। ਲਖੀਮਪੁਰ ਦਾ ਮੋਰਚਾ ਉਹੀ ਲੀਡਰ ਨੇ, ਇੱਥੇ ਵੀ ਆਉਂਦੇ ਨੇ ਜਾਂਦੇ ਨੇ। ਕੁਛ ਐਸੇ ਲੀਡਰ ਨੇ ਜਿਨ੍ਹਾਂ ਨੇ ਉਹ 3 ਕਾਨੂੰਨਾਂ ਦਾ ਸਮਰਥਨ ਕੀਤਾ ਸੀ, ਬਾਅਦ 'ਚ ਜ਼ੋਰ ਦੇ ਕੇ ਉਹ ਜੀ ਵਿੱਚ ਆ ਸ਼ਾਮਲ ਹੋਏ। ਇਸ ਕਰਕੇ ਆਪਾਂ ਬਚਣਾ ਹੈ। ਬਰਗਾੜੀ ਮੋਰਚਾ ਫੇਲ ਹੋਇਆ ਆਪਣੇ ਪ੍ਰਬੰਧ ਕਰਕੇ, ਦਿੱਲੀ ਮੋਰਚਾ ਨਹੀਂ ਨਾ ਲੈਣਾ। ਦਿੱਲੀ ਮੋਰਚਾ ਚਲੋ ਜੋ ਹੀ ਹੋਇਆ, ਲਖੀਮਪੁਰ ਵਾਲਾ ਕਿਸੇ ਨੇ ਕੋਈ ਖੱਟਿਆ ਨਹੀਂ। ਹੁਣ ਮੇਰੀ ਵੀਰਾਂ ਨੂੰ ਬੇਨਤੀ ਹੈ, ਇਹ ਖੌਤੀ ਪੁਰਾਣੇ ਲੀਡਰ ਬਿਲਕੁਲ ਕਿਸੇ ਨੂੰ ਨੇੜੇ ਨਾ ਲੱਗਣ ਦਿਓ। ਤੁਸੀਂ ਬਹੁਤ ਸੋਹਣਾ ਪ੍ਰਬੰਧ ਚਲਾ ਰਹੇ ਹੋ, ਸਟੇਜ ਦੀ ਸੇਵਾ ਮੇਰਾ ਵੀਰ ਮੈਂ ਨਾ ਨਹੀਂ ਜਾਣਦਾ ਬਹੁਤ ਅੱਛੀ ਤਰ੍ਹਾਂ ਚਲਾ ਰਿਹਾ ਹੈ, ਔਰ ਸਹੀ ਸਮਾਂ ਵੀ ਦੇ ਰਿਹਾ ਹੈ। ਗੱਲਾਂ ਤਾਂ ਬਹੁਤ ਕਹਿਣ ਵਾਲੀਆਂ ਨੇ, ਪਰ ਜਿਹੜੇ ਗੁਲਾਮ ਕੌਮਾਂ ਨੇ ਉਹਨਾਂ ਨੇ ਹੁੰਦਾ ਹੀ ਹੁੰਦਾ। ਇਹ ਧੱਕਾ ਉਹਨਾਂ ਨਾਲ ਹੁਣ ਤਾਂ ਹੈ, ਪਰ ਅਖੀਰ 'ਤੇ ਕੀ ਕਹਿ ਗਿਆ ਸ਼ਾਹ ਮੁਹੰਮਦ ਅਬਦਾਲੀ ਦਾ? ਸ਼ਾਹ ਮੁਹੰਮਦ ਦਾ ਗੱਲ ਤਾਂ ਸਹੀ ਉਸੀ ਜੋ ਕਰੇਗਾ ਖਾਲਸਾ ਪੰਥ ਵੀ ਆ। ਇੱਕ ਗੱਲ ਮੈਂ ਲਾਸਟ 'ਤੇ ਕਹੂੰਗਾ, ਜਿੱਤ ਉਹਨਾਂ ਦੇ ਪੈਰਾਂ ਨੂੰ ਚੁੰਮਦੀ ਹੈ ਜਿਹੜੀ ਕੌਮ ਦੇ ਬੰਦੇ ਦਲੇਰ ਹੁੰਦੇ। ਕੌਣ ਪੁੱਛਦਾ ਕਾਵਾਂ ਤੇ ਗਿੱਦੜਾਂ ਨੂੰ, ਬੰਦ ਪਿੰਜੇ 'ਚ ਬਾਜ ਤੇ ਸ਼ੇਰ ਹੁੰਦੇ। ਸਰਕਾਰ ਨੂੰ ਛੱਡਣੇ ਪੈਣੇ ਆ, ਜੇ ਨਹੀਂ ਵੀ ਛੱਡਣਗੇ ਤੇ ਅੰਦੋਲਨ ਉਹਨਾਂ ਦੇ ਚੱਲੇਗਾ, ਸਾਡਾ ਸਮਰਥਨ ਰਹੇਗਾ। ਇਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਕਿਸਾਨ ਯੂਨੀਅਨ ਉਥਾਨ ਦਾ, ਜਿਨ੍ਹਾਂ ਦੇ ਵੱਖ-ਵੱਖ ਆਗੂਆਂ ਵੱਲੋਂ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਹੈ ਉਹਦਾ ਪੂਰਾ ਸਮਰਥਨ ਕੀਤਾ ਗਿਆ। ਸੋ ਅਸੀਂ ਧੰਨਵਾਦੀ ਹਾਂ ਬਾਬਾ ਮੇਜਰ ਸਿੰਘ ਜੀ ਕਾਰ ਸੇਵਾ ਵਾਲੇ ਗੁਰਦੁਆਰਾ ਰੇਰੂ ਸਾਹਿਬ ਸਾਨੇਵਾਲ, ਇਹਨਾਂ ਵੱਲੋਂ ਵੀ ਪਹਿਲੇ ਦਿਨ ਤੋਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਵੱਡਾ ਯੋਗਦਾਨ ਪਾਇਆ ਜਾ ਰਿਹਾ। ਕੌਮੀ ਇਨਸਾਫ ਮੋਰਚੇ ਦੀਆਂ ਮੋਰਚਾ ਲੱਗਣ ਤੋਂ ਪਹਿਲਾਂ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ ਗੁਰਦੁਆਰਾ ਰੇਰੂ ਸਾਹਿਬ ਹੋਈਆਂ ਨੇ, ਇੱਥੋਂ ਤੱਕ ਕਿ ਬਾਬਾ ਜੀ ਤੇ ਬਹੁਤ ਪ੍ਰਸ਼ਾਸਨ ਨੇ ਵੀ ਦਬਾਅ ਪਾਇਆ ਕਿ ਇਹਨਾਂ ਬੰਦਿਆਂ ਦੀ ਇੱਥੇ ਮੀਟਿੰਗਾਂ ਨਾ ਹੋਣ ਦਿੱਤੀਆਂ ਜਾਣ, ਪਰ ਫਿਰ ਵੀ ਇਹਨਾਂ ਨੇ ਉਹਨਾਂ ਨੂੰ ਟਿੱਚ ਹੀ ਜਾਣਿਆ, ਮੀਟਿੰਗਾਂ ਕਰਵਾਈਆਂ ਨੇ। ਇਹਨਾਂ ਦਾ ਧੰਨਵਾਦ ਕਰਦੇ ਹਾਂ।
ਸਾਡੇ ਕੋਲੇ ਵੱਡਾ ਜੱਥਾ ਲੈ ਕੇ ਬਾਬਾ ਮੇਜਰ ਸਿੰਘ ਜੀ ਪਹੁੰਚੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਦੇ ਉੱਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਭਾਈ ਰਣਜੀਤ ਸਿੰਘ ਖਾਲਸਾ ਮੋੜ ਨਾਭਾ ਤੋਂ ਵੱਡੀ ਗਿਣਤੀ 'ਚ ਸੰਗਤ ਲੈ ਕੇ ਆਏ ਨੇ, ਇਹਨਾਂ ਦਾ ਅਸੀਂ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਰਸਦ ਲੈ ਕੇ ਆਏ ਨੇ ਲੰਗਰਾਂ ਵਾਸਤੇ, ਸਿੰਘ ਵੱਡੀ ਗਿਣਤੀ 'ਚ ਆਏ ਨੇ ਜ਼ਿਲ੍ਹਾ ਬਰਨਾਲਾ ਤੋਂ ਇਹ। ਸੋ ਇਹਨਾਂ ਸਾਰੇ ਹੀ ਸਿੰਘਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਿੰਡ ਮੁਬਾਰਕਪੁਰ ਮਲੇਰਕੋਟਲਾ ਤੋਂ ਸੰਗਤ ਆਈ ਹੈ, ਭਾਈ ਗੁਰਮੀਤ ਸਿੰਘ ਜੀ ਲੈ ਕੇ ਆਏ ਨੇ, ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਲੰਗਰ ਦੇ ਵਿੱਚ ਪ੍ਰਬੰਧਾਂ 'ਚ ਨੌਜਵਾਨਾਂ ਦੀ ਲੋੜ ਹੈ। ਲੰਗਰ ਵਰਤਾਉਣ ਦੇ ਲਈ ਲੰਗਰ ਕਮੇਟੀ ਵੱਲੋਂ ਹੁਕਮ ਹੋਇਆ ਕਿ ਜਿਹੜੇ ਨੌਜਵਾਨ ਵੀਰ ਸੇਵਾ ਕਰ ਸਕਦੇ ਨੇ ਲੰਗਰ ਦੇ ਵਿੱਚ ਉਹ ਜ਼ਰੂਰ ਜਾਣ। ਲੰਗਰ ਕਮੇਟੀ ਦਾ ਹੁਕਮ ਹੋਇਆ ਕਿ ਲੰਗਰ ਦੇ ਵਿੱਚ ਨੌਜਵਾਨਾਂ ਦੀ ਸੇਵਾ ਲਈ ਲੋੜ ਹੈ। ਸੋ ਜਿਹੜੇ ਨੌਜਵਾਨ ਸੇਵਾ ਕਰ ਸਕਦੇ ਨੇ ਉਹ ਕਿਰਪਾ ਕਰਕੇ ਲੰਗਰ ਦੇ ਵਿੱਚ ਜਾ ਕੇ ਸੇਵਾ ਜ਼ਰੂਰ ਨਿਭਾਉਣ। ਸੋ ਹੁਣ ਸਾਡੇ ਕੋਲੇ ਉਚੇਚੇ ਤੌਰ ਤੇ ਲੋਹੀਆਂ ਵਾਲੀ ਬੀਬੀਆਂ ਦਾ ਪੰਥਕ ਢਾਡੀ ਜੱਥਾ ਪਹੁੰਚਿਆ ਹੋਇਆ। ਸੋ ਉਹ ਆਪ ਜੀ ਦੇ ਨਾਲ ਤਕਰੀਬਨ 20 ਕੁ ਮਿੰਟਾਂ ਵਾਸਤੇ ਢਾਡੀ ਵਾਰਾਂ, ਸ਼ਹੀਦ ਸਿੰਘਾਂ ਦੀ ਵਾਰਾਂ, ਬੰਦੀ ਸਿੰਘਾਂ ਦੀ ਵਾਰਾਂ ਰਾਹੀਂ ਸਾਂਝ ਪਾਉਣਗੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਆਪਣਾ ਜਿਹੜਾ ਕੀਮਤੀ ਸਮਾਨ ਹੈ, ਮੋਬਾਈਲ ਫੋਨ, ਬਟੂਏ, ਹੋਰ ਇਹ ਸਾਰੀ ਵਸਤੂਆਂ ਜ਼ਰੂਰ ਕਿਰਪਾ ਕਰਕੇ ਆਪ ਧਿਆਨ ਦੇ ਕੇ ਸੰਭਾਲ ਕਰਨ। ਤੁਸੀਂ ਖੁਦ ਵੀ ਇਹਦੀ ਜ਼ਿੰਮੇਵਾਰੀ ਚੱਕੋ। ਸੰਗਤ 'ਚੋਂ ਕਿਸੇ ਦੀ ਮੋਟਰਸਾਈਕਲ ਦੀ ਚਾਬੀ ਹੈ ਉਹ ਸਾਡੇ ਕੋਲ ਆਈ ਹੈ, ਕੋਈ ਵੀ ਆਪਣੀ ਪਛਾਣ ਦੱਸ ਕੇ ਸਟੇਜ ਤੋਂ ਮੋਟਰਸਾਈਕਲ ਦੀ ਜਿਹੜੀ ਚਾਬੀ ਹੈ ਉਹ ਲਿਜਾ ਸਕਦੇ ਨੇ। ਹੁਣ ਢਾਡੀ ਜੱਥੇ ਵੱਲੋਂ ਵਾਰਾਂ ਸਰਵਣ ਕਰਾਈਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰੰਗੀ ਵਾਸਤੇ ਹੈ ਲੀਡ ਜੀ, ਸਰੰਗੀ ਵਿੱਚ ਲਾਉਣ ਨੂੰ ਹੈਗਾ ਮੈਂ? ਹਾਂਜੀ ਪੀਲੇ ਜੀ ਮੈਂ ਕਵਿੱਤਰ ਕਰ ਲਓ, ਆਹ ਸਹੀ ਹੋਊਗਾ ਤਾਂ ਲੈਟ ਸਹੀ ਰਹਿੰਦੀ ਹੈ। ਮੈਂ ਭਾਈ ਨੂੰ ਕਹਿ ਥੋੜਾ ਇੱਧਰ ਨੂੰ ਕਰ ਲੈਂਦੇ, ਇੱਧਰ ਨੂੰ ਕਰ ਲਈ ਥੋੜਾ, ਉਹਨੂੰ ਇੱਧਰ ਲਾ ਲਓ। ਵਾਹਿਗੁਰੂ ਜੀ, ਵਾਹਿਗੁਰੂ।
ਫਤਿਹ ਮੋਰਚੇ ਨੂੰ ਕਰੀਏ ਜਬਰ ਜ਼ੁਲਮ ਅਗੇਨ ਸਾਰੇ ਖੜੀਏ ਭੈਣੇ ਵੀਰੇ ਫਤਿਹ ਮੋਰਚੇ ਨੂੰ ਕਰੀਏ ਜਬਰ ਜ਼ੁਲਮ ਅਗੇਨ ਸਾਰੇ ਖੜੀਏ ਆਈਆਂ ਪੈਂਦੀਆਂ ਮਾਰਦਾ ਤੇ ਪੀੜਾ ਚੰਡੀਗੜ੍ਹ ਲੱਗਾ ਮੋਰਚਾ ਇਕੱਠੇ ਹੋ ਕੇ ਬੰਨ ਲਵੋ ਹੀਰਾ ਚੰਡੀਗੜ੍ਹ ਲੱਗਾ ਮੋਰਚਾ ਚੰਡੀਗੜ੍ਹ ਲੱਗਾ ਮੋਰਚਾ ਕੋਮਲ ਸ਼ਕੋਟੀ ਖੜੇ ਹੱਥ ਖੜੇ ਰਵਾਂਗੇ ਧੱਕੇਸ਼ਾਹੀ ਹੁਣ ਕਿਸੇ ਦੀ ਨਾ ਕਦੇ ਛੜਾਂਗੇ ਕੋਮਲ ਸ਼ਕੋਟੀ ਖੜੇ ਹੱਥ ਖੜੇ ਰਵਾਂਗੇ ਧੱਕੇਸ਼ਾਹੀ ਹੁਣ ਕਿਸੇ ਦੀ ਨਾ ਕਦੇ ਸਹਾਂਗੇ ਤੋਲੇ ਇੰਜਣ ਨੇ ਸਾਡੇ ਅਸਰੀਰਾ ਚੰਡੀਗੜ੍ਹ ਲੱਗਾ ਮੋਰਚਾ ਇਕੱਠੇ ਹੋ ਕੇ ਬੰਨ ਲਵੋ ਹੀਰਾ ਚੰਡੀਗੜ੍ਹ ਲੱਗਾ ਮੋਰਚਾ ਚੰਡੀਗੜ੍ਹ ਲੱਗਾ ਮੋਰਚਾ ਚੰਡੀਗੜ੍ਹ ਲੱਗਾ ਮੋਰਚਾ ਆਜੋ ਇਕੱਠੇ ਹੋ ਕੇ ਬੰਨ ਲਾ ਵਹੀਰਾ ਚੰਡੀਗੜ੍ਹ ਲੱਗਾ ਮੋਰਚਾ ਬੰਦੀ ਸਿੰਘਾਂ ਲਈ ਹੋਣ ਤਕਰੀਰਾਂ ਚੰਡੀਗੜ੍ਹ ਲੱਗਾ ਮੋਰਚਾ ਬੁਲਾਓ ਫਤਿਹ ਸਮੂਹ ਸੰਗਤਾਂ ਜਿੰਨੀਆਂ ਵੀ ਪੰਡਾਲ ਦੇ ਵਿੱਚ ਬਿਰਾਜਮਾਨ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਕੌਮੀ ਇਨਸਾਫ ਮੋਰਚਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤੁਸੀਂ ਇੱਥੇ ਇਕੱਠੇ ਹੋਏ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਦਬੀ ਦਾ ਜੋ ਅੱਜ ਤੱਕ ਇਨਸਾਫ ਨਹੀਂ ਮਿਲਿਆ ਬਾਈਬਲ ਕਲਾ ਗੋਲੀ ਕਾਂਡ ਦਾ ਇਨਸਾਫ ਨਹੀਂ ਮਿਲਿਆ ਸੋ ਇਹ ਤਾਂ ਹੀ ਮੋਰਚੇ ਲਾਏ ਜਾਂਦੇ ਨੇ ਜਿਨ੍ਹਾਂ ਨੇ ਕੁਝ ਕੀਤਾ ਹੋਵੇ ਨਾ ਅਣਖੀ ਮਰਦਾਂ ਨੇ ਇਹ ਤਾਂ ਮੋਰਚੇ ਲੱਗਦੇ ਨੇ। ਆ ਦੁੱਕੀ ਤਿੱਕੀ ਲੱਲੀ ਛੱਲੀ ਬਥੇਰੇ ਤੁਰੇ ਫਿਰਦੇ ਨੇ ਆ ਤੁਸੀਂ ਸਾਰੇ ਜਾਣਦੇ ਹੋ ਆ ਇੱਕ ਸਾਡੇ ਕਲਾਕਾਰ ਕਈ ਘਟੀਆ ਕਲਾਕਾਰ ਜਿਹੜੇ ਲਿਖਣ ਵਾਲੇ ਤੇ ਗਾਉਣ ਵਾਲੇ ਇਹਨਾਂ ਨੇ ਮੋੜਾਂ ਤੇ ਖੜਨ ਵਾਲਿਆਂ ਨੂੰ ਚਿੱਟਾ ਪੀ ਕੇ ਧੀਆਂ ਭੈਣਾਂ ਦੀਆਂ ਇੱਟਾਂ ਨਾਲ ਖਿਲਵਾੜ ਕਰਨ ਵਾਲਿਆਂ ਨੂੰ ਨਾਂ ਦਿੱਤਾ ਖਾੜਕੂ। ਇਹ ਗਾਉਣਗੇ ਪਾਸੇ ਹਟ ਜਾਣੀ ਮੋਹਰੇ ਸਿੰਘ ਖਾੜਕੂ ਖੜਾ ਲੱਖ ਲਾਲ ਤੇ ਸ਼ਰਮ ਆਉਣੀ ਚਾਹੀਦੀ ਏ ਇਹੋ ਜਿਹਾ ਲਿਖਣ ਵਾਲਿਆਂ ਨੂੰ ਤੇ ਇਹੋ ਜਿਹੇ ਘਟੀਆ ਗਾਉਣ ਵਾਲਿਆਂ ਨੂੰ। ਕਿਤੇ ਖਾੜਕੂ ਧੀਆਂ ਭੈਣਾਂ ਦੀਆਂ ਇੱਟਾਂ ਨਾਲ ਖਿਲਵਾੜ ਕਰਨ ਵਾਲਿਆਂ ਦਾ ਨਾਂ ਸੀ ਖਾੜਕੂ ਸਨ। ਇਹ ਪਿੱਛੇ ਤਸਵੀਰਾਂ ਲੱਗੀਆਂ ਖਾੜਕੂ ਸਿੰਘਾਂ ਦੀਆਂ ਜਬਰ ਜ਼ੁਲਮ ਤੇ ਅਣਖਾਂ ਖਾਤਰ ਹਿੱਕਾਂ ਡੋਲਦੇ ਜੋ ਜਬਰ ਜ਼ੁਲਮ ਤੇ ਅਣਖਾਂ ਖਾਤਰ ਹਿੱਕਾਂ ਡੋਲਦੇ ਨੇ ਸਬਕ ਸਿਖਾਉਣ ਲਈ ਤਾਂ ਖੰਡੇ ਖੜਕਾਉਣੇ ਪੈਂਦੇ ਨੇ ਉਹ ਮੰਗਿਆ ਹੱਕ ਨਹੀਂ ਮਿਲਦੇ ਹੱਕ ਤਾਂ ਲੈਣੇ ਪੈਂਦੇ ਨੇ ਸਮੇਂ ਸਮੇਂ ਤੇ ਤਾਹੀ ਮੋਰਚੇ ਲਾਉਣੇ ਪੈਂਦੇ ਨੇ। ਆਕੜੇ ਹਾਕਮ ਜੇ ਕੋਈ ਗੁੱਝੀਆਂ ਚਾਲਾਂ ਚੱਲਦੇ ਨੇ ਦੁੱਕੀ ਤਿੱਕੀ ਤਾਂ ਹੀ ਫੇਰ ਝੁਕਾਉਣੇ ਪੈਂਦੇ ਨੇ। ਜਗਤਾਰ ਸਿੰਘ ਹਵਾਰੇ ਵਰਗੇ ਜੇਲੀ ਡੱਕੇ ਜੋ ਜਥੇਦਾਰ ਨੂੰ ਤਾਂ ਹੀ ਹੁਕਮ ਸੁਣਾਉਣੇ ਪੈਂਦੇ ਨੇ। ਆਵਾਜ਼ ਮਾਰਿਆ ਸੁੱਤਾ ਹੋਇਆ ਜੇ ਕੋਈ ਜਾਗੇ ਨਾ ਉੱਚੀ ਉੱਚੀ ਨਗਾਰੇ ਫੇਰ ਵਜਾਉਣੇ ਪੈਂਦੇ ਨੇ। ਕੋਮਲ ਸ਼ਾਹ ਕੋਟੀ ਜਿਨ੍ਹਾਂ ਨੇ ਕੀਤਾ ਕੁਝ ਹੋਵੇ ਢਾਡੀਆਂ ਨੂੰ ਇਤਿਹਾਸ ਉਹਨਾਂ ਦੇ ਗਾਉਣੇ ਪੈਂਦੇ ਨੇ। ਤਾਂ ਫਿਰ ਢਾਡੀ ਸੂਰਬੀਰ ਯੋਧਿਆਂ ਦੇ ਇਤਿਹਾਸ ਗਾਉਂਦੇ ਨੇ ਤੇ ਇਤਿਹਾਸ ਵੀ ਸੂਰਬੀਰ ਅਣਖੀ ਮਰਦਾਂ ਦੇ ਬਣਦੇ ਨੇ ਜਿਨ੍ਹਾਂ ਨੇ ਕੌਮ ਦੀ ਖਾਤਰ ਕੁਝ ਕੀਤਾ ਹੋਵੇ ਕੌਮ ਦੀ ਖਾਤਰ। ਤੇ ਇਹ ਜਿਹੜੇ 30 ਸਾਲ ਹੋ ਗਏ ਜਿਨ੍ਹਾਂ ਨੂੰ ਅੱਜ ਬੰਦੀਆਂ ਨੂੰ ਅੰਦਰ ਜੇਲ੍ਹਾਂ ਵਿੱਚ ਡੱਕਿਆਂ ਨੂੰ ਅੱਜ ਤੱਕ ਰਿਹਾ ਨਹੀਂ ਕਰ ਰਹੇ ਤੇ ਜਦੋਂ ਲੈਣੀਆਂ ਹੁੰਦੀਆਂ ਵੋਟਾਂ फिर साडे च खड़ के भाइयों बहनों अच्छे दिन आने वाले हैं अज तक के अच्छे दिन नहीं आए ना लगता आउणगे ये सानू आप ही कुछ करना पैना है आप ही ये मूँह दे मिठियां ते बहुता एतबार नहीं करना चाहिए मूहों मिठे पिठ पिछे गल करन वालियां ते करिए जे एतबार ते आखिर महंगा पैंदा है। घट लोग ने जो हमदर्दी दे लई खड़दे ने बहुतिआं नूं ते
ਚੁਗਲੀ ਦਾ ਕੰਨ ਚਸਕਾ ਰਹਿੰਦਾ ਏ। ਘੜਦੇ ਰਹਿਣ ਸਕੀਮਾਂ ਜਿਹੜੇ ਥੱਲੇ ਲਾਉਣ ਦੀਆਂ, ਹੁੰਦਾ ਸੁਪਨਾ ਉਹਨਾਂ ਦਾ ਏ ਬੜਾ ਹੀ ਮਹਿੰਗਾ ਏ। ਉਹ ਦੁਸ਼ਮਣ ਵਾਰ ਕਰਨ ਤੋਂ ਕਦੇ ਵੀ ਬਾਜ ਤਾਂ ਆਉਂਦਾ ਨਹੀਂ, ਪੌੜੀਆਂ ਚੜ੍ਹਦਿਆਂ ਦੇਖ ਕੇ ਬਹੁਤ ਹੀ ਔਖਾ ਸਹਿੰਦਾ ਏ। ਉਹਦੀ ਕਿਰਪਾ ਹੋ ਜਾਏ ਕਾਰਜ ਰਾਸ ਫਿਰ ਆਉਂਦੇ ਨੇ, ਫੇਰ ਤਾਂ ਪਾਣੀ ਨੀਵੇਂ ਉੱਚਿਆਂ ਨੂੰ ਵੀ ਵਹਿੰਦਾ ਏ। ਉਹ ਰੱਬ ਦੇ ਕਦੇ ਸ਼ਰੀਕ ਤਾਂ ਭੁੱਲ ਕੇ ਬਣਨਾ ਨਹੀਂ ਚਾਹੀਦਾ, ਬਣਦਾ ਜੋ ਹੰਕਾਰੀ ਆਖਰ ਉਹੀਓ ਢੈਂਦਾ ਏ। ਕੋਮਲ ਸ਼ਾਹ ਕੋਟੀ ਸਜਦਾ ਸਭ ਜਿਗਰੀ ਯਾਰਾਂ ਨੂੰ, ਉਹਨਾਂ ਨੂੰ ਜੀ ਆਇਆ ਲੱਖ ਵਾਰੀ ਤਾਂ ਕਹਿੰਦਾ ਏ। ਇਹ ਜਿਹੜੇ ਹਾਂਜੀ ਹਾਂਜੀ ਕਹਿਣ ਵਾਲੇ ਹੋਣ ਨਾ, ਇਹ ਸਾਥ ਦੇਣ ਵਾਲੇ ਨਹੀਂ। ਅੱਜ ਵੀ ਦੇਖ ਲਓ ਤੁਹਾਡੇ ਵਿੱਚ ਕੋਈ ਸਾਥ ਆਪਣੇ ਵਿੱਚ ਜਿਹੜੇ ਜਿਨ੍ਹਾਂ ਦੇ ਅੰਦਰ ਦਰਦ ਹੈ ਉਹ ਬੈਠੇ ਨੇ, ਤੇ ਜਿਹੜੇ ਮਿੱਠੀਆਂ ਗੋਲੀਆਂ ਦੇਣ ਵਾਲੇ ਮਤਲਬੀ ਲੋਕ ਨੇ ਉਹ ਘਰਾਂ ਵਿੱਚ ਬੈਠੇ ਨੇ। ਮਤਲਬ ਖੋਰ ਬੇਗੈਰਤ ਬੁੱਝ ਦਿਲ ਬੰਦੇ ਲੋੜ ਪੈਣ ਤੇ ਮੁੱਖ ਘੁਮਾ ਲੈਂਦੇ। ਭੀੜ ਬਣੀ ਤੋਂ ਉਹ ਨਹੀਂ ਨਾਲ ਖੜਦੇ, ਖਾਣ ਵੇਲੇ ਜੋ ਕੋਲ ਸੀ ਆਣ ਬਹਿੰਦੇ। ਤੇਰੇ ਤੇਰੇ ਹਾਂ ਹਾਂਜੀ ਹਾਂਜੀ ਕਹਿਣ ਵਾਲੇ ਮਤਲਬ ਕੱਢ ਕੇ ਆਪਣੇ ਰਾਹ ਪੈਂਦੇ, ਗੱਲਾਂ ਮਿੱਠੀਆਂ ਮਾਰ ਕੇ ਠੱਗ ਲੈਂਦੇ। ਫੇਰ ਮਿਲਾਂਗੇ ਓਕੇ ਜੀ ਬਾਏ ਕਹਿੰਦੇ। ਉਹ ਬੰਦੇ ਹੋਣ ਗਦਾਰ ਜਿਸ ਕੌਮ ਅੰਦਰ ਬਹੁਤਾ ਚਿਰ ਫਿਰ ਰਾਜ ਨਹੀਂ ਕਾਇਮ ਰਹਿੰਦੇ। ਕੋਮਲ ਸ਼ਾਹ ਕੋਟੀ ਜਿੱਥੇ ਹਾਂ ਖੜ ਜਾਂਦੇ, ਦੁਸ਼ਮਣ ਸਾਡਿਆਂ ਪੈਰਾਂ ਤੇ ਆਣ ਢੈਂਦੇ। ਇਹ ਅਣਖੀ ਜਿਹੜੇ ਮਰਦ ਹੁੰਦੇ ਨੇ ਨਾ, ਅਣਖੀ ਮਰਦ, ਜਗਤਾਰ ਸਿੰਘ ਹਵਾਰੇ ਵਰਗੇ ਸੂਰਬੀਰ ਅਣਖੀ ਯੋਧੇ, ਇਹ ਜਿਨ੍ਹਾਂ ਨੇ ਅੱਜ ਕੌਮ ਲਈ ਕੁਝ ਕੀਤਾ ਤੇ ਅੱਜ ਆਪਾਂ ਉਹਨਾਂ ਦੇ ਕਰਕੇ ਇੱਥੇ ਮੋਰਚੇ ਲਾ ਕੇ ਬੈਠੇ ਆ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਗੱਲਾਂ ਅੱਜ ਤਾਂ ਹੀ ਸਾਨੂੰ ਯਾਦ ਆਉਂਦੀਆਂ ਨੇ। ਸੰਤਾਂ ਦੀਆਂ ਗੱਲਾਂ ਸੱਚੀਆਂ ਸੀ ਵੀ ਮੂੰਹ ਦੇ ਮਿੱਠੇ ਜਿਹੜੇ ਹੁੰਦੇ ਨੇ ਨਾ, ਮਤਲਬ ਖੋਰ ਲੋਕ ਹੁੰਦੇ ਨੇ, ਇਹ ਆਪਣੇ ਤੱਕ ਮਤਲਬ ਰੱਖਦੇ ਨੇ, ਕੌਮ ਲਈ ਕਰਦੇ ਨੇ ਕੁਝ ਤੇ ਇਹ ਅਣਖੀ ਸੂਰਮੇ ਕਰਦੇ ਨੇ। ਅੱਜ ਇਹਨਾਂ ਨੂੰ ਜਿੰਨਾ ਚਿਰ ਇਹ ਸਾਨੂੰ ਇਨਸਾਫ ਨਹੀਂ ਮਿਲਦਾ, ਜਿੰਨਾ ਚਿਰ ਜੇਲ੍ਹ ਤੋਂ ਬਾਹਰ ਨਹੀਂ ਆਉਂਦੇ, ਉਹਨਾਂ ਚਿਰ ਇਹ ਮੋਰਚਾ ਇਦਾਂ ਹੀ ਚੱਲਦਾ ਰਹਿਣਾ, ਇਦਾਂ ਹੀ। ਸਰਕਾਰੇ ਤੇਰੇ ਕੰਨ ਤੇ ਜੂ ਨਹੀਂ ਸਰਕਦੀ। ਇਹ ਤੈਨੂੰ ਫਿਕਰ ਪਿਆ ਏ ਕਾਦੇ ਵਾਸਤੇ ਵੀ ਸਾਡਾ ਬੋਰੀ ਬਿਸਤਰਾ ਕਿਤੇ ਗੋਲ ਨਾ ਹੋ ਜਾਵੇ। ਇਹ ਆਪਣੇ ਬੋਰੀ ਬਿਸਤਰੇ ਦਾ ਕਰਕੇ ਨਾ ਅੱਜ ਇਹਨਾਂ ਨੂੰ ਖਤਰਾ ਪਿਆ ਏ। ਤਾਂ ਹੀ ਤੇ ਡਕੈਤ ਸਾਹਿਬ ਕਹਿ ਗਏ ਨੇ, ਤੁਸੀਂ ਸੁਣਦੇ ਹਟੇ ਹੋ ਬਈ, ਕਹਿੰਦੇ ਸਾਨੂੰ ਪਹਿਲਾਂ ਇਹ ਜਿਹੜਾ ਦੱਸੋ ਵਿਸ਼ਵਾਸ ਦਿਵਾਓ ਵੀ ਕੀ ਇਹ ਸ਼ਾਂਤੀ ਬਣਾਈ ਰੱਖਣਗੇ, ਬਣਾਈ ਰਹੂਗੀ ਸ਼ਾਂਤੀ। ਇਹਨਾਂ ਪੁੱਛੇ ਸ਼ਾਂਤੀ ਤੇ ਭੰਗ ਤੁਸੀਂ ਕਰਦੇ ਹੋ, ਤੁਸੀਂ ਸ਼ਾਂਤੀ ਭੰਗ ਕੀਤੀ ਹੈ, ਤੁਸੀਂ ਕਰਦੇ ਹੋ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅੱਜ ਵੀ ਇਹਨਾਂ ਦੀ ਅੱਖਾਂ ਵਿੱਚ ਤਾਂ ਹੀ ਰੜਕਦੇ ਨੇ ਕਿਉਂਕਿ ਸੱਚੀਆਂ ਗੱਲਾਂ ਕਰਨ ਵਾਲਾ ਹਮੇਸ਼ਾ ਅੱਖਾਂ ਵਿੱਚ ਰੜਕਦਾ ਏ। ਅੱਜ ਵੀ ਕਿਤੇ ਸੰਤਾਂ ਦੀ ਤਸਵੀਰ ਲੱਗੀ ਹੋਵੇ, ਇਹ ਗਦਾਰ ਲੰਘ ਰਹੇ ਹੁਣ ਗੱਡੀ ਲੈ ਕੇ ਤੇ ਡਰਾਈਵਰ ਨੂੰ ਕਹਿਣਗੇ ਤਸਵੀਰ ਭਿੰਡਰਾਂ ਵਾਲੇ ਬਾਬੇ ਦੀ ਕੰਧ ਤੇ ਲੱਗੀ, ਆਪਾਂ ਨੂੰ ਕੀ ਕਹਿੰਦਾ? ਕਹਿੰਦਾ ਕਾਕਾ ਬਾਬੇ ਦੇ ਹੱਥ ਵਿੱਚ ਤੀਰ ਫੜਿਆ, ਸਾਡੀਆਂ ਅੱਖਾਂ ਵਿੱਚ ਰੜਕਦਾ ਏ। ਓਏ ਹਰ ਇੱਕ ਵੈਰੀ ਦੀ ਅੱਖ ਵਿੱਚ ਰੜਕਦਾ ਏ, ਭਾਵੇਂ ਤੁਰ ਗਿਆ ਤੇਰਾ ਸਰੀਰ ਬਾਬਾ। ਫੋਟੋ ਦੇਖਣਾ ਦਿਲ ਨੂੰ ਚੈਨ ਆਵੇ, ਪੈਂਦੇ ਵਿੱਚ ਕਲੇਜੇ ਦੇ ਚੀਰ ਬਾਬਾ ਹਰ ਇੱਕ ਵੈਰੀ ਦੀ ਅੱਖ ਵਿੱਚ ਚੁਭਦਾ ਏ, ਤੇਰੇ ਹੱਥ ਵਿੱਚ ਤਿੱਖਾ ਤੀਰ ਬਾਬਾ। ਦੇਖ ਦੇਖ ਤੜਫਦੇ ਵੈਰੀ ਦਿਲਾਂ ਨੂੰ ਤੇ ਡੋਬ ਪਾਵਦੀ ਤੇਰੀ ਤਸਵੀਰ ਬਾਬਾ। ਲੰਡਨ ਵਿੱਚ ਡਵੈਰ ਨੂੰ ਮਾਰ ਕੇ ਤੇ ਊਧਮ ਸਿੰਘ ਸੂਰਮਤਾਈ ਦਾ ਅੰਤ ਕਰ ਗਿਆ। ਲਛਮਣ ਸਿੰਘ ਨੇ ਖੂਨ ਦੇ ਨਾਲ ਧੋਤੇ ਉਹ ਜਿਹੜੇ ਜ਼ੁਲਮ ਨੂੰ ਮਹੰਤ ਕਰ ਗਿਆ। ਕੌਮ ਲਈ ਕੁਰਬਾਨੀ ਕੋਈ ਕਰੇ ਵਿਰਲਾ ਜੋ ਜਰਨੈਲ ਸਿੰਘ ਭਿੰਡਰਾਂ ਦਾ ਸੰਤ ਕਰ ਗਿਆ। ਉੱਚੇ ਲੰਮੇ ਕੱਦ ਅਤੇ ਉੱਚੇ ਲੰਮੇ ਕੱਦ ਅਤੇ ਕਹਿਰੇ ਜੈ ਸਰੀਰ ਵਾਲਾ, ਉੱਚੇ ਲੰਮੇ ਕੱਦ ਅਤੇ ਕਹਿਰੇ ਜੈ ਸਰੀਰ ਵਾਲਾ, ਸ਼ੇਰ ਜਿਹਾ ਦਾਬਾ ਜੀ ਨੂੰ ਤੀਰ ਵਾਲਾ। ਬਾਬਾ ਕਹਿੰਦੇ ਉੱਚੀ ਸੁੱਚੀ ਸੋਚ ਜਿਹਦੀ ਅਣਖੀ ਮਰਦ ਸੂਰਾ, ਮੰਤਰੀ ਸਲਾਹਾਂ ਲੈਣ ਸੀ ਜਿਹਦੇ ਕੋਲ ਆਣ ਬਹਿੰਦੇ। ਅਮਰੀਕ ਸਿੰਘ 18 ਸਿੰਘ ਰਹਿਣ ਸੱਜੇ ਖੱਬੇ, ਟੌਰ ਦੇਖ ਜ਼ਾਲਮਾਂ ਦੇ ਕਾਲਜ 'ਚ ਹੌਲ ਪੈਂਦੇ। ਬੱਬਰ ਸ਼ੇਰਾਂ ਦੀ ਇੰਨੀ ਫੌਜ ਜਿਹਦੇ ਨਾਲ ਰਹਿੰਦੀ, ਇੰਦਰਾ ਬੀਬੀ ਦੇ ਕੋਲ ਜਾ ਕੇ ਉਹਦਾ ਨਾਮ ਲੈਂਦੇ। ਆਪਣੇ ਗਦਾਰ ਬਣੇ ਧੋਖਾ ਦੇ ਕੇ ਹਰ ਵੇਲੇ, ਤਾਂ ਹੀ ਅਸੀਂ ਆਏ ਸਰਕਾਰਾਂ ਮੂਰੇ ਸਦਾ ਢੈਂਦੇ। ਕੋਮਲ ਸ਼ਾਹ ਕੋਟੀ ਭਿੰਡਰਾਂ ਵਾਲਾ ਜਰਨੈਲ ਸਿੰਘ ਹੁੰਦਾ ਜੇ ਅੱਜ ਤੇ ਹੱਕ ਸਦਾ ਜਿੰਦਾ ਬਾਦ ਰਹਿੰਦੇ। ਇਹ ਮੋਰਚਾ ਉਹਨਾਂ ਚਿਰ ਚੱਲਦਾ ਰਹਿਣਾ ਏ ਜਿੰਨਾ ਚਿਰ ਬੰਦੀ ਸਿੰਘ ਬਾਹਰ ਨਹੀਂ ਆਏ। ਇਹ ਸਰਕਾਰੇ ਯਾਦ ਰੱਖੇ, ਇਹ ਸਿੰਘ
ਸਿੰਘ ਉੱਠਣ ਵਾਲੇ ਨਹੀਂ, ਤੇਰੇ ਮਨ 'ਚ ਹੋਏਗਾ ਕਿ ਸ਼ਾਇਦ 2-4 ਦਿਨ ਬਾਅਦ ਮੋਰਚਾ ਫਤਿਹ ਹੋ ਜਾਏਗਾ, ਉੱਠ ਕੇ ਚਲੇ ਜਾਣਗੇ। ਜਿੰਨਾ ਚਿਰ ਸਾਡੇ ਵੀਰ ਭਰਾ ਰਿਹਾ ਨਹੀਂ ਹੁੰਦੇ ਉਹਨਾਂ ਚਿਰ ਮੋਰਚਾ ਇੰਜ ਹੀ ਚੱਲਦਾ ਰਹੇਗਾ। ਇਹ ਲੋਹੀਆਂ ਵਾਲੀਆਂ ਬੀਬੀਆਂ ਤੇ ਦਾਸ ਗੁਰਦੇਵ ਸਿੰਘ ਕੋਮਲ ਸ਼ਾਹਕੋਟੀ ਦੀ ਕਲਮ ਤੋਂ ਲਿਖੀਆਂ ਸਤਰਾਂ ਹੈ ਇੰਜ ਸੁਣੋ। ਤਾਂ ਹੀ ਫਤਿਹ ਹੁੰਦੇ ਨੇ ਜੇ ਇਕੱਠ ਹੋਵੇ, ਏਕਾ ਹੋਵੇ। ਜਿਹੜੇ ਘਰਾਂ ਵਿੱਚ ਬੈਠੇ ਮਾਧਿਅਮ ਦੇ ਰਾਹੀਂ ਸੁਣਦੇ ਨੇ
ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਮੋਰਚੇ ਵਿੱਚ ਪਹੁੰਚੋ। ਇਹ ਸਿੰਘ ਕਾਰਜ ਫਤਿਹ ਹੁੰਦੇ ਨੇ, ਉਹ ਘਰ ਤਰੱਕੀਆਂ ਕਰ ਜਾਂਦੇ ਜਿੱਥੇ ਵੱਜੀ ਇਤਫਾਕ ਦੀ ਗੰਢ ਹੋਵੇ। ਜਿਹੜੇ ਅਜੇ ਘਰਾਂ ਵਿੱਚ ਬੈਠੇ ਨੇ ਉਹ ਵਹੀਰਾ ਘੱਟ ਕੇ ਇਹ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੋਰਚੇ ਵਿੱਚ ਪਹੁੰਚੋ। ਤੁਸੀਂ ਵੀ ਮੋਰਚੇ ਵਿੱਚ ਸਾਰੇ। ਤੇ ਇਹ ਭਾਈ ਜਗਤਾਰ ਸਿੰਘ ਹਵਾਰੇ ਵਰਗੇ ਸੂਰਬੀਰ ਅਣਖੀ ਯੋਧੇ, ਇਹਨਾਂ ਨੇ ਆਪਣੀ ਖਾਤਰ ਨਹੀਂ, ਇਹ ਸੁੱਖ ਵਾਰੇ ਤੁਹਾਡੀ ਖਾਤਰ ਸੁੱਖ ਵਾਰ ਦਿੱਤੇ। ਸਾਰਾ ਕੁਝ ਇਹਨਾਂ ਨੇ ਕੁਰਬਾਨ ਕਰ ਦਿੱਤਾ ਤੁਹਾਡੀ ਖਾਤਰ, ਕਿਉਂਕਿ ਅੱਜ ਇਹਨਾਂ ਨੂੰ 30-32 ਸਾਲ ਹੋ ਗਏ ਜੇਲ੍ਹਾਂ ਵਿੱਚ ਡੱਕਿਆ ਹੋਇਆ। ਤੇ ਅੱਜ ਜੇ ਆਪਾਂ ਅੱਜ ਵੀ ਇਹਨਾਂ ਦਾ ਨਾਂ ਸਾਥ ਦਿੱਤਾ ਤੇ ਫੇ ਮੈਂ ਕਹਿੰਦਾ ਫੇ ਉਹ ਦਿਨ ਦੂਰ ਨਹੀਂ ਜਦੋਂ ਆਪਾਂ ਕਹਿੰਦੇ ਕਿ ਸਾਡੇ ਗਲ ਦੇ ਵਿੱਚ ਗੁਲਾਮੀ ਦੀਆਂ ਜੰਜੀਰਾਂ ਪਈਆਂ ਨੇ। ਜੰਜੀਰਾਂ, ਇਹ ਜੰਜੀਰਾਂ ਅਸੀਂ ਆਪ ਪਵਾਉਣੇ ਆ ਗਲ ਦੇ ਵਿੱਚ। ਸੋ ਅੱਜ ਸਾਨੂੰ ਲੋੜ ਹੈ ਇਹ ਮੋਰਚੇ ਦਾ ਸਾਥ ਦੇਣ ਦੀ। ਮੈਂ ਗੱਲ ਕਰ ਰਿਹਾ ਸਾਂ ਵੀ ਸੰਤਾਂ ਦੀਆਂ ਗੱਲਾਂ ਇਹ ਤਾਂ ਹੀ ਸਾਨੂੰ ਸੱਚੀਆਂ ਜਿਹੜੀਆਂ ਕੌੜੀਆਂ ਲੱਗਦੀਆਂ ਨੇ, ਕੌੜੀਆਂ, ਕਿਉਂਕਿ ਸੰਤਾਂ ਦੇ ਕੋਲ ਜੇ ਤੇ ਕੋਈ ਪਿਆਰ ਨਾਲ ਸਤਿਕਾਰ ਨਾਲ ਆਉਂਦਾ ਸੀ ਤੇ ਸਤਿਕਾਰ ਕਰਦੇ ਸੀ। ਜੇ ਕੋਈ ਐਵੇਂ 3-5 ਕਰਨ ਵਾਲਾ ਦੁੱਕੀ ਤਿੱਕੀ ਆਉਂਦਾ ਸੀ ਤੇ ਫਿਰ ਦੂਜਾ ਤਰੀਕਾ ਵੀ ਹੈਗਾ ਸੀ। ਤੇ ਇਦਾਂ ਹੀ ਆ ਜਿਹੜਾ ਹੁਣ ਆਪਣਾ ਕਦਰ ਕਰਦਾ ਉਹਦੀ ਕਦਰ ਕਰੋ, ਜਿਹੜਾ ਕਰੇ ਕਦਰ 1000 ਗੁਣਾ ਕਰੋ ਉਹਦੀ, ਜਿਹੜਾ ਕਰੇ ਕਦਰ 1000 ਗੁਣਾ ਕਰੋ ਉਹਦੀ। ਬੇਕਦਰਿਆ ਤੋਂ ਆਪ ਪਾਸਾ ਵੱਟ ਲਈਦਾ। ਜੇ ਕੋਈ ਕਰੇ ਨਜ਼ਰ ਅੰਦਾਜ਼ ਦੇਖੋ ਉਹਨੂੰ ਵੀ ਨਾ ਲਾਈਕ ਤੇ ਕਮੈਂਟ ਉਹਨੂੰ ਕਦੇ ਵੀ ਨਹੀਂ ਦੇਈਦਾ। ਹੋਵੇ ਜੇ ਕੋਈ ਵੱਡਾ ਘਰ ਆਪਣੇ ਰਵੇ, ਦੁੱਕੀ ਤਿੱਕੀਆਂ ਦਾ ਐਵੇਂ ਰੋਬ ਲਈਓ ਸਹੀ ਦਾ। ਐਵੇਂ ਜੇ ਕੋਈ ਬਹੁਤਾ ਹੀ ਨਜਾਇਜ਼ ਸਿਰ ਚੜੀ ਜਾਵੇ ਇੱਟ ਦਾ ਜਵਾਬ ਫਿਰ ਪੱਥਰ ਨਾ ਦੇਈਦਾ। ਬਣਦੇ ਗੁਣੀ ਕਈ ਕਲਾਵਾਨ ਵਿਦਵਾਨ ਐਵੇਂ ਜਾਣਦੇ ਆ ਸਭ ਪਰ ਮਾੜਾ ਨਹੀਂਓ ਕਹੀਦਾ। ਕੋਮਲ ਸ਼ਾਹ ਕੋਟੀ ਸਾਹਿਬ ਹੱਥ ਵਡਿਆਈਆਂ ਸਭੇ ਬੋਲੀਏ ਨਾ ਕੌੜਾ ਉਹਦੀ ਰਜਾ ਵਿੱਚ ਰਹੀਦਾ। ਇਸ ਕਰਕੇ ਨਿਮਰਤਾ ਵੀ ਜ਼ਰੂਰੀ ਏ। ਮਾਣ ਨਾ ਕਰੀਏ ਰੱਬ ਤੋਂ ਡਰਨਾ ਚੰਗਾ ਏ। ਆਕੜ ਤੇ ਹੰਕਾਰ ਬੰਦੇ ਨੂੰ ਖਾ ਜਾਂਦੇ। ਅੱਤ ਖੁਦਾ ਦਾ ਵੈਰ ਬੜਾ ਹੀ ਮਾੜਾ ਏ। ਚੰਗਿਆਂ ਤੋਂ ਵੀ ਮਾੜੇ ਦਿਨ ਕਦੇ ਆ ਜਾਂਦੇ। ਜ਼ਿੰਦਗੀ ਦੇ ਵਿੱਚ ਠੋਕਰਾਂ ਖਾ ਕੇ ਅਕਲ ਆਉਂਦੀ। ਹਾਲਾਤ ਸਮੇਂ ਦੇ ਬਹੁਤਾ ਕੁਝ ਸਿਖਾ ਜਾਂਦੇ। ਤਿੱਖੀਆਂ ਤੇ ਮਿੱਠੀਆਂ ਛੁਰੀਆਂ ਤੋਂ ਰਾਹ ਬਚ ਕੇ ਘਰ ਦੇ ਭੇਤੀ ਹੋ ਕੇ ਲੰਕਾ ਢਾ ਜਾਂਦੇ। ਕੌੜੇ ਬੰਦੇ ਬੜੇ ਸਾਫ਼ ਦਿਲ ਹੁੰਦੇ ਨੇ, ਸੱਚੀਆਂ ਗੱਲਾਂ ਮੂੰਹ ਤੇ ਆਖ ਸੁਣਾ ਜਾਂਦੇ। ਕੋਮਲ ਸ਼ਾਹ ਕੋਟੀ ਵੇ ਸਮਝੇ ਨਾ ਸਮਝਣ ਤੇ ਅਕਲਾਂ ਵਾਲੇ ਵੱਖਰੇ ਪੂਰਨੇ ਪਾ ਜਾਂਦੇ। ਜਿੱਦਾਂ ਇਹ ਬੰਦੀ ਸਿੰਘਾਂ ਨੇ ਵੱਖਰੇ ਪੂਰਨੇ ਪਾਏ ਸੀ ਵੱਖਰੇ, ਤਾਂ ਹੀ ਅੱਜ ਦੁਨੀਆ ਇਹਨਾਂ ਨੂੰ ਯਾਦ ਕਰਦੀ ਏ। ਤਾਂ ਹੀ ਇਹ ਬਹਾਦਰ ਸਿੰਘਾਂ ਦੀਆਂ ਵਾਰਾਂ ਗਾਈਆਂ ਜਾਂਦੀਆਂ ਨੇ। ਬਈ ਆਓ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤੇ ਜਗਤਾਰ ਸਿੰਘ ਹਵਾਰੇ ਦੀ ਦਾਸ ਦੀ ਕਲਮ ਤੋਂ ਲਿਖੀ ਸਾਂਝੀ ਕਵਿਤਾ ਦਾਸ ਗੁਰਦੇਵ ਸਿੰਘ ਕੋਮਲ ਸ਼ਾਹ ਕੋਟੀ ਦੇ ਢਾਡੀ ਜਥੇ ਦੀ ਜ਼ਬਾਨੀ ਇੰਜ ਸਰਵਣ ਕਰੋ। ਅੱਜ ਪੰਥ ਨੂੰ ਹੈ ਲੋੜਾ ਹੋਰ ਪੂਰੀਆਂ ਨਾ ਥੋੜੀ ਦਾ ਵੀ ਖੰਗਦਾ ਨਾ ਕਦੇ ਕਿਤੇ ਜੇਲ੍ਹ ਵਿੱਚ ਦੇ ਬੈਠਾ ਹੁੰਦਾ ਨਾ ਹਵਾਰਾ। ਦੁੱਕੀ ਤਿੱਕੀ ਨਹੀਂ ਸੀ ਰਹਿਣੀ ਅੱਜ ਪਿੰਡਰਾਂ ਦਾ ਸ਼ੇਰ ਕਿਤੇ ਆ ਜਾਏ ਦੁਬਾਰਾ। ਦੁੱਕੀ ਤਿੱਕੀ ਨਹੀਂ ਸੀ ਰਹਿਣੀ ਅੱਜ ਪਿੰਡਰਾਂ ਦਾ ਸ਼ੇਰ ਕਿਤੇ ਆ ਜਾਵੇ ਦੁਬਾਰਾ। ਪੰਥ ਦੀ ਬੇਅਦਬੀ ਜੋ ਹੋ ਰਹੀ ਯਾਦ ਕਰ ਕੌਮੇ ਉਹਨਾਂ ਸ਼ੇਰਾਂ ਨੂੰ ਹੈ ਰੋ ਰਹੀ। ਗ੍ਰੰਥ ਤੇ ਪੰਥ ਦੀ ਬੇਅਦਬੀ ਜੋ ਹੋ ਰਹੀ ਯਾਦ
ਤੇ ਬਾਜਾ ਬਾਲੜੇ ਦੀ ਬੜੀ ਮੇਰ ਸੀ ਲੜੇ ਦੀ ਬੜੀ ਮੇਰ ਸੀ ਜ਼ਾਲਮਾਂ ਨੂੰ ਸੋਧਣ ਨਹੀਂ ਲਾਉਂਦਾ ਨਹੀਂ ਉਹ ਦੇਰ ਸੀ ਮੰਨਦਾ ਨਾ ਹਾਲ ਸੀ ਬੁੱਢੇ ਦੁਆਰਾ ਟਿੱਕੀ ਲਈ ਸਿਰਾਣੀ ਅੱਜ ਪਿੰਡਰਾਂ ਦਾ ਸ਼ੇਰ ਕਿਤੇ ਆ ਜਾਏ ਦੁਬਾਰਾ। ਭਾਈ ਸਾਹਿਬ ਕਹਿੰਦੇ ਨੇ ਵੀ ਇੱਕ ਦੋ ਕਵਿਤਾਵਾਂ ਹੋਰ ਤੁਸੀਂ ਕੋਮਲ ਸਾਹਿਬ ਕਹਿਣੀਆਂ ਤੇ ਸਾਡੇ ਕੋਲ ਹਜੂਰੀ ਰਾਗੀ ਭਾਈ ਦਰਬਾਰ ਸਾਹਿਬ ਉਹਨਾਂ ਨੂੰ ਕੋਈ ਮੈਸੇਜ ਦੇਣਾ 2 ਮਿੰਟ ਦਾ। ਉਸ ਤੋਂ ਬਾਅਦ ਫਿਰ 2 ਕਵਿਤਾ ਆਪ ਜੀ ਦੇ ਸਨਮੁਖ ਢਾਡੀ ਜੱਥਾ ਰੱਖੇਗਾ। ਸੋ ਉਹਨੇ ਚਿਰ ਵਾਸਤੇ ਸੈਕਟਰੀ ਸਾਹਿਬਾਨ ਅਗਲਾ ਆਪਣਾ ਵਿਚਾਰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਧੰਨਵਾਦੀ ਹਾਂ, ਸਾਡੇ ਕੋਲੇ ਸ਼੍ਰੀ ਦਰਬਾਰ ਸਾਹਿਬ ਜੀ ਦੇ ਹਜੂਰੀ ਰਾਗੀ ਭਾਈ ਓਂਕਾਰ ਸਿੰਘ ਜੀ ਉਹ ਇੱਥੇ ਆਪਣੇ ਜਥੇ ਨਾਲ ਪਹੁੰਚੇ ਨੇ। ਇਹਨਾਂ ਵੱਲੋਂ ਜਾਣਕਾਰੀ ਵੀ ਦਿੱਤੀ ਗਈ ਹੈ ਜਿਹੜੀ ਸ਼੍ਰੀ ਦਰਬਾਰ ਸਾਹਿਬ ਦੀ ਰਾਗੀ ਸਭਾ ਸ਼੍ਰੀ ਅੰਮ੍ਰਿਤਸਰ ਉਹ ਸਾਰੀ ਰਾਗੀ ਸਭਾ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਅਸੀਂ ਕੌਮੀ ਇਨਸਾਫ ਮੋਰਚੇ ਦਾ ਸਮਰਥਨ ਕਰਦੇ ਹਾਂ ਤੇ ਬੰਦੀ ਸਿੰਘਾਂ ਦੀ ਜਦੋਂ ਤੱਕ ਰਿਹਾਈ ਨਹੀਂ ਹੁੰਦੀ, ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਹੁੰਦੀਆਂ, ਅਸੀਂ ਇੱਥੇ ਲਗਾਤਾਰ ਹਾਜ਼ਰੀਆਂ ਭਰਦੇ ਰਵਾਂਗੇ। ਸਤਿ ਸ੍ਰੀ ਅਕਾਲ। ਸੋ ਹੁਣ ਰਾਗੀ ਸਭਾ ਵੱਲੋਂ ਕੁਛ ਕੁ ਦੇਰ ਲਈ ਭਾਈ ਓਂਕਾਰ ਸਿੰਘ ਜੀ ਆਪਣੇ ਵਿਚਾਰ ਰੱਖਣਗੇ। ਸੋ ਮੇਰੀ ਬੇਨਤੀ ਹੈ ਭਾਈ ਓਂਕਾਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਕੇ ਫਤਿਹ ਬੁਲਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਆਪਣੀਆਂ ਭੈਣਾਂ ਕੋਲੋਂ ਖਿਮਾ ਮੰਗੀ ਹੈ ਬਈ ਕੀਰਤਨ ਰੋਕ ਕੇ ਮੈਂ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨੇ, ਕਿਉਂਕਿ ਦਾਸ ਨੇ ਅੱਗੇ ਦਿੱਲੀ ਕੀਰਤਨ ਤੇ ਜਾਣਾ ਸੀ ਤੇ ਬਹੁਤ ਸਾਰੇ ਸਾਡੇ ਕੀਰਤਨੀਆਂ ਵੀਰ ਜਿਨ੍ਹਾਂ ਨੇ ਗੁਰਦੁਆਰਾ ਅੰਬ ਸਾਹਿਬ ਵਿਖੇ ਹਾਜ਼ਰੀ ਭਰਨੀ ਹੈ, ਜਿਨ੍ਹਾਂ ਦੇ ਵਿੱਚ ਦਾਸ ਵੀ ਉੱਥੋਂ ਹੀ ਕੀਰਤਨ ਕਰਕੇ ਇੱਧਰ ਆਇਆ, ਕਿਉਂਕਿ ਤੁਹਾਡਾ ਪਿਆਰ ਹੈ ਕੀਰਤਨੀਆਂ ਨਾਲ, ਸ੍ਰੀ ਦਰਬਾਰ ਸਾਹਿਬ ਦੇ ਸਾਰੇ ਕੀਰਤਨੀਆਂ ਨਾਲ ਤੁਸੀਂ ਸਾਰੇ ਪਿਆਰ ਕਰਦੇ ਹੋ। ਜਿੰਨੇ ਵੀ ਮੋਰਚੇ ਲੱਗੇ, ਤੁਹਾਨੂੰ ਸੱਚ ਦਸੀਏ ਵੀ ਜਦੋਂ ਦਾ ਇਹ ਮੋਰਚਾ ਲੱਗਾ ਇਹਨਾਂ ਬੰਦੀ ਸਿੰਘਾਂ ਦੀ ਰਿਹਾਈ ਵਾਲਾ, ਹਰ ਕੀਰਤਨੀਆਂ ਦੀ ਇੱਕ ਕੋਸ਼ਿਸ਼ ਹੈ ਵੀ ਆਪਾਂ ਉੱਥੇ ਚੱਲੀਏ, ਕਿਉਂਕਿ ਸ੍ਰੀ ਦਰਬਾਰ ਸਾਹਿਬ ਦੇ ਕੀਰਤਨੀਆਂ ਨੂੰ ਤੁਸੀਂ ਪਿਆਰ ਇੰਨਾ ਕਰਦੇ ਹੋ, ਕਿਉਂਕਿ ਇਹਨਾਂ ਦੇ ਇਕੱਠੇ ਹੋਣਾ ਬੜਾ ਮੁਸ਼ਕਲ ਹੋ ਜਾਂਦਾ, ਕਿਉਂਕਿ ਕੋਈ ਕਿਤੇ ਕੀਰਤਨ ਤੇ ਬੈਠਾ, ਕੋਈ ਕਿਤੇ ਬੈਠਾ, ਤੇ ਕਈ ਮੇਰੇ ਵੀਰ ਅੱਜ ਆਏ ਨੇ, ਕਈਆਂ ਨੇ ਕੱਲ ਵੀ ਆਉਣਾ ਤੁਹਾਡੇ ਕੋਲ, ਤੇ ਇੱਕ ਅਸੀਂ ਸਾਂਝਾ ਜਥਾ ਲੈ ਕੇ ਆਵਾਂਗੇ ਤਕਰੀਬਨ 6 ਜਾਂ 7 ਤਰੀਕ ਨੂੰ, ਜਿਹੜੀ ਵੀ ਡੇਟ ਰਾਗੀ ਸਿੰਘਾਂ ਦੀ ਬਣੇਗੀ। ਤੇ ਮੈਂ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ ਬਈ ਇਸ ਮੋਰਚੇ ਦੇ ਵਿੱਚ ਪਹੁੰਚਣ ਵਾਸਤੇ ਬਾਰ-ਬਾਰ ਕਹਿਣਾ ਪਵੇ, ਇਹ ਬੜੀ ਮਾੜੀ ਗੱਲ, ਸਾਨੂੰ ਦੁਖਦਾਈ ਗੱਲ ਹੈ ਬਈ ਜਿਨ੍ਹਾਂ ਨੇ ਜਵਾਨੀਆਂ ਸਾਡੇ ਵਾਸਤੇ ਜੇਲ੍ਹਾਂ ਵਿੱਚ ਕੱਟ ਦਿੱਤੀਆਂ ਨੇ, ਕੌਮ ਨੂੰ ਉਹਨਾਂ ਦੀ ਦੇਣ ਹੈ ਤੇ ਕੌਮ ਨੂੰ ਆਵਾਜ਼ਾਂ ਮਾਰ-ਮਾਰ ਕੇ ਇਕੱਠਾ ਕਰਨਾ ਪੈ ਰਿਹਾ ਹੈ। ਸੰਗਤ ਜੀ ਅੱਜ ਵੀ ਘਰਾਂ ਦੇ ਵਿੱਚ ਬੈਠੇ ਸੋਚੀ ਜਾਂਦੇ ਆਪਾਂ ਕਿ ਵੀ ਉੱਥੇ ਜਾਣਾ ਕਿ ਨਹੀਂ ਜਾਣਾ। ਸਾਡਾ ਤੇ ਫਰਜ਼ ਬਣਦਾ ਹੈ ਤੇ ਅਸੀਂ ਇੱਥੇ ਪਹੁੰਚੇ ਹਾਂ ਤੇ ਅਗਾਂਹ ਵੀ ਪਹੁੰਚਦੇ ਰਵਾਂਗੇ ਜਦੋਂ ਤੱਕ ਕਿ ਮੋਰਚਾ ਫਤਿਹ ਨਹੀਂ ਹੋ ਜਾਂਦਾ। ਵਾਹਿਗੁਰੂ ਕਿਰਪਾ ਕਰੇ। ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਵੀ ਕਰਦੇ ਹਾਂ ਤੇ ਜੋ ਸਾਡੀ ਸੇਵਾ ਪੰਥ ਵੱਲੋਂ ਲੱਗੀ ਉਹ ਸੇਵਾ ਇੱਥੇ ਆ ਕੇ ਨਿਭਾਉਂਦੇ ਵੀ ਰਵਾਂਗੇ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿੱਥੋਂ ਤੱਕ ਵੀ ਸੰਗਤ ਸੁਣ ਰਹੀ ਹੈ, ਜਿਹੜੀ ਬੈਠੀ ਹੈ ਤੇ ਜਿਹੜੀ ਟੀਵੀ ਦੇ ਮਾਧਿਅਮ ਰਾਹੀਂ, ਫੇਸਬੁੱਕ ਰਾਹੀਂ, ਫੋਨਾਂ ਰਾਹੀਂ ਸੁਣ ਰਹੇ ਹੋ, ਮੈਂ ਬੇਨਤੀ ਕਰਦਾ ਵੀ 6 ਜਾਂ 7 ਤਰੀਕ ਨੂੰ ਜਿਹੜੀ ਵੀ ਡੇਟ ਸਾਰੇ ਕੀਰਤਨੀਆਂ ਵੱਲੋਂ ਦੱਸੀ ਜਾਏਗੀ, ਸ਼੍ਰੋਮਣੀ ਰਾਗੀ ਸਭਾ ਦੇ ਸਾਰੇ ਕੀਰਤਨੀਆਂ ਦਰਬਾਰ ਸਾਹਿਬ ਦੇ, ਉਹ ਮੈਂ ਵੀਰਾਂ ਨੂੰ ਜ਼ਰੂਰ ਦੱਸਾਂਗਾ ਤੇ ਇੱਕ ਦਿਨ ਪਹਿਲਾਂ ਤੁਹਾਨੂੰ ਦੱਸ ਦੇਣਗੇ। ਤੁਸੀਂ ਸਾਰੇ ਇੱਥੇ ਪਹੁੰਚ ਕੇ ਨਾਲੇ ਕੋਸ਼ਿਸ਼ ਕਰਾਂਗੇ ਕੀਰਤਨ ਦਾ ਵੀ ਆਨੰਦ ਮਾਣਿਓ ਤੇ ਨਾਲੇ ਰਾਗੀ ਸਿੰਘਾਂ ਨੂੰ ਅਸੀਸ ਵੀ ਦਿਓ, ਨਾਲੇ ਮਿਲ ਕਰਕੇ ਸਾਰੇ ਗੁਰੂ ਸਾਹਿਬ ਅੱਗੇ ਵੀ ਅਰਦਾਸ ਕਰਾਂ ਕਿ ਮਾਲਕ ਜੀ ਤੁਹਾਡੇ ਤੋਂ ਸਾਨੂੰ ਇਨਸਾਫ ਦੀ ਉਮੀਦ ਆ,
ਪੰਥ ਖਾਲਸਾ ਕਿਸੇ ਤੋਂ ਉਮੀਦ ਨਹੀਂ ਕਰਦਾ। ਪੰਥ ਖਾਲਸੇ ਦੀ ਉਮੀਦ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਧੰਨ ਗੁਰੂ ਕਲਗੀਧਰ ਪਾਤਸ਼ਾਹ ਹੀ ਹੈ, ਜਿਨ੍ਹਾਂ ਨੇ ਸਦਾ ਹੀ ਸਾਨੂੰ ਇਨਸਾਫ ਦਿੱਤਾ ਹੈ ਤੇ ਅੱਗੇ ਵੀ ਦੇਣਗੇ। ਸਾਡੇ ਕੌਮ ਦੇ ਯੋਧੇ, ਉਹਨਾਂ ਨੂੰ ਰਿਹਾਈ ਸਤਿਗੁਰੂ ਜੀ ਨੇ ਦੇਣੀ ਹੈ ਤੇ ਆਪਾਂ ਉਸੇ ਦਾ ਓਟ ਆਸਰਾ ਲੈ ਕੇ ਇੱਥੇ ਬੈਠੇ ਹਾਂ। ਵਾਹਿਗੁਰੂ ਜੀ ਜ਼ਰੂਰ ਫਤਿਹ ਕਰਨਗੇ, ਸਾਨੂੰ ਇਹ ਭਰੋਸਾ ਹੈ। ਸੋ ਸੰਗਤ ਜੀ, ਜਿਹੜੀ ਵੀ ਡੇਟ ਬਣੇਗੀ ਉਹ ਇੱਥੋਂ ਆਪ ਜੀ ਨੂੰ ਦੱਸ ਦਿੱਤੀ ਜਾਵੇਗੀ। ਸੋ ਮੇਰੀ ਤੇ ਆਉਣ ਵਾਲੇ ਕੀਰਤਨੀਆਂ ਦੀ, ਹੋਰ ਵੀ ਕੀਰਤਨੀ ਸਿੰਘ ਆਉਣੇ ਨੇ ਜਿਨ੍ਹਾਂ ਨੇ ਇੱਥੇ ਕੀਰਤਨ ਕਰਨਾ ਹੈ ਗੁਰਦੁਆਰਾ ਅੰਮ੍ਰਿਤ ਸਾਹਿਬ ਵਿਖੇ, ਉਹ ਤੁਹਾਡੇ ਦਰਸ਼ਨ ਦੀਦਾਰੇ ਮੈਨੂੰ ਲੱਗਦਾ ਜ਼ਰੂਰ ਕਰਨਗੇ। ਤੇ ਜਿਹੜੇ ਨਾ ਵੀ ਆ ਸਕੇ ਉਹ ਫਿਰ ਜਿਹੜੀ ਵੀ ਡੇਟ ਇੱਥੇ ਕਲੀਅਰ ਹੋਏਗੀ ਉਹ ਤੁਹਾਨੂੰ ਦੱਸ ਦਿੱਤੀ ਜਾਵੇਗੀ। ਸੋ ਮੇਰੀ ਹਾਜ਼ਰੀ ਪ੍ਰਵਾਨ ਕਰਿਆ ਜੇ। ਸਾਰੇ ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰਾਂ ਵੱਲੋਂ ਹੁਕਮ ਹੋਇਆ ਬਈ ਸ਼੍ਰੋਮਣੀ ਰਾਗੀ ਸਭਾ ਦੇ ਸਮੂਹ ਕੀਰਤਨੀਏ ਜਿਹੜੇ ਅੱਜ ਜਿਨ੍ਹਾਂ ਨੇ ਆਉਣਾ, ਕਈਆਂ ਨੇ ਕੱਲ੍ਹ ਆਉਣਾ ਤੇ ਕਈਆਂ ਨੇ ਪਰਸੋਂ ਆਉਣਾ, ਬਈ ਇਸ ਮੋਰਚੇ ਦੇ ਵਿੱਚੋਂ ਇਹ ਬੇਨਤੀ ਆਈ ਹੈ ਬਈ ਸਾਰੇ ਵੀਰਾਂ ਨੂੰ ਬਈ ਜਿਹਦੇ ਕੋਲ ਸਮਾਂ ਹੋਵੇ ਉਹ ਤੁਸੀਂ ਇੱਥੇ ਕੀਰਤਨ ਦੀ ਹਾਜ਼ਰੀ ਜ਼ਰੂਰ ਲਾ ਕੇ ਜਾਇਆ ਜੀ। ਤੇ ਮੈਂ ਵੀਰਾਂ ਨੂੰ ਕਹਿ ਕੇ ਵੀ ਜਾਵਾਂਗਾ ਚੁੱਕ ਕੇ ਇੱਥੇ ਲਾਇਆ ਕਰਨ, ਕਿਉਂਕਿ ਗੱਡੀ ਪਿੱਛੇ ਖੜੀ ਕਰਨੀ ਪੈਂਦੀ ਹੈ। ਤੇ ਮੈਂ ਵੀਰਾਂ ਅੱਗੇ ਬੇਨਤੀ ਕਰਦਾ, ਕੱਲ ਬਹੁਤ ਸਾਰੇ ਰਾਗੀ ਜਥੇ ਆਪਣੇ ਅੱਜ ਵੀ ਆਉਣੇ ਨੇ, ਸ਼ਾਮ ਤੱਕ ਕੱਲ ਵੀ ਆਉਣੇ ਨੇ। ਤੇ ਜਿਹੜੇ ਵੀਰਾਂ ਕੋਲ ਸਮਾਂ ਹੋਵੇ ਮੇਰੀ ਬੇਨਤੀ ਹੈ ਵੀ ਤੁਸੀਂ ਇੱਥੇ ਜ਼ਰੂਰ ਹਾਜ਼ਰੀ ਲਵਾ ਕੇ ਜਾਇਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਰਾਗੀ ਸਭਾ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ, ਤੇ ਇੱਥੇ ਮੋਰਚੇ ਨੂੰ ਸਮਰਥਨ ਦੇਣ ਪਹੁੰਚੇ ਭਾਈ ਓਂਕਾਰ ਸਿੰਘ ਜੀ ਜਿਹੜੇ ਹਜੂਰੀ ਰਾਗੀ ਨੇ ਸ਼੍ਰੀ ਦਰਬਾਰ ਸਾਹਿਬ ਦੇ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਫੇਰ ਸਾਡਾ ਵੀਰ ਢਾਡੀ ਜੱਥਾ ਜਿਹੜਾ ਚੱਲ ਰਿਹਾ ਸੀ, ਭਾਈ ਗੁਰਦੇਵ ਸਿੰਘ ਕੋਮਲ ਸ਼ਾਹਕੋਟੀ ਵਾਲੇ, ਸੋ ਧੰਨਵਾਦੀ ਓਂਕਾਰ ਸਿੰਘ ਜੀ ਦੇ ਜਿਹੜੇ ਰਾਗੀ ਸਭਾ ਦੇ ਮੁੱਖ ਸੇਵਾਦਾਰ ਵੀ ਨੇ। ਸੋ ਇਹਨਾਂ ਨੂੰ ਇਹ ਵੀ ਬੇਨਤੀ ਹੈ ਕਿ ਸਾਜ਼ਾਂ ਦੀ ਚਿੰਤਾ ਨਹੀਂ ਕਰਨੀ, ਗੱਡੀ ਸਿੱਧੇ ਪੰਡਾਲ ਤੱਕ ਲਿਆਉਣ ਦਾ ਸਾਡੇ ਕੋਲ ਇੰਤਜ਼ਾਮ ਹੈ। ਸਿਰਫ ਇਹ ਸਾਨੂੰ ਫੋਨ ਤੇ ਮੈਸੇਜ ਦੇ ਦੇਣ ਜਦੋਂ ਵੀ ਕੋਈ ਰਾਗੀ ਸਿੰਘ ਆਉਂਦਾ, ਅਸੀਂ ਇਹਦਾ ਇੰਤਜ਼ਾਮ ਕਰ ਲਵਾਂਗੇ। ਸੋ ਧੰਨਵਾਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਧੇ ਘੰਟੇ ਦਾ ਟਾਈਮ ਹੋਰ ਮਿਲਿਆ ਏ ਤੇ 2 ਕਵਿਤਾਵਾਂ ਆਪ ਜੀ ਦੇ ਸਨਮੁਖ ਕਰਾਂਗੇ। ਹੁਣ ਮੈਂ ਸਭ ਤੋਂ ਪਹਿਲਾਂ ਇੱਕ ਕਵਿਤਾ ਆਪ ਜੀ ਦੇ ਸਨਮੁਖ ਕਰਾਂਗਾ ਨਸ਼ਿਆਂ ਬਾਰੇ, ਕਿਉਂਕਿ ਜਦੋਂ ਆਏ ਸਾਂ ਭਾਈ ਸਾਹਿਬ ਮਿਲੇ ਰਸਤੇ ਦੇ ਵਿੱਚ, ਕਹਿੰਦੇ ਕੋਮਲ ਸਾਹਿਬ ਤੁਹਾਡਾ ਇੱਕ ਗੀਤ ਨਸ਼ਿਆਂ ਵਾਲਾ ਨੈਟ ਦੇ ਉੱਤੇ ਬਹੁਤ ਸੁਣਿਆ ਤੇ ਉਹ ਵੀ ਜ਼ਰੂਰ ਸੁਣਾ ਕੇ ਜਾਇਓ, ਤੇ ਭਿੰਡਰਾ ਵਾਲਾ ਵੀ ਗੀਤ ਸੁਣਾ ਕੇ ਜਾਇਓ। ਉਹ ਆਪ ਜੀ ਦੇ ਸਨਮੁਖ ਕੀਤਾ ਹੈ। ਤੇ ਨਸ਼ਿਆਂ ਦਾ ਇਹ ਜਿਹੜਾ 6ਵਾਂ ਦਰਿਆ ਵਗਿਆ ਹੈ ਨਾ ਪੰਜਾਬ ਦੇ ਵਿੱਚ, ਇਹਨੇ ਘਰਾਂ ਦੇ ਘਰ ਤਬਾਹ ਕਰਕੇ ਰੱਖ ਦਿੱਤੇ ਨੇ। ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਮਾਵਾਂ ਦੇ ਦਿਲ ਤੇ ਕੀ ਬੀਤਦੀ ਏ, ਉਹ ਜਿਨ੍ਹਾਂ ਦੇ ਪੁੱਤ ਚਿੱਟੇ ਚੰਦਰੇ ਨੇ ਖਾ ਲਏ, ਚਿੱਟੇ ਚੰਦਰੇ ਨੇ ਨਸ਼ਿਆਂ ਦੇ ਵਿੱਚ, ਜਿਨ੍ਹਾਂ ਦੇ ਪੁੱਤਾਂ ਦੀਆਂ ਜਵਾਨੀਆਂ ਰੁੜ ਗਈਆਂ, ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦੇ ਦਿਲ ਤੇ ਕੀ ਬੀਤਦੀ ਏ। ਇਹ ਸਰਕਾਰਾਂ ਨੇ ਕੁਝ ਨਹੀਂ ਕੀਤਾ ਕੁਝ ਦੇਖ ਲਓ ਤੁਹਾਡੇ ਸਾਹਮਣੇ ਆ। ਸਾਹ ਖਾ ਕੇ ਮੁੱਕਰਨ ਵਾਲੇ ਮੁੱਕਰ ਗਏ ਜੀ, ਅਸੀਂ ਨਸ਼ੇ ਬੰਦ ਕਰਾ ਦੇਾਂਗੇ 5 ਹਫ਼ਤਿਆਂ 'ਚ 6 ਹਫ਼ਤਿਆਂ 'ਚ ਹੋ ਗਏ ਨਸ਼ੇ ਬੰਦ। ਨਹੀਂ, ਇਹ ਭੈਣੋ ਤੁਹਾਨੂੰ ਕੁਝ ਕਰਨਾ ਪੈਣਾ ਏ। ਤੁਸੀਂ ਕਹੋਗੇ ਬਈ ਕੋਮਲ ਵੀਰ ਸਾਨੂੰ ਕਿਵੇਂ ਕੁਝ ਕਰਨਾ ਪੈਣਾ ਏ? ਭੈਣੋ ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜੋ, ਗੁਰਦੁਆਰੇ ਲੈ ਕੇ ਜਾਓ, ਸਿੱਖੀ ਨਾਲ ਜੋੜੋ, ਅੰਮ੍ਰਿਤ ਛਕਾਓ। ਤੇ ਅੱਜ ਤੇ ਕਈ ਬੀਬੀਆਂ, ਮੇਰੀ ਗੱਲ ਦਾ ਤੁਸੀਂ ਫੇਰ ਗੁੱਸਾ ਨਾ ਕਰ ਲਿਓ, ਅੱਜ ਤੇ ਕਈ ਬੀਬੀਆਂ ਇਹੋ ਜਿਹੀਆਂ ਹੁੰਦੀਆਂ ਨੇ, ਤੁਸੀਂ ਮਾਤਾ ਗੁਜਰੀ ਦੀਆਂ ਵਾਰਸਾਂ ਹੋ ਭੈਣੋ, ਮਾਈ ਭਾਗੋ ਦੀਆਂ ਭੈਣਾਂ। ਤੇ ਅੱਜ ਅਸੀਂ ਕਿਹੜੇ ਪਾਸੇ ਤੁਰ ਪਏ ਆ? ਅੱਜ ਸਾਨੂੰ ਘਰਾਂ ਦੇ ਵਿੱਚ ਅਸੀਂ
ਰਾਤ ਨੂੰ 2-2 ਵਜੇ ਤੱਕ ਟੀਵੀ ਦੇ ਉੱਤੇ ਨਾਟਕ ਦੇਖਦੇ ਆ, ਫਿਲਮਾਂ ਦੇਖਦੇ ਆ ਕਈਆਂ ਬੀਬੀਆਂ ਭੈਣਾਂ ਨੂੰ ਤੇ ਵੀ ਨਹੀਂ ਪਤਾ ਹੋਣਾ ਵੀ ਦਰਬਾਰ ਸਾਹਿਬ ਤੋਂ 2 ਵਜੇ ਕੀਰਤਨ ਸ਼ੁਰੂ ਹੋ ਜਾਂਦਾ ਚੱਲਦਾ ਤੇ ਅਸੀਂ ਦਰਬਾਰ ਸਾਹਿਬ ਤੋਂ ਕੀਰਤਨ ਲਾ ਦਈਏ। ਨਹੀਂ ਪਤਾ ਅੱਜ ਸਾਨੂੰ ਭੈਣੋ। ਇਹ ਬੀਬੀਆਂ ਫਿਰ ਸਰਦਾਰ ਨੂੰ ਕਹਿੰਦੀਆਂ, ਸਰਦਾਰ ਜੀ ਸਾਡੀ ਇੱਕ ਗੱਲ ਸੁਣ ਲਓ, ਜੇ ਤੇ ਇਹ ਘਰ ਦੀ ਰੋਟੀ ਜਿਹੜੇ ਆਪਣੇ ਨੌਕਰ ਲੱਗੇ ਖੱਤਿਆਂ ਵਿੱਚ ਜੇ ਤੇ ਟਾਈਮ ਨਾਲ ਪਕਾਉਣੀ ਆ ਨਾ ਤੇ ਸਾਨੂੰ LCD ਕਿਚਨ ਵਿੱਚ ਫਿੱਟ ਕਰਾ ਦਿਓ। ਕਿਚਨ ਵਿੱਚ 50 ਇੰਚ ਵਾਲੀ ਲੈਣੀ, ਨਾਲੇ LCD ਅਸੀਂ ਕੁੰਡੀ ਫਸੀ ਰਵੇ, ਕਿਤੇ ਰੱਬ ਦਾ ਨਾਂ ਹੀ ਨਹੀਂ ਲੈਣਾ, ਸਤਨਾਮ ਵਾਹਿਗੁਰੂ ਕਹਿ ਕੇ ਕਿਤੇ ਪ੍ਰਸ਼ਾਦੇ ਨਹੀਂ ਬਣਾਉਣੇ, ਸਤਨਾਮ ਵਾਹਿਗੁਰੂ ਕਹਿ ਕੇ। ਅੱਜ ਤੇ ਆ ਨੌ ਸੱਸ ਦੀ ਵੀ ਘੱਟ ਹੀ ਬਣਦੀ, ਕਈਆਂ ਘਰਾਂ ਵਿੱਚ ਨਹੀਂ ਬਣਦੀ, ਪਹਿਲਾਂ ਵਾਲਾ ਪਿਆਰ ਨਹੀਂ ਰਿਹਾ। ਨੌ ਸੱਸ ਦੀ ਨਾ ਦਾਲ ਗਲੇ, ਜਿਸ ਘਰ ਰੋਟੀ ਪਾਣੀ ਨੌ ਕਦੇ ਪੁੱਛਦੀ ਨਾ, ਸਾਰੀਆਂ ਇੱਕੋ ਜੀਆਂ ਵੀ ਨਹੀਂ, ਕਈ ਤੇ ਆਪਣੇ ਬਜ਼ੁਰਗਾਂ ਦੇ ਵੱਡਿਆਂ ਦੇ ਪੈਰ ਧੋ ਪੀਂਦੀਆਂ ਨੇ, ਕਈ ਨਹੀਂ ਪੁੱਛਦੀਆਂ। ਜਿਉਂਦਿਆਂ ਨੂੰ ਰੋਟੀ ਪਾਣੀ ਨੌ ਕਦੇ ਪੁੱਛਦੀ ਨਾ, ਲੋਕ ਦਿਖਾਵੇ ਲਈ ਪਨੀਰ ਪਿੱਛੋਂ ਪੈਂਦਾ ਏ। ਇੱਕ ਦੀਆਂ 100 ਵੀ ਸੁਣਾ ਕੇ ਨੌ ਨਾ ਚੁੱਪ ਕਰੇ, ਦੇਖਦਾ ਸ਼ਰੀਕਾ ਤਾਂ ਤਮਾਸ਼ਾ ਰੋਜ਼ ਰਹਿੰਦਾ ਏ। ਕੋਮਲ ਸ਼ਾਹ ਕੋਟੀ ਜਿੱਥੇ ਬਣ ਜਾਣ ਮਾਵਾਂ ਧੀਆਂ, ਉਹ ਟੱਬਰ ਨਜ਼ਾਰੇ ਉਹ ਸਵਰਗਾਂ ਦੇ ਲੈਂਦਾ ਏ। ਜਿੱਥੇ ਕਿਤੇ ਇਹ ਇਤਫਾਕ ਬਣ ਜਾਵੇ ਸਾਰਾ ਟੱਬਰ ਸਵਰਗ ਦੇ ਨਜ਼ਾਰੇ ਲੈਂਦਾ। ਮੈਂ ਗੱਲ ਕਰ ਰਿਹਾ ਸਾਂ ਵੀ ਭੈਣੋ, ਅੱਜ ਤੁਸੀਂ ਬੱਚਿਆਂ ਨੂੰ ਸਹੀ ਸਿੱਖਿਆ ਨਹੀਂ ਦਿੰਦੀਆਂ, ਆਪ ਤੁਸੀਂ ਟੀਵੀ ਨਾਲ ਜੁੜੀਆਂ ਤੇ ਬੱਚਿਆਂ ਨੂੰ ਵੀ ਤੁਸੀਂ ਨਾਟਕਾਂ ਨਾਲ ਜੋੜਦੀਆਂ ਹੋ। ਫੇਰ ਕਹਿੰਦੀਆਂ ਸਾਡਾ ਮੁੰਡਾ ਵਿਗੜ ਗਿਆ, ਸਾਡਾ ਮੁੰਡਾ ਚਿੱਟਾ ਪੀਣ ਲੱਗ ਪਿਆ, ਸਾਡਾ ਮੁੰਡਾ ਸਾਡਾ ਕਹਿਣਾ ਨਹੀਂ ਮੰਨਦਾ। ਬੀਬੀ ਜਦੋਂ ਕਮਾਨ ਚੋਂ ਤੀਰ ਛੁੱਟ ਜਾਵੇ ਨਾ ਫੇਰ ਨਹੀਂ ਫੜਿਆ ਜਾਂਦਾ, ਜ਼ਬਾਨ ਚੋਂ ਨਿਕਲੀ ਗੱਲ ਦੁਬਾਰਾ ਨਹੀਂ ਮੁੜਦੀ। ਤੇ ਕਮਾਨ ਚੋਂ ਜਦੋਂ ਤੀਰ ਨਿਕਲ ਜਾਂਦਾ ਤੁਸੀਂ ਫੇਰ ਫੜਨ ਦੀ ਕੋਸ਼ਿਸ਼ ਕਰਦੀਆਂ। ਕਦੇ ਬੱਚਿਆਂ ਨੂੰ ਸਹੀ ਟਾਈਮ ਤੇ ਸਿੱਖਿਆ ਦਿੱਤੀ ਹੁੰਦੀ ਤੇ ਤੁਹਾਡੇ ਬੱਚੇ ਕਦੇ ਵਿਗੜ ਜਾਂਦੇ ਕਦੇ ਨਹੀਂ ਹੋ ਸਕਦਾ ਸੀ। ਬੱਚਾ ਗਿੱਲਾ ਸੀਮੈਂਟ ਹੁੰਦਾ ਏ, ਜਿੱਥੇ ਪਕਾ ਲਓਗੇ ਉੱਥੇ ਪੱਕ ਜਾਂਦਾ ਏ। ਇਸ ਕਰਕੇ ਸਰਕਾਰਾਂ ਤੋਂ ਆਸ ਨਾ ਰੱਖੋ ਬਈ ਇਹ ਨਸ਼ੇ ਜਿਹੜਾ ਇਹਨਾਂ ਤੋਂ ਖਹਿੜਾ ਛੁੱਟ ਜਾਊਗਾ। ਤੁਸੀਂ ਆਪ ਆਪਣੇ ਬੱਚਿਆਂ ਨੂੰ ਸਹੀ ਸੇਧ ਦਿਓ, ਸਹੀ ਸਿੱਖਿਆ ਦਿਓ ਆਪਣੇ ਬੱਚਿਆਂ ਨੂੰ। ਗੁਰਬਾਣੀ ਦਾ ਪਾਠ ਕਰਾਓ, ਗੁਰਬਾਣੀ ਨਾਲ ਜੋੜੋ, ਗੁਰਦੁਆਰੇ ਨਾਲ ਜੋੜੋ, ਸਿੱਖ ਬਣਾਓ, ਬੱਚਿਆਂ ਨੂੰ ਅੰਮ੍ਰਿਤਧਾਰੀ ਬਣਾਓ ਭੈਣੋ, ਕਿਉਂਕਿ ਇਹ ਤੁਹਾਡੇ ਘਰਾਂ ਦੇ ਚਿਰਾਗ ਜਗਦੇ ਰਹਿਣ। ਕਈਆਂ ਭੈਣਾਂ ਦੇ ਘਰਾਂ ਦੇ ਚਿਰਾਗ ਬੁਝ ਗਏ ਨੇ। ਭੈਣੋ ਤੁਹਾਡੇ ਸਿਰ ਦੇ ਉੱਤੇ ਚਿੱਟੀਆਂ ਚੁੰਨੀਆਂ ਆ ਗਈਆਂ, ਤੁਹਾਡੇ ਘਰਾਂ ਦੇ ਸਿਰ ਦੇ ਸਾਈਂ ਤੁਰ ਗਏ। ਇਹ ਨਸ਼ਿਆਂ ਦੇ ਵਹਿਣ ਵਿੱਚ ਰੁੜ ਗਏ, ਨਸ਼ਿਆਂ ਦੇ ਵਹਿਣ ਵਿੱਚ ਚਿੱਟੇ ਨੇ ਖਾ ਲੈ। ਇੱਕ ਮਾਂ ਦੀ ਕਹਾਣੀ ਮੈਂ ਤੁਹਾਨੂੰ ਦੱਸਣ ਲੱਗਾ, ਜਿਹੜੀ ਮਾਂ ਨੇ ਜਵਾਨੀ ਵੇਲੇ ਉਹਦਾ ਪਤੀ ਸ਼ਰਾਬੀ ਸੀ ਤੇ ਸ਼ਰਾਬੀ ਪਤੀ ਦੇ ਨਾਲ ਉਹਨੇ ਦੁੱਖ ਦੇ ਦਿਨ ਕੱਟੇ। ਆਸ ਹੋਈ ਪੁੱਤ ਹੋਇਆ, ਗੱਭਰੂ ਹੋਏਗਾ ਤੇ ਮੈਂ ਸ਼ਾਇਦ ਸੁੱਖ ਦਾ ਜਿਹੜਾ ਉਹ ਜ਼ਿੰਦਗੀ ਬਤੀਤ ਕਰਾਂਗੀ। ਬਈ ਹੁਣ ਪੁੱਤ ਵੀ ਨਡੈਕ ਨਿਕਲ ਗਿਆ, ਮਾੜੀ ਸੁਸਾਇਟੀ ਵਿੱਚ ਪੈ ਕੇ ਤੁਰ ਪਿਆ ਆਪਣੇ ਬਾਪੂ ਦੇ ਰਾਹ, ਲੱਗ ਪਿਆ ਚਿੱਟਾ ਪੀਣ, ਮਾਂ ਨੂੰ ਲੱਗ ਪਿਆ ਘਰੋਂ ਕੱਢਣ, ਧੱਕੇ ਦੇਣ। ਉਹ ਮਾਂ ਭੁੱਬਾ ਮਾਰ ਕੇ ਕਰਲਾਉਂਦੀ ਹੋਈ ਦੁਹਾਈਆਂ ਦੇ ਦੇ ਕੇ ਲੋਕਾਂ ਨੂੰ ਜਿਵੇਂ ਕਹਿ ਰਹੀਏ ਗੁਰਦੇਵ ਸਿੰਘ ਕੋਮਲ ਸ਼ਾਹ ਕੋਟੀ ਅਤੇ ਲੋਹੀਆਂ ਵਾਲੀਆਂ ਬੀਬੀਆਂ ਦੀ ਜ਼ਬਾਨੀ ਇੰਜ ਸਰਵਣ ਕਰੋ।
ਘਰ ਵਿੱਚ ਨਸ਼ੇ ਜਾਣ ਵੜਵੇ ਤੇ ਰਹਿੰਦੀ ਨਹੀਂ ਲੱਗੀ ਸਦਾ ਜੜਵੇ ਚੜਵੇ ਸੱਪ ਜ਼ਹਿਰ ਵਾਲਾ ਜਾਂਦਾ ਜੀ ਦੇ ਲੜਵੇ ਹੱਥ ਹੋ ਜਾਂਦਾ ਕੋਮਲ ਲੱਲੇ ਬਚਦਾ ਪੈੜ ਨਸ਼ਿਆਂ ਨਸ਼ਿਆਂ ਉਜਾੜ ਦਿੱਤਾ ਘਰ ਵਸਦਾ ਚਿੱਟੇ ਚੰਦਰੇ ਚੰਦਰੇ ਉਜਾੜ ਦਿੱਤਾ ਘਰ ਵਸਦਾ ਪੈੜ ਨਸ਼ਿਆਂ ਚਿੱਟੇ ਚੰਦਰੇ ਉਜਾੜ ਦਿੱਤਾ ਘਰ ਵਸਦਾ ਭੈੜੇ ਨਸ਼ਿਆਂ। ਨਸ਼ੇ ਹੱਸਦੇ ਵਸਦੇ ਘਰ ਤਬਾਹ ਕਰਕੇ ਰੱਖ ਦਿੰਦੇ ਨੇ ਕਿਉਂਕਿ ਨਸ਼ਿਆਂ ਨੂੰ ਪ੍ਰਮੋਟ ਕਰਨ ਵਿੱਚ ਆ ਕਈ ਇਹੋ ਜਿਹੇ ਘਟੀਆ ਸੋਚ ਵਾਲੇ ਲਿਖਣ ਵਾਲੇ ਤੇ ਕਈ ਘਟੀਆ ਸੋਚ ਰੱਖਣ ਵਾਲੇ ਕਲਾਕਾਰ ਨਸ਼ਿਆਂ ਨੂੰ ਪ੍ਰਮੋਟ ਕਰਨ ਵਾਲੇ ਇਹ ਨਸ਼ਿਆਂ ਨੂੰ ਪ੍ਰਮੋਟ ਕਰਦੇ ਨੇ ਹਥਿਆਰਾਂ ਨੂੰ ਪ੍ਰਮੋਟ ਕਰਦੇ ਨੇ ਤੇ ਤਾਂ ਹੀ ਤੇ ਅੱਜ ਇਹ ਸਾਡੇ ਨੌਜਵਾਨ ਜਦੋਂ ਇਹਨਾਂ ਨੂੰ ਫਾਲੋ ਕਰਦੇ ਨੇ ਨਾ ਫਾਲੋ ਫਿਰ ਇਹ ਹੌਲੀ ਹੌਲੀ ਇਹ ਨਸ਼ਿਆਂ ਦੇ ਇਹ ਘਟੀਆ ਰਾਹ ਦੇ ਉੱਤੇ ਜਿਹੜਾ ਤੁਰਨਾ ਸ਼ੁਰੂ ਕਰ ਦਿੰਦੇ ਨੇ। ਇਸ ਲਈ ਅੱਜ ਸਾਨੂੰ ਲੋੜ ਏ ਭੈਣੋ ਅੱਜ ਤੁਹਾਨੂੰ ਲੋੜ ਏ ਇੱਕ ਮਾਂ ਆਪਣੇ ਪੁੱਤ ਨੂੰ ਚੋਰ ਬਣਾਉਂਦੀ ਏ ਇੱਕ ਮਾਂ ਆਪਣੇ ਪੁੱਤ ਨੂੰ ਸਾਧ ਬਣਾਉਂਦੀ ਏ। ਭੈਣੋ ਮਾਵਾਂ ਦਾ ਬੜਾ ਵੱਡਾ ਰੋਲ ਹੁੰਦਾ ਏ ਬੱਚਿਆਂ ਦੀ ਲਾਈਫ ਦੇ ਜ਼ਿੰਦਗੀ ਦੇ ਵਿੱਚ। ਚੋਰ ਕਿਹੜੀ ਮਾਂ ਬਣਾਉਂਦੀ ਏ ਕਿਤੇ ਬੱਚਾ ਸਕੂਲੇ ਗਿਆ ਸਾਥੀ ਦਾ ਪੈਨ ਚੱਕ ਲਿਆਵੇ ਨਾ ਪੈਨ ਤੇ ਮਾਂ ਨੂੰ ਪਤਾ ਲੱਗ ਜਵੇ ਮਾਂ ਕਹਿੰਦੀ ਪੁੱਤ ਇਹ ਅਜੇ ਨਾ ਲੈ ਕੇ ਜਾਈ 2 ਦਿਨ ਸਕੂਲੇ ਜਦੋਂ ਤੇਰੇ ਸਾਥੀ ਨੂੰ ਚੇਤਾ ਭੁੱਲ ਜਾਊ ਫੇਰ ਲੈ ਜਾਈ। ਫਿਰ ਬੱਚਾ ਕਹਿੰਦਾ ਬੱਲੇ ਬਈ ਮੰਮੀ ਨੇ ਤਾਂ ਹੌਸਲਾ ਹੀ ਬੜਾ ਦਿੱਤਾ। ਫਿਰ ਤੀਜੇ ਦਿਨ ਬੱਚਾ ਕਾਪੀ ਚੱਕ ਲਿਆਉਂਦਾ ਕਾਪੀ ਫਿਰ ਮਾਂ ਕਹਿੰਦੀ ਪੁੱਤ ਅਜੇ ਨਾ ਲੈ ਕੇ ਜਾਈ 4 ਦਿਨ ਰੋਕ ਕੇ ਲੈ ਕੇ ਜਾਈ ਜਦੋਂ ਤੇਰੇ ਸਾਥੀ ਨੂੰ ਚੇਤਾ ਭੁੱਲ ਜਾਊਗਾ। ਫਿਰ ਉਹ ਦਿਨ ਦੂਰ ਨਹੀਂ ਜਦੋਂ ਪੁੱਤ ਸਾਰਾ ਹੀ ਬਸਤਾ ਚੱਕ ਲਿਆਉਂਦਾ ਕਹਿੰਦਾ ਲੈ ਮਾਂ ਹੁਣ ਬਸਤਾ ਚੱਕ ਲਿਆਇਆ ਬਸਤਾ ਹੀ ਸਾਂਭ ਲੈ। ਤੇ ਫਿਰ ਉਹ ਵੀ ਦਿਨ ਦੂਰ ਨਹੀਂ ਭੈਣੋ ਜਦੋਂ ਤੁਹਾਡਾ ਪੁੱਤ ਚੋਰੀਆਂ ਕਰਦਾ ਡਾਕੇ ਮਾਰਦਾ ਏ ਡਾਕੇ ਫਿਰ ਚੋਰ ਬਣ ਜਾਂਦਾ ਏ। ਇਹ ਮਾਵਾਂ ਦੇ ਰੋਲ ਹੁੰਦੇ ਨੇ। ਇੱਕ ਮਾਂ ਸਾਧ ਬਣਾਉਂਦੀ ਸਾਧ ਕਿਹੜੀ ਮਾਂ ਬਣਾਉਂਦੀ ਏ ਸਾਧ ਬਣਾਉਂਦੀ ਬਾਬੇ ਫਰੀਦ ਦੀ ਮਾਂ ਨੇ। ਜਦੋਂ ਬਾਬਾ ਫਰੀਦ ਛੋਟੀ ਅਵਸਥਾ ਵਿੱਚ ਸੀ ਨਾ ਕਹਿਣਾ ਪੁੱਤ ਭਗਤੀ ਕਰਿਆ ਕਰ। ਬਾਬੇ ਫਰੀਦ ਨੇ ਤੋਤਲੀ ਆਵਾਜ਼ ਵਿੱਚ ਆਖਣਾ ਮਾਂ ਅੱਲਾ ਮੈਨੂੰ ਕੀ ਦੇਗਾ ਕਹਿਣਾ ਪੁੱਤ ਤੈਨੂੰ ਅੱਲਾ ਮਿੱਠੀ ਸ਼ੱਕਰ ਦੇਗਾ। ਤੇ ਮਾਂ ਨੇ ਜਦੋਂ ਬਾਬੇ ਨੇ ਉੱਠਣਾ ਭਗਤੀ ਕਰਕੇ ਮਸੱਲੇ ਦੇ ਥੱਲੇ ਚੋਰੀ ਚੂਰੀ ਕੁੱਟ ਕੇ ਰੱਖ ਦੇਣੀ। ਚੋਰੀ ਚੂਰੀ ਦੇ ਲਾਲਚ ਤੇ ਲੱਗਿਆ ਹੋਇਆ ਇੱਕ ਦਿਨ ਉਹ ਮਾਂ ਨੇ ਬਾਬਾ ਫਰੀਦ ਬਣਾ ਦਿੱਤਾ ਏ। ਦੇਖੋ ਮਾਵਾਂ ਦੇ ਰੋਲ ਹੁੰਦੇ ਨੇ ਕਿੱਡੇ ਅਹਿਮ ਰੋਲ। ਇਹ ਮਾਵਾਂ ਬੱਚਿਆਂ ਨੂੰ ਚੋਰ ਵੀ ਬਣਾਉਂਦੀਆਂ ਨੇ ਤੇ ਸਾਧ ਵੀ ਜ਼ਿੰਦਗੀ ਸਵਾਰਦੀਆਂ ਵੀ ਨਹੀਂ ਬੱਚਿਆਂ ਦੀ। ਸੋ ਹੁਣ ਸਾਨੂੰ ਲੋੜ ਏ ਕਿਤੇ ਮਾਂ ਗੁਜਰੀ ਨੇ ਭੈਣੋ ਆਪਣੇ ਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਇਹ ਬਹਾਦਰ ਬਣਾਇਆ ਸੀ ਕਿਤੇ ਉਹਨੂੰ ਘਟੀਆ ਸੋਚ ਜਾਂ ਘਟੀਆ ਸਿੱਖਿਆ ਨਹੀਂ ਦਿੱਤੀ ਸੀ। ਅੱਗ ਦੇ ਅੰਗਿਆਰ ਮਾਤਾ ਗੁਜਰੀ ਨੇ ਲਾਲ ਸੁਰਖ ਇਸ ਤਰ੍ਹਾਂ ਵਿਛਾ ਲੈਣੇ ਤੇ ਬਚਪਨ ਦੇ ਵਿੱਚ ਪਟਨੇ ਦੀ ਧਰਤੀ ਤੇ ਆਪਣੇ ਪੁੱਤਰ ਨੂੰ ਉਂਗਲੋਂ ਫੜ ਕੇ ਅੱਗ ਦੇ ਅੰਗਿਆਰਾਂ ਤੇ ਤੁਰਨਾ ਸਿਖਾਉਂਦੀ ਸੀ ਮਾਂ ਗੁਜਰੀ। ਤਾਂ ਹੀ ਮਾਤਾ ਗੁਜਰੀ ਜੀ ਦਾ ਪੁੱਤਰ ਜ਼ਬਰ ਤੇ ਜ਼ੁਲਮ ਦੇ ਖਿਲਾਫ ਹੱਥ ਦੇ ਵਿੱਚ ਤਲਵਾਰ ਫੜ ਕੇ ਡਟ ਕੇ ਮੁਕਾਬਲਾ ਕੀਤਾ ਸੀ ਡਟ ਕੇ। ਤੇ ਬਾਜਾਂ ਵਾਲੇ ਦੀ ਸੋਚ ਜਿਨੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ ਸਿੰਘ ਸਾਜੇ ਸਿੰਘ ਖਾਲਸਾ ਪੰਥ ਦੀ ਸਾਜਨਾ ਕੀਤੀ ਏ। ਇਹ ਮਾਂ ਨੇ ਚੰਗੀ ਸਿੱਖਿਆ ਦਿੱਤੀ ਕਰਕੇ ਗੁਰਬਾਣੀ ਦੀਆਂ ਲੋਰੀਆਂ ਦੇ ਦੇ ਕੇ ਪਾਲਿਆ ਸੀ ਆਪਣੇ ਪੋਤਰਿਆਂ ਨੂੰ ਵੀ ਮਾਤਾ ਗੁਜਰੀ ਨੇ। ਬਾਬਾ ਜੋਰਾਵਰ ਸਿੰਘ ਜੀ ਨੂੰ ਜਦੋਂ ਇਹ ਸੂਬਾ ਸਰਹੰਦ ਲਾਲਚ ਦਿੰਦਾ ਸੀ ਨਾ ਬੱਚਿਓ ਸਾਹਿਬਜ਼ਾਦਿਓ ਇਹ ਈਨ ਮੰਨ ਲਓ ਦੀਨੇ ਇਸਲਾਮ ਕਬੂਲ ਕਰ ਲਓ ਸਿੱਖੀ ਛੱਡ ਦਿਓ ਨਹੀਂ ਤੇ ਤੁਹਾਡਾ ਹਾਲ ਤੁਹਾਡੇ ਦਾਦੇ ਨਾਲੋਂ ਮਾੜਾ ਹੋਏਗਾ। ਜਦੋਂ ਦਾਦੇ ਬਾਰੇ ਇੰਜ ਸੁਣਿਆ ਨਾ ਬਾਬਾ ਫਤਿਹ ਸਿੰਘ ਨੇ ਬਾਬਾ ਫਤਿਹ ਸਿੰਘ ਜੀ ਕਹਿਣ ਲੱਗੇ ਓਏ ਦੁਸ਼ਟਾ ਓਏ ਪਾਪੀਆ ਕਮੀਨਿਆ ਜੇ ਇੱਕ ਵੀ ਲਫ਼ਜ਼ ਤੇਰੀ ਜ਼ੁਬਾਨ ਤੇ ਸਾਡੇ ਦਾਦੇ ਬਾਰੇ ਗਲਤ ਆਇਆ ਤੇਰੀ ਜ਼ੁਬਾਨ ਕੁੱਤਰ ਕੇ ਰੱਖ ਦੇਵਾਂਗੇ ਓਏ
ਆਪਣੀ ਜ਼ਬਾਨ ਨੂੰ ਲਗਾਮ ਦੇ। ਇਹ ਸਨ ਅਣਖੀ ਸੂਰੇ, ਖਾੜਕੂ ਸਿੰਘ, ਬਹਾਦਰ ਯੋਧੇ ਜਿਨ੍ਹਾਂ ਨੇ ਈਨ ਨਹੀਂ ਮੰਨੀ, ਈਨ। ਤੇ ਅੱਜ ਅਸੀਂ ਕੀ ਕਰਦੇ ਆ? ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਜੇ ਕੋਈ ਸਾਨੂੰ ਥੋੜਾ ਜਿਹਾ ਲਾਲਚ ਦੇ ਦੇਵੇ ਨਾ, ਲਾਲਚ, ਤੁਹਾਡੇ ਬੱਚਿਆਂ ਨੂੰ ਕਿਤਾਬਾਂ ਲੈ ਦੇਾਂਗੇ, ਤੁਹਾਡੇ ਕੋਠੇ ਤੇ ਛੱਤ ਪਾ ਦੇਾਂਗੇ, ਤੁਹਾਡੀ ਕੁੜੀ ਦਾ ਵਿਆਹ ਕਰ ਦੇਾਂਗੇ, ਤੇ ਅਸੀਂ ਝੱਟ ਚੰਗੇ ਭਲੇ ਆਪਣਾ ਧਰਮ ਛੱਡ ਕੇ ਦੂਸਰੇ ਧਰਮ ਨੂੰ ਤਬਦੀਲ ਕਰਨ ਵਿੱਚ ਤਿਆਰ ਹੋ ਜਾਂਦੇ ਆ। ਗੱਲਾਂ ਸੱਚੀਆਂ ਨੇ ਤੇ ਕੌੜੀਆਂ ਨੇ, ਤੁਸੀਂ ਸਾਰੇ ਜਾਣਦੇ ਹੋ ਤੇ ਦੇਖਦੇ ਵੀ ਹੋ, ਨੈਟ ਤੇ ਰੋਜ਼ ਸੁਣਦੇ ਹੋ ਕਿਸ ਤਰ੍ਹਾਂ ਧਰਮ ਤਬਦੀਲ ਕਰਾਏ ਜਾਂਦੇ ਨੇ। ਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ ਇੰਜ ਕੀਤੀ ਸੀ? ਨਹੀਂ ਨਹੀਂ। ਸਿੱਖਿਆ ਕਿਹਨੇ ਦਿੱਤੀ ਸੀ? ਮਾਂ ਗੁਜਰੀ ਨੇ। ਬਲਵਾਨ ਬਹਾਦਰ ਸੂਰਬੀਰ ਬਣਾਇਆ ਸੀ ਆਪਣੇ ਪੋਤਰਿਆਂ ਨੂੰ, ਕਿਉਂਕਿ ਅੱਜ ਚੰਗੀ ਸਿੱਖਿਆ ਦੀ ਲੋੜ ਹੀ ਹੈ ਨਾ। ਤੇ ਅੱਜ ਵੀ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤ ਨੇ, ਆ ਦੇਖੋ ਤੁਹਾਡੇ ਸਾਹਮਣੇ ਜਿਨ੍ਹਾਂ ਨੇ ਅਣਖ ਪਾਲੀ, ਅਣਖ, ਆ ਗੁਰਦੀਪ ਸਿੰਘ ਖੈੜਾ, ਭੁੱਲਰ ਸਾਹਿਬ, ਰਾਜੋਆਣਾ ਸਾਹਿਬ, ਹਵਾਰਾ ਸਾਹਿਬ, ਜਥੇਦਾਰ ਜੀ ਭਾਈ ਲਖਵਿੰਦਰ ਸਿੰਘ, ਭਾਈ ਗੁਰਮੀਤ ਸਿੰਘ ਜੀ ਤੇ ਭਾਈ ਸ਼ਮਸ਼ੇਰ ਸਿੰਘ ਭਿਓਰਾ ਸਾਹਿਬ, ਤਾਰਾ ਜੀ, ਇਹਨਾਂ ਸਾਰੇ ਸਿੰਘਾਂ ਨੇ ਅਣਖ ਪਾਲਦਿਆਂ ਹੋਇਆਂ ਕੌਮ ਦੀ ਖਾਤਰ ਜਦੋਂ ਤਸ਼ੱਦਦ ਹੁੰਦੇ ਸਨ, ਆ ਨੌਜਵਾਨਾਂ ਦੀਆਂ ਜਵਾਨੀਆਂ, ਜਦੋਂ ਨੌਜਵਾਨਾਂ ਦੀ ਜਵਾਨੀ ਦਾ ਘਾਣ ਹੁੰਦਾ ਸੀ, ਇਹ ਫਿਰ ਜਿਹੜੇ ਜ਼ਬਰ ਕਰਦੇ ਸਨ, ਜ਼ੁਲਮ ਕਰਦੇ ਸਨ, ਉਹਨਾਂ ਨੂੰ ਗੱਡੀ ਚਾੜਿਆ। ਇਹ ਤਾਂ ਹੀ ਫਿਰ ਇਹਨਾਂ ਨੇ ਖੰਡੇ ਖੜਕਾਏ, ਤੁਹਾਡੀ ਖਾਤਰ ਲੜੇ, ਤੁਹਾਡੀ ਖਾਤਰ ਜੂਝੇ। ਤੇ ਇਹਨਾਂ ਨੇ ਆਪਣੇ ਘਰਾਂ ਵਾਸਤੇ ਨਹੀਂ ਲੜਾਈ ਕੀਤੀ, ਆਪਣੇ ਵਾਸਤੇ ਇਹਨਾਂ ਨੇ ਕੁਝ ਨਹੀਂ ਕੀਤਾ। ਤੇ ਅੱਜ ਤੁਹਾਨੂੰ ਵੀ ਲੋੜ ਹੈ, ਤੁਹਾਨੂੰ ਵੀ ਜਿਹੜੇ ਮਾਧਿਅਮ ਦੇ ਰਾਹੀਂ ਘਰਾਂ ਵਿੱਚ ਬੈਠੇ ਸੁਣਦੇ ਨੇ, ਤੁਸੀਂ ਪਹੁੰਚੋ। ਚੰਡੀਗੜ੍ਹ ਮੋਰਚਾ ਲੱਗਾ, ਦੇਖੋ ਕਿਸ ਤਰ੍ਹਾਂ ਆ ਪੰਡਾਲ ਭਰੇ ਪਏ ਨੇ, ਜੇ ਕਿਸ ਤਰ੍ਹਾਂ ਦੇਖੋ ਸਿੰਘਾਂ ਦੇ ਠਾਠਾਂ ਮਾਰਦੇ ਇਕੱਠ ਵਹੀਰਾਂ ਘੱਤ ਕੇ ਮੋਰਚੇ ਵਿੱਚ ਪਹੁੰਚ ਰਹੇ ਨੇ। ਤੇ ਤੁਸੀਂ ਸਿਰਫ ਮਿੱਠੀਆਂ ਗੱਲਾਂ ਕਰਨ ਵਾਲੇ ਹੀ ਹੋ, ਘਰਾਂ ਵਿੱਚ ਬੈਠ ਕੇ ਮਿੱਠੀਆਂ ਗੋਲੀਆਂ ਦੇਣ ਵਾਲੇ ਹੀ ਹੋ। ਤੁਸੀਂ ਵੀ ਪਹੁੰਚੋ ਮੋਰਚੇ ਵਿੱਚ। ਇਹ ਮੋਰਚੇ ਇਦਾਂ ਹੀ ਲੱਗੇ ਰਹਿਣਗੇ ਜਿੰਨਾ ਚਿਰ ਜੁਝਾਰੂ ਸਿੰਘ ਬਾਹਰ ਨਹੀਂ ਆਉਂਦੇ। ਇਹ ਸਰਕਾਰ ਨੂੰ ਜਿਵੇਂ ਦਾਸ ਦੀ ਕਲਮ ਤੋਂ ਲਿਖੀਆਂ ਹੋਈਆਂ ਕੁਝ ਸਤਰਾਂ ਵੰਗਾਰ ਕਰ ਰਹੀਆਂ ਨੇ। ਗੁਰਦੇਵ ਸਿੰਘ ਕੋਮਲ ਸ਼ਾਹ ਕੋਟੀ ਦੇ ਸਾਥੀਆਂ ਦੀ ਜ਼ੁਬਾਨੀ ਹੈ, ਇੰਜ ਸੁਣੋ।
खब्बी खाना ताई ਸਿੰਘਾ है हराया। क्योंकि जदों एका हो गया ना, एका इकट्ठ हो जाए जिथे, वो हर घर तरक्की कर जाता। ते जे आपां इत्थे मोर्चा ला के बैठे हाँ ते जे अपने सारे भरा इकट्ठे हो गए ना जिस दिन, ते फिर मोर्चा फतेह होण लग्या बहुता टाइम नहीं हो लगना। इस करके अज सानू लोड़ है इकट्ठ दी, एके दी, शांति दी। क्योंकि तरीके नाल शांति नाल ये मोर्चे सफल होया करते ने। गुरु ग्रंथ साहिब महाराज जी का सत्कार करना साडा पहला फर्ज बनता है। क्योंकि जे गुरु दी जिथे बेअदबी होई ना, तुहानू पता ही है अज तक हक नहीं मिलिया। अज तक ਸਿੰਘਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, अज तक इंसाफ नहीं मिलिया, नहीं मिलिया। क्योंकि ये गोलियां जिन्हां ने चलाइयां ना बख्शे नहीं जाणगे। क्योंकि अज ते साडी सरकारे दरबारे चलदी है, चलदी है अज साडी सरकारे दरबारे। अज असी सरकारी वकील खरीद सकते हैं, जज खरीद सकते हैं, मंत्री खरीद सकते हैं। बंदिया याद रख, ओदी कचहरी विच जाके तेरी एक नहीं हो चलनी, ना किसे तेरे वकील ने ते ना तेरी वकील ने उत्थे अपील ही करनी किसी ने। उत्थे कोई नहीं हो किसी ने सुननी। उत्थे सच्चो ही सच निबड़े चुन वख कड्डे जज मालिया। उत्थे ये हिसाब किताब जेड़े हो के रहने ने। क्योंकि अज सानू गुरु का सत्कार करना पहला फर्ज है, ते गुरु घर दे वजीरां दा सत्कार करना, ग्रंथी ਸਿੰਘਾਂ दा सत्कार करना भी साडा पहला फर्ज बनता है। ग्रंथी ਸਿੰਘਾਂ दा सत्कार करो, रागियां दा सत्कार करना, कथावाचक ढाडियां दा सत्कार करना। मैं भाई साहब नू फोन किया, भाई पवनदीप सिंह होना नू। परसों चौथ 31 तरीक नू असी 1 तरीक नू सुहाना साहब हाजरी भर के गए हाँ। उदण भी साडा विचार बनया भी हाजरी भरांगे, किसी कारण इत्थे टाइम नहीं मिल सकिया। सो मैं भाई साहब नू कहा, भाई साहब ढाडी सिंह कौम की रीढ़ की हड्डी हुंदे ने। ये कौम दे विच जज्बा भरदे ने, जज्बा। ते ढाडी ਸਿੰਘਾਂ ਦਾ सत्कार वध तो वध कीता जाए, रागी ਸਿੰਘਾਂ ਦਾ, कथावाचकां ਦਾ। ढाडियां नू टाइम स्टेज ते वध दिया करो। क्योंकि ये कोई सूरवीर योद्धियां दी गल कर सकण, कोई इतिहास दीआं वारां इतिहास विचों तुहाडे सन्मुख रख सकण। आओ जी, अज मैं धन्नवादी हाँ प्रबंधक कमेटी का ते इत्थों दे मैनेजमेंट का, जिन्हां ने ये सानू अज टाइम दे के नवाजिया। ते ये जिहड़े चैनलों वाले वीर माध्यम वाले, इन्हां दा भी तह दिल तो मैं धन्नवाद करदा। ये जिहड़ा अज देश के कोने कोने विच इस मोर्चे का जिहड़ा ये सारा पहुंचाउंदे ने माध्यम दे राहीं, मैं बापू जी का भी धन्नवाद करदा हां। जगतार सिंह हवारा जी दे बापू जी का धन्नवाद करदा, जिन्हां दा बहुत वड्डा उद्यम आ, उपराला। इन्हां दा भी जिहड़ा बड़ा तकड़ा आशीर्वाद आ, जिन्हां दे आशीर्वाद दे नाल आपां सारे ये जूझदे आ, आपां जज्बा रखदे आ। ये बापू जी का भी तहे दिल तो धन्नवाद करदा मैं, जथेदार जगतार सिंह हवारा साहब दे फादर साहब का। सो आओ जी, सैकटरी साहबान का भी धन्नवाद करदा, वीर पवनदीप सिंह का धन्नवाद करदा होया, पूरी मैनेजमेंट का धन्नवाद करदा। दास फतेह बुलाउण लगा, ढाडी जथा सेवा कर रहा सी। दास गुरदेव सिंह कोमल शाह कोटी ਅਤੇ बीबी मनप्रीत कौर, बीबी दलजीत कौर, वीर कुलदीप सिंह संधू लोहियां वालियां बीबियां ते दास गुरदेव सिंह कोमल। सो आउण वाले टाइम दे विच जदों भी तुसीं याद करोगे, तुहाडा हुक्म होएगा, फिर हाजरी भरांगे। असीं तुहाडे नाल खड़े हां। साडी ढाडी सभा भाई नत्था भाई अब्दुल्ला जी ढाडी सभा, दास ढाडी सभा जिला जलंधर का सरप्रस्त आ। असीं ढाडी सभा वालों भी ये मोर्चे का समर्थन करते हैं। सो साडे ढाडी वीर भी मोर्चे विच ये जिहड़ा हाजरी भरन वास्ते पहुंचणगे, अगे भी पहुंच रहे हैं साडे वीर। रोजाना साडे जिहड़ी सभा भाई नत्था भाई अब्दुल्ला जी, वो सभा दे साडे ढाडी वीर हाजरी भर के जाते हैं, तो अगे आने वाले दिनों में भी हाजरी भरते रहेंगे। आओ जी, फतेह बुलाउण लगे हैं। जे किसी नूं विजिटिंग कार्ड चाहिदा होवे ते लै सकदे हो। जथे दा फतेह बुलाउण लगे, आखो जी वाहेगुरू जी का खालसा
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਧੰਨਵਾਦੀ ਹਾਂ, ਢਾਡੀ ਜੱਥਾ ਲੋਹੀਆਂ ਵਾਲੀਆਂ ਬੀਬੀਆਂ ਤੇ ਸਾਡੇ ਵੀਰ ਕੁਲਦੀਪ ਸਿੰਘ ਖਾਲਸਾ, ਗੁਰਦੇਵ ਸਿੰਘ ਕੋਮਲ, ਜਿਨ੍ਹਾਂ ਨੂੰ ਇੱਕ ਦਿਨ ਪਹਿਲਾਂ ਵੀਰਾਂ ਦਾ ਸੁਨੇਹਾ ਆਇਆ ਸੀ। ਉਦੋਂ ਸਾਡੇ ਕੋਲ ਸਮੇਂ ਦੀ ਘਾਟ ਕਰਕੇ ਸਮਾਂ ਨਹੀਂ ਇਹਨਾਂ ਨੂੰ ਦੇ ਸਕਦੇ। ਮੈਂ ਸਮਝਦਾ ਅੱਜ ਜਿੰਨਾ ਇਹਨਾਂ ਸਮਾਂ ਮਿਲਿਆ ਇਹਨਾਂ ਨੂੰ ਕਿਸੇ ਢਾਡੀ ਸਿੰਘ ਨੂੰ ਨਹੀਂ ਇਸ ਸਟੇਜ ਤੇ ਮਿਲਿਆ ਹੋਣਾ। ਸੋ ਸਾਡੀਆਂ ਕਈ ਵਾਰੀ ਮਜਬੂਰੀਆਂ ਹੁੰਦੀਆਂ ਨੇ, ਪਰ ਜਦੋਂ ਸਮਾਂ ਹੁੰਦਾ ਅਸੀਂ ਕਿਸੇ ਨੂੰ ਵੀ ਇਹ ਨਹੀਂ ਹੈ ਕਿ ਨਾ ਸਮਾਂ ਦਈਏ। ਸੋ ਸਾਡੇ ਵਿੱਚ ਮਸ਼ਹੂਰ ਪੰਜਾਬੀ ਗਾਇਕ ਵੀਰ ਹਰਫ ਚੀਮਾ, ਉਹ ਵੀ ਪੰਡਾਲ ਦੇ ਵਿੱਚ ਪਹੁੰਚ ਚੁੱਕੇ ਨੇ। ਉਹ ਹੁਣ ਸਿੱਖ ਸੰਗਤਾਂ ਦੇ ਨਾਲ ਕੁਝ ਮਿੰਟਾਂ ਵਾਸਤੇ ਵਿਚਾਰਾਂ ਦੀ ਸਾਂਝ ਪਾਉਣਗੇ। ਹਰਫ ਚੀਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪੰਜਾਬ, ਸਾਰਾ ਪੰਜਾਬ ਮੈਨੂੰ ਲੱਗਦਾ ਵੀ ਇਸ ਮੋਰਚੇ ਦੀ ਚੜ੍ਹਦੀ ਕਲਾ ਲਈ ਅਰਦਾਸ ਕਰ ਰਿਹਾ। ਜਿਹੜੇ ਹਾਜ਼ਰੀਆਂ ਲਵਾ ਸਕਦੇ ਨੇ ਉਹ ਹਾਜ਼ਰੀਆਂ ਲਵਾ ਰਹੇ ਨੇ। ਬਾਕੀ ਸਾਰੀਆਂ ਭੈਣਾਂ, ਮਾਵਾਂ, ਵੀਰ, ਬਜ਼ੁਰਗ ਸਾਰਿਆਂ ਦੀਆਂ ਅਰਦਾਸਾਂ ਦੇ ਵਿੱਚ ਇਹੀ ਆ ਵੀ ਇਹ ਮੋਰਚਾ ਜਿਹੜਾ ਕਾਮਯਾਬ ਹੋਵੇ। ਸੋ ਮੈਨੂੰ ਲੱਗਦਾ ਵੀ ਗਾਉਣ ਵਾਲੇ ਹੁੰਦੇ ਨੇ ਜਿਹੜੇ ਸਮਾਜ ਦੇ ਵਿੱਚ, ਉਹ ਗਾ ਸਕਦੇ ਹੁੰਦੇ ਨੇ, ਚੀਜ਼ਾਂ ਨੂੰ ਲਿਖ ਸਕਦੇ ਹੁੰਦੇ ਨੇ। ਸੋ ਪਿਛਲੇ ਦਿਨਾਂ 'ਚ ਬਹੁਤ ਗੀਤ ਸਾਡੇ ਭਰਾਵਾਂ ਵੱਲੋਂ ਕੀਤੇ ਜਾ ਰਹੇ ਨੇ ਤੇ ਅਸੀਂ ਵੀ ਆਪਣੇ ਵੱਲੋਂ ਜਿੰਨਾ ਯੋਗਦਾਨ ਪਊਗਾ ਇਸ ਮੋਰਚੇ ਦੇ ਵਿੱਚ, ਗੀਤ ਸੰਗੀਤ ਦੇ ਜ਼ਰੀਏ, ਸੇਵਾ ਦੇ ਜ਼ਰੀਏ। ਤੇ ਇੱਥੇ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਦਾ, ਮੋਹਾਲੀ, ਚੰਡੀਗੜ੍ਹ ਦੇ ਜਿਹੜੇ ਦੋਸਤ ਸੱਜਣ ਨੇ, ਸਪੈਸ਼ਲੀ ਨੌਜਵਾਨ ਨੇ, ਵੀ ਤੁਸੀਂ ਇੱਥੇ ਮੋਹਾਲੀ ਆ ਚਾਹੇ ਚੰਡੀਗੜ੍ਹ ਆ, ਤੁਸੀਂ ਕੈਫਿਆਂ 'ਤੇ ਬਹਿਨੇ ਹੋ ਜਾਂ ਹੋਰ ਕਿਸੇ ਥਾਵਾਂ 'ਤੇ ਬਹਿ ਕੇ ਗੱਲਾਂ ਬਾਤਾਂ ਕਰਦੇ ਹੋ, ਉਹਦੇ ਨਾਲੋਂ ਮੈਨੂੰ ਲੱਗਦਾ ਵੀ ਆਪਾਂ ਮਹਾਰਾਜ ਦੀ ਬੁੱਕਲ 'ਚ ਬਹਿ ਕੇ ਇੱਥੇ ਸਾਰੇ ਜਾਣੇ ਹਾਜ਼ਰੀਆਂ ਭਰਿਆ ਕਰੀਏ ਸ਼ਾਮ ਨੂੰ। ਚੰਡੀਗੜ੍ਹ, ਮੋਹਾਲੀ, ਨੇੜੇ ਪਿੰਡਾਂ ਦੇ ਜਿੰਨੇ ਵੀ ਨੌਜਵਾਨ ਹੋ ਸਾਰਿਆਂ ਨੂੰ ਇਹ ਹੱਥ ਜੋੜ ਕੇ ਅਪੀਲ ਕਰਦੇ ਹਾਂ ਵੀ ਇੱਥੇ ਆਇਆ ਕਰੋ। ਗੁਰਬਾਣੀ ਚੱਲਦੀ ਆ, ਤੁਹਾਨੂੰ ਪਤਾ ਹੀ ਆ ਵੀ ਮਾਹੌਲ ਕਿੰਨਾ ਵਧੀਆ ਇੱਥੇ। ਸੋ ਇੱਕ ਇਹ ਵੀ ਗੱਲ ਹੁੰਦੀ ਆ ਵੀ ਜਦੋਂ ਇੱਦਾਂ ਦੇ ਮੋਰਚੇ ਲੱਗਦੇ ਨੇ, ਇਹਦੀਆਂ ਜਿਹੜੀਆਂ ਮੰਗਾਂ ਨੇ ਉਹ ਤਾਂ ਪ੍ਰਾਪਤੀਆਂ ਹੁੰਦੀਆਂ ਹੀ ਨੇ। ਜਦੋਂ ਇੱਕ ਮੋਰਚਾ ਜਿੱਤਿਆ ਜਾਂਦਾ ਉਸ ਤੋਂ ਬਾਅਦ ਜਿਹੜੀਆਂ ਉਹਦੀਆਂ ਮੰਗਾਂ ਹੁੰਦੀਆਂ ਨੇ, ਜਦੋਂ ਉਹ ਪੂਰੀਆਂ ਹੋ ਜਾਂਦੀਆਂ ਨੇ, ਉਹ ਤਾਂ ਉਹਦੀ ਪ੍ਰਾਪਤੀ ਹੁੰਦੀ ਆ। ਉਹਦੇ ਨਾਲ ਮੈਨੂੰ ਇਹ ਵੀ ਲੱਗਦਾ ਹੁੰਦਾ ਵੀ ਮਾਨਸਿਕ ਤੌਰ 'ਤੇ ਸਾਡਾ ਵੀ ਵਿਕਾਸ ਹੁੰਦਾ। ਜਿਹੜੇ ਲੋਕ ਅਸੀਂ ਇਹਨਾਂ ਮੋਰਚਿਆਂ 'ਚ ਬਹਿਨੇ ਆ, ਸਮਾਂ ਬਤੀਤ ਕਰਦੇ ਹਾਂ, ਉਹਦੇ ਵਿੱਚੋਂ ਬੜਾ ਕੁਝ ਲੈ ਕੇ ਅਸੀਂ ਉੱਠਦੇ ਹਾਂ। ਸੋ ਸਾਰੀ ਨੌਜਵਾਨੀ ਨੂੰ ਮੈਂ ਸਪੈਸ਼ਲੀ ਅਪੀਲ ਕਰਦਾ ਤੇ ਕੁਝ ਮੈਂ ਤੁਹਾਡੇ ਨਾਲ ਸ਼ਬਦ ਇੱਕ ਦੋ ਸਾਂਝੇ ਕਰਦਾ ਜੀ, ਤੇ ਜਿਹੜੇ ਇਸ ਮੋਰਚੇ ਦੀ ਚੜ੍ਹਦੀ ਕਲਾ ਲਈ ਨੇ, ਤੇ ਉਹ ਤੁਸੀਂ ਮੇਰੇ ਨਾਲ ਸਾਰੇ ਜਾਣੇ ਪੜ੍ਹਿਓ। ਉਸੇ ਹੀ ਰਾਹ ਤੇ ਤੁਰ ਪਏ ਪੁੱਤ ਤੇਗ ਬਹਾਦਰ ਦੇ, ਬਰਸੇ ਕੋਈ ਨੂਰ ਇਲਾਹੀ ਦਿੱਲੀ ਦੇ ਬਾਰਡਰ ਤੇ, ਬਰਸੇ ਕੋਈ ਨੂਰ ਇਲਾਹੀ। ਬੱਚਿਆਂ ਵਿੱਚ ਫਤਿਹ ਸਿੰਘ ਦੀਆਂ ਝਲਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ। ਤੁਸੀਂ ਪੜ੍ਹੋ ਸਾਰੇ ਮੇਰੇ ਨਾਲ। ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ।
ਗੱਜ ਕੇ ਪੜੋ ਇੱਕ ਵਾਰੀ। ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ। ਮਹਿਲਾਂ ਨੂੰ ਦਿੱਤੀ ਟੱਕਰ ਬਾਬਾ ਤੂੰ ਗੜੀਆਂ ਚੋਂ, ਯੋਧੇ ਬਣ ਨਿਤਰਾਂਗੇ ਹੁਣ ਮੁਸ਼ਕਿਲ ਦੀਆਂ ਘੜੀਆਂ ਚੋਂ, ਯੋਧੇ ਬਣ ਨਿਤਰਾਂਗੇ ਹੁਣ ਮੁਸ਼ਕਿਲ ਦੀਆਂ ਘੜੀਆਂ ਚੋਂ। ਅੱਖਾਂ ਵਿੱਚ ਸੁਰਮੇ ਦੀ ਥਾਂ ਰੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ। ਉੱਠੀ ਐ ਅੱਜ ਬਗਾਵਤ ਖਾਲਾਂ ਦੇ ਪਾਣੀ ਚੋਂ, ਸਿੰਘਾਂ ਵਿੱਚ ਆਉਂਦਾ ਜਜ਼ਬਾ ਬਾਬਾ ਤੇਰੀ ਬਾਣੀ ਚੋਂ, ਸਿੰਘਾਂ ਵਿੱਚ ਆਉਂਦਾ ਜਜ਼ਬਾ ਬਾਬਾ ਤੇਰੀ ਬਾਣੀ ਚੋਂ, ਸਿੰਘਾਂ ਵਿੱਚ ਆਉਂਦਾ ਜਜ਼ਬਾ ਬਾਬਾ ਤੇਰੀ ਬਾਣੀ ਚੋਂ। ਸਿਦਕਾਂ ਨੇ ਮੂਰੇ ਲਾ ਲੀਆਂ ਮੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਇੱਕ ਹੋਰ ਸ਼ਬਦ ਪੜ੍ਹਨਾ ਜੀ ਜੇ ਇਜਾਜ਼ਤ ਹੈ ਨਾ। ਹਾਂਜੀ ਹਾਂਜੀ ਨਹੀਂ ਨਹੀਂ ਨਹੀਂ, ਕਿਉਂਕਿ ਮਹਾਰਾਜ ਦੀ ਹਜ਼ੂਰੀ ਆ, ਸੋ ਬੋਲਣਾ ਉਹਨਾਂ ਆਉਂਦਾ ਨਹੀਂ। ਕੋਈ ਵੀ ਗੁਸਤਾਖੀ ਲਈ ਮੈਂ ਪਹਿਲੀ ਮੁਆਫੀ ਮੰਗ ਲੈਣਾ ਜੀ, ਤੇ ਅਸੀਂ ਸ਼ਬਦਾਂ ਦੇ ਜ਼ਰੀਏ ਹੀ ਹਾਜ਼ਰੀ ਲਵਾਵਾਂਗੇ। ਸੋ ਮੈਂ ਇੱਕ ਹੋਰ ਸ਼ਬਦ ਆ ਜਿਹੜਾ ਪੜ੍ਹਦਾ, ਤੁਸੀਂ ਨਾਲ ਨਾਲ ਪੜ੍ਹੀ ਜਾਇਓ ਸਾਰੇ ਜਾਣੇ। ਸਿਦਕ ਦੇ ਪੱਕੇ ਵਾਰਸ ਕੱਚੀਆਂ ਗੜੀਆਂ ਦੇ, ਸਿਦਕ ਦੇ ਪੱਕੇ ਵਾਰਸ ਕੱਚੀਆਂ ਗੜੀਆਂ ਦੇ, ਸੀਸ ਕਿਸੇ ਦੇ ਅੱਗੇ ਨਹੀਂ ਉਹ ਝੁਕ ਸਕਦੇ, ਨਾਨਕ ਦਾ ਹੱਥ ਸਿਰ ਤੇ ਡੋਲਣ ਦਿੰਦਾ ਨਹੀਂ, ਇਸ ਕੌਮ ਚੋਂ ਯੋਧੇ ਨਹੀਂ ਕਦੇ ਮੁੱਕ ਸਕਦੇ, ਨਾਨਕ ਦਾ ਹੱਥ ਸਿਰ ਤੇ ਡੋਲਣ ਦਿੰਦਾ ਨਹੀਂ, ਇਸ ਕੌਮ ਚੋਂ ਯੋਧੇ ਨਹੀਂ ਕਦੇ ਮੁੱਕ ਸਕਦੇ, ਨਾਨਕ ਦਾ ਹੱਥ ਸਿਰ ਤੇ ਡੋਲਣ ਦਿੰਦਾ ਨਹੀਂ, ਇਸ ਕੌਮ ਚੋਂ ਯੋਧੇ ਨਹੀਂ ਕਦੇ ਮੁੱਕ ਸਕਦੇ। ਵਾਹ ਨੀ ਚੱਲਿਆ ਚਰਖੜੀਆਂ ਤੇ ਆਰਿਆਂ ਦਾ, ਸਿਦਕ ਦੇ ਮੂਰੇ ਤਵੀਆਂ ਵੀ ਨਾ ਟਿਕੀਆਂ ਨੇ, ਮੁੱਲ ਸਿਰਾਂ ਦੇ ਪਾਤੇ ਨੇ ਸਰਕਾਰਾਂ ਨੇ, ਕਿੱਥੇ 10 ਜ਼ਮੀਰਾਂ ਫਿਰ ਵੀ ਵਿਕੀਆਂ ਨੇ, ਕਿੱਥੇ 10 ਜ਼ਮੀਰਾਂ ਫਿਰ ਵੀ ਵਿਕੀਆਂ ਨੇ, ਜਿਉਂ ਜਿਉਂ ਵੱਡੇ ਦੂਣੇ ਚੌਣੇ ਹੋਏ ਆ, ਜਿਉਂ ਜਿਉਂ ਵੱਡੇ ਦੂਣੇ ਚੌਣੇ ਹੋਏ ਆ, ਅੱਗ ਦੇ ਪਾਂਬੜ ਕੱਖਾਂ ਵਿੱਚ ਨਹੀਂ ਲੁਕ ਸਕਦੇ, ਨਾਨਕ ਦਾ ਹੱਥ ਸਿਰ ਤੇ ਡੋਲਣ ਦਿੰਦਾ ਨਹੀਂ, ਇਸ ਕੌਮ ਚੋਂ ਯੋਧੇ ਨਹੀਂ ਕਦੇ ਮੁੱਕ ਸਕਦੇ, ਨਾਨਕ ਦਾ ਹੱਥ ਸਿਰ ਤੇ ਡੋਲਣ ਦਿੰਦਾ ਨਹੀਂ, ਇਸ ਕੌਮ ਚੋਂ ਯੋਧੇ ਨਹੀਂ ਕਦੇ ਮੁੱਕ ਸਕਦੇ, ਇਸ ਕੌਮ ਚੋਂ ਯੋਧੇ ਨਹੀਂ ਕਦੇ ਮੁੱਕ ਸਕਦੇ। ਪਾਣੀ ਦੀ ਥਾਂ ਦਿੱਤਾ ਖੂਨ ਸ਼ਹੀਦਾਂ ਨੇ, ਪਾਣੀ ਦੀ ਥਾਂ ਦਿੱਤਾ ਖੂਨ ਸ਼ਹੀਦਾਂ ਨੇ, ਇਸ ਕੌਮ ਦੇ ਬੂਟੇ ਨਹੀਂ ਕਦੇ ਸੁੱਕ ਸਕਦੇ, ਨਾਨਕ ਦਾ ਹੱਥ ਸਿਰ ਤੇ ਡੋਲਣ ਦਿੰਦਾ ਨਹੀਂ, ਇਸ ਕੌਮ ਚੋਂ ਯੋਧੇ ਨਹੀਂ ਕਦੇ ਮੁੱਕ ਸਕਦੇ, ਇਸ ਕੌਮ ਚੋਂ
ਯੋਧੇ ਨਹੀਂ ਕਦੇ ਮੁੱਕ ਸਕਦੇ, ਇਸ ਕੌਮ ਚੋਂ ਯੋਧੇ ਨਹੀਂ ਕਦੇ ਮੁੱਕ ਸਕਦੇ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੋ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਧੰਨਵਾਦੀ ਹਾਂ ਪੰਜਾਬੀ ਗਾਇਕ ਵੀਰ ਹਰਫ ਚੀਮਾ ਜੀ ਦਾ, ਕਿਉਂਕਿ ਜਿਹੜੇ ਮੋਰਚੇ ਲੱਗਦੇ ਨੇ, ਮੋਰਚਿਆਂ ਦੇ ਵਿੱਚ ਇੱਥੇ ਹਰ ਇੱਕ ਸ਼ਖਸੀਅਤ ਦਾ, ਹਰ ਇੱਕ ਭਾਈਚਾਰੇ ਦਾ, ਹਰ ਇੱਕ ਜਥੇਬੰਦੀ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਜਦੋਂ ਸਾਰੀਆਂ ਹੀ ਧਿਰਾਂ ਇਕੱਠੀਆਂ ਹੋ ਕੇ ਯੋਗਦਾਨ ਪਾਉਂਦੀਆਂ ਨੇ ਤਾਂ ਹੀ ਮੋਰਚੇ ਫਤਿਹ ਹੁੰਦੇ ਨੇ। ਅੱਜ ਇਹਨਾਂ ਤੋਂ ਪਹਿਲਾਂ ਸ਼੍ਰੀ ਦਰਬਾਰ ਸਾਹਿਬ ਦੀ ਰਾਗੀ ਸਭਾ, ਉਹਨੇ ਵੀ ਮੋਰਚੇ ਨੂੰ ਸਮਰਥਨ ਕੀਤਾ। ਉਹ ਵੀ 6-7 ਤਰੀਕ ਨੂੰ ਜਿੰਨੇ ਵੀ ਸ਼੍ਰੀ ਦਰਬਾਰ ਸਾਹਿਬ ਜੀ ਦੇ ਰਾਗੀ ਜਥੇ ਨੇ ਉਹ ਸਾਰੇ ਇੱਥੇ ਪਹੁੰਚਣਗੇ। ਤੇ ਉਹਨਾਂ ਨੇ ਇੱਕ ਹੋਰ ਐਲਾਨ ਕੀਤਾ ਕਿ ਜਿੱਥੇ ਕਿਤੇ ਵੀ ਉਹ ਕੀਰਤਨ ਕਰਨ ਜਾਣਗੇ ਉੱਥੇ ਪਹਿਲਾਂ ਬੰਦੀ ਸਿੰਘਾਂ ਦੀ ਗੱਲ ਕਰਨਗੇ। ਸੋ ਹਰ ਇੱਕ ਵਰਗ, ਹਰ ਇੱਕ ਪੰਜਾਬ ਵਾਸੀ, ਹਰ ਇੱਕ ਪੰਥ ਦਾ ਨੁਮਾਇੰਦਾ ਕੌਮੀ ਇਨਸਾਫ ਮੋਰਚੇ ਨੂੰ ਸਮਰਥਨ ਕਰ ਰਿਹਾ। ਸੋ ਜਲਦੀ ਅਸੀਂ ਇਹ ਮੋਰਚਾ ਫਤਿਹ ਵੀ ਕਰਾਂਗੇ। ਸੋ ਹੁਣ ਮੇਰੀ ਬੇਨਤੀ ਹੈ ਭਾਈ ਗੁਰਚਰਨ ਸਿੰਘ ਜੀ, ਜਿਹੜੇ BKU ਪੰਜਾਬ ਦੇ ਆਗੂ ਨੇ, ਸੋ ਉਹ ਆਪ ਜੀ ਦੇ ਨਾਲ ਕੁਝ ਮਿੰਟਾਂ ਵਾਸਤੇ ਵਿਚਾਰਾਂ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਹੈ, ਸੰਗਤ ਚੋਂ ਕੋਈ ਵੀਰ ਸਾਡੇ ਕੋਲ ਬੈਠੇ ਨੇ, ਉਹਨਾਂ ਦੀ ਕਈ ਹੈ, ਕੋਈ ਉੱਥੇ ਪਈ ਸੀ, ਇੱਧਰ ਉੱਧਰ ਸ਼ਾਇਦ ਟੈਂਟ ਲਈ ਜਾਂ ਕਿਸੇ ਕਾਰਜ ਲਈ ਲੈ ਗਿਆ ਹੋਣਾ ਵੀਰ। ਜਿੱਥੋਂ ਕਈ ਲੈ ਕੇ ਗਏ ਨੇ ਉੱਥੇ ਹੀ ਕਈ ਪਹੁੰਚਾ ਦਿੱਤੀ ਜਾਵੇ। ਕਿਰਪਾ ਕਰਕੇ ਬੇਨਤੀ ਹੈ ਸੇਵਾਦਾਰਾਂ ਨੂੰ, ਪ੍ਰਬੰਧਕਾਂ ਨੂੰ। ਵਾਹਿਗੁਰੂ। ਜਿਹੜੇ ਸ਼ਸਤਰਾਂ ਦੀ ਸੇਵਾ ਕਰਦੇ ਨੇ ਭਾਈ ਸਾਹਿਬ ਹਰੀ, ਉੱਥੇ ਕਈ ਪਈ ਸੀ, ਉੱਥੇ ਹੀ ਪਹੁੰਚਾ ਦਿੱਤੀ ਜਾਵੇ। ਸੋ ਹੁਣ ਭਾਈ ਗੁਰਚਰਨ ਸਿੰਘ ਜੀ BKU ਪੰਜਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੋਦ ਵਿੱਚ ਬੈਠੀ ਸਾਧ ਸੰਗਤ ਜੀਓ, ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਨੂੰ ਅੱਜ ਮੋਰਚੇ ਲਾਉਣੇ ਪੈ ਰਹੇ ਨੇ, ਦੇਖੋ ਮੁਗਲਾਂ ਵੇਲੇ ਕਿੰਨਾ ਸਾਡੇ ਤਸ਼ੱਦਦ ਹੋਇਆ ਔਰ ਅੰਗਰੇਜ਼ਾਂ ਨੂੰ ਕੱਢਣ ਵਾਸਤੇ 125 ਫਾਂਸੀਆਂ ਹੋਈਆਂ ਨੇ। 125 ਉਹਦੇ ਵਿੱਚੋਂ ਸਾਡੇ ਹਿੱਸੇ ਆਈਆਂ 93। ਅੱਜ ਅਸੀਂ ਗੁਲਾਮ ਆ। ਫਿਰ ਅਸੀਂ ਇਹਨਾਂ ਨੂੰ ਯਾਦ ਕਰਾ ਕੇ ਤੇ ਸਾਨੂੰ ਅੱਜ ਫਿਰ ਗੁਲਾਮੀ ਦੇ ਅਸੀਂ ਆ। ਸਾਡੇ ਯੋਧੇ, ਸਾਡੇ ਦੇ ਜ਼ੁਲਮ ਕਰਨ ਵਾਲਿਆਂ ਨੂੰ ਸੋਧਿਆ, ਕੀ ਗੁਨਾਹ ਕੀਤਾ ਹੈ। ਸਾਡੇ ਇਲਾਕੇ ਦੇ ਵਿੱਚ ਮੁਸਤਫਾ ਲੱਗਾ ਸੀ SSP, ਉਹਨਾਂ ਨੇ ਇਹ ਜਿਹੜੀਆਂ ਏਜੰਸੀਆਂ ਸੀ ਉਹਨਾਂ ਨੇ ਕਤਲ ਕਰਾਏ। ਜਿਹੜੇ ਹਿੰਦੂ ਮੇਰੇ ਵੀਰ, ਸਾਡੇ ਪਿੰਡਾਂ ਦੇ ਵਿੱਚ ਪੀਰ ਮੁਹੰਮਦ ਮੇਰਾ ਪਿੰਡ ਹੈ, ਉੱਥੇ 20 ਘਰ ਨੇ ਹਿੰਦੂਆਂ ਦੇ। ਕਿਸੇ ਦੀ ਜ਼ਰੂਰਤ ਨਹੀਂ ਪਈ ਉੱਥੇ ਕਿਸੇ ਨੂੰ ਕੁਛ ਆਖਣ ਦੀ, ਪਰ ਉਹਨੇ 20-25 ਜਿਹਨੂੰ ਆਪਾਂ ਆਮ ਕਹਿੰਦੇ ਪੈਰਾ ਨੰਗੇ, ਜਿਹੜੇ ਐਵੇਂ ਫੜ ਕੇ ਥਾਣਿਆਂ ਵਿੱਚ ਪਾਏ ਹੋਏ ਸੀ, ਉਹਨੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ।
ਔਰ ਇੱਕ ਹਰਦੇਵ ਸਿੰਘ ਇੰਸਪੈਕਟਰ ਸੀ, ਬਹੁਤ ਵਧੀਆ, ਅਜੇ ਵੀ ਹੈਗਾ, ਮੋਗੇ ਰਿਟਾਇਰ ਹੋ ਗਿਆ। ਉਹਨੇ ਪ੍ਰੋਗਰਾਮ ਬਣਾਇਆ ਵੀ ਇਹਨੂੰ ਨਾਲ ਗੱਡੀ ਚਾੜ ਦਿਓ। ਉਹਦੇ ਨਾਲ ਇੱਕ ਸਿੰਘ ਥਾਣੇਦਾਰ ਸੀ, ਚੰਗਾ ਭਲਾ, ਉਹਨੇ ਕਿਹਾ ਪਾਸੇ ਹੋ ਜਾ, ਨਹੀਂ ਤੈਨੂੰ ਅੱਜ ਮਾਰ ਦੇਣਾ ਹੀ। ਉਹਦੇ ਧੱਕੇ ਨਾਲ ਉਹ ਅੱਧਾ ਉਹ ਕਮਲਾ ਹੋਇਆ ਵੀ ਅਜੇ ਮੈਨੂੰ 10 ਸਾਲ ਹੋ ਗਏ ਉਹਨੂੰ ਪੈਨਸ਼ਨ ਆਏ ਨੂੰ। ਇਸ ਕਰਕੇ ਸਾਰੇ ਇਕੱਠੇ ਹੋਵੋ। ਅਜੇ ਅਸੀਂ ਸਾਰੇ ਇਕੱਠੇ ਨਹੀਂ ਹੋਏ। ਜਿੱਧਰ ਮੋਰਚਾ ਲੱਗਾ, ਅਸੀਂ ਸਾਡੀ ਪੰਜਾਬ ਯੂਨੀਅਨ ਨੇ ਉਸੇ ਦਿਨ ਮੋਰਚਾ ਲਾਇਆ ਔਰ ਸਾਡੇ 2 ਤੰਬੂ 2 ਟਰਾਲੀਆਂ ਆ ਸਾਹਮਣੇ ਤੁਹਾਡੇ ਖੜੀਆਂ ਨੇ। ਦੂਜੇ ਆਗੂ ਸਾਡੇ 33 ਜਿਹੜੀਆਂ ਜਥੇਬੰਦੀਆਂ ਨਾਲ ਸ਼ਾਮਲ ਸੀ, ਪਰ ਉਹ ਅਜੇ ਆਗੂ ਆ ਰਹੇ ਨੇ, ਜੇ ਉਹਨਾਂ ਦੀ ਜਿਹੜੀ ਜਥੇਬੰਦੀਆਂ ਨੇ ਉਹ ਨਹੀਂ ਆਈਆਂ ਪਹੁੰਚੀਆਂ। ਗੁੱਸਾ ਨਾ ਕਰਨ ਜੇ ਕੋਈ ਆਏ ਹੋਣ ਤਾਂ, ਇਹ ਗੁੱਸਾ ਨਹੀਂ, ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਉੱਥੇ ਪਹੁੰਚੋ। ਥੋੜੀ ਜਿਹੀ ਘਾਟ ਮਹਿਸੂਸ ਹੋ ਰਹੀ ਹੈ। 2-3 ਦਿਨ ਵਿਆਹ ਸੀ, ਮੇਰੇ ਘਰਾਂ ਵਿੱਚ ਗਿਆ ਸਾਂ, ਪਿੰਡਾਂ ਵਿੱਚ ਲੋਕਾਂ ਨੂੰ ਇਹ ਪਤਾ ਕੋਈ ਨਹੀਂਗਾ, ਬਹੁਤ ਘੱਟ ਪਤਾ ਹੈ। ਔਰ ਜਿਹੜੇ ਗਰੀਬ ਲੋਕ ਨੇ, ਜਿਹੜੇ ਇੰਨਾ ਖਰਚਾ ਨਹੀਂ ਕਰ ਸਕਦੇ, ਉਹ ਮਹਿਸੂਸ ਕਰ ਰਹੇ ਨੇ ਕਿ ਜੇ ਸਾਨੂੰ ਜਿੱਦਾਂ ਕੋਈ ਮਾਇਆ ਧਾਰੀ ਕੋਈ ਇੱਕ ਬੱਸ ਲਾ ਦੇਣ ਇਲਾਕੇ ਵਿੱਚ, ਇੱਥੇ ਵੀਰਾਂ ਪੈ ਜਾਣਗੀਆਂ। ਇਹ ਨੋਟ ਕਰਨ ਵਾਲੀ ਗੱਲ, ਕਿਉਂਕਿ ਸਾਡੇ ਉਸ ਇਲਾਕੇ ਤੋਂ 400 ਰੁਪਇਆ ਕਿਰਾਇਆ ਲੱਗਦਾ ਹੈ ਇੱਕ ਬੰਦੇ ਦਾ। ਜੇ ਉਧਰ ਜਿਹੜੇ ਵੱਡੇ ਸਾਡੇ ਧਰਨਾੜ ਬੰਦੇ ਨੇ, ਜੇ ਅਸੀਂ ਤੁਹਾਡੇ ਨਾਲ ਆ, ਜੇ ਉਹਨੇ ਇੱਕ ਬੱਸ ਲਾ ਦੇਣ, ਜਿਵੇਂ ਦਿੱਲੀ ਮੋਰਚਾ ਸੀ, ਧਰਮਕੋਟ ਦਾ MLA ਸੀ, ਹੈ ਤਾਂ ਕਾਂਗਰਸੀ ਸੀ, ਪਰ ਉਹਨੇ ਇੱਕ ਬੱਸ ਲਾਈ ਸੀ, ਜੋ ਬੰਦੇ ਲੈ ਕੇ ਜਾਂਦਾ ਸੀ ਉਧਰੋਂ ਲੈ ਕੇ ਆਉਂਦਾ ਸੀ। ਇਹੋ ਜਿਹਾ ਮੋਰਚਾ ਬਣਾਓ, ਇਹੋ ਜਿਹਾ ਪ੍ਰੋਗਰਾਮ ਬਣਾਓ ਜਿਹਦੇ ਨਾਲ ਸਾਰੀ ਦੁਨੀਆ ਪਹੁੰਚ ਸਕੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀਆਂ ਭਾਈ ਸਾਹਿਬ ਹੋਰਾਂ ਦਾ। ਹੁਣ ਮੇਰੀ ਬੇਨਤੀ ਹੈ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਜਗਦੀਸ਼ ਸਿੰਘ ਝਿੰਡਾ, ਉਹ ਵੀ ਆਪਣੇ ਜੱਥੇ ਨਾਲ ਇੱਥੇ ਪਹੁੰਚੇ ਨੇ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਦੇ ਬਹੁਤ ਧੰਨਵਾਦ ਕਰਦੇ ਹਾਂ। ਸੋ ਹੁਣ ਭਾਈ ਜਗਦੀਸ਼ ਸਿੰਘ ਜੀ ਝਿੰਡਾ, ਉਹ ਆਪ ਜੀ ਦੇ ਨਾਲ ਕੌਮੀ ਇਨਸਾਫ ਮੋਰਚੇ ਦੀ ਜਿਹੜੀ 4 ਮੰਗਾਂ ਨੇ, ਜਿਵੇਂ ਕਿ ਮੈਂ ਦੁਬਾਰਾ ਇੱਕ ਵਾਰੀ ਫੇਰ ਬੇਨਤੀ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣੀਆਂ, ਬਹਿਬਲ ਕਲਾਂ ਗੋਲੀकांड ਦੇ ਵਿੱਚ ਦੋਸ਼ੀ ਪੁਲਿਸ ਅਫਸਰ ਤੇ ਆਰਡਰ ਕਰਨ ਵਾਲੇ ਜਿਹੜੀ ਹਕੂਮਤ ਦੇ ਮੰਤਰੀ ਸੀਗੇ, ਸਰਕਾਰ ਸੀਗੀ, ਉਹਨਾਂ ਨੂੰ ਸਜ਼ਾ ਦਿਵਾਣੀ। 328 ਸਰੂਪ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਕੀਤੀਆਂ ਨੇ, ਉਹਨਾਂ ਨੂੰ ਸਜ਼ਾ ਦਿਵਾਣੀ। ਬੰਦੀ ਸਿੰਘਾਂ ਦੀ ਰਿਹਾਈ। 4 ਜਿਹੜੇ ਸਾਡੇ ਕੌਮੀ ਇਨਸਾਫ ਮੋਰਚੇ ਦੇ ਮੁੱਦੇ ਨੇ, ਵਿਸ਼ੇ ਨੇ, ਕੇਵਲ ਉਹਨਾਂ ਦੇ ਕੇਂਦਰਿਤ ਰਹਿ ਕੇ ਵਿਚਾਰਾਂ ਦੀ ਸਾਂਝ ਪਾਈ ਜਾਵੇ। ਸੋ ਹੁਣ ਭਾਈ ਜਗਦੀਸ਼ ਸਿੰਘ ਜੀ ਝਿੰਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਰਥਾ ਗੁਰਬਾਣੀ ਦੇ ਪੁੰਜ, ਸਮੁੰਦਰ ਤੋਂ ਵੱਧ ਗੁਰਬਾਣੀ ਦੇ ਸਾਡੇ ਮਾਲਕ, ਖਾਲਸਾ ਕੌਮ ਤੇ ਮਾਨਵਤਾ ਨੂੰ ਉਪਦੇਸ਼ ਦੇਣ ਵਾਲੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਸੱਜ ਬੈਠੀਆਂ ਸਾਧ ਸੰਗਤਾਂ, ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਮਤੇ ਮਰਦੇ ਖੁਦਾ। ਆਪਾਂ ਦੋਹਾ ਰੋਜ਼ ਪੜ੍ਹਦੇ ਹਾਂ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੋੜੇ ਖੇਤ। ਮੈਂ ਸਾਰੇ ਖਾਲਸਾ ਪੰਥ ਨੂੰ, ਇਹ ਕੌਮੀ ਇਨਸਾਫ ਮੋਰਚਾ ਹੈ, ਕਿਸੇ ਇੱਕ ਧੜੇਬੰਦੀ ਦਾ ਨਹੀਂ, ਕਿਸੇ ਇੱਕ ਰਾਜਨੀਤਿਕ ਪਾਰਟੀ ਦਾ ਨਹੀਂ, ਕਿਸੇ ਡੇਰੇਦਾਰਾਂ ਦਾ ਨਹੀਂ, ਇਹ ਕੌਮ ਦਾ ਮੋਰਚਾ ਹੈ। ਸਾਨੂੰ ਜਿਹੜੀ ਸਭ ਤੋਂ ਵੱਡੀ ਸਮਝਣ ਦੀ ਗੱਲ ਹੈ,
ਕਈ ਜਿਹੜੇ ਆਪਣੇ ਆਪ ਨੂੰ ਮਾਨਵਤਾ ਤੋਂ ਉੱਚਾ ਸਮਝਦੇ ਨੇ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਬਰਾਬਰੀਆਂ ਗੱਲਾਂ ਕਰਨ ਦੀ ਗੱਲ ਕਰਦੇ ਨੇ ਤੇ ਗੁਰੂ ਸਾਹਿਬ ਦੀ ਆੜ ਦੇ ਵਿੱਚ ਦੁਕਾਨਦਾਰੀਆਂ ਚਲਾਈ ਬੈਠੇ ਨੇ ਸਾਡੇ ਕੌਮ ਦੇ ਵਿੱਚ। ਗੁਰੂ ਘਰ ਦੀ ਆੜ ਵਿੱਚ ਜਿਹੜੇ ਲੋਕ ਆਪਣੀਆਂ ਦੁਕਾਨਦਾਰੀਆਂ ਚਲਾਈ ਬੈਠੇ ਨੇ ਤੇ ਇੱਕ ਪਾਸੇ ਕੌਮੀ ਇਨਸਾਫ ਮੋਰਚਾ ਲੱਗਾ ਹੋਇਆ, ਇੱਕ ਪਾਸੇ ਸਟੇਜਾਂ ਦੇ ਖਲੋ ਕੇ ਇਹ ਦੋਹਾ ਪੜਨ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹਿੱਤ, ਸੂਰਮੇ ਤੇ ਲੜ ਗਏ ਤੁਹਾਡੇ ਵਾਸਤੇ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਪਏ ਨੇ। ਜਾਂ ਤੇ ਦੋਹਾ ਪੜਨਾ ਛੱਡ ਦਿਓ ਤੇ ਜਾਂ ਕੌਮੀ ਇਨਸਾਫ ਮੋਰਚੇ 'ਚ ਆ ਕੇ ਆਪਣੀਆਂ ਹਾਜ਼ਰੀਆਂ ਭਰੋ ਤੇ ਮੰਗ ਕਰੋ ਬਈ ਸਿੱਖ ਪੰਥ ਇਕੱਠਾ ਹੈ, ਕੋਈ ਕਿਸੇ ਤੇ ਅਹਿਸਾਨ ਨਹੀਂ, ਨਾ ਸਾਡਾ ਕੌਮ ਤੇ ਅਹਿਸਾਨ ਹੈ ਨਾ ਸਾਡਾ ਕਿਸੇ ਹੋਰ ਤੇ ਅਹਿਸਾਨ ਹੈ। ਸਾਨੂੰ ਆ ਫਰਜ਼ ਬਣਦਾ ਹੈ ਕਿ ਬੱਚੇ ਤੋਂ ਲੈ ਕੇ 100 ਸਾਲ ਦੇ ਬਜ਼ੁਰਗ ਨੂੰ ਵੀ ਇਸ ਮੋਰਚੇ ਵਿੱਚ ਆਪਣੀ ਹਾਜ਼ਰੀ ਭਰਨੀ ਚਾਹੀਦੀ ਹੈ। ਛੋਟੀਆਂ ਬੱਚੀਆਂ ਤੋਂ ਲੈ ਕੇ ਸਾਡੀਆਂ ਭੈਣਾਂ ਤੇ ਮਾਤਾਵਾਂ ਨੂੰ ਵੀ ਇਸ ਮੋਰਚੇ ਵਿੱਚ ਹਾਜ਼ਰੀ ਭਰਨੀ ਚਾਹੀਦੀ ਹੈ। ਨੌਜਵਾਨ ਬੱਚੇ ਹੁੰਦੇ ਨੇ, ਸਾਡੇ ਵਰਗੇ ਮੀਡੀਅਮ ਉਮਰ ਦੇ ਲੋਕ ਇੱਥੇ ਹੁੰਦੇ ਨੇ, ਪਰ ਸਾਡਾ ਇੰਨਾ ਪ੍ਰਭਾਵ ਨਹੀਂ ਪੈਂਦਾ। ਮੋਰਚੇ ਵਿੱਚ ਦੋ ਸ਼ਖਸੀਅਤਾਂ ਦਾ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਹੈ। ਜਦੋਂ ਛੋਟੇ ਬੱਚੇ ਇੱਥੇ ਸਾਡੇ ਕਤਾਰਾਂ ਬਣ ਕੇ ਆਉਣਗੇ ਤੇ ਬਹੁਤ ਵੱਡੀ ਖਬਰ ਬਣੇਗੀ, ਕਿਉਂਕਿ ਬੱਚਿਆਂ ਦੀ ਪੁਕਾਰ ਗੁਰੂ ਮਹਾਰਾਜ ਪਰਮਾਤਮਾ ਵੀ ਨਹੀਂ ਮੋੜ ਸਕਦਾ। ਇਸ ਕਰਕੇ ਮੈਂ ਬੇਨਤੀ ਕਰਾਂਗਾ, ਸਾਡੇ ਬਹੁਤ ਵੱਡੇ ਇੰਸਟੀਚਿਊਟ ਚੱਲ ਰਹੇ ਨੇ, ਸਾਡੇ ਸਕੂਲ ਚੱਲ ਰਹੇ ਨੇ, ਉਹ ਸਕੂਲਾਂ ਦਾ ਫਰਜ਼ ਬਣਦਾ ਹੈ ਕਿ ਐਤਵਾਰ ਵਾਲੇ ਦਿਨ ਜਾਂ ਸ਼ਨੀਚਰ ਵਾਲੇ ਦਿਨ ਆਪਣੇ ਬੱਚਿਆਂ ਦੀ ਪੜ੍ਹਾਈ ਨਾ ਖਰਾਬ ਹੋਵੇ। ਉਹ ਜ਼ਿੰਮੇਵਾਰ ਲੋਕ ਜਿਹੜੇ ਸਾਡੇ ਸਿੱਖ ਭਰਾ ਸਕੂਲ ਤੇ ਇੰਸਟੀਚਿਊਟ ਚਲਾ ਰਹੇ ਨੇ, ਉਹ ਕਤਾਰਾਂ ਦੇ ਬਣ ਕੇ ਆਪਣੇ ਦੇਰਵਾਰ ਨਿਯੁਕਤ ਕਰਕੇ ਤੇ ਹਜ਼ਾਰਾਂ ਦੀ ਤਾਦਾਦ ਵਿੱਚ ਇੱਥੇ ਬੱਚਿਆਂ ਦੀ ਸ਼ਮੂਲੀਅਤ ਕਰਾਉਣ। ਦੂਜਾ ਪ੍ਰਭਾਵ ਪੈਂਦਾ ਹੈ 90 ਸਾਲ ਤੋਂ ਬਾਅਦ ਦੇ ਬਜ਼ੁਰਗ ਦਾ, 80 ਸਾਲ ਦੇ ਬਾਅਦ ਤੋਂ ਬਜ਼ੁਰਗ ਦਾ, ਜਿਹੜਾ ਤੁਰਨ ਤੋਂ ਬੜਾ ਤੰਗ ਹੁੰਦਾ ਹੈ ਜਿੰਨਾ, ਕਿਉਂਕਿ ਉਹ ਆਪਣੀ ਉਮਰ ਭੋਗ ਚੁੱਕਾ ਹੁੰਦਾ ਹੈ। ਜੇ ਕਿਰੇ ਵੋਟ ਦੀ ਗੱਲ ਹੋਵੇ, ਤੁਸੀਂ ਵੇਖਿਆ ਹੋਵੇਗਾ ਟੀਵੀ ਦੀ ਪਹਿਲੀ ਖਬਰ ਚੱਲ ਜਾਂਦੀ ਹੈ ਬਈ ਚੁੱਕ ਕੇ ਵੋਟ ਪਾਇਆ ਗਿਆ, 100 ਸਾਲ ਦਾ ਬਜ਼ੁਰਗ ਵੋਟ ਪਾਣਾ ਆਇਆ। ਕਿਹੜੀ ਮੀਡੀਅਮ ਲੋਕਾਂ ਨੂੰ ਤੇ ਨੌਜਵਾਨ ਲੋਕਾਂ ਨੂੰ ਪ੍ਰੈਫਰੈਂਸ ਇਹ ਗੱਲ ਦੀ ਮਿਲੀ ਹੈ? ਮਿਲਦੀ ਹੈ ਤੇ ਕੇਵਲ ਬਜ਼ੁਰਗਾਂ ਨੂੰ ਮਿਲਦੀ ਹੈ। ਇਸ ਕਰਕੇ ਭਰਾਵੋ, ਆਪਣੇ ਬਜ਼ੁਰਗ ਭਾਵੇਂ ਚੁੱਕ ਕੇ ਲਿਆਉਣੇ ਪੈਣ, ਭਾਵੇਂ ਜਿਵੇਂ ਮਰਜ਼ੀ ਲਿਆਉਣੇ ਪੈਣ, ਗੱਡੀਆਂ ਹਰ ਕਰਨੇ, ਆਪਣੇ ਜਿੰਨੇ ਬਜ਼ੁਰਗਾਂ ਨੂੰ ਇੱਥੇ ਤੁਸੀਂ ਸ਼ਮੂਲੀਅਤ ਕਰਾਓਗੇ ਤੇ ਪਰਮਾਤਮਾ ਵੀ ਸਾਡੀ ਇਸ ਪੁਕਾਰ ਨੂੰ ਸੁਣੇਗਾ। ਉਹਨਾਂ ਬਜ਼ੁਰਗਾਂ ਦੀ ਅਰਦਾਸ ਨੂੰ ਸੁਣਦਾ ਹੋਇਆ, ਜਿੱਥੇ ਬੱਚੇ ਆ ਗਏ, ਜਿੱਥੇ ਬਜ਼ੁਰਗ ਆ ਗਏ, ਤੇ ਮੈਂ ਨਾ ਕਰੀ ਤਖਤ ਵੀ ਉਹ ਨਿਰਦਈਆਂ ਲੋਕਾਂ ਦਾ ਹਿਲ ਜਾਏਗਾ ਜਿਹੜੇ ਸਾਨੂੰ ਵਰਤਦੇ ਰਹੇ। ਭਾਵੇਂ ਕਿ ਦੇਸ਼ ਦੀ ਰੱਖਿਆ ਕਰਨ ਦੀ ਗੱਲ ਹੋਈ ਤਾਂ ਜਰਨਲ ਜੀ ਸਿੰਘ ਅਰੋੜੇ ਵਰਗੇ ਨੇ ਲੱਖਾਂ ਬੰਨਿਆਂ ਦੇ ਹਥਿਆਰ ਸਟਾ ਦਿੱਤੇ। ਜੇ ਕਿਤੇ ਦੇਸ਼ ਆਜ਼ਾਦ ਦੀ ਗੱਲ ਕਰਨ ਆਉਂਦੀ ਏ ਤੇ 87% ਆਜ਼ਾਦੀ ਸਿੱਖ ਕੌਮ ਦੀ ਏ। ਜੇ ਕਿਤੇ ਦੇਸ਼ ਭੁੱਖਾ ਮਰਨ ਲੱਗਾ ਤੇ ਸਾਡੇ ਸਿੱਖ ਭਰਾਵਾਂ ਨੂੰ ਯੂਪੀ ਵਰਗੇ ਥਾਵਾਂ 10-10 ਏਕੜ ਦੇ ਕੇ ਆਬਾਦ ਕਰਵਾ ਕੇ, ਜੰਗਲ ਆਬਾਦ ਕਰਵਾ ਕੇ ਤੇ ਅੰਨ ਪੈਦਾ ਕਰਨ ਵਾਸਤੇ ਸਾਡੀ ਡਿਊਟੀ ਲਾਈ ਗਈ। ਜੇ ਕਿਤੇ ਕੋਈ ਸਰਕਾਰੀ ਫੰਕਸ਼ਨ ਹੋਵੇ, ਕੋਈ ਸਰਕਾਰ ਪ੍ਰੋਗਰਾਮ ਕਰੇ ਤੇ ਲੰਗਰ ਕਹਿੰਦੇ ਨੇ ਸਿੱਖਾਂ ਦੇ ਬੰਦੇ, ਲੰਗਰ ਸਿੱਖਾਂ ਦੀਆਂ ਸੰਸਥਾਵਾਂ ਲਾਉਣਗੀਆਂ। ਕੋਈ ਸਰਕਾਰ ਕਰੇ ਸਰਕਾਰ ਇੰਤਜ਼ਾਮ ਹੁੰਦੀ ਰਹੀ ਏ, ਪਰ ਲੰਗਰ ਗੁਰੂ ਦੇ ਸਿੱਖ ਦਾ ਚੱਲਦਾ ਹੈ। ਹੁਣੇ ਇਸ ਸਰਕਾਰ ਨੇ ਵੀ 400 ਸਾਲਾ ਸ਼ਹੀਦੀ ਦਿਵਸ ਮਨਾਇਆ, ਲੰਗਰ ਗੁਰੂ ਵਾਲਾ ਗੁਰੂ ਘਰਾਂ ਚੋਂ ਗਿਆ। ਉਦੋਂ ਪਹਿਲਾਂ 300 ਸਾਲ ਮਨਾਇਆ ਗਿਆ, 350 ਸਾਲ ਮਨਾਇਆ ਗਿਆ। ਪਿਛਲੀਆਂ ਸਰਕਾਰਾਂ ਮਨਾਉਂਦੀਆਂ ਰਹੀਆਂ, ਪਰ ਲੰਗਰ ਗੁਰੂ ਘਰ ਦਾ ਵਰਤਿਆ ਗਿਆ। ਇਸ ਕਰਕੇ ਜਿੱਥੇ ਇਹਨਾਂ ਨੂੰ ਜ਼ਰੂਰਤ ਹੈ ਅੱਜ ਤੱਕ ਸਾਨੂੰ ਵਰਤਿਆ ਗਿਆ ਹੈ। ਪਰ ਮੈਂ ਕਹਿੰਦਾ ਫਿਰ ਸਾਨੂੰ ਦੇਸ਼ ਆਜ਼ਾਦ ਕਰਵਾਉਣ ਦੀ ਤੇ ਇਹ ਦੇਸ਼ ਦੀ ਇਹ ਸੇਵਾ ਕਰਨ ਦਾ ਇਹ ਫਲ ਮਿਲਿਆ। ਜਿਸ ਤਰ੍ਹਾਂ 370 ਤਾਰਾ ਕਸ਼ਮੀਰ ਦੇ ਵਿੱਚ ਇਸ ਕਰਕੇ ਲਾਈ ਗਈ ਹੈ ਕਿ ਉਹ ਲੋਕ ਗਰੀਬ ਨੇ, ਪਹਾੜੀਆਂ ਤੇ ਰਹਿੰਦੇ ਨੇ, ਤੇ ਉਹਨਾਂ ਦੀ ਜ਼ਮੀਨ ਸੁਰੱਖਿਅਤ ਰੱਖੀ ਜਾਏ,
ਉਹਨਾਂ ਦੇ ਆਮਦਨ ਦੇ ਵਿੱਚ ਆਣ ਕੇ ਕੋਈ ਸੱਟ ਨਾ ਮਾਰੇ ਜਾਂ ਧੱਕੇ ਨਾਲ ਅਮੀਰ ਲੋਕ ਉਹਨਾਂ ਵਾਦੀਆਂ 'ਚ ਜ਼ਮੀਨ ਨਾ ਖਰੀਦ ਸਕਣ ਜਿੱਥੇ ਗਰੀਬਾਂ ਨੂੰ ਬਾਹਰ ਰੋਣਾ ਪਏ ਤੇ ਸਾਰੇ ਅਮੀਰ ਆਪਣੇ ਉੱਥੇ ਫਾਰਮ ਹਾਊਸ ਬਣਾ ਲੈਣ। 370 ਧਾਰਾ ਸੰਵਿਧਾਨ ਦੁਆਰਾ ਲਾਈ ਗਈ ਜੰਮੂ ਕਸ਼ਮੀਰ ਦੇ ਵਿੱਚ ਇਸ ਕਰਕੇ। ਉਹਨਾਂ ਦੀ ਪਤਾ ਨਹੀਂ ਕਿੰਨੀ ਕੁ ਕੁਰਬਾਨੀ ਹੋਵੇਗੀ। ਉਹਨਾਂ ਇੱਕ ਤੇ ਕੁਰਬਾਨੀ ਕਸ਼ਮੀਰੀਆਂ ਨੇ ਜ਼ਰੂਰ ਸਾਡੇ ਤੇ ਕੀਤੀ ਹੋਈ ਹੈ, ਦੇਸ਼ ਵਾਸਤੇ ਕੀਤੀ ਹੋਈ ਹੈ। ਝੂਠੀਆਂ ਸਮਾਂ ਖਾ ਕੇ ਤੇ ਗੁਰੂ ਗੋਬਿੰਦ ਸਿੰਘ ਦੇ ਚਾਰੇ ਪੁੱਤਰ ਸ਼ਹੀਦ ਕਰਵਾ ਦਿੱਤੇ। ਸਾਡੇ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਦੀ ਪੁਕਾਰ ਤੇ ਉਹ ਧਰਮ ਬਚਾਉਣ ਵਾਸਤੇ, ਮਾਨਵਤਾ ਦੀ ਰਾਖੀ ਕਰਨ ਵਾਸਤੇ ਉਹਨਾਂ ਦੀ ਅਪੀਲ ਤੇ ਆਪਣਾ ਸੀਸ ਬਲਿਦਾਨ ਕਰਤਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਜਿੱਥੇ ਮਾਤਾ ਦੀ ਆਪਣੇ ਸਾਰੇ ਪਰਿਵਾਰ ਦੀ ਸ਼ਹੀਦੀ ਪਾਈ, ਉਹਨਾਂ ਲੋਕਾਂ ਕਸ਼ਮੀਰੀਆਂ ਦੇ ਆਖੇ ਲੱਗ ਕੇ ਉਹਨਾਂ ਨੂੰ ਸਹੂਲਤ ਮਿਲ ਚੁੱਕੀ। ਕਿੰਨਾ ਕੁ ਉਹਨਾਂ ਦਾ ਹਿੱਸਾ ਹੋਵੇਗਾ ਦੇਸ਼ ਆਜ਼ਾਦ ਕਰਾਉਣ ਵਿੱਚ। ਜਿਹੜੇ ਆਪਣੇ ਜੰਜੂ ਲੁਹਾਉਣ ਵਾਸਤੇ ਆਪਣੇ ਜੰਜੂ ਦੀ ਰੱਖਿਆ ਨਾ ਕਰ ਸਕੇ, ਉਹਨਾਂ ਨੂੰ ਵੀ ਸਿੱਖਾਂ ਦੇ ਗੁਰੂਆਂ ਦੇ ਕੋਲ ਆਣ ਕੇ ਇਹ ਤਰਲਾ ਲੈਣਾ ਪਿਆ, ਸਪੋਰਟ ਲੈਣੀ ਪਈ। ਉਹਨਾਂ ਨੂੰ ਸੰਵਿਧਾਨ ਦੇ ਵਿੱਚ ਤੇ 370 ਧਾਰਾ ਲਾਈ ਦਾ ਪ੍ਰਵਾਨ ਕੀਤਾ ਜਾਂਦਾ ਹੈ। ਪਰ ਜਿਨ੍ਹਾਂ ਨੇ ਭਾਰਤ ਨੂੰ ਆਜ਼ਾਦ ਕਰਵਾਉਣ ਵਾਸਤੇ ਆਪਣੀਆਂ ਸਾਰੀਆਂ ਕੁਰਬਾਨੀਆਂ ਕੀਤੀਆਂ ਤੇ ਉਹਨਾਂ ਦੇ ਸਿੰਘ ਬਹਾਦਰ ਸਿੰਘ ਜਿਹੜੇ ਆਪਣੇ ਹੱਕ ਦੀ ਲੜਾਈ ਲੜ ਰਹੇ ਸਨ, ਉਹਨਾਂ ਨੂੰ 30 31 31 35 ਸਾਲ ਹੋ ਗਏ ਨੇ। 14 ਸਾਲ ਸਜ਼ਾ ਹੁੰਦੀ ਹੈ ਉਮਰ ਕੈਦ ਦੀ ਤੇ ਉਹ 3 ਵਾਰ ਸਜ਼ਾ ਆਪਣੀਆਂ ਪੂਰੀਆਂ ਕਰ ਚੁੱਕੇ ਨੇ, ਪਰ ਰਿਹਾਈ ਨਹੀਂ ਹੋ ਰਹੀ। ਮੈਂ ਕਿਸੇ ਸਿਆਣੇ ਵਕੀਲ ਨੂੰ ਪੁੱਛਿਆ ਵੀ ਕਿਉਂ ਨਹੀਂ ਹੋ ਰਹੀ। ਉਹ ਕਹਿੰਦੇ ਨੇ ਚਿੰਦਾ ਸਾਹਿਬ ਇਹਦੇ 'ਚ ਬਹੁਤ ਵੱਡਾ ਪੁਆਇੰਟ ਲਿਖਿਆ ਹੋਇਆ ਹੈ ਜਿਹਦੇ ਕਰਕੇ ਸਰਕਾਰ ਉਸ ਪੁਆਇੰਟ ਦੀ ਆੜ ਲੈ ਕੇ ਤੁਹਾਡੇ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਕਰ ਰਹੀ। ਇਸ ਸਜ਼ਾ ਦੇ ਵਿੱਚ ਜਿੱਥੇ ਉਮਰ ਕੈਦ ਲਿਖੀ ਗਈ ਉੱਥੇ ਟਿਲ ਡੈਥ ਲਿਖਾ ਗਿਆ। ਬਈ ਉਮਰ ਕੈਦ ਹੋ ਗਈ, ਇਹ ਉਹਨਾਂ ਚਿਰ ਬਾਹਰ ਨਹੀਂ ਨਿਕਲ ਸਕਦੇ ਜਿੰਨਾ ਚਿਰ ਇਹਨਾਂ ਦੀ ਮੌਤ ਨਹੀਂ ਹੁੰਦੀ। ਹੱਦ ਹੋ ਗਈ ਆ, ਕਮਾਲ ਹੋ ਗਈ। ਜਿਨ੍ਹਾਂ ਲੋਕਾਂ ਨੇ ਦੇਸ਼ ਨੂੰ ਆਜ਼ਾਦ ਕਰਵਾਉਣ ਵਾਸਤੇ ਛੋਟੇ ਬੱਚਿਆਂ ਤੋਂ ਲੈ ਕੇ 100 ਸਾਲ ਦੇ ਬੱਚਿਆਂ ਨੇ ਕੁਰਬਾਨੀਆਂ ਕੀਤੀਆਂ ਹੋਣ ਤੇ ਉਸੇ ਸੰਵਿਧਾਨ ਦੇ ਵਿੱਚ ਸਾਡੇ ਵਾਸਤੇ ਇੱਕ ਲਫ਼ਜ਼ ਨਾ ਲਿਖਿਆ ਜਾਏ ਕਿ ਸਿੱਖ ਵਿਸ਼ੇਸ਼ ਕੌਮ ਹੈ ਤੇ ਇਹਨੂੰ ਵਿਸ਼ੇਸ਼ ਦਰਜਾ ਦੇਣਾ ਚਾਹੀਦਾ ਹੈ। ਅੰਗਰੇਜ਼ ਸਰਕਾਰ ਬਹਾਦਰ ਲੋਕਾਂ ਨੂੰ 10-10 ਕਤਲ ਦੀ ਪਰਮਿਸ਼ਨ ਦਿੰਦੀ ਸੀ। ਜੇ ਕਿਰੇ ਜਾਣਦੇ ਹੋ ਸਿੱਖ ਕੌਮ ਨੂੰ ਉਹਨੇ ਆਬਾਦੀ ਕਰਵਾਉਣ ਵਾਸਤੇ, ਵਿਕਾਸ ਕਰਵਾਉਣ ਵਾਸਤੇ ਮਰਬਿਆਂ ਦੇ ਮਰਬੇ ਜ਼ਮੀਨ ਵੰਡੀ। ਇਸ ਬਹਾਦਰ ਕੌਮ ਨੂੰ ਕਤਲਾਂ ਦੇ ਜੁਰਮਾਂ ਚੋਂ ਉਹਨਾਂ ਨੂੰ ਰਹਿਤ ਦਿੱਤੀ ਗਈ। ਪਰ ਜਿਹੜੇ ਦੇਸ਼ ਨੂੰ ਅਸਾਂ ਆਜ਼ਾਦ ਕਰਾਇਆ ਉਹ ਦੇਸ਼ ਦੇ ਸੰਵਿਧਾਨ ਨੇ ਸਾਡੇ ਵਾਸਤੇ ਕੀ ਕੀਤਾ। ਇਹਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ ਹੈ। ਕਈ ਪੱਤਰਕਾਰ ਇਹ ਗੱਲ ਕਰਦੇ ਨੇ ਬਚਿੰਦਾ ਸਾਹਿਬ ਤੁਹਾਡੀ ਇਹ ਹੱਲ ਦਾ ਇਸ ਮੁਸ਼ਕਲ ਦਾ ਹੱਲ ਕੀ ਹੈ। ਮੈਂ ਕਿਹਾ ਹੈ ਹੱਲ। ਇਹ ਕਾਰਨ ਹੈ ਬਹੁਤ ਵੱਡਾ। ਸਾਡੇ ਲੀਡਰਾਂ ਨੇ ਗਲਤੀ ਕੀਤੀ ਹੋਈ ਹੈ। ਜਦੋਂ ਭਾਰਤ ਵਰਸ਼ ਆਜ਼ਾਦ ਹੋਣਾ ਸੀ ਉਸ ਟਾਈਮ ਸਾਡੇ ਲੀਡਰਾਂ ਕੋਲ ਪੁੱਛਿਆ ਗਿਆ ਸੀ ਤੁਸੀਂ ਕੀ ਚਾਹੁੰਦੇ ਹੋ। ਪਰ ਸਾਡੇ ਉਹ ਲੀਡਰ ਜਿਵੇਂ ਪਹਿਲੋਂ ਸਾਡੇ ਗੁਰੂਆਂ ਨੇ ਇਹਨਾਂ ਲੋਕਾਂ ਦੇ ਅਦਬਾਰ ਕੀਤਾ ਤੇ ਕੁਰਬਾਨੀਆਂ ਦਿੱਤੀਆਂ, ਉਸੇ ਤਰ੍ਹਾਂ ਉਹਨਾਂ ਲੋਕਾਂ ਦੇ ਕਹੇ ਤੇ ਲੱਗ ਕੇ ਇਹਨਾਂ ਆਪਣੀ ਵੱਖਰੀ ਪਹਿਚਾਣ ਨਾ ਮਿਲੀ। ਇੱਥੇ ਦੇ ਕਮੀ ਮੈਂ ਪੱਤਰਕਾਰ ਨੂੰ ਪੁੱਛਿਆ, ਮੈਂ ਦੁਨੀਆ ਭਰ ਦੇ ਵਿੱਚ ਚਾਰ ਧਰਮ ਨੇ, ਹਿੰਦੂ ਧਰਮ, ਮੁਸਲਮਾਨ ਧਰਮ, ਈਸਾਈ ਧਰਮ ਤੇ ਸਿੱਖ ਧਰਮ। ਈਸਾਈਆਂ ਦਾ ਅੱਧੇ ਦੁਨੀਆ ਵਿੱਚ ਅੱਧੇ ਦੇਸ਼ ਨੇ, ਮੁਸਲਮਾਨਾਂ ਦੇ ਕਈ ਦੇਸ਼ ਨੇ ਤੇ ਹਿੰਦੂਆਂ ਦੇ ਵੀ ਦੁਨੀਆ ਵਿੱਚ 3-4 ਦੇਸ਼ ਨੇ। ਮੈਨੂੰ ਦੱਸੋ ਸਾਡੇ ਸਿੱਖਾਂ ਦਾ ਕਿਹੜਾ ਦੇਸ਼? ਇੱਥੇ ਹੈ ਸਾਰਾ ਰੋਗ। ਜੇ ਕਿਰੇ ਉਦੋਂ ਇਹਨਾਂ ਲੀਡਰਾਂ ਨੇ ਸਾਡਿਆਂ ਨੇ ਇਹ ਗਲਤੀ ਨਾ ਕੀਤੀ ਹੁੰਦੀ, ਆਪਣਾ ਸਾਡਾ ਦੇਸ਼ ਉਦੋਂ ਵੱਖਰਾ ਹੁੰਦਾ ਤੇ ਫਿਰ ਅੱਜ ਸਾਨੂੰ ਇਹਨਾਂ ਸੜਕਾਂ ਤੇ ਨਹੀਂ ਸੀ ਬਹਿਣਾ ਪੈਂਦਾ। ਸਾਨੂੰ ਆਪਣੇ ਬੱਚੇ ਰੋਲਣੇ ਨਾ ਪੈਂਦੇ ਠੰਡ ਦੇ ਮੌਸਮ ਦੇ ਵਿੱਚ। ਸਾਡਾ ਆਪਣੀ ਦੁਨੀਆ ਦੇ ਵਿੱਚ ਇੱਕ ਵੱਖਰੀ ਪਹਿਚਾਣ ਹੁੰਦੀ। ਤੇ ਮੈਂ ਵਾਅਦਾ ਕਰਦਾ ਇਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੋਲ ਰਿਹਾ, ਜੇ ਕਿਰੇ ਉਦੋਂ ਦਾ ਵੱਖਰਾ ਦੇਸ਼ ਬਣਿਆ ਹੁੰਦਾ ਤੇ ਦੁਨੀਆ ਦੇ ਨਕਸ਼ੇ ਤੇ ਪਹਿਲਾ ਨੰਬਰ ਸਾਡਾ ਹੋਣਾ। ਅਸੀਂ ਮਿਹਨਤੀ ਹਾਂ, ਅਸਾਂ ਜੰਗਲ ਆਬਾਦ ਕਰਤੇ,
ਅਸਾਂ ਦੇਸ਼ ਦੀ ਭੁੱਖ ਮਿਟਾ ਦਿੱਤੀ। ਤੇ ਜਦੋਂ ਇੱਥੇ ਸਾਨੂੰ ਨਾ ਸਾਰਾ ਮਿਲਿਆ ਤੇ ਸਾਡੇ ਨੌਜਵਾਨ ਬੱਚਿਆਂ ਆਪਣਾ ਭਵਿੱਖ ਬਣਾਉਣ ਵਾਸਤੇ ਸਾਨੂੰ ਬਾਹਰਲੇ ਦੇਸ਼ਾਂ ਵਿੱਚ ਜਾਣਾ ਪਿਆ ਤੇ ਬਾਹਰਲੇ ਦੇਸ਼ਾਂ 'ਚ ਵੀ ਜਾ ਕੇ ਅਸਾਂ ਮੱਲਾਂ ਮਾਰੀਆਂ। ਹਾਂ, ਕਿੰਨੇ ਦੁਨੀਆ ਦੇ ਵਿੱਚ 2% ਖਿਲਰੇ ਦੀ ਸਾਰੀ ਦੁਨੀਆ ਵਿੱਚ ਨੇ। ਹੈਰਾਨੀ ਦੀ ਗੱਲ, ਕਿਸੇ ਦੇਸ਼ 'ਚ ਚਲੇ ਜਾਓ, ਕਿਤੇ ਚਲੇ ਜਾਓ, ਤੁਹਾਨੂੰ ਸਿੱਖ ਖਾਲਸਾ ਪੰਥ ਦਾ ਕੋਈ ਨਾ ਕੋਈ ਨਿਸ਼ਾਨੀ ਉੱਥੇ ਜ਼ਰੂਰ ਮਿਲੇਗੀ, ਭਾਵੇਂ ਇੱਕ ਹੀ ਹੋਵੇ, ਭਾਵੇਂ ਕਿਸੇ ਰੂਪ ਵਿੱਚ ਵੀ ਹੋਵੇ। ਜਿੱਥੇ ਵੀ ਖਾਲਸਾ ਗਿਆ ਹੈ, ਖਾਲਸੇ ਨੇ ਆਪਣੇ ਝੰਡੇ ਚਲਾ ਕੇ ਰੱਖੇ ਨੇ, ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਹੈ। ਤੇ ਜੇ ਅਸੀਂ ਲੋਕਾਂ ਵਾਸਤੇ, ਲੋਕਾਂ ਦੇ ਦੇਸ਼ਾਂ ਵਾਸਤੇ, ਇਸ ਭਾਰਤ ਦੇਸ਼ ਦਾ ਹੁਣ ਜਿਹੜਾ ਵੱਖਰਾ ਹਿੰਦੁਸਤਾਨ ਬਣ ਗਿਆ, ਜਿਹਦਾ ਨਾਂ ਹਿੰਦੁਸਤਾਨ ਹੈ, ਜਿਹੜੇ ਮੇਰੇ ਵੀਰ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਨੇ, ਉਹਨਾਂ ਨੂੰ ਕਿਹੜਾ ਰਾਸ਼ਟਰ ਚਾਹੀਦਾ ਹੈ? ਇਹਦਾ ਮਤਲਬ ਜੇ ਸਾਨੂੰ ਤੁਸੀਂ ਪਸੰਦ ਹੀ ਨਹੀਂ ਕਰਦੇ ਤੇ ਫਿਰ ਸਾਡੀ ਵੱਖਰੀ ਪਹਿਚਾਣ ਬਣਾ ਦਿਓ, ਸਾਨੂੰ ਏਰੀਆ ਕਿਹੜਾ ਦੇਣਾ ਚਾਹੁੰਦੇ ਹੋ, ਦੱਸ ਦਿਓ ਏਰੀਆ। ਇਹ ਠੀਕ ਹੈ ਕਿ ਕੁਝ ਵਿਦੇਸ਼ਾਂ 'ਚ ਬਹਿ ਕੇ ਸਾਡੇ ਭਰਾ ਗਲਤਾਂ ਕਰਦੇ ਨੇ, ਪਰ ਅੱਜ ਤੱਕ ਉਹਨਾਂ ਇਹ ਲਕੀਰ ਨਹੀਂ ਖਿੱਚੀ ਵੀ ਸਾਡਾ ਦੇਸ਼ ਦੀ ਹੱਦਾਂ ਕੀ ਹੋਣਗੀਆਂ। ਸਭ ਤੋਂ ਵੱਡੀ ਗੱਲ ਹੈ, ਇਸੇ ਕਰਕੇ ਹੀ UN 'ਚ ਗਏ, UN ਨੇ ਗੱਲ ਵੱਲ ਧਿਆਨ ਨਹੀਂ ਦਿੱਤਾ, ਕਿਉਂਕਿ ਆਪਾਂ ਹਿੰਦੁਸਤਾਨ ਦੇ ਵਿੱਚੋਂ ਆਪਣੇ ਵੱਖਰੇ ਦੇਸ਼ ਦੀ ਮੰਗ ਕਰਨੀ ਹੈ। ਇੱਕ ਦੇਸ਼ ਦੀ ਐਂਟਰ ਵਾਸਤੇ UN ਉਹ ਗੱਲ ਕਦੀ ਨਹੀਂ ਸੁਣਦਾ। ਹਮੇਸ਼ਾ ਜਦੋਂ ਗੱਲ ਹੁੰਦੀ ਹੈ ਜਿੱਥੇ 2-3 ਦੇਸ਼ਾਂ ਦਾ ਮਸਲਾ ਹੁੰਦਾ ਤਾਂ UN ਜਿਹੜਾ ਉਹ ਗੱਲ ਵੱਲ ਧਿਆਨ ਦਿੰਦਾ ਹੈ। ਇੱਕ ਦੇਸ਼ ਦਾ ਮਸਲਾ ਇਸੇ ਤਰ੍ਹਾਂ ਜਿਵੇਂ ਆਪਣਾ ਹਾਈ ਕੋਰਟ ਹੈ ਤੇ ਇੱਕ ਸੁਪਰੀਮ ਕੋਰਟ ਹੈ। ਜੇਕਰ ਦੋ ਰਾਜਾਂ ਦੀ ਗੱਲ ਹੋਵੇ ਤੇ ਹਾਈ ਕੋਰਟ 'ਚੋਂ ਕੇਸ ਹੀ ਨਹੀਂ ਪੈਂਦਾ, ਸੁਪਰੀਮ ਕੋਰਟ 'ਚ ਕੇਸ ਪੈਂਦਾ। ਸੇਮ ਉਹੀ ਗੱਲ ਇੱਥੇ ਲਾਗੂ ਹੁੰਦੀ ਹੈ। ਜੇ ਅਸੀਂ ਉਹ ਰਾਜ ਮੰਗੀਏ, ਉਹ ਖਾਲਸਾ ਰਾਜ ਮੰਗੀਏ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਸੀ, ਜਿਹਦੇ ਵਿੱਚ ਅਫਗਾਨਿਸਤਾਨ ਵਿੱਚ ਵੀ ਸਾਡਾ ਹਿੱਸਾ ਬਣਦਾ ਹੈ, ਪਾਕਿਸਤਾਨ ਦੇ ਵਿੱਚ ਵੀ ਸਾਡਾ ਹਿੱਸਾ ਬਣਦਾ ਹੈ, ਤੇ ਇਸ ਹਿੰਦੁਸਤਾਨ ਦੇ ਵਿੱਚ ਵੀ ਸਾਡਾ ਹਿੱਸਾ ਬਣਦਾ ਹੈ। ਉਹ ਪੰਜਾਬ ਦੀ ਗੱਲ ਮਹਾਰਾਜਾ ਰਣਜੀਤ ਸਿੰਘ ਵਾਲੀ ਮੰਗੀਏ ਤੇ UN ਨੂੰ ਗੱਲ ਸੁਣਨੀ ਪੈਗੀ, ਕਿਉਂਕਿ ਤਿੰਨਾਂ ਦੇਸ਼ਾਂ ਦਾ ਮਸਲਾ ਉੱਥੇ ਇਕੱਠਾ ਹੋ ਜਾਵੇ। ਹੋਰ ਮੈਂ ਤੁਹਾਨੂੰ ਦੱਸਣਾ, ਮਹਾਰਾਜਾ ਰਣਜੀਤ ਸਿੰਘ ਨੂੰ ਅੱਜ ਤੱਕ ਅਸੀਂ ਯਾਦ ਕਰਦੇ ਹਾਂ। 39 ਵਰਸ਼ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਹੈ। ਜਿੰਨੇ ਰਾਜਨੀਤਿਕ ਲੋਕ ਨੇ ਉਹਨਾਂ ਸਾਰਿਆਂ ਨੇ ਫੋਟੋ ਮਹਾਰਾਜਾ ਰਣਜੀਤ ਸਿੰਘ ਦੀ ਲਾਈ ਹੋਈ ਆਪਣੇ ਪਿੱਛੇ। ਤੁਹਾਡੇ ਪੰਜਾਬ ਦੇ ਵਿੱਚ ਵੀ ਲੱਗੀਆਂ ਹੋਈਆਂ ਨੇ, ਫੋਟੋ ਵੇਖੀਆਂ ਨੇ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਵਾਂਗੇ, ਪਰ ਦਿੰਦੇ ਕੀ ਨੇ? ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੋ ਕਲਾਂ ਕਰਕੇ ਮਸ਼ਹੂਰ ਹੋਇਆ। ਇੱਕ ਉਹ ਧਰਮੀ ਰਾਜਾ ਸੀ, ਇੱਕ ਜ਼ਮੀਨ ਦੇ ਨਾਲ ਜੁੜਿਆ ਰਾਜਾ ਸੀ। ਜੇ ਕਿਤੇ ਗਰੀਬ ਲੱਗੇ ਜਾਣੇ ਪੜ੍ਹਿਆ ਹੋਣਾ ਤੁਸੀਂ ਮਹਾਰਾਜਾ ਰਣਜੀਤ ਵਾਸਤੇ, ਉਹਨੇ ਬਜ਼ੁਰਗ ਦੀ ਅਨਾਜ ਦੀ ਵੀ ਗਠੜੀ ਚੁੱਕ ਕੇ ਉਹਦੇ ਘਰ ਤੱਕ ਛੱਡ ਕੇ। ਇਹ ਹੁੰਦਾ ਰਾਜਿਆਂ ਦਾ ਕੰਮ। ਤੇ ਇਹ ਰਾਜੇ ਉਹ ਜਿੱਥੇ ਧਰਮੀ ਰਾਜਾ ਸੀ ਤੇ ਇਹ ਕੁਕਰਮੀ ਰਾਜਾ ਕਹਿੰਦੇ ਨੇ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਰਾਜ ਬਣਾ ਲਾਂਗੇ। ਉਹ ਪਹਿਲੋਂ ਆਪਣੇ ਕੰਮ ਤੇ ਵੇਖੋ, ਪਹਿਲੋਂ ਉਹ ਜਿਹੇ ਆਪਣੇ ਵਰਗੇ ਬਣੋ ਤੇ ਸਹੀ, ਰਾਜ ਤੇ ਫਿਰ ਉਹੋ ਜਿਹਾ ਕਰੋਗੇ ਨਾ। ਜਦੋਂ ਤੁਹਾਡੀ ਵਿਚਾਰਧਾਰਾ ਹੀ ਨਹੀਂ ਇਹੋ ਜਿਹੀ, ਜਦੋਂ ਤੁਹਾਡੀ ਬੁੱਧੀ ਹੀ ਭ੍ਰਸ਼ਟ ਹੋ ਚੁੱਕੀ ਹੈ, ਤੁਹਾਨੂੰ ਮਾਇਆ ਤੋਂ ਬਿਨਾਂ ਕੋਈ ਨਜ਼ਰ ਹੀ ਨਹੀਂ ਹੁੰਦਾ, ਤੁਹਾਨੂੰ ਚੌਧਰ ਤੋਂ ਬਿਨਾਂ ਨਜ਼ਰ ਹੀ ਨਹੀਂ ਹੁੰਦਾ। ਤੇ ਜੇ ਕਿਰੇ CM ਦੀ ਗੱਡੀ ਆਉਂਦੀ ਏ ਤੇ 20 ਕੁ ਗੱਡੀਆਂ ਅੱਗੇ ਹੁੰਦੀਆਂ ਨੇ ਫੌਜ ਦੀਆਂ, 20 ਕੁ ਪਿੱਛੇ ਹੁੰਦੀਆਂ ਨੇ, ਜਿਵੇਂ ਉਹਨੂੰ ਆਪਣੇ ਦੇਸ਼ ਵਾਲਿਆਂ ਤੋਂ ਬੜਾ ਖਤਰਾ ਹੈ। ਤੇ ਦੁਨੀਆ ਵਿਚਾਰੀ ਤਰਸਦੀ ਰਹਿੰਦੀ ਏ ਤੇ 2-2 ਘੰਟੇ ਰਾਹ ਬੰਦ ਹੋ ਜਾਂਦੇ ਨੇ ਕਿ ਇੱਥੇ CM ਸਾਹਿਬ ਆਉਣੇ ਨੇ। 2 ਘੰਟੇ 4-4 5-5 ਘੰਟੇ ਸੰਗਤ ਨੂੰ ਤੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਇਹ ਰਾਜੇ ਤੇ ਇੱਕ ਉਹ ਰਾਜਾ ਜਿਹੜਾ ਮੁਕਾਬਲਾ ਦੇ ਕਰਕੇ ਵੇਖਣ ਆਪਣੇ ਆਪ ਨੂੰ, ਇਹਨਾਂ ਦੇ ਤੇ ਢਿੱਡ ਨਹੀਂ ਭਰਦੇ। ਪਤਾ ਨਹੀਂ ਕਿੰਨੇ ਕੁ ਵੱਡੇ ਢਿੱਡ ਨੇ ਇਹਨਾਂ ਲੋਕਾਂ ਦੇ, ਨਹੀਂ ਭਰਦੇ। ਲੱਖਾਂ ਕਰੋੜਾਂ ਰੁਪਈਆਂ ਦੇ ਮਾਲਕ ਬਣ ਗਏ, 5 ਵਾਰ CM ਬਣ ਗਏ, ਵੱਡੇ ਉਹਦੇ ਮੱਲਾ ਮਾਰਦੇ ਰਹੇ ਲੋਕ, ਐਗਰੀਕਲਚਰ ਮੰਤਰੀ ਹਿੰਦੁਸਤਾਨ ਦੇ ਵੀ ਬਣ ਗਏ, ਬਹੁਤ ਵੱਡੀ ਸ਼ਖਸੀਅਤਾਂ ਨੇ ਮਾਲਕ ਰਹਿ ਗਏ। ਪਰ ਇਹਨਾਂ ਦਾ ਨਾਂ ਕਿਉਂ ਨਹੀਂ ਲੈਂਦਾ? ਕਿਉਂਕਿ ਇਹਨਾਂ ਦੇ ਕੰਮ ਮਾੜੇ। ਜੇ ਕਿਰੇ ਮਹਾਰਾਜਾ ਰਣਜੀਤ ਸਿੰਘ ਵਰਗਾ
ਅੱਜ ਵੀ ਕੋਈ ਰਾਜਾ ਪੈਦਾ ਹੋ ਜਾਏ ਤੇ ਮੈਂ ਕਹਿੰਦਾ ਦੁਨੀਆ ਦੇ ਵਿੱਚ ਉਸ ਰਾਜੇ ਦਾ ਨਾਂ ਵੀ ਹੋ ਸਕਦਾ ਹੈ। ਇਸੇ ਕਰਕੇ ਮੈਂ ਗੱਲ ਕਹਿਣਾ, ਜਿਸ ਦਿਨ ਉਹ ਰਾਜ ਸਾਨੂੰ ਮਿਲੇਗਾ, ਉਹ ਰਾਜ ਨੂੰ ਸੰਭਾਲਣ ਵਾਸਤੇ ਵੀ ਉਹੋ ਜਿਹਾ ਰਾਜਾ ਹੋਣਾ ਚਾਹੀਦਾ ਜਿਵੇਂ ਮਹਾਰਾਜਾ ਰਣਜੀਤ ਸਿੰਘ ਰਾਜਾ। ਇਸ ਕਰਕੇ ਭਰਾਵੋ, ਮੈਂ ਇੱਥੇ ਚੌਥੀ ਪੰਜਵੀਂ ਵਾਰ ਆਇਆ ਹਾਂ। ਇੱਕ ਪ੍ਰਬੰਧਕਾਂ ਨੂੰ ਮੈਂ ਵਧਾਈ ਦਿੰਦਾ ਹਾਂ ਇਸ ਗੱਲ ਦੀ ਕਿ ਜਿਨ੍ਹਾਂ ਦੀ ਸੋਚ ਦੇ ਨਾਲ ਅੱਜ ਫਿਰ ਸਾਰੀ ਕੌਮ ਇੱਕ ਥਾਂ ਤੇ ਇਕੱਤਰਿਤ ਹੋਣ ਲੱਗੀ। ਵਧਾਈ ਹੈ ਨਾ ਪ੍ਰਬੰਧਕਾਂ ਨੂੰ। ਪਰ ਪ੍ਰਬੰਧਕਾਂ ਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿੱਥੇ ਸਾਡੇ ਜੋਸ਼ ਹੈ ਉੱਥੇ ਹੋਸ਼ ਵੀ ਰੱਖਣੀ ਜ਼ਰੂਰੀ ਹੈ। ਇਹ ਠੀਕ ਹੈ। ਪਿੱਛੇ ਮੈਂ ਕਹਿੰਦਾ ਨੌਜਵਾਨਾਂ ਨੂੰ ਅਪੀਲ ਕਰਾਂਗਾ, ਹੱਥ ਜੋੜ ਕੇ ਅਪੀਲ ਕਰਾਂਗਾ, ਇਹੋ ਜਿਹਾ ਆਪਾਂ ਕੋਈ ਕੰਮ ਨਾ ਕਰੀਏ ਕਿ ਸਾਡੇ ਪ੍ਰਬੰਧਕਾਂ ਨੂੰ ਸੌਰੀ ਫੀਲ ਕਰਨਾ ਪਏ ਉਸ ਕੰਮ। ਆਪਾਂ ਇੱਥੇ ਜੋੜਨ ਵਾਸਤੇ ਬੈਠੇ ਹਾਂ, ਆਪਾਂ ਇੱਥੇ ਕੌਮ ਨੂੰ ਜੋੜਨ ਵਾਸਤੇ ਬੈਠੇ ਹਾਂ। ਸਾਡੀ ਕੌਮ ਤੋਂ ਬਿਨਾਂ ਕੋਈ ਵੀ ਇੱਥੇ ਆਦਮੀ ਆਵੇ, ਕਿਸੇ ਧਰਮ ਦਾ ਆਵੇ, ਅਸੀਂ ਉਹਦਾ ਸਤਿਕਾਰ ਤੇ ਮਾਣ ਕਰਨਾ ਸਾਡਾ ਫਰਜ਼ ਬਣਦਾ ਹੈ। ਤੇ ਆਪਾਂ ਸਾਰਿਆਂ ਨੂੰ ਜੋੜ ਕੇ ਇਸ ਕੌਮ ਦੀ ਇੰਨੀ ਮਜ਼ਬੂਤੀ ਕਰਨੀ ਹੈ ਕਿ ਇਹ ਕੌਮ ਇੱਕ ਕੌਮੀ ਵੱਡੀ ਗੱਲ ਵੱਲ ਹੋ ਜਾਏ। ਕੌਮ ਨਹੀਂ ਇਹ ਸਮਝੋ ਵੀ ਸਾਡੇ ਸਾਰੀ ਦੁਨੀਆ ਦਾ ਮੋਰਚਾ ਬਣ ਕੇ ਰਹਿ ਜਾਏ, ਹਰ ਕਮਿਊਨਿਟੀ ਦਾ ਮੋਰਚਾ ਬਣ ਕੇ ਰਹਿ ਜਾਏ। ਤੇ ਉਸ ਵਾਸਤੇ ਜਿੰਨੇ ਪਾਰਲੀਮੈਂਟ ਮੈਂਬਰ ਨੇ ਸਾਡੇ, ਚਾਹੇ ਹਰਿਆਣਾ ਦੇ ਨੇ ਚਾਹੇ ਪੰਜਾਬ ਦੇ ਨੇ, ਸਾਰਿਆਂ ਨੂੰ ਉੱਥੋਂ ਦੇ ਇਲਾਕੇ ਦੇ ਲੋਕ ਇਸ ਗੱਲ ਦਾ ਦਬਾਅ ਪਾਉਣ ਕਿ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਹੈ ਤੇ ਉੱਥੇ ਜਾ ਕੇ ਇਸ ਮੋਰਚੇ ਦੀ ਗੱਲ ਕੀਤੀ ਜਾਏ। ਵਿਧਾਨ ਸਭਾ ਦਾ ਸੈਸ਼ਨ ਚੱਲਦੇ ਨੇ, ਉਹਦੇ ਵਿੱਚ ਆਪਣੇ ਸਾਰੇ ਐਮਐਲਏ ਨੂੰ, ਇੱਕ ਪਾਰਟੀ ਦੇ 92 ਐਮਐਲਏ ਨੇ, ਉਹ 92 ਆਦਮੀਆਂ ਦੇ ਉਹਨਾਂ ਦੇ ਘਰ ਜਾ ਕੇ ਤੁਹਾਨੂੰ ਵੋਟਾਂ ਪਾਈਆਂ ਨੇ ਤੇ ਸਾਡੇ ਬੰਦੀ ਸਿੰਘ ਰਿਹਾ ਕਰੋ। ਤੇ ਇਸ ਕੁਐਸਚਨ ਤੋਂ ਬਿਨਾਂ ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਹੁੰਦੇ ਉਹਨਾਂ ਚਿਰ ਸਰਕਾਰ ਨੂੰ ਡੈਡਲਾਈਨ ਦਿਓ, ਜਾਂ ਤਾਂ ਸੈਂਟਰ ਸਰਕਾਰ ਸਾਡੇ ਬੰਦੀ ਸਿੰਘਾਂ ਨੂੰ ਰਿਹਾਈ ਕਰੇ, ਨਹੀਂ ਤੇ ਕੋਈ ਨਾ ਕੋਈ ਡੈਡਲਾਈਨ ਦੇਣੀ ਪਏਗੀ ਸਾਨੂੰ। ਮੈਂ ਅੱਜ ਚਲੋ ਆਪਣੇ ਮੂੰਹੋਂ ਕਹਿਣਾ ਨਹੀਂ ਚਾਹੀਦਾ, ਪਰ ਤੁਹਾਡੀ ਜਾਣਕਾਰੀ ਵਾਸਤੇ ਮੈਂ ਗੱਲ ਤੁਹਾਨੂੰ ਦੱਸ ਰਿਹਾ ਹਾਂ। ਮੈਂ ਅੱਜ ਸਪੈਸ਼ਲ ਹਰਿਆਣੇ ਤੋਂ ਆਪਣੇ ਸੀਐਮ ਕੋਲੋਂ ਟਾਈਮ ਲੈ ਕੇ ਆਇਆ। ਮੈਂ ਸੀਐਮ ਸਾਹਿਬ ਨਾਲ ਮੀਟਿੰਗ ਕਰਕੇ ਆਇਆ ਹਾਂ। 2 ਵਜੇ ਤੋਂ ਲੈ ਕੇ 2:30 ਵਜੇ ਤੋਂ ਲੈ ਕੇ 3 ਵਜੇ ਤੱਕ, 3:30 ਵਜੇ ਤੱਕ ਮੀਟਿੰਗ ਚੱਲੀ ਹੈ। ਮੇਰਾ ਏਜੰਡਾ ਕੀ ਸੀ? ਮੇਰੇ ਨਾਲ ਸਨ ਸਿੰਘ ਸੀਐਮ ਹਾਊਸ ਦੇ ਵਿੱਚ ਬਹਿ ਕੇ ਮੈਂ ਕਿਹਾ, ਸੀਐਮ ਸਾਹਿਬ ਸਾਡੇ ਮੋਰਚਾ ਲੱਗਾ ਹੈ ਚੰਡੀਗੜ੍ਹ ਤੇ ਮੁਹਾਲੀ ਦੇ ਕੰਧਾਂ ਤੇ, ਉਹ ਬੰਦੀ ਸਿੰਘ ਨੂੰ ਛਡਾਉਣ ਵਾਸਤੇ ਤੁਸੀਂ ਕੀ ਉਪਰਾਲਾ ਕਰ ਸਕਦੇ ਹੋ? ਕਹਿੰਦਾ, ਚਿੰਦਾ ਸਾਹਿਬ ਸਾਡੇ ਹਰਿਆਣੇ ਦੇ ਤੇ ਸਿੰਘ ਕੋ ਨਹੀਂ। ਮੈਂ ਕਿਹਾ ਮਾਨਵਤਾ ਦੇ ਤੌਰ ਤੇ। ਆਂਦਾ ਮੇਰੇ ਕ੍ਰਾਈਟੇਰੀਆ ਤੋਂ ਬਾਹਰ ਪੈਂਦਾ ਹੈ। ਮੈਂ ਕਿਹਾ ਸੀਐਮ ਸਾਹਿਬ ਕਿਉਂ ਬਾਹਰ ਪੈਂਦਾ? ਸਰਕਾਰ ਸੈਂਟਰ ਦੀ ਤੁਹਾਡੇ ਵਿੱਚ, ਤੁਸੀਂ ਇੱਕ ਲੈਟਰ ਲਿਖੋ ਅਮਿਤ ਸ਼ਾਹ ਨੂੰ ਵੀ ਸਾਡੇ ਸਿੱਖਾਂ ਦੀਆਂ, ਹਰਿਆਣੇ ਦੇ ਸਿੱਖਾਂ ਦੀਆਂ ਵੀ ਭਾਵਨਾ ਜੁੜੀਆਂ ਨੇ, ਉਹਨਾਂ ਸਿੱਖਾਂ ਨਾਲ ਜੁੜੀਆਂ ਨੇ ਜਿਨ੍ਹਾਂ ਨੇ ਬੜੇ ਵੱਡੇ ਸੰਘਰਸ਼ ਦੇ ਅੰਦਰ ਜਾ ਕੇ 35 40 ਸਾਲ ਤੋਂ ਜੁੜ ਰਹੇ ਨੇ। ਤੇ ਇਸ ਕਰਕੇ ਮਦੇ ਕਿਸਾਨੀ ਅੰਦੋਲਨ ਨਾਲ ਅਗਰ ਦੁਨੀਆ ਭਰ ਦਾ ਇਹ ਮੋਰਚਾ ਨਾ ਬਣ ਜਾਏ ਤੇ ਉਹਨੂੰ ਵੇਲੇ ਨਾਲ ਸੰਭਾਲਣ ਵਾਸਤੇ ਅਮਿਤ ਸ਼ਾਹ ਨੂੰ ਲੈਟਰ ਲਿਖੋ ਕਿ ਉਹ ਮਤਾ ਪਾਸ ਕਰਨ, ਜਿੱਥੇ ਕਾਨੂੰਨ ਦੀ ਚਰਚਾ ਹੁੰਦੀ ਹੈ ਉਹ ਕਾਨੂੰਨ ਨੂੰ ਦੂਰ ਕੀਤਾ ਜਾਏ ਤੇ ਪਾਰਲੀਮੈਂਟ ਕਾਨੂੰਨ ਵਿੱਚ ਸੋਧ ਕਰਕੇ ਤੇ ਸਾਡੀ ਬੰਦੀ ਸਿੰਘਾਂ ਦੀ ਰਿਹਾਈ ਦਾ ਰਾਹ ਪੱਧਰਾ ਕਰ। ਦੂਜਾ ਮੈਂ ਉਹਨਾਂ ਨੂੰ ਸੁਝਾਅ ਦਿੱਤਾ, ਮੈਂ ਕਿਹਾ ਭਗਵੰਤ ਮਾਨ ਜੀ ਸੀਐਮ ਨੇ, ਤੁਸੀਂ ਵੀ ਸੀਐਮ ਹੋ, ਸੀਐਮ ਨੂੰ ਤਾਂ ਸੀਐਮ ਲੈਟਰ ਲਿਖ ਸਕਦਾ ਹੈ, ਇਹਨੂੰ ਕੇਜਰੀਵਾਲ ਨੂੰ ਵੀ ਲੈਟਰ ਲਿਖੋ ਤੇ ਭਗਵੰਤ ਮਾਨ ਨੂੰ ਵੀ ਲੈਟਰ ਲਿਖੋ। ਉਹਦਾ ਫਰਜ਼ ਨਹੀਂ ਬਣਦਾ ਭਗਵੰਤ ਮਾਨ ਨੂੰ, ਕਿਉਂਕਿ ਪੰਜਾਬ ਦਾ ਸੀਐਮ ਦੀ ਜ਼ਿੰਮੇਵਾਰੀ ਆਪਣੀ ਬਣਦੀ ਹੈ। ਫਿਰ ਮੈਂ ਉਹਨਾਂ ਨੂੰ ਕਿਹਾ, ਇੱਕ ਭਗਵੰਤ ਮਾਨ ਨੂੰ ਲੈਟਰ ਲਿਖੋ ਤੇ ਇੱਕ ਕੇਜਰੀਵਾਲ ਨੂੰ ਲੈਟਰ ਲਿਖੋ ਵੀ ਤੇਰਾ ਵੀ ਬਹੁਤ ਵੱਡਾ ਰੋਲ ਹੈ, ਤੂੰ ਦਿੱਲੀ ਦਾ ਮੁੱਖ ਮੰਤਰੀ ਹੈ। ਜੇ ਕਿਤੇ ਕਾਨੂੰਨੀ ਅੜਚਣ ਹੈ ਤੇ ਉੱਥੇ ਵੀ ਮੈਜੋਰਟੀ ਹੈ, ਪੰਜਾਬ ਦੇ ਵਿੱਚ ਵੀ ਮੈਜੋਰਟੀ ਹੈ। ਉਸ ਕਾਨੂੰਨ ਨੂੰ ਬਦਲਵਾਉਣ ਵਾਸਤੇ ਸਾਡੇ ਪੰਜਾਬ ਦਾ ਮੁੱਖ ਮੰਤਰੀ ਇੱਕ ਮਤਾ ਪਾਸ ਕਰਕੇ ਸੈਂਟਰ ਸਰਕਾਰ ਨੂੰ ਭੇਜੇ ਵੀ ਇਸ ਕਾਨੂੰਨ ਦੇ ਨਾਲ ਸਾਡੇ ਸਿੰਘਾਂ ਦੀ ਰਿਹਾਈ ਹੋ ਸਕਦੀ ਹੈ ਤੇ ਪਾਰਲੀਮੈਂਟ ਨੂੰ ਮਜਬੂਰ ਕਰਨ। ਇਹ ਸਰਕਾਰਾਂ ਸਟੇਟਾਂ ਦੀਆਂ
ਕਿ ਸਾਡਾ ਕਾਨੂੰਨ ਬਦਲ ਕੇ ਤੇ ਸਾਡੇ ਸਿੱਖਾਂ ਨੂੰ ਰਿਆਇਤ ਦਿੱਤੀ ਜਾ ਸਕੇ। ਤੇ ਜੰਮੂ ਕਸ਼ਮੀਰ ਵਰਗਿਆਂ ਦੇ ਵਿੱਚ ਇਹ ਰਹਿਤਾਂ ਮਿਲ ਸਕਦੀਆਂ ਨੇ। ਬਦਕਿਸਮਤੀ ਸਾਡੀ ਕਿ ਜਦੋਂ ਭਾਰਤ ਨੂੰ ਆਜ਼ਾਦ ਕਰਾਇਆ ਆਪਣੇ ਆਪ ਨੂੰ ਬਹੁਤ ਸਿਆਣੇ ਲੀਡਰ ਸਮਝਦੇ ਹੋਣਗੇ, ਪਰ ਇੱਥੇ ਟੇਬਲ ਤੇ ਆਣ ਕੇ ਉਹਨਾਂ ਮਾਰ ਖਾਧੀ। ਸੰਵਿਧਾਨ ਦੇ ਵਿੱਚ ਕੋਈ ਲਿਖਾ ਨਹੀਂ ਸਕੇ, ਸਿੱਖ ਕੌਮੀਵਾਦ 'ਤੇ ਕੋਈ ਲਿਖਾ ਨਹੀਂ ਸਕੇ, ਤੇ ਇਸੇ ਕਰਕੇ ਉਹਨਾਂ ਗਲਤੀਆਂ ਦਾ ਖਮਿਆਜਾ ਅੱਜ ਸਾਨੂੰ ਭੁਗਤਣਾ ਪੈ ਰਿਹਾ। ਪਿਆਰੀ ਸਾਧ ਸੰਗਤ ਜੀ, ਬਾਈਬਲ ਕਲਾਂ ਦੀ ਭਾਵੇਂ ਗੱਲ ਹੋਵੇ, ਭਾਵੇਂ ਬੇਅਦਬੀਆਂ ਦੀ ਗੱਲ ਹੋਵੇ, ਗੱਲਾਂ ਸਾਰੀਆਂ ਇੱਕੋ ਥਾਂ ਤੇ ਜੁੜੀਆਂ ਹੋਈਆਂ ਨੇ। ਸਾਨੂੰ ਇਨਸਾਫ ਕੌਣ ਦਵਾਏਗਾ? ਕਿ ਤੁਸੀਂ ਉਹਨਾਂ ਲੋਕਾਂ ਕੋਲੋਂ ਹਿਸਾਬ ਮੰਗਦੇ ਹੋ ਜਿਨ੍ਹਾਂ ਲੋਕਾਂ ਦਾ ਵਿੱਚ ਹਿੱਸਾ ਸੀ ਵੋਟਾਂ ਲੈਣ ਵਾਸਤੇ, ਕਿ ਉਹਨਾਂ ਲੋਕਾਂ ਕੋਲੋਂ ਤੁਸੀਂ ਮੰਗ ਕਰਦੇ ਹੋ ਜਿਨ੍ਹਾਂ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਵਰਤ ਕੇ ਉਹਨਾਂ ਕੁਕਰਮੀਆਂ ਨੂੰ ਮਾਫੀਆਂ ਦਿੱਤੀਆਂ ਹੋਣ। ਕੋਈ ਨਹੀਂ ਤੁਹਾਡੀ ਸੁਣਨ ਵਾਲਾ। ਮੈਂ ਇਸੇ ਗੱਲ ਤੇ ਕਹਿ ਰਿਹਾ ਹਾਂ, ਸਾਨੂੰ ਧਰਮੀ ਰਾਜਾ ਚਾਹੀਦੇ ਨੇ, ਕੁਕਰਮੀ ਰਾਜੇ ਨਹੀਂ ਚਾਹੀਦੇ। ਇੰਨੀ ਜ਼ਰੂਰਤ ਵਿਖਾਉਣ ਵਾਲੇ ਰਾਜੇ ਨਹੀਂ ਹੋਣੇ ਚਾਹੀਦੇ ਨੇ ਜਿਹੜੇ ਸਾਡੀ ਕੌਮ ਦੀ ਗੱਲ ਕਰ ਸਕਣ। ਘੱਟ ਤੋਂ ਘੱਟ ਜਿਹੜੇ ਅਸੀਂ ਕੌਮ ਦੇ ਲੋਕ ਹਾਂ, ਸਾਡੇ MP ਨੇ, ਸਾਡੇ MLA ਨੇ, ਹਰ ਸਟੇਟ ਵਿੱਚੋਂ ਸਰਦਾਰ MLA ਨੇ, ਸਾਰੇ MLA ਆਪੋ ਆਪਣੀਆਂ ਵਿਧਾਨ ਸਭਾ 'ਚ ਮਤਾ ਪਾਸ ਕਰਵਾਉਣ, ਸਟੇਟ ਆਪਣੀਆਂ ਸਾਰੀਆਂ ਵਿਧਾਨ ਸਭਾ ਤੇ ਸੈਂਟਰ ਸਰਕਾਰ ਨੂੰ ਭੇਜਣ ਤੇ ਭੇਜ ਕੇ ਦਬਾਅ ਪਾਉਣ ਸੈਂਟਰ ਸਰਕਾਰ ਦੇ ਉੱਤੇ ਕਿ ਸਾਡੇ ਉਹਨਾਂ ਸਿੰਘਾਂ ਦਾ ਕੀ ਗੁਨਾਹ ਹੈ। ਇਸ ਕਰਕੇ ਜੇ ਦੇਸ਼ ਦੇ ਵਿੱਚ ਇਹਨਾਂ ਲੋਕਾਂ ਨੂੰ ਨਾਲ ਰੱਖਣਾ ਚਾਹੁੰਦੇ ਹੋ ਤੇ ਫਿਰ ਇਹਨਾਂ ਨੂੰ ਕਾਨੂੰਨ ਬਣਾਉਣਾ ਵੀ ਤੁਹਾਡਾ ਫਰਜ਼ ਬਣਦਾ ਹੈ। ਇਹ ਸਰਕਾਰ ਦੇ ਕੰਮ ਨੇ। ਜਿੱਥੇ ਕਿਸੇ ਨੂੰ ਤਕਲੀਫ ਆਵੇ, ਸੰਵਿਧਾਨ ਦਾ ਕੰਮ ਹੀ ਇਹ ਹੈ ਕਿ ਅਗਲੇ ਦੀ ਸੁਰੱਖਿਆ ਕਰਨੀ ਤੇ ਅਗਲੇ ਦਾ ਮਾਣ ਇੱਜ਼ਤ ਬਰਕਰਾਰ ਰੱਖਣ ਵਾਸਤੇ, ਉਹਦਾ ਫੰਡਾਮੈਂਟਲ ਰਾਈਟ ਉਹਨੂੰ ਦਿਵਾਉਣ ਵਾਸਤੇ ਕਾਨੂੰਨ ਬਣਾਉਣਾ ਪੈਂਦਾ। ਹੋਰ ਫੰਡਾਮੈਂਟਲ ਰਾਈਟ ਬਣ ਗਏ, ਪਰ ਸਾਡੇ ਵਾਸਤੇ ਸਪੈਸ਼ਲ ਫੰਡਾਮੈਂਟਲ ਰਾਈਟ ਕਿਉਂ ਨਹੀਂ ਬਣਿਆ? ਸਾਡੀਆਂ ਕੁਰਬਾਨੀਆਂ ਨੂੰ ਵੇਂਦੇ ਹੋਇਆ, ਸਾਡੀਆਂ ਉਪਲਬਧੀਆਂ ਨੂੰ ਵੇਂਦੇ ਹੋਇਆ, ਸਾਡੀਆਂ ਕਾਰਗੁਜ਼ਾਰੀਆਂ ਨੂੰ ਵੇਂਦੇ ਹੋਇਆ ਇਹ ਇਹਨਾਂ ਨੂੰ ਕਾਨੂੰਨ ਵਿੱਚ ਸੰਸ਼ੋਧਨ ਕਰਕੇ ਤੇ ਸਾਨੂੰ ਵਿਸ਼ੇਸ਼ ਰਹਿਤ ਦੇਣੀ ਚਾਹੀਦੀ ਸੀ। ਪਿਆਰੀ ਸਾਧ ਸੰਗਤ ਜੀ, ਸਕੱਤਰ ਸਾਹਿਬ ਦਾ ਧੰਨਵਾਦ। ਇਹ ਖੜੇ ਹੋ ਗਏ ਨੇ। ਟਾਈਮ ਮੈਂ ਜ਼ਿਆਦਾ ਕੁਝ ਲੈ ਗਿਆ ਵਾਂ ਤੇ ਮੈਂ ਕੌਮ ਨੂੰ ਇੱਕੋ ਗੱਲ ਕਹਿਣਾ ਚਾਹਾਂਗਾ, ਭਾਈ ਹੋ ਕਤਰ ਮਿਲੋ ਮੇਰੇ ਭਾਈ, ਦੁਬਦਾ ਦੂਰ ਕਰੋ ਲਵਲਾਈ। ਜੇ ਕਿਤੇ ਕਿਸੇ ਨੌਜਵਾਨਾਂ ਕੋਲੋਂ ਕਿਸੇ ਵਿਰੁੱਧ ਬੋਲਿਆ ਗਿਆ ਹੋਵੇ, ਫਿਰ ਵੀ ਉਹਨਾਂ ਕੌਮ ਦੀ ਲੜਾਈ ਲੜਨੀ। ਜੇ ਕੋਈ ਆਪਣਾ ਬੱਚਾ ਗਲਤੀ ਕਰਦਾ ਘਰ ਵਿੱਚ ਤੇ ਪਿਓ ਨੂੰ ਮਾਫ ਕਰ ਦਿੰਦਾ। ਜੇ ਬੱਚਿਆਂ ਕੋਲੋਂ ਕਿਸੇ ਤਰੀਕੇ ਨਾਲ ਕੋਈ ਸ਼ਬਦ ਕਿਸੇ ਦੇ ਸ਼ਾਨ ਦੇ ਵਿਰੁੱਧ ਬੋਲਿਆ ਗਿਆ ਹੈ, ਉਹਨੂੰ ਬੱਚਿਆਂ ਦੀ ਗਲਤੀ ਸਮਝ ਕੇ ਤੇ ਸਾਰੇ ਇਕੱਠੇ ਹੋ ਕੇ ਗੁਰੂ ਨਾਨਕ ਦੇਵ ਦੇ ਫਰਮਾਨ ਦੇ ਉੱਤੇ ਹੋ ਕਤਰ ਮਿਲੋ ਮੇਰੇ ਭਾਈ, ਸਾਰੇ ਦੁਨੀਆ ਭਰ ਦੇ ਸਿੱਖ ਇਸ ਕੌਮੀ ਇਨਸਾਫ ਮੋਰਚੇ ਵਿੱਚ ਸ਼ਮੂਲੀਅਤ ਕਰਨ ਤਾਂ ਕਿ ਤੁਹਾਡੀ ਏਕਤਾ ਬਣ ਚੁੱਕੇ। ਕੋਈ ਥੋੜੇ ਤੇ ਕੁਝ ਅਜੋੜੇ। ਧਰਮ ਜੋੜਦਾ ਹੈ, ਕਦੀ ਵੀ ਤੋੜਦਾ ਨਹੀਂ। ਕਾਮਯਾਬੀਆਂ ਤਾਂ ਆਉਂਦੀਆਂ ਨੇ ਜਦੋਂ ਅਸੀਂ ਸਾਰੇ ਇਕੱਠੇ ਹੋ ਕੇ ਚੱਲਾਂਗੇ, ਹਰ ਨੂੰ ਨਾਲ ਲੈ ਕੇ ਚੱਲਾਂਗੇ। ਮੇਰੀ ਇੰਨੀ ਬੇਨਤੀ ਪ੍ਰਵਾਨ ਕਰਦੇ ਹੋਏ ਮੈਂ ਫਿਰ ਸਕੱਤਰ ਸਾਹਿਬ ਦਾ, ਪ੍ਰਬੰਧਕ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਜਗਦੀਸ਼ ਸਿੰਘ ਜੀ ਝਿੰਡਾ ਹੋਰਾਂ ਦਾ, ਜਿਨ੍ਹਾਂ ਨੇ ਇਹ ਸੰਗਤਾਂ ਦੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਹਨਾਂ ਦੀ ਹਰਿਆਣਾ ਦੇ ਮੁੱਖ ਮੰਤਰੀ ਦੇ ਨਾਲ ਬੰਦੀ ਸਿੰਘਾਂ ਦੀ ਰਿਹਾਈ ਦੇ ਸੰਬੰਧੀ ਮੀਟਿੰਗ ਹੋਈ ਹੈ। ਸੋ ਇੱਕ ਚੰਗੀ ਗੱਲ ਹੈ। ਇਹ ਵੀ ਸੁਝਾਅ ਕਿ ਜਿੰਨੇ ਸਾਡੇ ਸਿੱਖ MP ਨੇ, MLA ਨੇ, ਉਹਨਾਂ ਦੇ ਨਾਲ ਰਾਬਤਾ ਕਰਕੇ ਉਹਨਾਂ ਦੇ ਵੀ ਦਬਾਅ ਪਾਇਆ ਜਾਵੇ ਕਿ ਉਹ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੈ ਉਹ ਵਿਧਾਨ ਸਭਾ ਦੇ ਵਿੱਚ ਤੇ ਪਾਰਲੀਮੈਂਟ ਦੇ ਵਿੱਚ ਜਾ ਕੇ ਚੁੱਕਣ। ਸੋ ਇਹਨਾਂ ਦਾ ਅਸੀਂ ਅੱਜ ਇੱਥੇ ਸੰਪਰਕ ਵੀ ਕਰਦੇ ਹਾਂ। ਜਿੱਥੇ ਇਹਨਾਂ ਦੀ ਲੋੜ ਪਵੇਗੀ ਇਹਨਾਂ ਨੂੰ ਬਾਰ-ਬਾਰ ਬੇਨਤੀ ਵੀ ਕਰਾਂਗੇ। ਸੋ ਹੁਣ ਸਾਡੇ ਕੋਲੇ ਪੰਜਾਬੀ ਗਾਇਕ ਗੁਰਲਾਬ ਸਿੰਘ ਜੀ ਉਹ ਪਹੁੰਚੇ ਹੋਏ ਨੇ। ਉਹ ਹੁਣ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਗੁਰਲਾਬ ਸਿੰਘ ਜੀ। ਇਹਨਾਂ ਤੋਂ ਬਾਅਦ ਕਵਿਸ਼ਰੀ ਜੱਥਾ ਬੀਬੀ ਹਰਬੰਸ ਕੌਰ ਜੀ, ਉਹ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸੰਘਰਸ਼ ਅੰਦਰ ਮੋਰਚੇ ਅੰਦਰ ਮੈਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇੰਨੀ ਇੱਕ ਸਮੱਤ ਬਖਸ਼ੀ ਕਿ ਇੱਥੇ ਆਪ ਜੀ ਦੇ ਸਾਰਿਆਂ ਦੇ ਸਾਹਮਣੇ ਮੈਂ ਪਹੁੰਚਿਆ। ਮੇਰਾ ਨਾਮ ਗੁਰਲਭ ਹੈ ਤੇ ਸਾਡਾ ਵੀ ਇੱਕ ਕਹਿ ਲਓ ਕਿ ਇੱਕ ਕਮਿਊਨਿਟੀ ਹੁੰਦੀ ਆ। ਹਰ ਇੱਕ ਚੀਜ਼ਾਂ ਜ਼ਰੂਰੀ ਆ ਜੇ ਅਸੀਂ ਕਲਾਕਾਰ ਆ, ਪਰ ਸਾਨੂੰ ਕਲਾਕਾਰੀ ਤੋਂ ਪਹਿਲਾਂ ਸਾਡੀ ਕੌਮ ਸਾਡਾ ਪੰਥ ਜ਼ਰੂਰੀ ਆ। ਸਾਨੂੰ ਇਹ ਗੱਲਾਂ ਵੀ ਜ਼ਰੂਰ ਕਰਨੀਆਂ ਚਾਹੀਦੀਆਂ ਕਿਉਂਕਿ ਹਰ ਇੱਕ ਵਰਗ ਦੇ ਜੇ ਇੱਥੇ ਜੁੜਦੇ ਆ, ਨੌਜਵਾਨ ਜੁੜਦੇ ਆ, ਬੱਚੇ ਆ, ਬਜ਼ੁਰਗ ਆ, ਤਾਂ ਸਾਰੀਆਂ ਇੱਕ ਕੜੀਆਂ ਬਣਦੀਆਂ ਤੇ ਇਹ ਸਾਰੇ ਜੇ ਅਸੀਂ ਇਕੱਠੇ ਹੋਵਾਂਗੇ ਤਾਂ ਹੀ ਇਹ ਮੋਰਚੇ ਫਤਿਹ ਕੀਤੇ ਜਾਣਗੇ। ਹਰ ਇੱਕ ਜਿੰਦਾ ਵੀ ਜਿਹੜਾ ਵੀ ਕੋਈ ਜੌਨਰ ਆ ਉਹਦੇ ਅੰਦਰ ਉਹ ਆਪਣੇ ਤਰੀਕੇ ਨਾਲ ਆਪਣੀ ਫੀਲਡ ਦੇ ਤਰੀਕੇ ਨਾਲ ਲੋਕਾਂ ਨੂੰ ਇਸ ਚੀਜ਼ ਲਈ ਖਿੱਚੇ ਕਿ ਮੋਰਚੇ ਲਈ ਸਾਰੇ ਜੋਸ਼ ਆਵੇ ਸਾਰਿਆਂ ਦੇ ਅੰਦਰ। ਸੋ ਜ਼ਿਆਦੀਆਂ ਗੱਲਾਂ ਨਹੀਂ ਕਰਦੇ, ਮੈਂ ਥੋੜੀਆਂ ਜੀਆਂ ਕੁਝ ਗੱਲਾਂ ਨੇ ਮੈਂ ਆਪਣੀ ਫੀਲਡ ਦੇ ਅੰਦਰ ਰਹਿ ਕੇ ਸਾਂਝੀਆਂ ਕਰਾਂਗਾ। ਜੇ ਚੰਗੀਆਂ ਲੱਗਣ ਤਾਂ ਜ਼ਰੂਰ, ਜੇ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਬਖਸ਼ ਲਿਓ, ਜੇ ਵੱਧ ਘੱਟ ਬੋਲ ਜਾਈਏ ਕਿਉਂਕਿ ਬੱਚੇ ਆਪ ਸਭ ਦੇ ਆਪ ਸਭ ਇੱਥੇ ਸਿਆਣੇ ਹੋ। ਸੋ ਕੀ ਲਿਖਦਾ, ਹੋ ਸੁਣ ਲੋ ਨਾਮ ਮੇਰਾ ਪੰਜਾਬ, ਮੇਰਾ ਸਿੱਧਾ ਹਿਸਾਬ ਕਿਤਾਬ, ਕੋਲੇ ਤੀਰ ਤੇ ਨਾਲੇ ਰਬਾਬ ਜੰਮਦਾ ਸੂਰੇ। ਉਹ ਸੋਦਾ ਲਾਉਂਦੇ ਦੇਗ ਬਣਾ ਕੇ ਸਿੱਧਾ ਹੱਥ ਗਲਮੇ ਨੂੰ ਪਾ ਕੇ, ਨਾਲੇ ਘੇਰਦੇ ਵੈਰੀ ਜਾ ਕੇ ਹੋ ਮੂਰੇ। ਹੋ ਇੱਕ ਸਰ ਜਰਨੈਲ ਸੰਤ ਸੀ ਸੂਰਾ, ਜਿਹੜਾ ਕਹਿਣ ਕਰਨ ਦਾ ਪੂਰਾ, ਕੋਲੇ ਪਟਾ ਰੌਂਦਾਂ ਦਾ ਪੂਰਾ ਕਿਤੋਂ ਨਾ ਡਰਦਾ ਜੀ। ਹੁਣ ਬਿਰਲਾਪੂਰ ਨੇ ਪਾਉਂਦਾ ਪਰ ਉਹ ਸਦੀਆਂ ਤੀਕ ਜਿਉਂਦਾ, ਰੂਪੀ ਚੱਠੇ ਸ਼ਹੀਦ ਕਹਾਉਂਦਾ ਜੋ ਏਦਾਂ ਮਰਦਾ। ਚੜੇ ਤੂਫਾਨ ਕਦੋਂ ਨੇ ਥੰਮਦੇ, ਇਹ ਤਾਂ ਬੰਬ ਲੱਕਾਂ ਨਾਲ ਬੰਨਦੇ। ਚੜੇ ਤੂਫਾਨ ਕਦੋਂ ਨੇ ਥੰਮਦੇ, ਇਹ ਤਾਂ ਬੰਬ ਲੱਕਾਂ ਨਾਲ ਬੰਨਦੇ। ਹੋ ਸਾਡੀ ਕੌਮ 'ਚ ਏਦਾਂ ਜੰਮਦੇ ਰਹਿਣ ਹਵਾਰੇ, ਖੌਰੇ ਕਿੱਧਰ ਤੁਰੀ ਕਹਾਣੀ, ਘੁੰਮਦੇ ਖੁੱਲੇ ਪਾੜ ਕੇ ਬਾਣੀ, ਸਾਥੋਂ ਖੋਲੇ ਸਾਡੇ ਪਾਣੀ। ਸੁਣ ਸਰਕਾਰੇ, ਹੋਈ ਸਰਕਾਰ ਸਾਡੇ ਲਈ ਕਹਾਣੀ, ਜਦ ਫਿਰ ਲੰਘਿਆ ਸਿਰ ਤੋਂ ਪਾਣੀ। ਫੜ ਲਈ ਹੱਥਾਂ ਵਿੱਚ 47 ਹੋਰ ਕੀ ਕਰਦੇ, ਚੜਨਾ ਮਹਿੰਦੀ ਨੇ ਸੀ ਗੂੜਾ, ਬਾਹ ਚੋਂ ਟੁੱਟਿਆ ਭੈਣ ਦਾ ਜੂੜਾ, ਬਾਪੂ ਖਿੱਚਿਆ ਫੜ ਕੇ ਜੂੜਾ ਹੋਰ ਕੀ ਕਰਦੇ। ਅਸੀਂ ਜਾ ਕੇ ਲੰਡਨ ਸ਼ਹਿਰ ਸਿੱਧੇ ਹਿੱਕਾਂ ਤੇ ਮਾਰੇ ਫੈਰ, ਕੀ ਵੈਦਿਆ ਤੇ ਕੀ ਡੈਰ ਬਚੀ ਨਾ ਇੰਦਰਾ। ਉਹ ਅਸੀਂ ਜਾ ਕੇ ਲੰਡਨ ਸ਼ਹਿਰ ਸਿੱਧੇ ਹਿੱਕ 'ਚ ਮਾਰੇ ਫੈਰ, ਕੀ ਵੈਦਿਆ ਤੇ ਕੀ ਡੈਰ ਬਚੀ ਨਾ ਇੰਦਰਾ। ਉਹ ਅਸੀਂ ਮਰ ਜਾਂਦੇ ਨਾ ਝੁਕਦੇ, ਅਸੀਂ ਝੜ ਹਿੱਕਾਂ ਤੇ ਬੁੱਕਦੇ, ਦੂਰੋਂ ਦੇਖ ਕੇ ਵੈਰੀ ਲੁਕ ਜੇ ਲਾ ਕੇ ਜਿੰਦਰਾ, ਲਾ ਕੇ ਜਿੰਦਰਾ। ਹੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਸਤਿ ਸ੍ਰੀ ਅਕਾਲ। ਕੋਈ ਅੱਖਰ ਵਾਧਾ ਘਾਟਾ ਹੋ ਗਿਆ ਹੋਵੇ ਮਾਫ ਕਰਿਓ ਕਿਉਂਕਿ ਸਾਡਾ ਜਿੰਨਾ ਕੁ ਹਿੱਸਾ ਬਣਦਾ ਸੀ ਉਸ ਤਰੀਕੇ ਨਾਲ ਆਪਣਾ ਹਿੱਸਾ ਜ਼ਰੂਰ ਪਾਉਂਦੇ ਰਵਾਂਗੇ। ਪਹਿਲੇ ਦਿਨ ਤੋਂ ਇੱਥੇ ਆਉਨੇ ਆ ਤੇ ਆਉਂਦੇ ਵੀ ਰਵਾਂਗੇ। ਤੇ ਮੇਰੇ ਜਿੰਨੇ ਵੀ ਨੌਜਵਾਨ ਭਰਾ ਇਸ ਲਾਈਨ ਨਾਲ ਜੁੜਿਆ, ਮੇਰੀ ਉਹਨਾਂ ਨੂੰ ਅਪੀਲ ਆ ਕਿ ਉਹ ਜ਼ਰੂਰ ਇੱਥੇ ਆਉਣ ਕਿਉਂਕਿ ਇਹਨਾਂ ਚੀਜ਼ਾਂ ਨੂੰ ਵੇਖ ਕੇ ਯੂਥ ਜੁੜਦਾ। ਕਿ ਜਦੋਂ ਕਲਾਕਾਰ ਆਉਂਦੇ ਆ ਇੱਥੇ ਸਟੇਜ ਤੇ ਤਾਂ ਯੂਥ, ਤੁਹਾਨੂੰ ਪਤਾ ਸਾਰੇ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਸਾਰੇ ਦੇਖਦੇ ਆ, ਬਹੁਤ ਫਰਕ ਪੈਂਦਾ। ਮੇਰੀ ਹਰ ਕਿਸੇ ਨੂੰ ਬੇਨਤੀ ਆ ਜਿਹੜਾ ਵੀ ਸੋਸ਼ਲ ਮੀਡੀਆ ਤੇ ਐਕਟਿਵ ਆ ਇੱਥੇ ਆਉਂਦਾ ਮੋਰਚੇ 'ਚ ਆਉਂਦਾ, ਜ਼ਰੂਰ ਇੱਥੇ ਆਣ ਕੇ ਸਾਂਝਾ ਕਰੇ ਕਿ ਮੋਰਚਾ ਚੜ੍ਹਦੀ ਕਲਾ ਵਿੱਚ ਹੈ। ਸਾਰਾ ਕੁਝ ਲੋਕ ਆਪੇ ਜੁੜ ਜਾਂਦੇ ਨੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਦੋਵੇਂ ਹੱਥ ਜੋੜ ਕੇ ਮਾਫੀ ਮੰਗਦੇ ਆ ਅੱਖਰ ਵਾਧੇ ਘਾਟੇ ਲਈ। ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਵੀਰ ਗੁਰਲਭ ਸਿੰਘ ਦਾ, ਜਿਨ੍ਹਾਂ ਨੇ ਬੰਦੀ ਸਿੰਘਾਂ ਦੇ ਬਾਬਤ ਜਿਹੜਾ ਗਾਣਾ ਗਾਇਆ ਆਪ ਸੰਗਤਾਂ ਦੇ ਸਾਹਮਣੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਹੁਣ ਕਵੀਸ਼ਰੀ ਬੀਬੀ ਹਰਬੰਸ ਕੌਰ ਜੀ, ਉਹ ਆਪ ਜੀ ਦੇ ਨਾਲ ਕੁਝ ਦੇਰ ਵਾਸਤੇ ਵਾਰਾਂ ਰਾਹੀਂ, ਕਵੀਸ਼ਰੀ ਵਾਰਾਂ ਰਾਹੀਂ ਸਾਂਝ ਪਾਉਣਗੇ। ਭਾਈ ਗੁਰਬਚਨ ਸਿੰਘ ਪਵਾਰ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਗੁਰਦਾਸਪੁਰ ਤੋਂ, ਉਹ ਇੱਥੇ ਵੱਡੇ ਜਥੇ ਨਾਲ ਪਹੁੰਚੇ ਨੇ। ਉਹਨਾਂ ਦਾ ਇੱਥੇ ਪਹੁੰਚਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਭਾਈ ਬਲਕਾਰ ਸਿੰਘ ਭੁੱਲਰ ਜ਼ਿਲ੍ਹਾ ਪ੍ਰਧਾਨ ਨੇ, ਇਹ ਅਕਾਲੀ ਦਲ ਅੰਮ੍ਰਿਤਸਰ ਦੇ, ਇਹ ਵੀ ਆਪਣੇ ਜਥੇ ਨਾਲ ਇੱਥੇ ਪਹੁੰਚੇ ਨੇ। ਇਹਨਾਂ ਦਾ ਵੀ ਇੱਥੇ ਪਹੁੰਚਣ ਦੇ ਉੱਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਹੁਣ ਬੀਬੀ ਹਰਬੰਸ ਕੌਰ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਵਕਤ ਕਿਸੇ ਤੇ ਪਾਵੇ ਨਾ ਰੱਬ, ਸੱਚ ਸਿਆਣੇ ਕਹਿੰਦੇ। ਵਕਤ ਪਵੇ ਤਾਂ ਆ ਮਹਿਲਾਂ ਵਾਲੇ ਵਕਤ ਪਵੇ ਤਾਂ ਆ ਮਹਿਲਾਂ ਵਾਲੇ ਝੁੱਗੀਆਂ ਦੇ ਵਿੱਚ ਬਹਿੰਦੇ। ਵਕਤ ਪਵੇ ਤਾਂ ਪੰਛੀਆਂ ਨੂੰ ਵੀ ਆਲਣੇ ਛੱਡਣੇ ਪੈਂਦੇ। ਆਲਣੇ ਛੱਡਣੇ ਪੈਂਦੇ। परम सत्कारयोग गुरु प्यारी साजी और नवाजी हुई साध संगत जी, कौमी इंसाफ मोर्चे दे विच आप जो वध चढ़ के हिस्सा पा रहे हो, सतगुरु कृपा करन तुहाडे ते। जियो आया आप जी नूं, संगतां नूं, जिन्नियां भी संगतां चल के आए हो, कदम कदम सिर मत्थे आप जी नूं जियो आया आखदे हाँ। सो सतगुरु कृपा करन तुहाडे सिर ते मेहर भरिया हथ रखण ते तुहाडी जो सोच है उस सोच नूं सतगुरु भाग लाउण, फल लाउण, उस सोचां तुहाडीआं जिहड़ियां संपूर्ण उतरन। सो आओ धन गुरु ग्रंथ साहिब महाराज जी नूं झुकाईए सीस ते बड़े ही अदब ते सत्कार दे नाल आखो जीओ वाहिगुरू जी का खालसा वाहिगुरू जी की फतेह। जिंदा रहे ये बच्चा भाई गुरलाब सिंह, जो हुणे आप जी नूं अपनियां जो कविता उन्हें लिखियां ने जिहड़ियां लाइनां वो आप जी नूं साझियां करवा के गया है। बड़ियां ही जोश भरियां वो लाइनां लिखियां सी। सो इहो जिहे कलाकारां दी, सिंगरां दी लोड़ है जिहड़े दुनिया नूं सेध दे सकण, क्योंकि बहुत सारे नौजवान बच्चे जिहड़े इन्हां नूं फॉलो करदे ने। सो इन्हां कलाकारां नूं, लिखारियां नूं चाहिदा कि असीं कुछ देश दे हिस्से दे विच कुछ चंगियां गल्लां पाईए, जिस दे थ्रू इस देश नूं, इस कौम नूं आप जी दे उत्ते माण हो सके। सो आओ अज साडे इत्थे जोधे सूरबीर बच्चे बैठे ने, जिन्हां दी अणख जागी है, वो आके इस मोर्चे दे विच हिस्सा पा रहे ने। जिवें तख्त श्री अकाल तख्त साहब जी ते जो हमला कराया सी, अकाल तख्त साहब नूं ढह ढेरी वेख के सुखे ते जिंदे दी गैर ते अंगड़ाइयां लै उठी। उस समय दी कविता आप जी दे नाल सांझी कर रही हां, सरवण करना जी। विच जून 84 दे तिजा कल्लूकारा होया, जद जुल्म वैद्यां दा शेरां तक्किया सिखरी होया।
ਜਦ ਜ਼ੁਲਮ ਵੈਦਿਆਂ ਦਾ ਸ਼ੇਰਾਂ ਤੱਕਿਆ ਸਿਖਰੀ ਛੋਇਆ, ਤੱਕ ਦਾਗ ਗੋਲੀਆਂ ਦੇ ਕਸਮਾਂ ਸੂਰਮਿਆਂ ਨੇ ਖਾਈਆਂ। ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ, ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ। ਉਹ ਵਿੱਚ ਹਿਰਦੇ ਠਾਣ ਲਈ ਆਪਾਂ ਬਦਲਾ ਲੈ ਕੇ ਛੱਡਣਾ, ਵਿੱਚ ਹਿਰਦੇ ਠਾਣ ਲਈ ਆਪਾਂ ਬਦਲਾ ਲੈ ਕੇ ਛੱਡਣਾ। ਇਹ ਜਰਨਲ ਵੈਦੇ ਦਾ ਕੰਡਾ ਸਿਖਰ ਦੁਪਹਿਰੇ ਕੱਢਣਾ, ਇਹ ਜਰਨਲ ਵੈਦੇ ਦਾ ਕੰਡਾ ਸਿਖਰ ਦੁਪਹਿਰੇ ਕੱਢਣਾ। ਪਏ ਕਰਨ ਸਲਾਹਾਂ ਨੂੰ, ਪਏ ਕਰਨ ਸਲਾਹਾਂ ਨੂੰ ਕਸਮਾਂ ਸਿਰ ਨਾਲ ਜਾਣ ਨਿਭਾਈਆਂ। ਉਹ ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ, ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ। ਹੋ ਸਿੱਖ ਵਾਦਾ ਕਰਦੇ ਨਹੀਂ ਤੇ ਨਾ ਹੀ ਜਰਨ ਕਿਸੇ ਦਾ ਵਾਦਾ। ਇਹ ਗੱਲ ਤੇ ਗੌਰ ਦਿਓ, ਸਿੱਖ ਵਾਦਾ ਕਰਦੇ ਨਹੀਂ ਤੇ ਨਾ ਹੀ ਜਰਨ ਕਿਸੇ ਦਾ ਵਾਦਾ। ਉਹ ਜ਼ਾਲਮ ਨੂੰ ਸੋਧਣ ਲਈ ਆ ਬੈਠੇ ਪੱਕਾ ਧਾਰ ਇਰਾਦਾ, ਜ਼ਾਲਮ ਨੂੰ ਸੋਧਣ ਲਈ ਬੈਠੇ ਪੱਕਾ ਧਾਰ ਇਰਾਦਾ। ਆ ਸਿੱਖ ਕੌਮ ਦੇ ਸਿਰ ਉੱਤੋਂ, ਸਿੱਖ ਕੌਮ ਦੇ ਸਿਰ ਉੱਤੋਂ ਕਹਿੰਦੇ ਭਾਜੀਆਂ ਜਾਣ ਲਾਈਆਂ। ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ, ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ। ਨਾ ਪਹਿਲਾਂ ਛੱਡਿਆ ਕੋਈ ਤੇ ਨਾ ਹੀ ਅੱਗੇ ਹੈ ਕੋਈ ਛੱਡਣਾ। ਜੋ ਅਣਖ ਵੰਗਾਰੂਗਾ ਉਸ ਨੂੰ ਵਾਂਗ ਮੱਸੇ ਦੇ ਵੱਢਣਾ, ਜੋ ਅਣਖ ਵੰਗਾਰੂਗਾ ਉਸ ਨੂੰ ਵਾਂਗ ਮੱਸੇ ਦੇ ਵੱਢਣਾ। ਆ ਖੜ ਵਿੱਚ ਹਰੀ ਮੰਦਰ ਦੇ, ਖੜ ਵਿੱਚ ਹਰੀ ਮੰਦਰ ਦੇ ਓਟਾਂ ਸਤਿਗੁਰੂ ਦੀਆਂ ਤਕਾਈਆਂ। ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ, ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ। ਜਦ ਵੇਖਿਆ ਅੱਖਾਂ ਨਾਲ ਢੱਠਾ ਤਖਤ ਅਕਾਲ ਜਵਾਨਾ, ਝਟ ਲਿਆ ਫੈਸਲਾ ਹੈ ਓ ਲਾਈਏ ਧਰਮ ਹੇਤ ਕੌਮ ਦੇ ਜਾਨਾ। ਝਟ ਲਿਆ ਫੈਸਲਾ ਹੈ ਲਾਈਏ ਹਿੱਤ ਕੌਮ ਦੇ ਜਾਨਾ। ਹੁਣ ਸ਼ੇਰ ਮਹਿਤਾਬ ਦੀਆਂ ਗੱਲਾਂ ਜਾਣ ਗਈਆਂ ਦੁਹਰਾਈਆਂ। ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ, ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ। ਓ ਜਗ ਪੂਜੇ ਉਹਨਾਂ ਨੂੰ ਜਿਹੜੇ ਜਾਮ ਸ਼ਹਾਦਤ ਪੀਂਦੇ, ਜਗ ਪੂਜੇ ਉਹਨਾਂ ਨੂੰ ਜਿਹੜੇ ਜਾਮ ਸ਼ਹਾਦਤ ਪੀਂਦੇ। ਓ ਮਰਦ ਸਦਾਉਂਦੇ ਨਾ ਜਿਹੜੇ ਪੱਗ ਲੱਥੀ ਤੋਂ ਜੀਂਦੇ, ਓ ਮਰਦ ਸਦਾਉਂਦੇ ਨਾ ਜਿਹੜੇ ਪੱਗ ਲੱਥੀ ਤੋਂ ਜੀਂਦੇ। ਉਸ ਬੁਰੀ ਹਕੂਮਤ ਨੂੰ ਕਹਿੰਦੇ ਜਾਣ ਨਕੇਲਾਂ ਪਾਈਆਂ। ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ, ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ। ਰਹੀ ਭੜਕ ਜਵਾਲਾ ਹੈ ਅਣਖੀ ਸ਼ੇਰਾਂ ਦੇ ਵਿੱਚ ਹਿਰਦੇ, ਵੈਦੇ ਨੂੰ ਸੋਧਣ ਲਈ ਅੱਜ ਉਹਦੇ ਸਮਾਂ ਭਾਲਦੇ ਫਿਰਦੇ। ਵੈਦੇ ਨੂੰ ਸੋਧਣ ਲਈ ਯੋਧੇ ਸਮਾਂ ਭਾਲਦੇ ਫਿਰਦੇ। ਜਸ ਮਰਦ ਦੁੱਲਿਆਂ ਦਾ, ਉਹ ਜਸ
ਮਰਦ ਦੂਲਿਆਂ ਦਾ ਗਾਉਣਾ ਅਮਰਜੀਤ ਸਭਰਾਈਆਂ, ਜਸ ਮਰਦ ਦੂਲਿਆਂ ਦਾ ਗਾਉਣਾ ਅਮਰਜੀਤ ਸਭਰਾਈਆਂ। ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ, ਸੁੱਖੇ ਤੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ। ਸੋ ਅੱਜ ਵੀ ਸਾਡੇ ਵਿੱਚ ਇਹ ਸੁੱਖੇ ਜਿੰਦੇ ਉਹ ਵੀਰ ਬੈਠੇ ਨੇ, ਉਹ ਰੂਹਾਂ ਕਿਤੇ ਗਈਆਂ ਨਹੀਂ, ਜਿਹੜੀਆਂ ਰੂਹਾਂ ਨੂੰ ਸ਼ਹਾਦਤਾਂ ਦਾ ਜਾਮ ਪੀਣ ਦਾ ਉਹ ਮਜ਼ਾ ਆਉਂਦਾ ਹੈ ਨਾ, ਗੁਰੂ ਦੇ ਚਰਨਾਂ ਦੇ ਵਿੱਚ ਆਪਣੀ ਜਿੰਦ ਜਿਹੜੀ ਹੈ ਇਹ ਹਾਜ਼ਰ ਕਰਨ ਦੀ, ਕੌਮ ਦੇ ਲੇਖੇ ਲਾਉਣ ਦੀ, ਉਹ ਰੂਹਾਂ ਬਾਰ-ਬਾਰ ਆਉਂਦੀਆਂ ਨੇ। ਬੇਸ਼ੱਕ ਸਰਕਾਰ ਕਹਿ ਦੇ ਕਿ ਅਸੀਂ ਸਿੱਖਾਂ ਨੂੰ ਖਤਮ ਕਰਨਾ, ਪਰ ਇਸ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਬੂਟਾ ਲਾਇਆ ਹੋਇਆ ਹੈ, ਇਹ ਕਦੀ ਖਤਮ ਨਹੀਂ ਹੋ ਸਕਦਾ, ਇਹ ਅਮਰ ਹੈ ਤੇ ਅਮਰ ਰਹੇਗਾ। ਭਾਈ ਬੋਤਾ ਸਿੰਘ ਤੇ ਭਾਈ ਗਰਜਾ ਸਿੰਘ ਦੋਵਾਂ ਨੇ ਪਿੱਠ ਨਾਲ ਪਿੱਠ ਜੋੜ ਕੇ ਤੇ ਪਹਿਰਾ ਦਿੰਦਾ ਹੋਇਆ ਐਲਾਨ ਕਰ ਦਿੱਤਾ ਕਿ ਸਿੱਖ ਰਾਜ ਖਾਲਸੇ ਦਾ ਰਾਜ ਹੋ ਗਿਆ। ਮੁਗਲ ਹਕੂਮਤ ਕਹਿੰਦੀ ਕਿ ਅਸੀਂ ਤਾਂ ਸਿੱਖ ਖਤਮ ਕਰ ਦਿੱਤੇ ਆ, ਫਿਰ ਇਹਨਾਂ ਦਾ ਰਾਜ ਕਿਵੇਂ ਪੈਦਾ ਹੋ ਗਿਆ। ਪਰ ਸਿੰਘ ਕੱਲਾ ਹੀ 1.25 ਲੱਖ ਤੇ ਭਾਰੂ ਹੈ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਪਣੇ ਸਿੱਖ ਨੂੰ ਇੰਨਾ ਬਲ ਬਖਸ਼ਿਆ। ਲੋੜ ਹੈ ਸਾਨੂੰ ਆਪਣੀ ਜਿੰਦ, ਆਪਣੇ ਇਹ ਸਵਾਸ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਪਣ ਕਰਨ ਦੀ, ਆਪਣੇ ਆਪ ਨੂੰ ਸਿੱਖੀ ਨੂੰ ਸਮਰਪਿਤ ਕਰਨ ਦੀ। ਜਿਹੜੇ ਸਾਡੇ ਵੀਰ ਅੱਜ ਭਟਕ ਚੁੱਕੇ ਨੇ, ਲੋੜ ਹੈ ਉਹਨਾਂ ਨੂੰ ਆਪਣੇ ਘਰ ਵਾਪਸ ਆਉਣ ਦੀ। ਘਰ ਕਿਹੜਾ? ਸਿੱਖੀ ਦਾ। ਜਿਹੜੇ ਸਿੱਖੀ ਤੋਂ ਮੁਨੱਕਰ ਹੋ ਚੁੱਕੇ ਨੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਵੀਰੋ, ਗੁਰੂ ਵਾਲੇ ਬਣੋ ਤੇ ਗੁਰੂ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣੋ। ਜਦੋਂ ਅਸੀਂ ਗੁਰੂ ਵਾਲੇ ਬਣ ਜਾਂਦੇ ਹਾਂ ਤਾਂ ਸਾਡੇ ਹੌਸਲੇ ਜਿਹੜੇ ਬੜੇ ਬੁਲੰਦ ਹੋ ਜਾਂਦੇ ਨੇ, ਸਤਿਗੁਰੂ ਦਾ ਹੱਥ ਸਾਡੇ ਸਿਰ ਤੇ ਹੋ ਜਾਂਦਾ, ਸਾਨੂੰ ਫਿਰ ਉੱਥੇ ਮੌਤ ਦਾ ਵੀ ਡਰ ਨਹੀਂ ਰਹਿੰਦਾ। ਸੋ ਸਤਿਗੁਰੂ ਕਿਰਪਾ ਕਰਨ, ਜਿੰਨੇ ਵੀ ਵੀਰ ਇੱਥੇ ਆਏ ਨੇ ਮਹਾਰਾਜ ਚੜ੍ਹਦੀਆਂ ਕਲਾ ਵਿੱਚ ਰੱਖਣ, ਤੇ ਆਪਣੇ ਦਿਲਾਂ ਦੇ ਵਿੱਚੋਂ ਅਸੀਂ ਵੈਰ ਤੇ ਵਿਰੋਧ ਦੁਈ ਦਵੈਤ ਕੱਢਦੇ ਹੋਏ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋਈਏ। ਜਿਹੜੇ ਅਸੀਂ ਅੱਜ ਵੱਖ-ਵੱਖ ਧੜਿਆਂ ਦੇ ਵਿੱਚ ਤੁਰੇ ਫਿਰਦੇ ਹਾਂ, ਅੱਡ-ਅੱਡ ਬਹਿ ਕੇ ਆਪਣੀਆਂ-ਆਪਣੀਆਂ ਸਲਾਹਾਂ ਦਿੰਦੇ ਹਾਂ, ਇੱਕ ਹੀ ਜਥੇਦਾਰ ਦੀ ਸਲਾਹ ਮੰਨੀ ਜਾਵੇ ਤਾਂ ਕਿ ਇਹ ਮੋਰਚਾ ਜਿਹੜਾ ਫਤਿਹ ਹੋ ਸਕਦੇ। ਮੋਰਚਾ ਸਮਝੋ ਕਿ ਫਤਿਹ ਆ ਤੇ ਫਤਿਹ ਹੋ ਚੁੱਕਾ ਹੈ, ਤੇ ਮੋਰਚਾ ਫਤਿਹ ਆ। ਇਹ ਸਰਕਾਰਾਂ ਨੂੰ ਇਹ ਮੰਨਣਾ ਪੈਣਾ ਹੈ, ਜੇ ਨਾ ਮੰਨੀਆਂ ਤੇ ਫਿਰ ਸਾਨੂੰ ਹਥਿਆਰ ਚੁੱਕਣ ਤੇ ਮਜਬੂਰ ਹੋਣਾ ਪੈਣਾ ਹੈ। ਜੇ ਪਹਿਲਾਂ ਸਾਡੇ ਬਜ਼ੁਰਗ ਕਹਿ ਕੇ ਗਏ ਨਾ ਕਿ ਉਮਰ ਕੈਦ ਦੀ ਸਜ਼ਾ ਪੂਰੀ ਹੋਣ ਤੋਂ ਬਾਅਦ ਇੱਕ ਉਹਦੇ ਚ ਪੁਆਇੰਟ ਲਿਖਿਆ ਗਿਆ ਕਿ ਜਿੰਨੀ ਦੇਰ ਇਹਨਾਂ ਦੀ ਮੌਤ ਨਹੀਂ ਹੋ ਜਾਂਦੀ ਇਹ ਸਿੰਘ ਬਾਹਰ ਨਹੀਂ ਆ ਸਕਦੇ। ਪਰ ਹਕੂਮਤ ਇਹ ਆਪਣੇ ਦਿਲ ਚੋਂ ਵਹਿਮ ਕੱਢ ਦੇ ਵੀ ਅਸੀਂ ਉਹਨਾਂ ਨੂੰ ਜੇਲ੍ਹ ਦੇ ਅੰਦਰ ਮਰਨ ਦੇਾਂਗੇ, ਕਦੇ ਵੀ ਨਹੀਂ ਹੋ ਸਕਦਾ। ਸਾਨੂੰ ਜੇਲ੍ਹਾਂ ਤੋੜਨੀਆਂ ਵੀ ਆਉਂਦੀਆਂ ਨੇ, ਫਿਰ ਉਹੀ ਅਸੀਂ ਪ੍ਰਾਤਨ ਸਿੱਖ ਬਣਾਂਗੇ ਤੇ ਹੱਲੇ ਬੋਲ ਕੇ ਆਪਣੇ ਸਿੰਘਾਂ ਨੂੰ ਛਡਾ ਕੇ ਲਿਆਵਾਂਗੇ ਤੇ ਸਰਕਾਰ ਦੇ ਨੱਕ 'ਚ ਨੱਥ ਪਾਵਾਂਗੇ। ਇੱਕ ਗੁਰੂ ਮਹਾਰਾਜ ਦੇ ਅਸੂਲਾਂ ਤੇ ਚੱਲਣ ਵਾਲਾ ਸਿੱਖ ਕਦੀ ਕਿਸੇ ਦਾ ਬੁਰਾ ਨਹੀਂ ਚਾਹੁੰਦਾ। ਅੰਮ੍ਰਿਤ ਵੇਲੇ ਉੱਠ ਕੇ ਸਰਬੱਤ ਦਾ ਭਲਾ ਮੰਗਦਾ ਏ, ਕਿਉਂਕਿ ਇਸ ਦਰ ਤੇ ਕੋਈ ਵੈਰੀ ਆ ਜੇ, ਦੁਸ਼ਮਣੋਂ ਆ ਜੇ, ਸਤਿਗੁਰੂ ਉਸ ਨੂੰ ਵੀ ਨਹੀਂ ਦਰਕਾਰਦਾ ਤੇ ਨਾ ਹੀ ਉਸ ਦਾ ਸਿੱਖ ਉਸ ਵਿਅਕਤੀ ਨੂੰ ਦਰਕਾਰਦਾ ਹੈ। ਆ ਰਾਹੁਲ ਗਾਂਧੀ ਆਇਆ ਸੀ ਨਾ ਹਰਮੰਦਰ ਸਾਹਿਬ, ਕੋਈ ਉਸ ਨੂੰ ਤੱਤੀ ਵਾਹ ਲੱਗੀ ਏ, ਕਿਸੇ ਸਿੱਖ ਨੇ ਉਸ ਨੂੰ ਕੋਈ ਬੁਰਾ ਭਲਾ ਕਿਹਾ ਹੋਵੇ, ਫਿਰ ਸਰਕਾਰਾਂ ਨੂੰ ਇਹ ਸਾਡੇ ਸੂਰਮਿਆਂ ਤੋਂ ਕੀ ਖਤਰਾ ਹੈ? ਜੇ ਉਹ ਜੇਲ੍ਹਾਂ ਤੋਂ ਬਾਹਰ ਆ ਜਾਣਗੇ ਤੇ ਕੀ ਖਤਰਾ ਹੈ ਉਹਨਾਂ ਤੋਂ? ਉਹਨਾਂ ਤੋਂ ਕੋਈ ਖਤਰਾ ਨਹੀਂ ਹੈ। ਜੇ ਤੁਹਾਨੂੰ ਖਤਰਾ ਹੋ ਸਕਦਾ ਤਾਂ ਸਾਡੇ ਵਰਗਿਆਂ ਤੋਂ ਹੋ ਸਕਦਾ, ਅਸੀਂ ਜਿਹੜੇ ਬਾਹਰ ਬੈਠੇ ਹਾਂ। ਤੇ ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ
ਕਿ ਇਹ ਸਰਕਾਰੇ ਇਹ ਸਾਡਾ ਇਨਸਾਫ ਕਰ ਦੇ ਤੇ ਚੰਗਾ ਹੋਏਗਾ। 328 ਸਰੂਪਾਂ ਦਾ ਸਾਨੂੰ ਹਿਸਾਬ ਕਿਤਾਬ ਦਿਓ। ਕਿੱਥੇ ਨੇ ਸਾਡੇ ਸਤਿਗੁਰੂ? ਸਾਡੇ ਬਾਈਬਲ ਕਲਾਂ ਦੇ ਮੋਰਚੇ ਦੇ ਵਿੱਚ ਜਿਹੜੇ ਸਿੰਘ ਸ਼ਹੀਦ ਹੋਇਆ ਉਹਨਾਂ ਦਾ ਹਿਸਾਬ ਕਿਤਾਬ ਦਿੱਤਾ ਜਾਵੇ, ਉਹਨਾਂ ਦਾ ਇਨਸਾਫ ਦਿੱਤਾ ਜਾਵੇ। ਜਿਹੜੇ ਬਰਗਾੜੀ ਦੇ ਮੋਰਚੇ ਦੇ ਵਿੱਚ ਸਿੰਘ ਸ਼ਹੀਦ ਹੋਏ ਨੇ, ਜਿਹੜੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ ਨੇ, ਉਹਨਾਂ ਦਾ ਇਨਸਾਫ ਦਿੱਤਾ ਜਾਵੇ। ਸਿੱਖਾਂ ਦੀ ਰਿਹਾਈ ਦਾ ਇਨਸਾਫ ਦਿੱਤਾ ਜਾਵੇ। ਉਹਨਾਂ ਯੋਧੇ ਸੂਰਬੀਰ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਅਸੀਂ ਪਿਆਰ ਨਾਲ ਕਹਿੰਦੇ ਹਾਂ, ਪਰ ਜੇ ਪਿਆਰ ਨਾਲ ਸਰਕਾਰ ਨਾ ਮੰਨੀ ਤਾਂ ਫਿਰ ਅਖੀਰੀ ਸਾਡਾ ਹੱਥ ਕੰਡਾ ਇਹੀ ਹੈ ਕਿ ਸਾਨੂੰ ਮਜਬੂਰ ਹੋ ਕੇ ਹਥਿਆਰ ਚੁੱਕਣੇ ਪੈਣੇ ਆ। ਸੋ ਇਹਨਾਂ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ। ਜੇ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਸੋ ਬੋਲਦਿਆਂ ਕੋਲ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾ ਚੁੱਕਾ। ਬਖਸ਼ ਦੇਣੀਆਂ ਸਾਧ ਸੰਗਤ ਬਖਸ਼ਣਯੋਗ ਹੈ ਤੇ ਅਰਦਾਸ ਕਰਿਓ ਸਤਿਗੁਰੂ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ। ਸੋ ਰਾਤ ਨੂੰ ਸਾਡਾ ਪਹਿਰਾ ਹੁੰਦਾ ਏ ਆਪਣਾ ਚੌਂਕ 'ਚ, ਸਾਰੇ ਜਿੰਨੇ ਵੀ ਆਪਣੇ ਟੈਂਟ ਲੱਗੇ ਨੇ ਸਾਡੇ ਵੀਰਾਂ ਦੇ, ਗੱਡੀਆਂ ਖੜੀਆਂ ਨੇ, ਸਾਰਿਆਂ ਦੀ ਨਿਗਰਾਨੀ ਕਰਨੀ। ਸੋ ਗਲਾ ਜਿਹੜਾ ਏ ਉਹ ਠੰਡ ਦੇ ਕਾਰਨ ਜਿਹੜਾ ਗਲਾ ਕੰਮ ਨਹੀਂ ਕਰਦਾ। ਸੋ ਬੋਲਦਿਆਂ ਕੋਲ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਬਖਸ਼ ਦੇਣੀਆਂ ਵਾਹਿਗੁਰੂ ਜੀ। ਸਾਧ ਸੰਗਤ ਜੀ ਆਓ ਇੱਥੇ ਹੀ ਫਤਿਹ ਦੀ ਸਾਂਝ ਪਾਓ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋ ਗੱਜ ਕੇ ਜਕਾਰਾ ਗਜਾਵੇ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਨਦਰੋ ਨਦਰੀ ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ। ਗੁਰਬਾਰੇ ਅਕਾਲ ਦੇਗ ਤੇਗ ਫਤਿਹ। ਖਾਲਸੇ ਪੰਥ ਦੀ ਹਰ ਮੈਦਾਨ ਹਰ ਦੀਵਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਧੰਨਵਾਦੀ ਹਾਂ ਬੀਬੀ ਹਰਬੰਸ ਕੌਰ ਜੀ ਦਾ। ਸੋ ਬੇਨਤੀ ਹੈ ਕਿ ਹੁਣ ਸਾਡੇ ਕੋਲ ਨੌਜਵਾਨ ਵੀਰ ਹੈ, ਉਹ ਕੁਝ ਕਹਿਣਾ ਚਾਹੁੰਦੇ ਨੇ। ਸੋ ਰਾਗੀ ਸਿੰਘ ਭਾਈ ਸ਼ਮਨਦੀਪ ਸਿੰਘ ਜੀ ਤਾਣ ਉਹ ਵੀ ਇੱਥੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਹਾਜ਼ਰੀ ਲਵਾ ਕੇ ਗਏ ਨੇ। ਅਸੀਂ ਉਹਨਾਂ ਦਾ ਵੀ ਇੱਥੇ ਆਉਣ ਦੇ ਉੱਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਹੁਣ ਨੌਜਵਾਨ ਵੀਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਕਹਿਣਾ ਚਾਹੂੰਗਾ ਪਰ ਸ਼ਾਂਤੀ ਰੱਖਿਓ। ਬੋਏ ਸੋਹਾ ਇੱਕ ਪਾਉਂ ਜੇਲਾ ਟੱਪ ਗਏ ਕਾਉ ਡਕ ਜੇਲਾ। ਸੋ ਇਹ ਵੀਰ ਸ਼ਬਦ ਕਹਿ ਨਹੀਂ ਸਕਦੇ, ਪਰ ਮੈਂ ਵੀਰ ਦੀ ਭਾਵਨਾਵਾਂ ਸਮਝ ਗਿਆ ਕਿ ਅਸੀਂ ਜੇਲ੍ਹਾਂ 'ਚੋਂ ਆਪਣੇ ਸਿੰਘ ਛਡਾਣੇ ਨੇ। ਬੰਦੀ ਸਿੰਘਾਂ ਦੀ ਰਿਹਾਈ ਹੈ ਉਹ ਜ਼ਰੂਰ ਕਰਾਉਣੀ ਹੈ। ਤੁਸੀਂ ਦੇਖੋ ਜਿਹੜੇ ਵੀਰ ਬੋਲ ਨਹੀਂ ਸਕਦੇ ਉਹ ਵੀ ਚਾਹੁੰਦੇ ਨੇ ਕਿ ਸਿੰਘਾਂ ਦੀ ਜਿਹੜੀ ਰਿਹਾਈ ਹੈ ਉਹ ਹੋਣੀ ਚਾਹੀਦੀ ਹੈ। ਸੋ ਹੁਣ ਸਟੇਜ ਦੀ ਸਮਾਪਤੀ ਹੈ। ਥੋੜੀ ਦੇਰ ਬਾਅਦ ਰਹਿਰਾਜ ਸਾਹਿਬ ਜੀ ਦੇ ਪਾਠ ਹੋਣਗੇ। ਸੋ ਅਨੇਕਾਂ ਸਾਡੇ ਕੋਲੇ ਬੁਲਾਰੇ ਨੇ, ਉਹ ਵਿਚਾਰ ਰੱਖੇ ਨੇ। ਹੋ ਸਕਦਾ ਕਈ ਰਹਿ ਗਏ ਹੋਣ, ਮੈਂ ਮਾਫੀ ਚਾਹੁੰਦਾ ਜਿਹੜੇ ਬੁਲਾਰਿਆਂ ਨੂੰ ਸਮਾਂ ਅਸੀਂ ਨਹੀਂ ਦੇ ਸਕੇ। ਹੋ ਸਕਦਾ ਬੜੇ ਹੀ ਆਗੂਆਂ ਦਾ ਅਸੀਂ ਧੰਨਵਾਦ ਕਰਨੋਂ ਵੀ ਰਹਿ ਗਏ ਹੋਈਏ। ਅਸੀਂ ਮਾਫੀ ਚਾਹੁੰਦੇ ਹਾਂ ਕਿਸੇ ਆਗੂ ਸਾਹਿਬਾਨ ਦਾ ਜਿਹੜਾ ਨਾਂ ਬੋਲਣੋਂ ਰਹਿ ਗਿਆ ਹੋਵੇ। ਜਿਵੇਂ ਕਿ ਆਪ ਜੀ ਨੂੰ ਪਤਾ ਕਿ ਆਪਾਂ 4 ਜਿਹੜੇ
ਮੁੱਦੇ ਨੇ ਉਹਨਾਂ ਦੇ ਉੱਤੇ ਕੇਂਦਰਿਤ ਰਹਿ ਕੇ ਇੱਥੇ ਮੋਰਚਾ ਲਾਇਆ ਹੋਇਆ। ਬੁਲਾਰਿਆਂ ਨੂੰ ਵੀ ਬੇਨਤੀ ਹੁੰਦੀ ਹੈ ਸਾਡੀ ਕਿ ਅਸੀਂ ਜਿਹੜੇ 4 ਵਿਸ਼ੇ ਨੇ ਉਹਨਾਂ ਦੇ ਕੇਂਦਰਿਤ ਰਹਿ ਕੇ ਅਸੀਂ ਗੱਲ ਕਰਨੀ ਹੈ, ਤਾਂ ਕਿ ਸਾਡਾ ਸਰਕਾਰ ਕੋਲੇ ਜਿਹੜਾ ਮੈਸੇਜ ਹੈ ਉਹ ਕਲੀਅਰ ਤੇ ਸਾਫ਼ ਜਾ ਸਕੇ। ਸੋ ਹੁਣ ਆਵਾਜ਼ੇ ਕੌਮ ਜਥੇਬੰਦੀ ਦੇ ਜਿਹੜੇ ਆਗੂ ਨੇ ਭਾਈ ਨੋਬਲਜੀਤ ਸਿੰਘ ਜੀ ਤੇ ਉਹਨਾਂ ਦੇ ਸਾਰੇ ਸਾਥੀ ਉਹ ਵੀ ਕੌਮੀ ਇਨਸਾਫ ਮੋਰਚੇ 'ਚ ਪਹੁੰਚ ਗਏ ਨੇ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕੇਵਲ 2 ਮਿੰਟਾਂ ਦੇ ਲਈ ਭਾਈ ਨੋਬਲਜੀਤ ਸਿੰਘ ਜੀ ਸੰਗਤਾਂ ਦੇ ਨਾਲ ਫਤਿਹ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਹ ਬੰਦੀ ਸਿੰਘ ਜਿਹੜੇ ਬਹੁਤ ਲੰਮੇ ਸਮਿਆਂ ਤੋਂ ਇਸ ਹਕੂਮਤ ਦੇ ਨਾਲ ਜਿਨ੍ਹਾਂ ਨੇ ਲੋਹਾ ਲਿਆ, ਉਹ ਅੰਦਰ ਜੇਲ੍ਹਾਂ 'ਚ ਬੰਦ ਨੇ, ਲੰਮੀਆਂ ਜੇਲ੍ਹਾਂ ਨਾਲ ਉਹ ਕੱਟ ਰਹੇ ਨੇ। ਤੇ ਉਹਨਾਂ ਦੇ ਸੰਬੰਧ ਦੇ ਵਿੱਚ ਇਹ ਜਿਹੜਾ ਮੋਰਚਾ ਲੱਗਾ ਆ, ਸੰਗਤਾਂ ਆ ਰਹੀਆਂ, ਇਹ ਸਾਰੀ ਗੁਰੂ ਸਾਹਿਬ ਦੀ ਬਖਸ਼ਿਸ਼ ਆ। ਤੇ ਇਹ ਜਿਹੜਾ ਸਿੱਖੀ ਦਾ ਫਲਸਫਾ ਆ, ਇਹਨੂੰ ਬਚਾਉਣ ਦੇ ਲਈ ਗੁਰੂ ਸਾਹਿਬ ਦੇ ਸਮੇਂ ਤੋਂ ਹੀ ਜਿਹੜੇ ਜ਼ਬਰ ਹੁੰਦੇ ਆਏ ਆ, ਉਹਨਾਂ ਦਾ ਗੁਰੂ ਸਾਹਿਬ ਨੇ ਪਹਿਲਾਂ ਆਪ ਸਾਹਮਣਾ ਕੀਤਾ, ਆਪ ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਸ਼ਹੀਦੀਆਂ ਦਿੱਤੀਆਂ, ਜੇਲ੍ਹਾਂ ਕੱਟੀਆਂ। ਇਹ ਭਗਤਾਂ ਦੇ ਸਮੇਂ ਤੋਂ ਇਹ ਗੱਲ ਜਿਹੜੀ ਆ ਉਹ ਸ਼ੁਰੂ ਹੋਈ ਆ, ਕਿਉਂਕਿ ਸੱਚ ਨੂੰ ਦਬਾਉਣ ਦੇ ਲਈ ਤੇ ਜ਼ੁਲਮ ਦਾ ਨਾਸ਼ ਕਰਨ ਦੇ ਲਈ ਟੱਕਰ ਲੈਣੀ ਪੈਂਦੀ ਆ। ਤੇ ਇਹ ਯੋਧੇ ਜਿਹੜੇ ਜੇਲ੍ਹਾਂ ਦੇ ਵਿੱਚ ਨੇ, ਇਹਨਾਂ ਨੇ ਹਕੂਮਤ ਦੇ ਨਾਲ ਉਸ ਟਾਈਮ ਤੇ ਵੀ ਟੱਕਰ ਲਈ। ਤੇ ਜ਼ੁਲਮ ਦਾ ਜਿਹੜਾ ਰਾਜ ਸੀਗਾ, ਜਿਹੜਾ ਇਹ ਹਕੂਮਤ ਦਾ ਇੱਕ ਸੰਦ ਬਣਿਆ ਹੋਇਆ ਸੀਗਾ, ਬੇਅੰਤ ਸਿੰਘ ਜਿਹੜਾ ਇਸ ਪੰਜਾਬ ਦਾ ਮੁੱਖ ਮੰਤਰੀ ਸੀਗਾ, ਉਹ ਸੰਦ ਬਣ ਕੇ ਕੰਮ ਕਰ ਰਿਹਾ ਸੀਗਾ। ਉਹਦਾ ਅੰਤ ਕਰਕੇ ਤੇ ਸਿੰਘਾਂ ਨੇ ਉਹਦਾ ਅੰਤ ਕੀਤਾ ਤੇ ਪੰਜਾਬ ਦੇ ਵਿੱਚ ਹੋ ਰਹੇ ਜ਼ਬਰ ਨੂੰ ਉਹਨਾਂ ਨੇ ਰੋਕਿਆ। ਤੇ ਹੋਰ ਵੀ ਸਿੰਘ ਜਿਹੜੇ ਅਨੇਕਾਂ ਕਾਰਜਾਂ ਜਿਨ੍ਹਾਂ ਨੇ ਕਾਰਜ ਕੀਤੇ ਤੇ ਜੇਲ੍ਹਾਂ 'ਚ ਬੰਦ ਨੇ, ਹੁਣ ਵੀ ਜਿਹੜੇ ਨੌਜਵਾਨ ਆ, ਜਿਹਦੇ ਤੇ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਆ, ਉਹ ਐਕਸ਼ਨ ਕਰਦੇ ਆ ਤੇ ਹਕੂਮਤਾਂ ਜਿਹੜੀਆਂ ਉਹਨਾਂ ਨੂੰ ਜੇਲ੍ਹਾਂ 'ਚ ਡੱਕਦੀਆਂ ਆ। ਖਾਲਸਾ ਜੀ, ਗੱਲ ਇਹ ਆ ਵੀ ਇਹ ਜ਼ੁਲਮ ਦੀ ਜਿਹੜੀ ਆ ਲੜਾਈ, ਇਹ ਕਦੋਂ ਤੱਕ ਐਂ ਝੁਲਦੀ ਰਹੂਗੀ? ਤਾਂ ਸਾਡੇ ਸਿੰਘ ਜਿਹੜੇ ਉਹ ਜੇਲ੍ਹਾਂ ਦੇ ਵਿੱਚ, ਕਿਉਂਕਿ ਜਿਹੜਾ ਅੱਜ ਜੇਲ੍ਹ ਗਿਆ ਉਹਨੇ 10 ਸਾਲਾਂ ਨੂੰ, ਉਹ ਵੀ 10 ਸਾਲ ਹੋ ਜਾਣੇ, ਉਹਨੂੰ 20 ਸਾਲਾਂ ਬਾਅਦ ਉਹਨੂੰ ਵੀ 20 ਸਾਲ ਹੋਣੇ ਆ। ਤੇ ਇਹ ਕਦੋਂ ਤੱਕ ਜਿਹੜਾ ਇਹ ਇਦਾਂ ਹੀ ਚੱਲਦਾ ਰਹੂਗਾ? ਇਹਦੇ ਲਈ ਜਿਹੜਾ ਇੱਕ ਸਦੀਵੀ ਹੱਲ ਆ, ਗੁਰੂ ਸਾਹਿਬ ਨੇ, ਗੁਰੂ ਪਾਤਸ਼ਾਹ ਨੇ ਸਾਨੂੰ ਜਿਹੜਾ ਰਾਜ ਦਿੱਤਾ, ਇਹ ਪਾਤਸ਼ਾਹੀ ਦਾਵਾ ਦਿੱਤਾ। ਸਿੰਘਾਂ ਨੇ ਜਿਹੜੀਆਂ ਨਵਾਬੀਆਂ ਸੀ ਉਹਨਾਂ ਨੂੰ ਠੋਕਰਿਆਂ ਮਾਰਤੀਆਂ, ਉਹਨਾਂ ਨੇ ਇਹ ਗੱਲ ਕਹੀ ਕਿ ਨਹੀਂ, ਸਾਨੂੰ ਪਾਤਸ਼ਾਹੀ ਚਾਹੀਦੀ ਆ। ਤੇ ਖਾਲਸਾ ਜੀ, ਉਹ ਪਾਤਸ਼ਾਹੀ ਨੂੰ ਅਸੀਂ ਯਾਦ ਕਰੀਏ ਜਿਹੜੀ ਗੁਰੂ ਸਾਹਿਬ ਨੇ ਦਿੱਤੀ ਆ, ਆਪਣੇ ਸਾਹਿਬਜ਼ਾਦੇ ਸ਼ਹੀਦ ਕਰਾ ਕੇ ਦਿੱਤੀ ਆ। ਗੁਰੂ ਸਾਹਿਬ ਨੇ ਆਪਣਾ ਪੂਰਾ ਪਰਿਵਾਰ ਸ਼ਹੀਦ ਕਰਾ ਕੇ ਸਾਨੂੰ ਇਸ ਧਰਤੀ ਦਾ ਜਿਹੜਾ ਆ ਉਹਨਾਂ ਨੂੰ ਸਾਨੂੰ ਇੱਥੇ ਦਾ ਬਾਦਸ਼ਾਹ ਬਣਾਇਆ ਉਹਨਾਂ ਨੇ। ਤੇ ਅੱਜ ਇਹ ਹਕੂਮਤਾਂ ਜਿਹੜੀਆਂ ਆ, ਉਹ ਸਾਡੇ ਕੋਲ ਉਹਨਾਂ ਨੇ ਬਾਦਸ਼ਾਹੀ ਖੋਈ ਹੋਈ ਆ। ਅਸੀਂ ਗੁਰੂ ਸਾਹਿਬ ਦੇ ਅੱਗੇ ਹਮੇਸ਼ਾ 2 ਟਾਈਮ ਅਰਦਾਸ ਕਰਦੇ ਆ, ਗੁਰੂ ਸਾਹਿਬ ਸਾਨੂੰ ਰਾਜ ਬਖਸ਼ੋ, ਤਾਂ ਕਿ ਅਸੀਂ ਵੀ ਇੱਥੇ ਪੰਥ ਦੇ ਬੋਲ ਵਾਲੇ ਹੋਣ, ਇੱਥੇ ਸਿੱਖੀ ਦਾ ਰਾਜ ਹੋਵੇ, ਇੱਥੇ ਦੁਨੀਆ 'ਚ ਹੁੰਦੇ ਜ਼ਬਰ ਨੂੰ ਅਸੀਂ ਠੱਲ ਜਿਹੜੀ ਉਹ ਪਾ ਸਕੀਏ। ਤੇ ਸਾਡੇ ਬਹੁਤ ਸਤਿਕਾਰਯੋਗ ਭਾਈ ਜਗਤਾਰ ਸਿੰਘ ਹਵਾਰਾ, ਭਾਈ ਪਰਮਜੀਤ ਸਿੰਘ ਭਿਓਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਲੱਖਾ ਸਿੰਘ, ਹੋਰ ਭਾਈ ਬਲਵੰਤ ਸਿੰਘ ਰਾਜੋਆਣਾ, ਹੋਰ ਭਾਈ ਸ਼ਮਸ਼ੇਰ ਸਿੰਘ, ਬਹੁਤ ਸਾਡੇ ਸਿੰਘ ਆ। ਅਸੀਂ ਤਾਂ ਕੁਝ ਚਿਹਰੇ ਦੇਖਦੇ ਆ, ਪਰ
ਭਾਈ ਤਾਰਾ ਜੀ ਨੇ ਕੁਝ ਦਿਨ ਪਹਿਲਾਂ ਇਹ ਗੱਲ ਕਹੀ ਆ ਆਪਣੇ ਬੰਦਿਆਂ ਦੇ ਜ਼ਰੀਏ ਵੀ ਸਾਨੂੰ ਸਾਰੇ ਬੰਦੀ ਸਿੰਘ ਜਿਹੜੇ ਕੌਮ ਦੇ ਲਈ, ਜਿਨ੍ਹਾਂ ਨੇ ਕੌਮ ਦੇ ਲਈ ਐਕਸ਼ਨ ਕੀਤੇ ਤੇ ਜੇਲ੍ਹਾਂ 'ਚ, ਉਹ ਸਮੁੱਚੀ ਆਵਾਜ਼ ਚੱਕਣੀ ਚਾਹੀਦੀ ਆ। ਸਾਨੂੰ ਜਿੱਥੇ ਅਸੀਂ ਇਹਨਾਂ ਦੀ ਆਵਾਜ਼ ਅਸੀਂ ਚੱਕ ਰਹੇ ਆ, ਉੱਥੇ ਸਾਨੂੰ ਉਹਨਾਂ ਵੀ ਹਰ ਸਿੱਖ ਦੀ ਆਵਾਜ਼ ਚੱਕਣ ਦੀ ਲੋੜ ਆ, ਜਿਹੜਾ ਪੰਥ ਦੀਆਂ ਰੋਹ ਰੀਤਾਂ ਤੇ ਪਹਿਰਾ ਦਿੰਦਾ ਹੋਇਆ, ਜਿਹੜਾ ਇਸ ਹਕੂਮਤ ਨੇ ਡੱਕਿਆ ਹੋਇਆ, ਕਿਉਂਕਿ ਸਾਨੂੰ ਨਹੀਂ ਇਨਸਾਫ ਮਿਲਿਆ। ਇਸ ਕਰਕੇ ਇਨਸਾਫ ਸਾਨੂੰ ਖੁਦ ਲੈਣ ਦੇ ਲਈ ਸਿੰਘਾਂ ਨੇ ਜਿਹੜੇ ਉਹ ਐਕਸ਼ਨ ਕੀਤੇ, ਉਹ ਜੇਲ੍ਹਾਂ 'ਚ ਗਏ ਆ। ਤੇ ਫਿਰ ਮੈਂ ਇੱਕ ਵਾਰ ਇਹ ਗੱਲ ਨੂੰ ਦੁਹਰਾਉਂਦਾ ਹੋਇਆ ਵੀ ਕਮੇਟੀ ਜਿੰਨੇ ਵੀ ਵੱਧ ਤੋਂ ਵੱਧ ਅਸੀਂ ਸੰਗਤੀ ਰੂਪ 'ਚ ਇਕੱਠੇ ਹੋ ਸਕਦੇ ਹਾਂ, ਜਿੰਨੇ ਵੱਧ ਤੋਂ ਵੱਧ ਅਸੀਂ ਕਮੇਟੀ ਰੂਪ 'ਚ ਜਿਹੜੇ ਫੈਸਲੇ ਲੈਣ ਵਾਲੀ ਕਮੇਟੀ ਆ ਜਾਂ ਉਸ ਤੋਂ ਥੱਲੇ ਵਰਕਿੰਗ ਕਮੇਟੀ ਆ, ਇਹ ਜਿੰਨੇ ਵੱਧ ਤੋਂ ਵੱਧ ਹੋ ਸਕਦੇ ਆ, ਕਿਉਂਕਿ ਕੌਮ ਜਿਹੜੀ ਆ ਪੂਰੀ ਦੁਨੀਆ ਤੇ ਵਸਦੀ ਆ। ਸਾਨੂੰ ਪੂਰੀ ਦੁਨੀਆ ਦੀ ਪ੍ਰਤੀਨਿਧਤਾ ਲੈਣ ਦੀ ਲੋੜ ਆ ਇੱਥੇ। ਤੇ ਇਹ ਸਾਡੀ ਜੰਗ ਜਿਹੜੀ ਆ ਹਕੂਮਤ ਦੇ ਨਾਲ, ਉਹ ਜਿਹੜੀ ਆ ਉਹ ਇੰਨੀ ਛੋਟੀ ਨਹੀਂ ਹੈਗੀ। ਉਹ ਵੀ ਕੋਈ ਇੰਨਾ ਇਦਾਂ ਵੀ ਹੈ ਨਹੀਂ ਕਿ ਉਹ ਹੱਸ ਕੇ ਛੱਡਣ ਲੱਗੇ ਆ, ਕਿਉਂਕਿ ਇਹ ਇੱਕ ਕੌਮੀ ਜੰਗ ਆ ਤੇ ਇਹਨੂੰ ਇੱਕ ਕੌਮ ਦੇ ਤੌਰ ਤੇ ਸਾਨੂੰ ਇਹਨੂੰ ਇਸ ਗੱਲਾਂ ਨੂੰ ਜਿਹੜੀ ਆ ਉਹ ਦੇਖਣ ਦੀ ਲੋੜ ਆ। ਆਖਰ ਦੇ ਵਿੱਚ ਮੈਂ ਫਿਰ ਸਾਰਿਆਂ ਦਾ ਧੰਨਵਾਦ ਕਰਦਾ ਤੇ ਆਸ ਕਰਦੇ ਆ, ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਆ, ਗੁਰੂ ਸਾਹਿਬ ਸਾਨੂੰ ਬਲ ਬਖਸ਼ਣ, ਸਾਡੇ ਸਿੰਘ ਸਾਡੇ ਪਰਿਵਾਰਾਂ 'ਚ ਇਸ ਪੰਜਾਬ ਦੀ ਧਰਤੀ ਤੇ ਆਉਣ ਤੇ ਸਾਨੂੰ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਪਾਤਸ਼ਾਹੀ ਦਾਵਾ ਦਿੱਤਾ, ਜਿਹਦੀ ਅਸੀਂ 2 ਟਾਈਮ ਅਰਦਾਸ ਵੀ ਕਰਦੇ ਆ, ਗੁਰੂ ਸਾਹਿਬ ਸਾਨੂੰ ਇਸ ਧਰਤੀ ਦੇ ਉੱਤੇ ਪਾਤਸ਼ਾਹੀ ਦੇਣ, ਖਾਲਸੇ ਦਾ ਝੰਡਾ ਜਿਹੜਾ ਆ ਉਹ ਪੂਰੀ ਦੁਨੀਆ ਦੇ ਵਿੱਚ ਇੱਥੋਂ ਝੁੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀਆਂ ਭਾਈ ਨੋਬਲਜੀਤ ਸਿੰਘ ਆਵਾਜ਼ੇ ਕੌਮ ਜਥੇਬੰਦੀ ਤੋਂ। ਸੋ ਹੁਣ ਸਟੇਜ ਦੀ ਸਮਾਪਤੀ ਹੈ। ਜਿਵੇਂ ਕਿ ਆਪ ਜੀ ਨੂੰ ਪਤਾ, ਰਹਿਰਾਜ ਸਾਹਿਬ ਜੀ ਦੇ ਪਾਠ ਆਰੰਭ ਹੋਣੇ ਨੇ। ਸੋ 1 ਮਿੰਟ ਵਾਸਤੇ ਮੇਰੇ ਵੀਰ ਨੇ ਕੋਈ ਵਿਚਾਰ ਰੱਖਣੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਬਸ ਛੋਟੀ ਗੱਲ ਇਹ ਕਰਨੀ ਹੈ ਮੈਂ ਮੀਡੀਆ ਰਾਹੀਂ ਕਿ ਥੋੜ੍ਹੇ ਦਿਨ ਪਹਿਲੇ ਮੈਂ ਆਪਣੇ ਤੌਰ ਤੇ SGPC ਪ੍ਰਧਾਨ ਜੀ ਜਿਹੜੇ ਹੁੰਦੇ ਆ SGPC ਅੰਮ੍ਰਿਤਸਰ ਬੈਠਦੇ ਆ, ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦਾ ਸੀਗਾ, ਪਰ ਮੇਰਾ ਉਹ ਕੋਲ ਉਹਨਾਂ ਨੂੰ ਉੱਥੇ ਤੱਕ ਨਹੀਂ ਪਹੁੰਚ ਪਾਈ। ਮੇਰਾ ਮਕਸਦ ਇਹ ਸੀਗਾ ਜੀ ਕਿ ਜਿਹੜੀ ਵੀ ਗੁਰੂ ਮਹਾਰਾਜ ਹਰਿਮੰਦਰ ਸਾਹਿਬ ਅਰਦਾਸ ਹੁੰਦੀ ਹੈ, ਉਸ ਅਰਦਾਸ ਦੇ ਵਿੱਚ ਸਾਡੇ ਸਿੱਖ ਜਿਹੜੇ ਬੰਦੀ ਹੈ ਇਹਨਾਂ ਦੀ ਰਿਹਾਈ ਦੀ ਅਰਦਾਸ ਵੀ ਵਿੱਚ ਕਰੀ ਜਾਏ, ਕਿਉਂਕਿ ਪਹਿਲੇ ਕਿਸਾਨ ਅੰਦੋਲਨ ਦੇ ਵਕਤ ਵੀ ਮੈਂ ਦੇਖਿਆ ਕਿ ਜਿਹੜੇ ਪੰਜੋਖੜਾ ਸਾਹਿਬ ਜਿਹੜੇ ਗੁਰਦੁਆਰੇ SGPC ਦੇ ਅੰਡਰ ਆਉਂਦੇ ਆ, ਜਿੱਦਾਂ ਪੰਜੋਖੜਾ ਸਾਹਿਬ ਸਾਡੇ ਨੇੜੇ ਹੈ, ਮੈਂ ਅੰਬਾਲੇ ਸ਼ਹਿਰ ਤੋਂ ਆ, ਉੱਥੇ ਦੇ ਗੁਰਦੁਆਰਿਆਂ 'ਚ ਵੀ ਅਰਦਾਸ ਹੋਈ ਸੀ। ਇਹੋ ਜਿਹਾ ਕੁਛ ਨਹੀਂ ਹੈ ਕਿ ਅਰਦਾਸ ਅਸੀਂ ਉਹਦੇ ਵਿੱਚ ਸ਼ਾਮਲ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਮੈਨੂੰ ਮੈਸੇਜ ਉਹਨਾਂ ਨੇ ਦਿੱਤਾ, ਜਿਹੜੇ ਪ੍ਰਧਾਨ ਜੀ ਦੇ ਨੀਚੇ ਕਾਲ ਲੈਂਦੇ ਆ, ਉਹਨਾਂ ਨੇ ਮੈਨੂੰ ਇਹ ਕਿਹਾ ਕਿ ਅਸੀਂ ਕੋਈ ਵੀ ਅਰਦਾਸ ਇਹੋ ਜਿਹੀ ਵਿੱਚ ਸ਼ਾਮਲ ਨਹੀਂ ਕਰਦੇ। ਪਰ ਮੇਰਾ ਇਹੀ ਮੈਸੇਜ ਹੈ ਜੋ ਵੀ ਮੀਡੀਆ ਥਾਈਂ ਮੇਰਾ ਜਿਨ੍ਹਾਂ ਦੀ ਪਹੁੰਚ SGPC ਤੱਕ, ਤੇ ਇਹ ਮੇਰਾ ਥੋੜ੍ਹਾ ਜਿਹਾ ਮੈਸੇਜ ਦੇ ਦੇਣ ਕਿ ਇਹ ਬੰਦੀ ਸਿੰਘਾਂ ਦੀ ਇਹਦਾ ਜਿਹੜਾ ਅਰਦਾਸ ਹੈ ਉਹ ਵੀ ਅਰਦਾਸ ਵਿੱਚ ਸ਼ਾਮਲ ਕੀਤੀ ਜਾਏ, ਕਿਉਂਕਿ ਵਿਰਥੀ ਕਦੇ ਨਾ ਹੋ ਸੀ ਜਨ ਕੀ ਅਰਦਾਸ। ਅਤੇ ਇਸ ਤੋਂ ਇਲਾਵਾ ਵੀ ਪਿੰਡਾਂ 'ਚ ਜਿਹੜੇ ਗੁਰਦੁਆਰੇ ਹੈ ਉਹਨਾਂ ਸਭ 'ਚ ਇਹ ਲਾਜ਼ਮੀ ਅਰਦਾਸ ਦੇ ਵਿੱਚ ਸ਼ਾਮਲ ਕਰਨ ਦੀ ਪਹਿਲ ਕੀਤੀ ਜਾਏ, ਜਿਸ ਨਾਲ ਸਾਰਿਆਂ ਦੀ ਅਰਦਾਸ ਰਲ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਜਾਏ ਅਤੇ ਸਾਡੇ ਸਿੱਖ ਬੰਦੀ ਜਲਦੀ ਤੋਂ ਜਲਦੀ ਰਿਹਾ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ ਫੇਰ ਇਸੇ ਤਰੀਕੇ ਨਾਲ ਸਟੇਜ ਸ਼ੁਰੂ ਹੋਵੇਗੀ। ਸੋ ਹੁਣ ਅੱਜ ਦੀ ਸਮਾਪਤੀ ਹੈ। ਵਿਚਾਰਾਂ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਸਾਡੇ ਕੋਲੋਂ ਭੁੱਲਾਂ ਹੋ ਗਈਆਂ ਹੋਣੀਆਂ, ਗੁਰੂ ਸਾਹਿਬ ਸੰਗਤ ਬਖਸ਼ ਲੈਣਾ ਜੀ। ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।